गुरु महाराज ने बिलगे वालियां नूं गुरु अर्जन देव साहब ने बड़ियां बख्शां कीतियां। जिवें किसी दे घर दे विच कोई विआह होवे ना ते घर दे विच विआह दीयां रौनकां हुंदियां ने ते बिलगे निवासियां दे असीं नगर जाके वेखिया, उत्थे पिंड उत्थे भी कीर्तन करन जांदे सां। कल्ले कल्ले घर दे विच विआह वर्गा माहौल हुंदा है और विआह दीयां खुशियां भी हुण भी क्यों ना माता गंगा जी और श्री गुरु अर्जन देव महाराज दा ये विआह दा पुरब आ जिहड़े लंगर चल रहे ने ये इसे करके चल रहे ने कि गुरु अर्जन देव साहब दा खजाना ते इन्हां दे कोले बिलगे वालियां दे कोल। इस प्रोग्राम की गुरु घर दे विच ये खासियत है ते ਵੱਖ-ਵੱਖ तरह के गुरु के लंगर, रस की सेवा, अलग अलग तरह के जिस तरह ब्याह दे विच सारा कुछ बनता उस तरह ही बनता है। बिलगे की संगत साहिब श्री गुरु पंजवें पातशाह गुरु अर्जन देव जी की किरपा है जी उन्होंने कि उन्होंने ये सेवा हर साल बख्शते हैं। इस बहाने नाल असीं भी सारे इकट्ठे हो जाते हैं, जिन्ने पेंडू आ वो सारे इकट्ठे हो जाते हैं। सो अज 24वां साल है संगतां नूं USA कैलीफोर्निया विच ये तिहार मनाउंदे होया। पंजाबी रेडियो USA सुनने वाले साडे सारे ही माणयोग ਸਰੋਤਿਆਂ ਨੂੰ ਤੇ ਵਿਊਅਰਸ ਨੂੰ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ। ਅੱਜ ਗੁਰਦੁਆਰਾ ਸਾਹਿਬ ਫਰੀਮਾਊਂਟ ਜਿੱਥੇ ਅਸੀਂ ਪਹੁੰਚੇ ਹੋਏ ਹਾਂ ਟੀਮ ਸਮੇਤ। ਅੱਜ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਿਆਹ ਪੁਰਬ ਸਾਲਾਨਾ ਪ੍ਰੋਗਰਾਮ ਜਿਹੜਾ ਫਰੀਮਾਊਂਟ ਵਿੱਚ ਕਰਾਇਆ ਜਾਂਦਾ ਉਹਦੇ ਸੰਬੰਧ ਦੇ ਵਿੱਚ ਅੱਜ ਇੱਥੇ ਰੌਣਕਾਂ ਲੱਗੀਆਂ ਨੇ। ਅੱਜ ਵਿਆਹ ਪੁਰਬ ਦੇ ਸੰਬੰਧਿਤ ਜਿਹੜੀ ਸੰਗਤਾਂ ਉਹ ਇਕੱਠੀਆਂ ਹੋਈਆਂ ਨੇ। ਖਾਸ ਤੌਰ 'ਤੇ ਜਿਹੜੀ ਬਿਲਗੇ ਦੀ ਸੰਗਤ ਆ ਉਹ ਹਰ ਸਾਲ ਇਹ ਪ੍ਰੋਗਰਾਮ ਧੂਮਧਾਮ ਦੇ ਨਾਲ ਮਨਾਉਂਦੇ ਹਨ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਰਿੰਦਰਪਾਲ ਸਿੰਘ ਬਿਲਗਾ ਆਪਣੇ ਸਮੂਹ ਬਿਲਗਾ ਅਤੇ ਇਲਾਕਾ ਨਿਵਾਸੀਆਂ ਵੱਲੋਂ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਦੇ ਵਿੱਚ ਆਈ ਹੋਈ ਸਾਰੀ ਸਾਧ ਸੰਗਤ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹੈ ਤੇ ਅਰਦਾਸ ਕਰਦਾ ਹੈ ਕਿ ਪ੍ਰਮਾਤਮਾ ਸਾਡੇ ਸਾਰੇ ਪਿੰਡ ਵਾਲੇ ਜਿੰਨੇ ਸੇਵਾਦਾਰ ਨੇ, ਇਲਾਕੇ ਦੇ ਨਿਵਾਸੀ ਵਾਲੇ, ਇਲਾਕੇ ਵਾਲੇ ਜਿੰਨੇ ਵੀ ਸੇਵਾਦਾਰ ਨੇ ਸਾਰਿਆਂ 'ਤੇ ਇੱਦਾਂ ਹੀ ਮਿਹਰ ਭਰਿਆ ਹੱਥ ਰੱਖੇ, ਪਰਿਵਾਰਾਂ 'ਚ ਸ਼ਾਂਤੀ ਬਖਸ਼ੇ, ਸੁੱਖ ਬਖਸ਼ੇ ਤੇ ਅੱਗੇ ਤੋਂ ਇਸੇ ਤਰ੍ਹਾਂ ਹੀ ਆਪ ਜੀ ਦਾ ਇਹ ਪੁਰਬ ਮਨਾਉਣ ਦੀ ਸਮਰੱਥਾ ਬਖਸ਼ੇ। ਸੋ ਹੁਣ ਦਾਸ ਆਪਣੇ ਵੱਲੋਂ ਧੰਨਵਾਦ ਤੇ ਕਰਦਾ ਹੀ ਹੈ ਤੇ ਨਾਲ ਆਪਣੇ ਵੀਰਾਂ ਨੂੰ ਵੀ ਬੇਨਤੀ ਕਰਦਾ ਹੈ ਵੀ ਆਪਣੇ 2-2 ਮਿੰਟ ਲਈ ਆਪਣੇ ਵਿਚਾਰ ਇਸ ਪ੍ਰੋਗਰਾਮ ਦੇ ਸੰਬੰਧ ਵਿੱਚ ਜ਼ਰੂਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਆਪਾਂ ਅੱਜ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਿਆਹ ਪੁਰਬ ਮਨਾਇਆ। ਸਾਰਿਆਂ ਸੰਗਤ ਨੇ ਬਹੁਤ ਸੇਵਾ ਕੀਤੀ ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਹੀ ਜਿੱਦਾਂ ਪਿੱਛੇ ਕਰਦੇ ਆਏ ਆ ਇਸੇ ਤਰ੍ਹਾਂ ਹੀ ਗਾਂ ਵਾਹਿਗੁਰੂ ਸਾਰੀ ਸੰਗਤ ਨੂੰ, ਸਾਰੇ ਸੇਵਾਦਾਰ ਨੂੰ ਚੜ੍ਹਦੀ ਕਲਾ ਬਖਸ਼ੇ। ਇਸੇ ਤਰ੍ਹਾਂ ਹੀ ਦਿਨ ਮਨਾਉਣ ਦਾ ਵਾਹਿਗੁਰੂ ਚੜ੍ਹਦੀ ਕਲਾ ਕਰੇ ਤੇ ਅਸੀਂ ਸਾਰੀ ਸੰਗਤ ਨੂੰ ਤੇ ਸਾਰੇ ਸੇਵਾਦਾਰਾਂ ਨੂੰ ਬਹੁਤ ਬਹੁਤ ਵਧਾਈ ਦੇ ਪਾਤਰ ਨੇ ਜਿਨ੍ਹਾਂ ਨੇ ਸੇਵਾ ਕੀਤੀ ਤੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਅੱਗੇ ਵੀ ਇਸੇ ਤਰ੍ਹਾਂ ਹੀ ਸੇਵਾ ਕਰਦੇ ਰਹਿਣ ਸਾਰੀ ਸੰਗਤ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦਾਸ ਜਸਪਾਲ ਸਿੰਘ ਔਜਲਾ, ਅਸੀਂ ਸਾਰੇ ਪਿੰਡ ਬਿਲਗਾ ਤੇ ਸਮੂਹ ਇਲਾਕਾ ਨਿਵਾਸੀ ਆਈ ਹੋਈ ਸਾਰੀ ਸੰਗਤ ਦਾ ਇਸ ਪ੍ਰੋਗਰਾਮ 'ਤੇ ਧੰਨਵਾਦ ਕਰਦੇ ਹਾਂ ਤੇ ਸਾਰੇ ਬੜੇ ਚਾਵਾਂ ਦੇ ਨਾਲ ਦਿਨ ਮਨਾਈਦਾ। ਹਮੇਸ਼ਾ ਹੀ ਪਰਮਾਤਮਾ ਸਾਡੇ ਮਿਹਰ ਕਿਰਪਾ ਕਰੇ, ਇੱਦਾਂ ਹੀ ਇਹ ਪ੍ਰੋਗਰਾਮ ਚੱਲਦਾ ਰਹੇ ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ। ਦਾਸ ਹਰਪਾਲ ਸਿੰਘ ਬਿੱਟੂ ਬਿਲਗਾ ਤੇ ਦਾਸ ਸਾਰੇ ਪਿੰਡ ਅਤੇ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਆ
ਜਿਨ੍ਹਾਂ ਨੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਆਪਣੇ ਤਨ ਮਨ ਧਨ ਦੇ ਨਾਲ ਪੂਰੀ ਵਾਹ ਲਾ ਕੇ ਗੁਰੂ ਅਰਜਨ ਦੇਵ ਜੀ ਦਾ ਵਿਆਹ ਪੁਰਬ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਅਸੀਂ ਅਰਦਾਸ ਕਰਦੇ ਹਾਂ ਕਿ ਗਾਂ ਵੀ ਇਸੇ ਤਰ੍ਹਾਂ ਸਾਰਿਆਂ ਨੂੰ ਸਮੱਤ ਬਖਸ਼ੇ ਅਤੇ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਵੱਧ ਚੜ੍ਹ ਕੇ ਪ੍ਰੋਗਰਾਮ ਦੇ ਵਿੱਚ ਹਿੱਸਾ ਪਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰੀ ਸਿੰਘ ਜੀ, ਆਈ ਹੋਈ ਸੰਗਤ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰ। ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਾ ਕਰਨ, ਇਸ ਤਰ੍ਹਾਂ ਮਿਹਰ ਭਰੇ ਹੱਥ ਰੱਖਣ, ਸਾਰੀ ਸੰਗਤਾਂ ਦੇ ਵਿੱਚ ਇਤਫਾਕ ਪਿਆਰ ਬਣਿਆ ਰਵੇ। ਮਹਾਰਾਜ ਆਪਣੀ ਸੇਵਾ ਆਪ ਹੀ ਕਰਵਾ ਲੈਣ। ਤੇ ਫਿਰ ਆਈ ਹੋਈ ਸੰਗਤ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੂਰਬ ਦੇ ਸੰਬੰਧ ਵਿੱਚ ਗੁਰਦੁਆਰਾ ਸਾਹਿਬ ਫਰੀਮੌਂਟ ਵਿਖੇ ਬਿਲਗਾ ਨਿਵਾਸੀਆਂ ਵੱਲੋਂ, ਬਿਲਗਾ ਦੇ ਨਗਰ ਵੱਲੋਂ ਬਹੁਤ ਤਨ ਮਨ ਚੜ੍ਹਦੀ ਕਲਾ ਨਾਲ ਸੇਵਾ ਕੀਤੀ ਆ। ਮਹਾਰਾਜ ਸਤਿਗੁਰ ਇਹਨਾਂ ਸੰਗਤਾਂ ਦੇ ਇਸ ਤਰ੍ਹਾਂ ਹੀ ਮਿਹਰ ਭਰਿਆ ਹੱਥ ਰੱਖਣ, ਗਾਂ ਵੀ ਸਤਿਗੁਰ ਇਸ ਤਰ੍ਹਾਂ ਹੀ ਇਹਨਾਂ ਤੋਂ ਸੇਵਾ ਲੈਣ। ਮਹਾਰਾਜ ਉਹਦੇ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰ ਇਹਨਾਂ ਦਾ ਆਪੋ ਜੋ ਪਿਆਰ ਸਤਿਕਾਰ ਤੇ ਚੜ੍ਹਦੀ ਕਲਾ ਨਾਲ ਇਹਨਾਂ ਨੂੰ ਨਵਾਜਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਸਮਾਗਮ ਪਿੰਡ ਬਿਲਗਾ ਨਿਵਾਸੀ ਤੇ ਆਲ ਇਲਾਕੇ ਦੀਆਂ ਸੰਗਤਾਂ, ਪਿੰਡ ਆਦੀ ਕੁਲਾਰ, ਪਿੰਡ ਮਾਲੜੀ, ਪਿੰਡ ਮੌਂ ਸਾਹਿਬ, ਪਿੰਡ ਪੰਘਾਲਾ ਔਰ ਪਿੰਡ ਸਿੰਘ ਸ਼ੰਕਰ, ਮੌਂ ਸਾਹਿਬ, ਸਾਰੇ ਇਲਾਕੇ ਦੀਆਂ ਸੰਗਤਾਂ ਨੇ ਰਲ ਮਿਲ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਿਆਹ ਪੁਰਬ ਅੱਜ ਇੱਥੇ ਮਨਾਇਆ ਤੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਪੰਜਾਬੀ ਰੇਡੀਓ USA ਵਾਲੇ, ਇਹ ਸਾਡੇ ਵੀਰ ਸਰਦਾਰ ਹਰਜੋਤ ਸਿੰਘ ਜੀ ਖਾਲਸਾ ਔਰ ਉਹਨਾਂ ਦੀ ਸਾਰੀ ਟੀਮ ਇੱਥੇ ਇਸ ਪ੍ਰੋਗਰਾਮ ਨੂੰ ਲਾਈਵ ਰਿਕਾਰਡ ਕਰਨ ਵਾਸਤੇ ਔਰ ਸੰਗਤਾਂ ਦੇ ਵਿੱਚ ਪੇਸ਼ ਕਰਨ ਵਾਸਤੇ ਇੱਥੇ ਪਹੁੰਚੇ ਨੇ। ਅੱਜ ਬਿਲਗੇ ਦੀਆਂ ਸੰਗਤਾਂ ਔਰ ਇਲਾਕਾ ਨਿਵਾਸੀ ਸੰਗਤਾਂ ਨੇ ਸਤਿਗੁਰਾਂ ਦੇ ਵਿਆਹ ਪੁਰਬ ਨੂੰ ਬੜੀ ਧੂਮ-ਧਾਮ ਦੇ ਨਾਲ, ਖੁਸ਼ੀਆਂ ਦੇ ਨਾਲ ਮਨਾਇਆ ਹੈ ਔਰ ਮੈਨੂੰ ਇਸ ਗੱਲ ਦੇ ਵਿੱਚ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਜਿਵੇਂ ਕਿਸੇ ਦੇ ਘਰ ਦੇ ਵਿੱਚ ਕੋਈ ਵਿਆਹ ਹੋਵੇ ਨਾ, ਤੇ ਘਰ ਦੇ ਵਿੱਚ ਵਿਆਹ ਦੀਆਂ ਰੌਣਕਾਂ ਹੁੰਦੀਆਂ ਨੇ। ਤੇ ਬਿਲਗੇ ਨਿਵਾਸੀਆਂ ਦੇ ਅਸੀਂ ਨਗਰ ਜਾ ਕੇ ਵੇਖਿਆ, ਉੱਥੇ ਪਿੰਡ, ਉੱਥੇ ਵੀ ਕੀਰਤਨ ਕਰਨ ਜਾਂਦੇ ਸਾਂ। ਕੱਲੇ ਘਰ ਦੇ ਵਿੱਚ ਵਿਆਹ ਵਰਗਾ ਮਾਹੌਲ ਹੁੰਦਾ ਹੈ ਔਰ ਵਿਆਹ ਦੀਆਂ ਖੁਸ਼ੀਆਂ ਵੀ ਹੁਣ ਵੀ ਕਿਉਂ ਨਾ ਮਾਤਾ ਗੰਗਾ ਜੀ ਔਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਇਹ ਵਿਆਹ ਦਾ ਪੁਰਬ, ਗੁਰੂ ਮਹਾਰਾਜ ਨੇ ਬਿਲਗੇ ਵਾਲਿਆਂ ਨੂੰ, ਗੁਰੂ ਅਰਜਨ ਦੇਵ ਸਾਹਿਬ ਨੇ ਬੜੀਆਂ ਬਖਸ਼ਾਂ ਕੀਤੀਆਂ। ਆਪਣਾ ਸਿਮਰਨ ਦੀ ਦਾਤ ਬਖਸ਼ੀ, ਸਿਮਰਨਾ। ਹਜ਼ੂਰ ਨੇ ਆਪਣਾ ਕੁਰਤਾ ਪਜਾਮਾ, ਆਪਣਾ ਦੁਸ਼ਾਲਾ, ਆਪਣੀ ਸੇਲੀ ਟੋਪੀ ਹਜ਼ੂਰ ਨੇ ਬਖਸ਼ਿਸ਼ ਕੀਤੀ, ਆਪਣਾ ਬਟੂਆ ਬਖਸ਼ਿਸ਼ ਕੀਤਾ, ਖਜ਼ਾਨਾ। ਆ ਜਿਹੜੇ ਲੰਗਰ ਚੱਲ ਰਹੇ ਨੇ ਇਹ ਇਸੇ ਕਰਕੇ ਚੱਲ ਰਹੇ ਨੇ ਕਿ ਗੁਰੂ ਅਰਜਨ ਦੇਵ ਸਾਹਿਬ ਦਾ ਖਜ਼ਾਨਾ ਤੇ ਇਹਨਾਂ ਦੇ ਕੋਲੇ, ਬਿਲਗੇ ਵਾਲਿਆਂ ਦੇ ਕੋਲ ਬੜੀ ਮਹਾਰਾਜ ਦੀ ਬਖਸ਼ਿਸ਼ ਹੋਈ। ਜਿਸ ਨਗਰ ਦੀਆਂ ਕੇਵਲ ਕਦੇ 7 ਕੁਲੀਆਂ ਹੁੰਦੀਆਂ ਸਨ, ਅੱਜ ਉਸ ਨਗਰ ਦੀਆਂ 7 ਪੱਤੀਆਂ ਤੇ 8 ਦਰਵਾਜ਼ੇ ਹਨ। ਮਹਾਰਾਜ ਦੀ ਬੜੀ ਬਖਸ਼ਿਸ਼। ਇਹ ਬੇਗਾ ਔਰ ਤੇਗਾ 2 ਭਰਾ ਸਨ ਬਿਲਗੇ ਦੇ। ਬੇਗੇ ਦੇ ਨਾਮ ਦੇ ਉੱਤੇ ਬਿਲਗਾ ਪਿੰਡ ਵਸਿਆ ਤੇ ਤੇਗੇ ਦੇ ਨਾਂ ਦੇ ਉੱਤੇ ਤਲਵਣ ਪਿੰਡ ਵਸਿਆ। ਤੇ ਕਿਸੇ ਵੱਡੇ ਮਹਾਂਪੁਰਸ਼ ਦਾ ਕੋਈ ਬਚਨ ਹੋ ਗਿਆ ਸੀ, ਇਸ ਕਰਕੇ ਉੱਥੇ ਕੁਲੀਆਂ ਨੂੰ ਅੱਗ ਲੱਗ ਜਾਂਦੀ ਸੀ। ਜਦੋਂ ਬਿਲਗੇ ਵਾਲਿਆਂ ਨੇ ਗੁਰੂ ਅਰਜਨ ਦੇਵ ਸਾਹਿਬ ਦੀ ਸੇਵਾ ਕੀਤੀ, ਜੰਝ ਦੀ ਸੇਵਾ ਕੀਤੀ, ਤੇ ਕਹਿਣ ਲੱਗੇ, ਗੁਰੂ ਮਹਾਰਾਜ ਕਹਿਣ ਲੱਗੇ ਕਿ ਬਿਲਗੇ ਵਾਲਿਓ, ਗੁਰੂ ਨਾਨਕ ਦਾ ਘਰ ਤੁਹਾਡੇ ਤੇ ਤੁੱਠਾ, ਬੋਲੋ ਮੰਗੋ ਜੋ ਮੰਗਣਾ ਚਾਹੋਗੇ। ਕਹਿਣ ਲੱਗੇ ਮਹਾਰਾਜ, ਜਦ ਤੁਹਾਡੇ ਇੱਥੇ ਚਰਨ ਪੈ ਗਏ, ਹੋਰ ਇਸ ਤੋਂ ਵੱਡੀ ਖੁਸ਼ੀ ਦੀ ਹੋਰ ਕੀ ਖਬਰ ਹੋ ਸਕਦੀ ਹੈ। ਮਹਾਰਾਜ, ਅਸੀਂ ਗਰੀਬ ਹਾਂ ਤੇ ਅਸੀਂ ਕੁਲੀਆਂ ਵਿੱਚ ਰਹਿੰਦੇ ਤੇ ਕੁਲੀਆਂ ਨੂੰ ਵੀ ਅੱਗ ਲੱਗ ਜਾਂਦੀ ਏ। ਮਹਾਰਾਜ ਕਹਿਣ ਲੱਗੇ ਅੱਜ ਤੋਂ ਬਾਅਦ ਅੱਗ ਨਹੀਂ ਲੱਗੇਗੀ, ਜਾਓ, ਸਾਡਾ ਬਚਨ ਹੋਇਆ ਕਦੇ ਇੱਥੇ ਮਹਿਲਾਂ ਵਰਗੇ ਮਕਾਨ ਹੋਇਆ ਕਰਨਗੇ। ਸੱਚਮੁੱਚ ਜਿੱਥੇ ਕਦੇ 7 ਕੁਲੀਆਂ ਸੀ, ਅੱਜ ਉਸ ਪਿੰਡ ਦੀ ਸ਼ਾਹਾਂ ਵਰਗੀ ਸ਼ਾਨ ਹੈ, ਮਹਿਲਾਂ ਵਰਗੇ ਮਕਾਨ ਹਨ। ਗੁਰੂ ਮਹਾਰਾਜ ਨੇ ਆਖਿਆ ਬਿਲਗੇ ਵਾਲਿਓ, ਤੁਸੀਂ ਜੀਓ, ਵਧੋ ਫੁੱਲੋ, ਤੁਹਾਡੀ ਸੰਤਾਨ ਚੜ੍ਹਦੀ ਕਲਾ ਦੇ ਵਿੱਚ ਰਹੇਗੀ। ਅੱਜ ਉਸੇ ਸਤਿਗੁਰੂ ਨੂੰ ਨਮਸਕਾਰ ਕਰਦਿਆਂ ਹੋਇਆਂ ਪਿੰਡ ਬਿਲਗਾ ਨਿਵਾਸੀ ਔਰ ਇਲਾਕੇ ਦੀਆਂ ਸੰਗਤਾਂ, ਪਿੰਡ ਆਦੀ ਕੁਲਾਰ, ਮਾਲੜੀ, ਭੋਡੀਪੁਰ, ਸ਼ੇਰਪੁਰ ਔਰ ਚੱਕ ਚੇਲਾ, ਨਿਹਾਲੂਵਾਲ, ਜਿੱਥੇ ਜਿੱਥੇ ਵੀ ਗੁਰੂ ਅਰਜਨ ਦੇਵ ਸਾਹਿਬ ਨੇ ਚਰਨ ਪਾਏ ਹਨ, ਅੱਜ ਉਹਨਾਂ ਪਿੰਡਾਂ ਦੇ ਵਿੱਚ ਧੂਮ-ਧਾਮ ਦੇ ਨਾਲ ਸਤਿਗੁਰੂ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਹੈ। ਤਾਂ ਮੇਰੇ ਵੱਲੋਂ ਮੈਂ ਦਾਸ ਸੁਖਵਿੰਦਰ ਸਿੰਘ ਗਰੇਵਾਲ, ਢਾਡੀ ਜਥਾ, ਤਕਰੀਬਨ 20-22 ਸਾਲ ਤੋਂ ਜਦੋਂ ਦਾ ਇੱਥੇ ਇਹ ਪ੍ਰੋਗਰਾਮ ਚੱਲ ਰਿਹਾ ਹੈ, ਸ਼ੁਰੂ ਕੀਤਾ ਗੁਰੂ ਅਰਜਨ ਦੇਵ ਸਾਹਿਬ ਦੇ ਵਿਆਹ ਦਾ ਪੁਰਬ, ਪਹਿਲੇ ਦਿਨ ਤੋਂ ਹੀ
ਇਹਨਾਂ ਵੀਰਾਂ ਦੇ ਨਾਲ ਅਸੀਂ ਵੀ ਸੇਵਾ ਦੇ ਵਿੱਚ ਹਾਜ਼ਰ ਹਾਂ। ਬੜਾ ਮਾਣ ਬਖਸ਼ਿਸ਼ ਕਰਦੇ ਨੇ। ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਸਤਿਗੁਰੂ ਦੇ ਵਿਆਹ ਪੁਰਬ ਦੀਆਂ ਵਧਾਈਆਂ। ਗੁਰੂ ਮਹਾਰਾਜ ਇਹਨਾਂ ਦੀ ਧਰਮ ਦੀ ਕਮਾਈ ਦੇ ਵਿੱਚ ਸਤਿਗੁਰੂ ਬਰਕਤਾਂ ਬਖਸ਼ਿਸ਼ ਕਰੇ। ਇਸ ਨਗਰ ਦੇ ਬੱਚਿਆਂ ਨੂੰ ਵਿਦਿਆ ਦਾਨ, ਲੰਬੀ ਉਮਰ, ਚੜ੍ਹਦੀ ਕਲਾ ਤੇ ਨਾਮਦਾਨ ਸਿੱਖੀ ਦੀ ਦਾਤ ਸਤਿਗੁਰੂ ਬਖਸ਼ਿਸ਼ ਕਰੇ। ਜਿੰਨੀਆਂ ਵੀ ਸੰਗਤਾਂ ਦੂਰੋਂ ਦੂਰੋਂ ਅੱਜ ਇਸ ਮੇਲੇ ਦੇ ਉੱਤੇ ਆਈਆਂ ਨੇ, ਸਤਿਗੁਰੂ ਦੇ ਵਿਆਹ ਪੁਰਬ ਤੇ ਆਈਆਂ ਨੇ, ਮੇਰਾ ਸਤਿਗੁਰੂ ਸਾਰਿਆਂ ਦੀ ਹਾਜ਼ਰੀ ਦਰ ਪ੍ਰਵਾਨ ਕਰੇ। ਇਸੇ ਤਰ੍ਹਾਂ ਪੰਜਾਬੀ ਰੇਡੀਓ USA ਦੀ ਹਾਜ਼ਰੀ ਵੀ ਸਤਿਗੁਰੂ ਪ੍ਰਵਾਨ ਕਰੇ। ਸਾਡੇ ਸਤਿਕਾਰਯੋਗ ਵੀਰ ਜੀਤ ਸਿੰਘ ਜੀ ਇੱਥੇ ਆਏ ਹਨ ਆਪਣੀ ਟੀਮ ਲੈ ਕੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਹੱਥ ਜੋੜ ਕੇ ਅਸੀਂ ਵਧਾਈ ਦਿੰਦੇ ਹਾਂ ਸਾਰੇ ਬਿਲਗਾ ਤੇ ਇਲਾਕਾ ਨਿਵਾਸੀ। ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੀ ਖੁਸ਼ੀ ਦੇ ਵਿੱਚ ਸਾਰੇ ਇਕੱਤਰ ਹੁੰਦੇ ਆ ਤੇ 24 ਸਾਲ ਤੋਂ ਜੇ ਗੁਰੂ ਘਰ ਫਰੀਮੌਂਟ ਵਿਖੇ ਹਰੇਕ ਸਾਲ ਦੀ ਤਰ੍ਹਾਂ ਸਾਰੀ ਬਿਲਗੇ ਦੀ ਸੰਗਤ, ਇਲਾਕੇ ਦੀ ਸੰਗਤ ਬੜੀ ਖੁਸ਼ੀ ਨਾਲ, ਬੜੀ ਧੂਮ-ਧਾਮ ਦੇ ਨਾਲ ਇਹ ਵਿਆਹ ਪੁਰਬ ਮਨਾਉਂਦੇ ਆ। ਹਰੇਕ ਸਾਲ ਵੱਖ-ਵੱਖ ਤਰ੍ਹਾਂ ਦੇ ਪਕਵਾਨ ਇਸ ਪ੍ਰੋਗਰਾਮ ਦੀ ਗੁਰੂ ਘਰ ਦੇ ਵਿੱਚ ਇਹ ਖਾਸੀਅਤ ਹੈ ਤੇ ਵੱਖ-ਵੱਖ ਤਰ੍ਹਾਂ ਦੇ ਗੁਰੂ ਕੇ ਲੰਗਰ, ਰਸ ਦੀ ਸੇਵਾ, ਅਲੱਗ-ਅਲੱਗ ਤਰ੍ਹਾਂ ਦੇ ਜਿਸ ਤਰ੍ਹਾਂ ਵਿਆਹ ਦੇ ਵਿੱਚ ਸਾਰਾ ਕੁਝ ਬਣਦਾ ਉਸੇ ਤਰ੍ਹਾਂ ਹੀ ਬਣਦਾ ਹੈ। ਤੇ ਫਿਰ ਮੈਂ ਸਾਰੀ ਸੰਗਤ ਵੱਲੋਂ ਬਹੁਤ-ਬਹੁਤ ਵਧਾਈ ਦਿੰਦਾ ਤੇ ਗੁਰੂ ਮਹਾਰਾਜ ਦੇ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਗਾ ਨਿਵਾਸੀ ਸਾਧ ਸੰਗਤ ਵੱਲੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਵਿਆਹ ਪੁਰਬ ਹਰ ਸਾਲ 2003 ਤੋਂ ਲੈ ਕੇ ਹੁਣ ਤੱਕ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ ਗੁਰਦੁਆਰਾ ਫਰੀਮੌਂਟ ਵਿਖੇ। ਅੱਜ ਵੀ ਜਿਹੜਾ ਗੁਰਦੁਆਰਾ ਸਾਹਿਬ ਵਿਖੇ ਭੋਗ ਪਾਏ ਗਏ ਸ੍ਰੀ ਅਖੰਡ ਪਾਠ ਸਾਹਿਬ ਤੇ ਸਹਿਜ ਪਾਠ ਸਾਹਿਬ ਦੇ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਲੰਗਰਾਂ ਦਾ ਕੋਈ ਅੰਤ ਨਹੀਂ ਹੈ, ਕਿਤੇ ਲੱਗਿਆ ਹੋਇਆ ਹੈ, ਛਬੀਲਾਂ ਲੱਗੀਆਂ ਹੋਈਆਂ, ਕਿਤੇ ਗੰਨੇ ਦਾ ਰਸ ਲੱਗਿਆ ਹੋਇਆ, ਕਿਤੇ ਬ੍ਰੈਡ ਪਕੌੜੇ, ਮਤਲਬ ਹਰ ਇੱਕ ਤਰ੍ਹਾਂ ਦੀ ਜਿਹੜੀ ਹੈ ਤੁਹਾਨੂੰ ਇੱਥੇ ਸਵੀਟਸ ਮਿਲੂਗੀ। ਆਓ ਦਰਸ਼ਨ ਕਰੋ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜਪਿਓ ਜਿਨੇ ਅਰਜਨ ਦੇਵ ਗੁਰੂ ਤੇ ਸੰਕਟ ਜੋਨ ਗਰਭ ਨਾ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸਾਧ ਸੰਗਤ ਨੂੰ ਸਾਡੇ ਵੱਲੋਂ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬਿਲਗਾ ਅਤੇ ਇਲਾਕਾ ਨਿਵਾਸੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਆਹ ਪੁਰਬ ਦੇ ਸਮਾਗਮ ਚੱਲ ਰਹੇ ਆ ਤੇ ਸਾਰੀ ਸੰਗਤ ਨੂੰ ਸਾਡੇ ਪਿੰਡ ਵੱਲੋਂ ਜੀ ਆਇਆਂ ਨੂੰ, ਜੀ ਆਇਆਂ ਨੂੰ। ਤੇ ਆ ਜਿੰਨੇ ਵੀ ਮੇਰੇ ਨਾਲ ਸੇਵਾਦਾਰ ਖੜੇ ਆ, ਸਟਾਕਟਨ ਤੋਂ ਆਏ ਆ, ਇਹਨਾਂ ਦੀ ਬਹੁਤ ਜ਼ਿਆਦਾ ਵੱਡੀ ਸੇਵਾ ਆ। 3 ਦਿਨ ਪੂਰੀ ਸੇਵਾ ਕਰਦੇ, ਆਣ ਕੇ ਲੰਗਰਾਂ ਦੀ ਸੇਵਾ ਕਰਦੇ ਆ। ਬਹੁਤ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਆ। ਮਹਾਰਾਜ ਇਹਨਾਂ ਨੂੰ ਇੱਦਾਂ ਹੀ ਸੇਵਾ ਦਾ ਬਲ ਬਖਸ਼ਦੇ ਰਹਿਣ ਤੇ ਸੇਵਾ ਆਪਣੀਆਂ ਨਿਭਾਉਂਦੇ ਰਹਿਣ, ਤੰਦਰੁਸਤੀ ਰੱਖੇ ਮਹਾਰਾਜ। ਸਾਡੇ ਵੱਲੋਂ ਇਹੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਕੁਝ ਸਮਾਂ ਗੁਰਬਾਣੀ, ਗੁਰਮਤ, ਗੁਰ ਇਤਿਹਾਸ ਬਾਰੇ ਵਿਚਾਰ ਕਰੀਏ। ਸਾਰੀ ਸੰਗਤ ਕਰੋ ਉਸਨਾ ਪਵਿੱਤਰ ਆਖਣਾ ਜੀ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਪੰਚਮ ਪਾਤਸ਼ਾਹ ਮਾਤਾ ਭਾਨੀ ਦਾ ਲਾਲ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਅੱਜ ਉਹਨਾਂ ਦਾ ਵਿਆਹ ਪੁਰਬ ਮਨਾਇਆ ਜਾ ਰਿਹਾ ਹੈ। ਬਿਲਗਾ ਨਿਵਾਸੀ ਤੇ ਔਰ ਇਲਾਕੇ ਦੀਆਂ ਸੰਗਤਾਂ, ਪਿੰਡ ਮਾਲੜੀ, ਪਿੰਡ ਭੋਡੀਪੁਰ, ਪਿੰਡ ਸ਼ੇਰਪੁਰ, ਪਿੰਡ ਆਦੀ ਕੁਲਾਰ, ਪਿੰਡ ਚੱਕ ਚੇਲਾ, ਪਿੰਡ ਨਿਹਾਲੂਵਾਲ, ਪਿੰਡ ਸ੍ਰੀ ਸ਼ੰਕਰ, ਪਿੰਡ ਪੰਘਾਲਾ, ਪਿੰਡ ਬਿਲਗਾ, ਪਿੰਡ ਗੁਮਟਾਲੀ, ਪਿੰਡ ਮੌ ਸਾਹਿਬ, ਜਿੰਨੇ ਵੀ ਲਾਗੇ ਨਗਰ ਨੇ, ਉਹਨਾਂ ਸਾਰੇ ਨਗਰਾਂ ਨੇ ਅੱਜ ਸਾਹਿਬਾਂ ਦਾ ਵਿਆਹ ਪੁਰਬ ਮਨਾਉਣਾ ਹੈ। ਸਮਾਂ ਬੜਾ ਥੋੜਾ ਹੈ, ਮੈਂ ਇਹਨੇ ਥੋੜੇ ਜਿਹੇ ਸਮੇਂ ਦੇ ਵਿੱਚ ਪ੍ਰਸੰਗ ਨੂੰ ਸ਼ੁਰੂ ਕਰ ਦਿਆਂਗਾ, ਕਿਉਂਕਿ 2 ਦਿਨ ਕੱਲ ਦਾ ਦੀਵਾਨ ਵੀ ਤੇ ਅੱਜ ਦਾ ਦੀਵਾਨ ਵੀ ਢਾਡੀ ਸਿੰਘਾਂ ਨੇ ਅਸੀਂ ਇਹੋ ਹੀ ਪ੍ਰਕਰਨ ਗਾਉਣੇ ਨੇ। ਜਿਵੇਂ ਜਿਵੇਂ ਕਿਸੇ ਢਾਡੀ ਸਿੰਘ ਦੀ ਡਿਊਟੀ ਲੱਗੀ ਹੈ, ਜਿਸ ਪ੍ਰਸੰਗ ਤੇ ਉਹ ਆਪੋ ਆਪਣੇ ਪ੍ਰਸੰਗ ਬਿਆਨ ਕਰੇਗਾ। ਮੈਂ ਅੱਜ ਪਹਿਲਾ ਦੀਵਾਨ ਹੈ ਗੁਰੂ ਅਰਜਨ ਦੇਵ ਦੇ ਵਿਆਹ ਦੇ ਸੰਬੰਧ ਵਿੱਚ, ਤੋਂ ਸਾਹਿਬਾਂ ਦੇ ਵਿਆਹ ਦੇ ਵਿੱਚ ਮੈਂ ਪ੍ਰਸੰਗ ਸ਼ੁਰੂ ਕਰਾਂਗਾ। ਇਤਿਹਾਸ ਮੈਂ ਬਹੁਤਾ ਲੰਮਾ ਸ਼ੁਰੂ ਨਾ ਕਰਾਂ,
ਮਾਤਾ ਰਾਮਦੇਈ ਜੀ ਦੇ ਅੰਤਕਾਲ ਪਿੱਛੋਂ ਚਲਾਣੇ ਪਿੱਛੋਂ ਭਾਈ ਗੁਰਦਾਸ ਜੀ ਔਰ ਬਾਬਾ ਬੁੱਢਾ ਜੀ ਨੇ ਹਜ਼ੂਰ ਨੂੰ ਬੇਨਤੀ ਕੀਤੀ, ਮਹਾਰਾਜ ਅਜੇ ਤੁਹਾਡੀ 45 ਸਾਲ ਦੀ ਉਮਰ ਹੈ, ਚੜ੍ਹਦੀ ਜਵਾਨੀ ਹੈ, ਸੰਗਤਾਂ ਦੀ ਬੇਨਤੀ ਹੈ ਕਿ ਤੁਸੀਂ ਵਿਆਹ ਕਰਵਾਓ। ਸੰਗਤ ਦਾ ਹੁਕਮ ਸਿਰ ਮੱਥੇ ਤੇ ਮੰਨਦਿਆਂ ਹੋਇਆਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹਾਮੀ ਭਰੀ। ਸੰਗਤ ਵਿੱਚ ਬੈਠਾ ਸੀ ਭਾਈ ਕਿਸ਼ਨ ਚੰਦ, ਪਿੰਡ ਮੌਹ ਸਾਹਿਬ ਦੇ ਰਹਿਣ ਵਾਲਾ। ਉਸਨੇ ਉੱਠ ਕੇ ਬੇਨਤੀ ਕੀਤੀ, ਮਹਾਰਾਜ ਮੇਰੀ ਬੇਟੀ ਗੰਗਾ ਵਿਆਹਣ ਯੋਗ ਹੈ। ਉਹ ਜਦੋਂ ਵੀ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਆਉਂਦੀ ਏ ਤੇ ਮੈਨੂੰ ਕਹਿੰਦੀ ਏ, ਪਿਤਾ ਜੀ ਮੇਰਾ ਦਿਲ ਕਰਦਾ ਹੈ ਕਿ ਮੈਂ ਸਾਰੀ ਜ਼ਿੰਦਗੀ ਇੱਥੇ ਗੁਰੂ ਰਾਮਦਾਸ ਪਾਤਸ਼ਾਹ ਦੇ ਇਸ ਦਰਬਾਰ ਦੇ ਵਿੱਚ ਆਪਣੀ ਬਤੀਤ ਕਰਦਿਆਂ, ਸੇਵਾ ਕਰਦਿਆਂ ਹੋਇਆਂ। ਮਹਾਰਾਜ ਜੇ ਤੁਸੀਂ ਬੇਨਤੀ ਪ੍ਰਵਾਨ ਕਰੋ ਤੇ ਮੇਰੀ ਬੱਚੀ ਵੀ ਗੁਰੂ ਨਾਨਕ ਦੇ ਘਰ ਦੀ ਸੇਵਾ ਕਰੇਗੀ। ਸੰਗਤਾਂ ਬੜੀਆਂ ਖੁਸ਼ ਹੋਈਆਂ। ਮਹਾਰਾਜ ਕਹਿਣ ਲੱਗੇ, ਸਾਨੂੰ ਕੋਈ ਇਨਕਾਰ ਨਹੀਂ, ਜਿਵੇਂ ਗੁਰੂ ਕੀ ਸੰਗਤ ਦਾ ਹੁਕਮ ਹੈ ਉਹ ਪ੍ਰਵਾਨ ਹੈ। ਭਾਈ ਕਿਸ਼ਨ ਚੰਦ ਜੀ ਪਿੰਡ ਮੌਹ ਸਾਹਿਬ ਆਏ। ਇਹਨਾਂ ਨੇ ਭਾਈਚਾਰੇ ਦੇ ਵਿੱਚ ਇੱਕ ਗੱਲ ਦੱਸੀ ਔਰ ਇਥੋਂ ਇਹ ਰਿਸ਼ਤਾ ਵਿਆਹ ਦੀ ਤਾਰੀਖ ਮੁਕਰਰ ਕਰਕੇ ਇੱਕ ਸਾਹੇ ਦੀ ਚਿੱਠੀ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਾਈ ਗਈ। ਜਦੋਂ ਸਾਹੇ ਦੀ ਚਿੱਠੀ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪੜ੍ਹੀ ਗਈ, ਸੰਗਤਾਂ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਹੁਣ ਸਭ ਤੋਂ ਪਹਿਲੇ ਖਬਰ ਪਹੁੰਚਾਉਣੀ ਸੀ ਨਾਨਕਿਆਂ ਨੂੰ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ 5 ਮਾਮੇ ਸਨ। ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ, ਬਾਬਾ ਸਾਵਣ ਮੱਲ, ਬਾਬਾ ਜੱਸੂ ਤੇ ਬਾਬਾ ਗੁਰਦਾਸ, ਭਾਈ ਗੁਰਦਾਸ ਜੀ। ਸ੍ਰੀ ਗੁਰੂ ਅਮਰਦਾਸ ਮਹਾਰਾਜ ਇਹ 4 ਭਾਈ ਸਨ। ਬਾਬਾ ਅਮਰਦਾਸ, ਬਾਬਾ ਈਸ਼ਰਦਾਸ, ਬਾਬਾ ਮਾਨਕ ਚੰਦ, ਬਾਬਾ ਜੱਸੂ। ਤੇ ਗੁਰੂ ਅਮਰਦਾਸ ਦੀ ਪੁੱਤਰੀ ਗੁਰੂ ਰਾਮਦਾਸ ਪਾਤਸ਼ਾਹ ਨੂੰ ਵਿਆਹੀ ਹੋਈ ਸੀ ਬੀਬੀ ਭਾਨੀ। ਤੇ ਮਾਤਾ ਭਾਨੀ ਜੀ ਦੀ ਕੁੱਖੋਂ 3 ਸਾਹਿਬਜ਼ਾਦੇ ਹੋਏ ਸਨ। ਸੰਮਤ 1615 ਬਿਕਰਮੀ ਵਿੱਚ ਵੱਡੇ ਸਾਹਿਬਜ਼ਾਦੇ ਦਾ ਜਨਮ ਹੋਇਆ। ਇਹਦਾ ਨਾਮ ਰੱਖਿਆ ਗਿਆ ਬਾਬਾ ਪ੍ਰਿਥੀ ਚੰਦ। ਸੰਮਤ 1618 ਬਿਕਰਮੀ ਵਿੱਚ ਦੂਸਰੇ ਸਾਹਿਬਜ਼ਾਦੇ ਦਾ ਜਨਮ ਹੋਇਆ। ਇਹਦਾ ਨਾਮ ਰੱਖਿਆ ਗਿਆ ਬਾਬਾ ਮਹਾਦੇਵ। ਸੰਮਤ 1620 ਬਿਕਰਮੀ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਅਵਤਾਰ ਮਾਤਾ ਭਾਨੀ ਜੀ ਦੀ ਕੁੱਖੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਘਰ ਹੋਇਆ। ਤੇ ਮਾਤਾ ਭਾਨੀ ਦੇ ਸਕੇ ਭਰਾ ਸੀ ਬਾਬਾ ਮੋਹਨ ਜੀ ਔਰ ਮੋਹਰੀ ਜੀ, ਗੁਰੂ ਅਰਜਨ ਦੇਵ ਜੀ ਦੇ ਮਾਮਾ ਜੀ। ਮਾਤਾ ਭਾਨੀ ਦਾ ਚਾਚਾ ਸੀ ਬਾਬਾ ਮਾਨਕ ਚੰਦ, ਜਿਸ ਦਾ ਲੜਕਾ ਸੀ ਬਾਬਾ ਸਾਵਣ ਮੱਲ। ਇਹ ਵੀ ਗੁਰੂ ਅਰਜਨ ਦੇਵ ਮਹਾਰਾਜ ਦਾ ਮਾਮਾ ਲੱਗਦਾ ਸੀ, ਕਿਉਂਕਿ ਬੀਬੀ ਭਾਨੀ ਦੇ ਚਾਚੇ ਦਾ ਪੁੱਤ ਭਰਾ ਸੀ। ਬਾਬਾ ਸਾਵਣ ਮੱਲ ਨੂੰ ਗੁਰੂ ਅਮਰਦਾਸ ਪਾਤਸ਼ਾਹ ਨੇ ਮੰਜੀ ਬਖਸ਼ੀ ਸੀ, ਜਿਨੇ ਪਹਾੜਾਂ ਵਿੱਚ ਹਰੀਪੁਰ ਦੇ ਇਲਾਕੇ ਦੇ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕੀਤਾ। ਅੱਜ ਕੱਲ ਵੀ ਬਾਬਾ ਜਵਾਹਰ ਸਿੰਘ ਹੁਣਾਂ ਦਾ ਡੇਰਾ ਉੱਥੇ ਮੌਜੂਦ ਹੈ। ਅੱਜ ਕੱਲ ਬੜਾ ਭਾਰੀ ਮੇਲਾ ਉੱਥੇ ਲੱਗ ਰਿਹਾ, ਸੰਗਤਾਂ ਜਾ ਕੇ ਦਰਸ਼ਨ ਕਰਦੀਆਂ ਨੇ। ਔਰ ਭਾਈ ਈਸ਼ਰਦਾਸ ਦੇ ਘਰ ਭਾਈ ਗੁਰਦਾਸ ਦਾ ਜਨਮ ਹੋਇਆ। ਤੇ ਇਸ ਕਰਕੇ ਭਾਈ ਗੁਰਦਾਸ ਵੀ ਗੁਰੂ ਅਰਜਨ ਦੇਵ ਮਹਾਰਾਜ ਦਾ ਮਾਮਾ ਲੱਗਦਾ ਸੀ। ਤੇ ਬਾਬੇ ਖੇਮ ਚੰਦ ਦੇ ਘਰ ਬਾਬੇ ਜੱਸੂ ਦਾ ਜਨਮ ਹੋਇਆ। ਬਾਬੇ ਜੱਸੂ ਦੇ ਨਾਲ ਗੁਰੂ ਅਮਰ ਅੰਗਦ ਦੇਵ ਮਹਾਰਾਜ ਦੀ ਪੁੱਤਰੀ ਬੀਬੀ ਅਮਰੋ ਵਿਆਹੀ ਹੋਈ ਸੀ। ਇਹ 5 ਮਾਮੇ ਸਨ। ਮਾਮਿਆਂ ਨੂੰ ਖਬਰ ਮਿਲੀ, ਵਿਆਹ ਦੀਆਂ ਤਿਆਰੀਆਂ ਹੋਈਆਂ। ਔਰ ਇਧਰੋਂ ਗੁਰੂ ਅਰਜਨ ਦੇਵ ਮਹਾਰਾਜ ਦੀ ਬਰਾਤ ਤਿਆਰ ਹੋਣ ਲੱਗੀ ਏ। ਗੁਰੂ ਅਮਰਦਾਸ ਪਾਤਸ਼ਾਹ ਦਾ ਪੜਪੋਤਰਾ, ਬਾਬੇ ਮੋਹਨ ਦਾ ਪੋਤਰਾ ਬਾਬਾ ਸੁੰਦਰ, ਇਹ ਵੀ ਵਿਆਹ ਵਿੱਚ ਜਾਣ ਵਾਸਤੇ ਤਿਆਰ ਹੋਏ, ਜਿਨ੍ਹਾਂ ਨੇ ਰਾਮਕਲੀ ਸੱਦ ਲਿਖਿਆ। ਔਰ ਹੋਰ ਬਹੁਤ ਸਾਰੇ ਗੁਰਸਿੱਖ, ਭਾਈ ਸੱਤਾ ਜੀ, ਭਾਈ ਬਲਵੰਡ ਜੀ, ਉਹ ਵੀ ਵਿਆਹ ਵਿੱਚ ਜਾਣ ਵਾਸਤੇ ਸ਼ਾਮਲ ਹੋਏ। ਔਰ ਵਿਆਹ ਦੀਆਂ ਤਿਆਰੀਆਂ ਸੁਣ ਕੇ ਦੂਰ ਦੂਰ ਤੋਂ ਗੁਰਸਿੱਖ ਆਏ। ਭਾਈ ਜੇਠਾ, ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਦੇ ਵੇਲੇ ਗੁਰੂ ਮਹਾਰਾਜ ਦੀ ਸ਼ਰਨ ਵਿੱਚ ਆਏ ਸਨ, ਉਹ ਵੀ ਵਿਆਹ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ। ਭਾਈ ਜੇਠਾ ਬਾਅਦ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਵੀ ਰਿਹਾ।
ਔਰ ਇਹਨਾਂ ਨੇ ਫੂਲ ਮਹਾਰਾਜ ਦੀ ਜੰਗ ਦੇ ਵਿੱਚ 77 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਫਿਰ ਆਪ ਜੋਤੀ ਜੋਤ ਸਮਾਏ ਸ਼ਹੀਦੀ ਪ੍ਰਾਪਤ ਕੀਤੀ। ਭਾਈ ਪ੍ਰਾਣਾ ਜੀ, ਭਾਈ ਕਲਿਆਣਾ ਜੀ, ਭਾਈ ਰੰਗ ਸ਼ਾਹ ਜੀ, ਭਾਈ ਡੂਗਰਦਾਸ, ਭਾਈ ਲੰਗਾ ਝਬਾਲ ਦੇ ਰਹਿਣ ਵਾਲੇ, ਭਾਈ ਹਰਦਾਸ ਔਰ ਬਾਬਾ ਸਾਧੂ ਜੀ ਰੁੜਕੇ ਵਾਲੇ ਉਹ ਵੀ ਬਰਾਤ ਵਿੱਚ ਜਾਣ ਵਾਸਤੇ ਸ਼ਾਮਲ ਹੋਏ। ਭਾਈ ਪੈੜਾ, ਇੱਕ ਭਾਈ ਪੈੜਾ ਹੋਇਆ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਦੇ ਵੇਲੇ, ਦੂਸਰਾ ਭਾਈ ਪੈੜਾ ਹੋਇਆ ਗੁਰੂ ਅਰਜਨ ਦੇਵ ਸਾਹਿਬ ਦੇ ਵੇਲੇ। ਜਦੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਲਿਖੀ ਹੈ ਨਾ, ਤੇ ਫਿਰ ਸਤਿਗੁਰੂ ਨੇ ਭਾਈ ਪੈੜੇ ਦੀ ਡਿਊਟੀ ਲਾਈ। ਭਾਈ ਪੈੜਾ ਸੰਗਲਾ ਦੀਪ ਗਿਆ, ਰਾਜੇ ਸ਼ਿਵਨਾਥ ਦੇ ਪਰਿਵਾਰ ਦੇ ਕੋਲੋਂ ਗੁਰੂ ਨਾਨਕ ਸਾਹਿਬ ਦੀ ਉਹ ਪੋਥੀ ਪ੍ਰਾਣ ਸੰਗਲੀ ਲੈ ਕੇ ਆਇਆ, ਪਰ ਉਹ ਗੁਰੂ ਕਿਰਤ ਨਹੀਂ ਸੀ, ਇਸ ਕਰਕੇ ਮਹਾਰਾਜ ਨੇ ਬਾਣੀ ਵਿੱਚ ਦਰਜ ਨਹੀਂ ਕੀਤੀ। ਗੁਰੂ ਮਹਾਰਾਜ ਦੇ ਸਕੇ ਭਰਾ ਬਾਬਾ ਪ੍ਰਿਥੀ ਚੰਦ ਬੇਸ਼ੱਕ ਗੁਰੂ ਸਾਹਿਬ ਦਾ ਵਿਰੋਧ ਕਰਦੇ ਸੀ, ਪਰ ਫਿਰ ਵੀ ਇਹ ਬਰਾਤ ਦੇ ਨਾਲ ਆਏ। ਬਾਬਾ ਮਹਾਦੇਵ ਗੁਰੂ ਅਰਜਨ ਦੇਵ ਦਾ ਵੱਡਾ ਭਰਾ, ਇਹ ਵੀ ਬਰਾਤ ਵਿੱਚ ਸ਼ਾਮਲ ਹੋਇਆ। ਹੋਰ ਬਰਾਤੀ ਭਾਈ ਮੰਝ, ਜਿਹਨੇ ਦੁਆਬੇ ਦੇ ਇਲਾਕੇ ਵਿੱਚ ਬੜਾ ਸਿੱਖੀ ਦਾ ਪ੍ਰਚਾਰ ਕੀਤਾ, ਜਿਹਦਾ ਹੁਸ਼ਿਆਰਪੁਰ ਦੇ ਕੋਲ ਪਿੰਡ ਕੰਗਮਾਈ, ਇਹ ਵੀ ਬਰਾਤ ਵਿੱਚ ਸ਼ਾਮਲ ਹੋਇਆ। ਬਾਬਾ ਬੁੱਢਾ ਜੀ ਔਰ ਹੋਰ ਬਹੁਤ ਸਾਰੇ ਗੁਰਸਿੱਖ ਆ ਬਰਾਤ ਚੜ੍ਹਨ ਲੱਗੀ ਹੈ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਦੀ। ਸਮਾਂ ਬਹੁਤਾ ਨਹੀਂ ਕਿ ਇਸ ਨੂੰ ਹੋਰ ਵਿਸਥਾਰ ਨਾਲ ਮੈਂ ਪੇਸ਼ ਕਰਾਂ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਅੰਮ੍ਰਿਤ ਵੇਲੇ ਉੱਠੇ, ਇਸ਼ਨਾਨ ਕੀਤਾ, ਗੁਰਮੰਤਰ ਦਾ ਅਭਿਆਸ ਕੀਤਾ, ਮਾਤਾ ਭਾਨੀ ਜੀ ਕੋਲੇ ਆਏ। ਮਾਤਾ ਭਾਨੀ ਜੀ ਤੋਂ ਲਿਆ ਆਸ਼ੀਰਵਾਦ ਵੀ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਲੈ ਕੇ ਗੁਰਸਿੱਖਾਂ ਨੂੰ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹਜੂਰ ਦੀ ਜੰਜ ਹੈ ਇਉਂ ਰਵਾਨਾ ਹੋਈ ਬਈ। ਗੁਰਾਂ ਦੀ ਹੋ ਕੇ ਅੰਮ੍ਰਿਤਸਰੋਂ ਤਿਆਰ, ਖੁਸ਼ੀਆਂ ਮਾਂ ਭਾਨੀ ਨੂੰ ਰਾਜ ਕੇ। ਜਿਵੇਂ ਅੱਜ ਬਲਗੇ ਵਾਲਿਆਂ ਨੂੰ ਖੁਸ਼ੀਆਂ ਔਰ ਇਲਾਕਾ ਨਿਵਾਸੀਆਂ ਨੂੰ ਖੁਸ਼ੀਆਂ, ਬਲਗੇ ਦਾ ਨਾਮ ਅਸੀਂ ਕਹਿ ਦਿੰਦੇ ਆ, ਬਾਕੀ ਸਾਰਾ ਇਲਾਕਾ ਇਸ ਵਿਆਹ ਦੇ ਵਿੱਚ ਸ਼ਾਮਲ ਹੈ। ਅੱਜ ਬਲਗੇ ਜਾ ਕੇ ਵੇਖੋ, ਹਰ ਇੱਕ ਘਰ ਦੇ ਵਿੱਚ ਖੁਸ਼ੀ ਹੈ, ਖੇੜਾ ਹੈ, ਆਨੰਦ ਹੈ। ਜਿਵੇਂ ਵਿਆਹ ਤੋਂ ਪਹਿਲਾਂ ਘਰਾਂ ਦੇ ਵਿੱਚ ਤਿਆਰੀਆਂ ਹੁੰਦੀਆਂ ਨੇ, ਲੱਡੂ ਬਣਦੇ ਨੇ, ਬਰਫੀ ਬਣਦੀ ਹੈ, ਗੁਲਾਬ ਜਾਮਣਾ ਬਣਦੀਆਂ ਨੇ, ਅੱਜ ਬਿਲਗੇ ਦੇ ਹਰ ਇੱਕ ਕੱਲੇ ਘਰ ਦੇ ਵਿੱਚ ਉੱਥੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਆ ਤੱਕੋ ਜਰਾ ਸਾਡੇ ਸਤਿਗੁਰੂ ਪੰਚਮ ਪਾਤਸ਼ਾਹ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦੀ ਜੰਜ ਅੰਮ੍ਰਿਤਸਰ ਸਾਹਿਬ ਤੋਂ ਹੈ, ਕਿਵੇਂ ਰਵਾਨਾ ਹੋ ਰਹੀ ਬਈ। ਰਾਜ ਕੇ ਕੀਤੇ ਪੁੱਤ ਦੇ ਚਾ ਮਲਹਾਰ, ਸੋਹਦਾ ਪੁੱਤਰ ਚੌਥੇ ਗੁਰਾਂ ਦਾ।
ਤਰ੍ਹਾਂ ਜਿਵੇਂ ਅੱਜ ਵਿਖੜੀ ਗੁਲਜ਼ਾਰ ਕੋਈ ਜਪਜੀ ਸਾਹਿਬ ਉਚਾਰਦਾ। ਉਚਾਰਦਾ ਕੋਈ ਆਖੇ ਸਤ ਕਰਤਾਰ ਉਥੇ ਲਾਗੀ ਜੋਗੀ ਮੰਗਤੇ। ਮੇਰੇ ਸਾਹਮਣੇ ਮੇਰੇ ਨੌਜਵਾਨ ਵੀਰ ਭਾਜੀ ਜੀਤ ਸਿੰਘ ਜੀ ਪੰਜਾਬੀ ਰੇਡੀਓ USA ਤੋਂ ਇਹ ਸਾਰੇ ਪ੍ਰੋਗਰਾਮ ਨੂੰ ਲਾਈਵ ਚਲਾ ਰਹੇ ਨੇ, ਕਵਰ ਕਰ ਰਹੇ ਨੇ। ਮੈਂ ਬੜਾ ਧੰਨਵਾਦੀ ਹਾਂ ਪੰਜਾਬੀ ਰੇਡੀਓ USA ਦਾ। ਸਾਡੇ ਭਾਜੀ ਹਰਜੋਤ ਸਿੰਘ ਜੀ ਖਾਲਸਾ, ਵੀਰ ਰਾਜਕਰਨ ਸਿੰਘ ਜੀ ਔਰ ਇਹ ਸਾਰੀ ਟੀਮ ਸਿੱਖ ਪੰਥ ਦੀ ਬੜੀ ਖਾਸ ਤੌਰ ਤੇ ਸੇਵਾ ਕਰਦੀ ਹੈ। ਮੈਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਹੁੰਨਾ ਇਹਨਾਂ ਦਾ ਚੈਨਲ ਲਾਈਕ ਤੇ ਸਬਸਕ੍ਰਾਈਬ ਕਰਿਆ ਕਰੋ ਤਾਂ ਕਿ ਦੇਸ਼ ਵਿਦੇਸ਼ ਦੇ ਵਿੱਚ ਸਿੱਖੀ ਦਾ ਬੋਲਬਾਲਾ ਹੋਵੇ, ਕੋਈ ਵੀ ਸਿੱਖੀ ਦਾ ਮੁੱਦਾ ਹੋਵੇ। ਇਹ ਚੈਨਲ ਪੰਜਾਬੀ ਰੇਡੀਓ USA ਸਾਨੂੰ ਸੁਚੇਤ ਕਰਦਾ ਹੈ। ਮੈਂ ਬਹੁਤ ਧੰਨਵਾਦੀ ਹਾਂ ਪੰਜਾਬੀ ਰੇਡੀਓ USA ਦਾ ਔਰ ਸਾਰੀਆਂ ਸੰਗਤਾਂ ਦਾ। ਮੌਲੀ ਧਰਤੀ ਮੌਲੇ ਆਇਆ ਕਾਸ਼ ਕਟ ਕਟ ਮੌਲਿਆ ਆਤਮ ਪਰਗਾਸ। ਜੋਤ ਗੁਰੂ ਨਾਨਕ ਦੀ ਪੰਚਮ ਗੁਰੂ ਪਾਤਸ਼ਾਹ, ਜੋਤ ਗੁਰੂ ਨਾਨਕ ਦੀ ਹੋ ਪੰਚਮ ਗੁਰੂ ਪਾਤਸ਼ਾਹ, ਜੋਤ ਗੁਰੂ ਨਾਨਕ ਦੀ। ਪੰਚਮ ਗੁਰੂ ਪਾਤਸ਼ਾਹ, ਜੋਤ ਹੈ ਗੁਰੂ ਨਾਨਕ ਦੀ। ਪਿਤਾ ਰਾਮਦਾਸ ਗੁਰੂ ਮਾਤਾ ਭਾਨੀ ਜਾਏ, ਪਿਤਾ ਰਾਮਦਾਸ ਗੁਰੂ ਮਾਤਾ ਭਾਨੀ ਜਾਏ। ਪਿਤਾ ਰਾਮਦਾਸ ਗੁਰੂ ਮਾਤਾ ਭਾਨੀ ਜਾਏ, ਪਿਤਾ ਰਾਮਦਾਸ ਗੁਰੂ ਮਾਤਾ ਭਾਨੀ ਜਾਏ। ਮਨ ਕੇ ਹੁਕਮ ਗੁਰਾਂ ਦਾ, ਮਨ ਕੇ ਹੁਕਮ ਗੁਰਾਂ ਦਾ ਕੀਤੀ ਸੇਵਾ ਭਾਰੀ ਸੀ। ਮਨ ਕੇ ਹੁਕਮ ਗੁਰਾਂ ਦਾ ਕੀਤੀ ਸੇਵਾ ਭਾਰੀ ਸੀ। ਮਨ ਕੇ ਹੁਕਮ ਗੁਰਾਂ ਦਾ ਕੀਤੀ ਸੇਵਾ ਭਾਰੀ ਸੀ। ਮਨ ਕੇ ਹੁਕਮ ਗੁਰਾਂ ਦਾ ਕੀਤੀ ਸੇਵਾ ਭਾਰੀ ਸੀ। ਕੀਤੇ ਬਚਨ ਸੀ ਪੂਰੇ ਜੋ ਸਤਿਗੁਰ ਫਰਮਾਏ, ਕੀਤੇ ਬਚਨ ਸੀ ਪੂਰੇ ਜੋ ਸਤਿਗੁਰ ਫਰਮਾਏ। ਕੀਤੇ ਬਚਨ ਸੀ ਪੂਰੇ ਜੋ ਸਤਿਗੁਰ ਫਰਮਾਏ, ਕੀਤੇ
ਕੀਤੇ ਬਚਨ ਸੀ ਪੂਰੇ ਜੋ ਸਤਿਗੁਰ ਫਰਮਾਏ ਕਰਮ ਸਕਤ ਬਾਣੀ ਰਚਦੀ ਕਰ ਜੁਗਲ ਜੀਵਾਂ ਲਈ ਕਰਮ ਸਕਤ ਬਾਣੀ ਰਚਦੀ ਕਰ ਜੁਗ ਜੀਵਾਂ ਲਈ ਉਹ ਕਰ ਮੁਸ਼ੱਕਤ ਬਾਣੀ ਰਚਦੀ ਕਲ ਯੁਗ ਜੀਵਾਂ ਲਈ ਕਰ ਮੁਸ਼ੱਕਤ ਬਾਣੀ ਰਚਦੀ ਕਲ ਯੁਗ ਜੀਵਾਂ ਲਈ ਜਿਹੜਾ ਪੜੇ ਸੁਣੇ ਤੇ ਮਨ ਇੱਛਾ ਫਲ ਪਾਏ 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 21 ਹਾੜ ਬਿਕਰਮੀ 1600 ਤੇ 26 ਸੀ 21 ਹਾੜ ਤੇ ਬਿਕਰਮੀ 1600 ਤੇ 46 ਨੂੰ ਹੋ 21 ਹਾੜ ਬਿਕਰਮੀ 1600 ਤੇ 46 ਨੂੰ 21 ਹਾੜ ਬਿਕਰਮੀ 1600 ਤੇ 46 ਨੂੰ ਬਨ ਕੇ ਸ਼ੇਰੇ ਸਤਿਗੁਰੂ ਮਾਓ ਪਿੰਡ ਵਿੱਚ ਆਏ ਬਨ ਕੇ ਸ਼ੇਰੇ ਸਤਿਗੁਰੂ ਮਾਓ ਪਿੰਡ ਵਿੱਚ ਆਏ ਸਾਧ ਜੀ ਕਾ ਖਾਲਸਾ ਸਾਧ ਸੰਗਤ ਜੀ ਭੁੱਲਾਂ ਦੀ ਖੇਮਾ ਆਪਣਾ ਬਣਾ ਕੇ ਰੱਖਿਓ ਆਪਣੇ ਚਰਨਾਂ ਨੂੰ ਲਾ ਰੱਖਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਜੀ ਤਿੰਨ ਦਾ ਬਿਨਵਾਰ ਨਹਾਰਾ ਦੁਖ ਹੰਤਾ ਸੁਖਰਾ ਜਾਗੀ ਪ੍ਰਭ ਆਗੇ ਅਰਦਾਸ ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਿਵਾਸ ਜਪਣਾ ਜੀ ਸਤਨਾਮ ਸਤਨਾਮ ਸ਼੍ਰੀ ਵਾਹਿਗੁਰੂ ਜੀ
ਸੱਚੀਆਂ ਸੁੱਚੀਆਂ ਆਤਮਾਵਾਂ ਦੇ ਦਿਲਾਂ ਦੀ ਧੜਕਣ, ਜਗਤ ਫੁਲਵਾੜੀ ਦੇ ਮਾਲੀ ਵਾਲੀਏ ਕੁੱਲ ਆਲਮ ਸਰਵਰੇ ਕਾਇਨਾਤ, ਮੌਜੂਦਾ ਗੁਰਗੱਦੀ ਤੇ ਬਿਰਾਜਮਾਨ, ਹਾਜ਼ਰਾ ਹਜੂਰ ਜ਼ਹਰਾ ਜਹੂਰ, ਸਰਬ ਕਲਾ ਭਰਪੂਰ, ਬਾਣੀ ਕੇ ਬਹੁਤ, ਕਲਯੁਗੀ ਜਹਾਜ਼, ਦੁਖੀਆਂ ਦੇ ਦਰਦੀ, ਮਜ਼ਲੂਮਾਂ ਦੇ ਰਾਖੇ, ਰੂਹਾਨੀਅਤ ਦੇ ਮਾਲਕ, ਏਕਤਾ ਦੇ ਪੁਜਾਰੀ, ਸਭੇ ਸਾਂਝੀ ਵਾਲਤਾ ਦੇ ਮਦਈ, ਸਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਗੋਦ ਦਾ ਨਿੱਘ ਮਾਣ ਲਈ ਸਰਵਾਤ ਸਾਧ ਸੰਗਤ, ਰਸਨਾ ਨੂੰ ਕਰੋ ਪਵਿੱਤਰ, ਗੁਰਦੇਵ ਦੇ ਚਰਨਾਂ ਵਿੱਚ ਲਵਾਓ ਸਾਡੀ ਤੇ ਆਪਣੀ ਹਾਜ਼ਰੀ। ਕਲਗੀਧਰ ਪਾਤਸ਼ਾਹ ਦਾ ਬੁਲੰਦ ਕੀਤਾ ਹੋਇਆ ਨਾਰਾ, ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਗਾ ਦੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਔਰ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਗੁਰੂ ਰੂਪੀ ਸੰਗਤ ਦੇ ਦਾਸ ਨੂੰ ਦਰਸ਼ਨ ਕਰਾਏ ਨੇ। ਇੱਕ ਪੰਕਤੀ ਰਾਤ ਦੀ ਮੈਨੂੰ ਬੜਾ ਪਰੇਸ਼ਾਨ ਕਰਦੀ ਹੈ। ਅਰਦਾਸ ਵਿੱਚ ਆਪਾਂ ਬੋਲਦੇ ਹਾਂ ਵੀ ਸਹੀ ਪਿਆਰੇ ਮਿਲਾਉਣੇ ਜਿਨ੍ਹਾਂ ਦੇ ਮਿਲਿਆ ਤੇਰਾ ਨਾਮ ਚਿੱਤ ਆਵੇ। 2-3 ਦਿਨ ਪਹਿਲਾਂ ਮੈਨੂੰ ਇੱਕ ਬੰਦਾ ਮਿਲਿਆ, ਉਹ ਤਕਰੀਬਨ 2 ਦਿਨਾਂ ਵਿੱਚ 24 ਘੰਟੇ ਮੇਰੇ ਨਾਲ ਰਿਹਾ, ਕੱਲ ਤੇ ਪਰਸੋਂ। ਜਿੰਨਾ ਚਿਰ ਉਹ ਬੰਦਾ ਮੇਰੇ ਨਾਲ ਰਿਹਾ ਪਤਾ ਨਹੀਂ ਉਹਦਾ ਕਿਹੋ ਜਿਹਾ ਭਾਗ ਹੋਊਗਾ, ਮੈਨੂੰ ਵਾਹਿਗੁਰੂ ਚੇਤੇ ਨਹੀਂ ਆਇਆ। ਇਹ ਸੱਚੀ ਗੱਲ ਹੈ। ਜਦ ਮੈਂ ਉਹਦੀ ਗੱਡੀ 'ਚ ਉਤਰ ਕੇ ਆਪਣੇ ਘਰ ਬਣਨ ਲੱਗਾ ਤੇ ਮੈਨੂੰ ਨਾਲ ਹੀ ਚੇਤਾ ਆ ਗਿਆ। ਜਿਨ੍ਹਾਂ ਨੇ ਇਹ ਅਰਦਾਸ ਵਿੱਚ ਪੰਕਤੀ ਸ਼ਾਮਲ ਕੀਤੀ ਆ ਨਾ, ਬਹੁਤ ਵਧੀਆ ਕੀਤਾ। ਸੰਗਤ ਜੀ, ਜੇ ਗੁਰੂ ਕਾ ਪਿਆਰਾ ਕੋਈ ਮਿਲ ਜਾਵੇ ਤੇ ਉਹਨੇ ਗੁਰੂ ਦੀ ਗੱਲ ਕਰਨੀ ਹੈ, ਤੇ ਜੇ ਨਸ਼ੇੜੀ ਮਿਲ ਜਾਵੇ ਉਹਨੇ ਨਸ਼ੇ ਦੀ ਗੱਲ ਕਰਨੀ ਹੈ। ਸੋ ਧੰਨਵਾਦ ਮੇਰੇ ਛੋਟੇ ਵੀਰ, ਮੇਰੇ ਨਾਲ 10 ਸਾਲ ਸਾਥ ਦਿੱਤਾ ਇਹਨਾਂ ਨੇ ਢੱਡ ਤੇ। ਚਰਨਜੀਤ ਸਿੰਘ ਸਮਰਾ, ਇਹ ਮੇਰੇ ਨਾਲ ਹੀ ਇੱਥੇ ਆਏ ਅਮਰੀਕਾ, ਜਾਂ ਮੈਂ ਇਹਨਾਂ ਨਾਲ ਆਇਆ, ਇੱਕੋ ਹੀ ਗੱਲ ਆ। ਸੋ ਉਹ ਬੇਅੰਤ ਮਹਾਦੇਗਾ ਨੇ ਮੈਨੂੰ ਕਹਿ ਗਿਆ ਕੰਨ 'ਚ ਵੀ ਨਾ ਲਿਓ। ਸੋ ਇਹ ਮੇਰੇ ਸਾਥੀ ਨੇ, ਮੇਰੇ ਦੁੱਖ ਸੁੱਖ ਦੇ ਵੀ ਸਾਥੀ ਨੇ। ਢਾਡੀ ਨਾਲ ਰਾਗ ਕਰਨਾ ਵੱਖਰੀ ਗੱਲ ਹੈ, ਕਿਸੇ ਆਪਣੇ ਸਾਥੀ ਦੇ ਦੁੱਖ ਸੁੱਖ ਵਿੱਚ ਖੜੇ ਹੋਣਾ ਉਹ ਇਨਸਾਨੀਅਤ ਆ। ਸੋ ਇਹਨਾਂ ਨੇ ਮੇਰਾ ਬੜਾ ਸਾਥ ਨਿਭਾਇਆ। ਸੋ ਗੁਰੂ ਮਹਾਰਾਜ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਗੁਰਸਿੱਖੀ ਜੀਵਨ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਹਰ ਮੈਦਾਨ ਫਤਿਹ ਕਰੇ। ਸਮਾਂ ਬੜਾ ਸੀਮਿਤ ਹੈ। ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕੱਲੇ ਅੰਮ੍ਰਿਤਸਰ ਤੋਂ ਗੰਗਾ ਨੂੰ ਵਿਆਉਣ ਨਹੀਂ ਤੁਰੇ। ਉਹਨਾਂ ਨੇ ਜਿੱਥੇ ਕਿਸੇ ਨੇ ਉਹਨਾਂ ਨੂੰ ਯਾਦ ਕੀਤਾ, ਉਸ ਸਥਾਨ ਤੇ ਉਹ ਉਹਨਾਂ ਕੋਲ ਪਹੁੰਚ ਗਏ। ਸੋ ਲਸ਼ਕਰ ਸਿੰਘ ਜੀ ਦਿਲਬਰ ਸਾਹਿਬ ਦੀ ਯਾਦ ਵਿੱਚ ਬੇਅੰਤ ਮਹਾਦੇਗਾ ਨੇ ਗੁਰੂ ਮਹਾਰਾਜ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਹਰ ਮੈਦਾਨ ਫਤਿਹ ਕਰਨ। ਮੈਂ ਅਰਜ਼ ਕਰ ਰਿਹਾ ਸੀ, ਮੌ ਸਾਹਿਬ ਨੂੰ ਤੁਰੇ ਨੇ ਅੰਮ੍ਰਿਤਸਰ ਤੋਂ। ਰਸਤੇ ਵਿੱਚ ਉਹਨਾਂ ਨੂੰ ਚੇਤੇ ਕੀਤਾ ਮਾਲੜੀ ਪਿੰਡ ਦਾ ਇੱਕ ਮੋਚੀ ਸੀ, ਉਹਦਾ ਨਾਂ ਸੀ ਬਾਬਾ ਮੱਲ। ਉਹਨੇ ਪੰਚਮ ਪਾਤਸ਼ਾਹ ਨੂੰ ਚੇਤੇ ਕੀਤਾ ਵੀ ਜੇ ਕਿਤੇ ਗੁਰੂ ਸਾਹਿਬ ਇੱਧਰ ਦੀ ਲੰਘ ਜਾਣ ਤੇ ਮੈਂ ਉਹਨਾਂ ਨੂੰ ਜੋੜਾ ਭੇਟ ਕਰਾਂ। ਉਹਨੇ ਜੋੜਾ ਬਣਾਇਆ ਉਹਨਾਂ ਲਈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਨਾਮਦੇਵ ਦਾ ਸ਼ਬਦ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਵੀ ਜਦੋਂ ਤਾਰ ਮਿਲੀ ਨਾ ਨਾਮਦੇਵ ਦੀ ਪਰਮਾਤਮਾ ਦੇ ਨਾਲ, ਆਪਾਂ ਹੁਣ ਫੋਨ ਕਰਦੇ ਆ ਮੋਰਿਓ ਹੈਲੋ ਕਹੀਦਾ, ਜਦੋਂ ਨਾਮੇ ਦੀ ਤਾਰ ਮਿਲ ਗਈ ਨਾ ਤੇ ਪਰਮਾਤਮਾ ਪੁੱਛਣ ਲੱਗਾ ਤੂੰ ਕੌਣ ਰੇ? ਨਾਮਦੇਵ ਨੇ ਕੋਈ ਜਵਾਬ ਦਿੱਤਾ ਮੈਂ ਜੀ ਨਾਮਾ। ਤੇ ਪਰਮਾਤਮਾ ਆਖਣ ਲੱਗਾ ਜੇ ਤੂੰ ਨਾਮਾ ਦੱਸ ਮੈਨੂੰ ਕਿਉਂ ਯਾਦ ਕੀਤਾ, ਕੀ ਦੁੱਖ ਹੈ ਤੈਨੂੰ, ਕੀ ਤਕਲੀਫ ਹੈ? ਉਹ ਕਹਿੰਦਾ ਹੋ ਜੀ ਆਲਾ ਤੇ ਨਿਵਾਰਨਾ ਯਮ ਕਰਨਾ। ਬਾਬੇ ਮੱਲ ਨੇ ਪੰਚਮ ਪਾਤਸ਼ਾਹ ਨੂੰ ਚੇਤੇ ਕੀਤਾ ਤੇ ਉਹ ਪਹੁੰਚ ਗਏ। ਦਰ ਤੇ ਆ ਕੇ ਆਵਾਜ਼ ਮਾਰੀ ਆ। ਜੇ ਕਿਸੇ ਨੂੰ ਇਸ ਗੱਲ ਦੀ ਸ਼ੱਕ ਹੋਵੇ ਵੀ ਬਾਬਾ ਮੱਲ ਮੋਚੀ ਨਹੀਂ ਸੀ
ਤੇ ਜਦੋਂ ਆਪਾਂ ਮਾਲੜੀ ਸਾਹਿਬ ਗੁਰਦੁਆਰਾ ਜਾਂਦੇ ਆ, ਗੇਟ ਵੜਦਿਆਂ ਖੱਬੇ ਹੱਥ ਇੱਕ ਪਿੱਪਲ ਹੈ। ਪਿੱਪਲ ਦੇ ਨਾਲ ਇੱਕ ਛੋਟਾ ਜਿਹਾ ਕਮਰਾ, ਉਹਦੇ ਵਿੱਚ ਬਾਬੇ ਮੱਲ ਦੀ ਪਥਰੀ, ਬਾਬੇ ਮੱਲ ਦੀ ਕੁੰਡੀ, ਰੰਬੀ ਆਰ ਉੱਥੇ ਪਈ ਹੈ। ਸੋ ਉਹਨਾਂ ਦੀ ਜਦੋਂ ਆਪਸ ਵਿੱਚ ਹੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਤੇ ਬਾਬੇ ਮੱਲ ਦੀ ਤਾਰ ਮਿਲੀ ਨਾ, ਲਓ ਆਪਣੇ ਸਿੱਖ ਨੂੰ ਤਾਰਨ ਵਾਸਤੇ ਬਾਬੇ ਮੱਲ ਦੇ ਦਰ ਮੂਹਰੇ ਆਏ ਨੇ, ਆ ਕੇ ਆਵਾਜ਼ ਮਾਰੀ, ਮੱਲ ਮੈਨੂੰ ਦਿਓ, ਜੋੜਾ ਲਿਆਓ। ਤੇ ਜਦੋਂ ਪੰਚਮ ਪਾਤਸ਼ਾਹ ਦੇ ਚਰਨਾਂ ਵੱਲ ਨਿਗਾਹ ਮਾਰੀ ਨਾ ਮੋਚੀ ਨੇ, ਤੇ ਸਿਰ ਫੇਰਨ ਲੱਗ ਪਿਆ ਵੀ ਮੇਰਾ ਜੋੜਾ ਜਿਹੜਾ ਬਣਾਇਆ ਹੋਇਆ ਛੋਟਾ ਹੈ। ਕਿਉਂਕਿ ਕਾਰੀਗਰ ਹੈ ਜਿਹੜਾ ਬੰਦਾ, ਕੰਮ ਦਾ ਕਾਰੀਗਰ, ਉਹਨੂੰ ਪਤਾ ਲੱਗ ਜਾਂਦਾ ਵੀ ਇਹਨਾਂ ਦੇ ਮੇਚ ਨਹੀਂ ਆਉਣਾ। ਸਾਹਿਬ ਆਖਣ ਲੱਗੇ ਨਹੀਂ, ਲਿਆ ਸਾਡੇ ਲਈ ਬਣਾ ਲਿਆ, ਸਾਨੂੰ ਭੇਟ ਕਰ। ਜਦੋਂ ਲਿਆ ਕੇ ਮੋਹਰੇ ਰੱਖਿਆ ਪਾਤਸ਼ਾਹ ਦੇ, ਉਹ ਪੂਰਾ ਮੇਚ ਆ ਗਿਆ। ਕਿਉਂਕਿ ਮਨ ਦੀ ਗੱਲ ਸੀ ਨਾ, ਮਨ ਨਾਲ ਤਿਆਰ ਕੀਤਾ ਸੀ। ਸੋ ਉੱਥੋਂ ਅੱਗੇ ਵਧੇ ਨੇ। ਸ੍ਰੀ ਸ਼ੰਕਰ ਦੇ ਨਾਲ ਇੱਕ ਗੁਰਦੁਆਰਾ ਸ਼ੰਕਰ ਦੇ ਪਿੰਡ 'ਚ ਪੈਂਦਾ, ਪੈਸੇ ਉਹਦਾ ਨਾਂ ਪਹਿਲਾਂ 5 ਗਰਾਈ ਆ। ਜਦੋਂ ਪਾਤਸ਼ਾਹ ਆਏ ਸੀ ਸਟੇਸ਼ਨ ਦੇ ਨਾਲ, ਉੱਥੇ ਉਹ ਪਿੰਡ ਵਸਦਾ ਸੀ, ਉਹਦਾ ਨਾਂ ਸੀ 5 ਗਰਾਈ। ਉੱਥੇ ਇੱਕ ਫਕੀਰ ਰਹਿੰਦਾ ਸੀ। ਹਾਲੇ ਵੀ ਜਦ ਗੁਰਦੁਆਰੇ ਤੋਂ ਆਪਾਂ ਬਾਹਰ ਨਿਕਲੀ ਜਾਣਾ, ਪਰਿਕਰਮਾ ਕਰਦੇ, ਤੇ ਉੱਥੇ ਉਸ ਫਕੀਰ ਦੀ ਕਬਰ ਬਣੀ ਹੋਈ ਹੈ। ਉਹਨੇ ਵੀ ਚੇਤੇ ਕੀਤਾ, ਨਹੀਂ ਤਾਂ ਮਾਰੜੀ ਤੋਂ ਸਿੱਧਾ ਪਾਤਸ਼ਾਹ ਨੂਰਮਹਿਲ ਤੋਂ ਗਮਟਾਲੀ ਬਿਲਗੇ ਜਾ ਸਕਦੇ ਸੀ, ਪਰ ਉਧਰ ਨੂੰ ਨਹੀਂ ਗਏ। ਉਹਨੇ ਫਕੀਰ ਨੇ ਯਾਦ ਕੀਤਾ, ਉਹਨੂੰ ਮਿਲਣ ਵਾਸਤੇ ਗਏ ਨੇ। ਲਓ ਜਦੋਂ ਪੰਚਮ ਪਾਤਸ਼ਾਹ ਸ਼ੰਕਰ ਪਹੁੰਚੇ ਨੇ, ਸਰੀਂ ਦੀਆਂ, ਟਾਹਲੀ ਦੀਆਂ, ਗੁੜਿਆਂ ਦੀਆਂ, ਆਲੇ ਦੁਆਲੇ ਦੀਆਂ ਜਿੰਨੀਆਂ ਸੰਗਤਾਂ ਸਨ ਸਾਰੀਆਂ ਉੱਥੇ ਪਾਤਸ਼ਾਹ ਦੇ ਦਰਸ਼ਨ ਕਰਨ ਗਈਆਂ। ਲਓ ਗੁਰੂ ਸਾਹਿਬ ਸੰਗਤਾਂ ਨੂੰ ਇਉਂ ਧਾਰ ਰਹੇ ਨੇ।
ਸੋ ਪਾਤਸ਼ਾਹ ਦੀ ਇਲਾਕੇ ਦੀਆਂ ਸੰਗਤਾਂ ਨੇ ਬੜੀ ਸੇਵਾ ਕੀਤੀ। ਉਸ ਜਗ੍ਹਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ। ਉੱਥੋਂ ਪਾਤਸ਼ਾਹ ਪੰਘਾਲੇ ਨਗਰ ਆਏ ਨੇ। ਪੰਘਾਲੇ ਵੀ ਇੱਕ ਫੱਕਰ ਸੀ ਜਿਹੜਾ ਚੇਤੇ ਕਰਦਾ ਸੀ ਪਾਤਸ਼ਾਹ ਨੂੰ। ਸ਼ੰਕਰ ਨੂੰ ਤੇ ਇੰਨਾ ਵੱਡਾ ਵਰ ਦਿੱਤਾ ਪਾਤਸ਼ਾਹ ਨੇ। ਇਹ ਇੱਕ ਵਾਰੀ ਇੰਡੀਆ ਵਿੱਚ ਸਰਕਾਰ ਬਣੀ ਤੇ ਉਹਦੇ ਵਿੱਚ 4 ਮੰਤਰੀ ਕੱਲੇ ਸ਼ੰਕਰ ਦੇ ਸਨ। ਕੱਲੇ ਸ਼ੰਕਰ ਦੇ ਇੱਕ ਪਿੰਡ ਦੇ ਇੱਕ ਸਰਕਾਰ ਦੇਸ਼ ਦੀ ਸਰਕਾਰ ਵਿੱਚ ਮੰਤਰੀ ਹੋਣੇ, ਇਹ ਗੁਰੂ ਅਰਜਨ ਦੇਵ ਜੀ ਦੀ ਬਖਸ਼ਿਸ਼ ਹੈ। ਸੋ ਜਿਸ ਜਿਸ ਜਗ੍ਹਾ ਗਏ ਨੇ ਸੰਗਤਾਂ ਨੇ ਸੇਵਾ ਕੀਤੀ ਤੇ ਪਾਤਸ਼ਾਹ ਨੂੰ ਉਹਨਾਂ ਨੂੰ ਤਾਰ ਦਿੱਤਾ। ਉਰਦੂ ਦਾ ਇੱਕ ਸ਼ਾਇਰ ਕਹਿੰਦਾ ਹੈ ਵੀ ਜੋ ਆਪ ਜਲता है वो दूसरे को जला देता है। जिस बंदे दे आप दे मन नूं शांति नहीं ते जेड़ा ਉਹਦੇ लागे बैठूगा ना ਉਹਦੀ शांति भंग ਐਟੋਮੈਟਿਕ हो जानी है। सो समा बड़ा सीमित है। पातशाह पंघाले आए। पंघाले ਦੀਆਂ ਸੰਗਤਾਂ ਨੇ भी बड़ी सेवा की है। उस तो अगे ਨੂਰ महल तो ਹੁੰਦੇ ਹੋਏ, ਨੂਰ महल भी एक ਇਹੋ ਜਿਹਾ ਸ਼ਹਿਰ ਹੈ ਜਿਹਨੂੰ 4 ਗੁਰੂ ਸਾਹਿਬਾਂ ਦੀ ਚਰਨ ਛੋਹ ਪ੍ਰਾਪਤ ਹੈ। गुरु अमरदास दी, गुरु अर्जन देव दी, हरगोबिंद पातशाह दी ते 7वें पातशाह हर राय दी 4 गुरु साहिबां दी ਨੂਰ महल नूं चरण छो प्राप्त है। ਨੂਰ महल तो हुंदे होए पातशाह गए गमटाली रोड दे उत्ते अजकल भी 10+2 स्कूल बनया होया। उत्थे कदे प्राइमरी हुंदा सी, मिडल बन गया, हाई बन गया। ਉਹਦੇ ਪਿਛਲੇ ਪਾਸੇ ਜਿੱਥੇ ਪਾਤਸ਼ਾਹ ਆ ਕੇ ਰੁਕੇ ਸਨ ਛੋਟੀ ਜਿਹੀ ਕਮੇਟੀ ਬਣੀ ਹੋਈ ਹੈ। ਕਦੇ ਜਾਣ ਦਾ ਉਧਰ ਨੂੰ ਮੌਕਾ ਮਿਲਿਆ। ਉੱਥੇ ਐਤਵਾਰ ਨੂੰ ਕਦੇ ਕੋਈ ਦੀਵਾ ਬੱਤੀ ਕਰੇ ਆਉਂਦਾ। ਪਰ ਜਿਹੜੀ ਸ਼ਰਾਰਤ ਉੱਥੇ ਦੇ ਪੰਡਤਾਂ ਨੇ ਪਾਤਸ਼ਾਹ ਨਾਲ ਕੀਤੀ ਸੀ ਨਾ, ਇੱਕ ਗੱਲ ਬੜੀ ਨੋਟ ਕਰਨ ਵਾਲੀ, ਜਿਸ ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਗੁੱਸਾ ਨਹੀਂ ਨਾ ਆਇਆ ਤਾਂ ਉਹਨੂੰ ਮਾੜੀਆਂ ਮੋਟੀਆਂ ਗੱਲਾਂ ਤੇ ਵੀ ਨਹੀਂ ਆ ਸਕਦਾ। ਨਾਲੇ ਬਰਸਰਾਬ ਸਿੱਖੀ ਵਿੱਚ ਹੈ ਹੀ ਨਹੀਂ। ਸਿੱਖੀ ਦਾ ਤਾਂ ਸੌਖਾ ਹੀ ਗੱਲ ਆ ਵੀ ਜਿਹੋ ਜਿਹਾ ਕਰੋਗੇ ਉਹੋ ਜਿਹਾ ਪਾਲੋਗੇ। ਸੋ ਪਾਤਸ਼ਾਹ ਉੱਥੇ ਗਏ ਤੇ ਉਹਨਾਂ ਨੇ ਪਾਤਸ਼ਾਹ ਨੂੰ ਮਖੌਲ ਕੀਤਾ ਵੀ ਇੱਥੇ ਸਾਡੇ ਕੋਲ ਤਾਂ ਕਿਸੇ ਟਾਈਮ ਉਹ ਸ਼ਹਿਰ ਹੁੰਦਾ ਸੀ, ਗਮਟਾਲੀ ਕਿਸੇ ਟਾਈਮ ਸ਼ਹਿਰ ਹੁੰਦਾ ਸੀ। ਉੱਥੇ ਬੜੇ ਬੜੇ ਪੰਡਤ ਰਹਿੰਦੇ ਸੀ। ਇੱਕ ਪੰਡਤ ਤਾਂ ਹੁਣੇ ਹਾਲੇ ਸਾਡੇ ਦੇਖਦਿਆਂ ਤੇ ਮਰਿਆ। ਸੋ ਬੜਾ ਵਿਦਵਾਨ ਸੀ। ਪਾਤਸ਼ਾਹ ਨੂੰ ਉਹਨਾਂ ਨੇ ਕਿਹਾ ਜੀ ਅੱਗੇ ਬਹੁਤ ਵੱਡਾ ਸ਼ਹਿਰ ਵਸਦਾ, ਉਹਦੀਆਂ 7 ਪੱਤੀਆਂ ਨੇ। ਜਦ ਕਿ ਉਦੋਂ 7 ਕੁੱਲੀਆਂ ਹੁੰਦੀਆਂ ਸੀ ਬਲਗੇ ਦੀਆਂ, ਪਰ ਉਹ ਵੀ ਗਰਮੀਆਂ ਦੇ ਦਿਨਾਂ ਵਿੱਚ ਉਹਨਾਂ ਨੂੰ ਵੀ ਅੱਗ ਲੱਗ ਜਾਂਦੀ ਸੀ। ਜਿੱਦਾਂ ਹੁਣ ਆਪਣੇ ਇੱਥੇ ਲੱਗਦੀ ਆ ਨਾ, ਅੱਗੇ ਇਦਾਂ ਹੀ ਸੀ ਰਿਵਾਜ ਵੀ ਗਰਮੀਆਂ ਨੂੰ ਹਾੜ ਜੇਠ ਦੇ ਮਹੀਨੇ ਮਾੜੀ ਜੀ ਕਿਤੋਂ ਅੱਗ ਦੀ ਚਿੰਗਿਆੜੀ ਨਿਕਲੀ ਤੇ ਲੱਗ ਜਾਣੀ, ਉਹਨਾਂ ਦੀਆਂ ਕੁੱਲੀਆਂ ਲੂਹ ਹੋ ਜਾਂਦੀਆਂ ਸਨ। ਤੇ ਪਾਤਸ਼ਾਹ ਨੂੰ ਉੱਥੇ ਨੂੰ ਭੇਜ ਦਿੱਤਾ। ਪਾਤਸ਼ਾਹ ਉੱਥੇ ਗਏ। ਜਿੱਥੇ ਪਾਤਸ਼ਾਹ ਨੇ ਜਾ ਕੇ ਤਾਰਾ ਕੀਤਾ ਉੱਥੇ ਪਿੱਪਲੀ ਸਾਹਿਬ ਗੁਰਦੁਆਰਾ ਬਣਿਆ ਹੋਇਆ। ਬਲਗੇ 'ਚ ਪਿੱਪਲੀ ਸਾਹਿਬ ਗੁਰਦੁਆਰਾ ਬਣਿਆ ਹੋਇਆ। ਲਓ ਪਾਤਸ਼ਾਹ ਉੱਥੇ ਗਏ। ਸੰਗਤਾਂ ਨੂੰ ਪਤਾ ਲੱਗਾ ਬਲਗੇ ਦੀਆਂ ਨੂੰ। ਉਹਨਾਂ ਨੇ ਆ ਕੇ ਪਾਤਸ਼ਾਹ ਨੂੰ ਨਮਸਕਾਰ ਕੀਤੀ ਹੈ ਤੇ ਪੁੱਛਿਆ ਪਾਤਸ਼ਾਹ ਦੱਸੋ ਕੀ ਸੇਵਾ ਕਰੀਏ। ਪਾਤਸ਼ਾਹ ਨੇ ਦੱਸਿਆ ਵੀ ਅਸੀਂ ਗਾਂ ਮੌ ਸਾਹਿਬ ਵਿਆਹੁਣ ਜਾਣਾ, ਇਸ ਕਰਕੇ ਅਸੀਂ ਅੱਜ ਰਾਤ ਇੱਥੇ ਰਹਿਣਾ। ਪਾਤਸ਼ਾਹ ਉੱਥੇ ਰਹੇ। ਉੱਥੇ ਸਵੇਰ ਨੂੰ ਇਸ਼ਨਾਨ ਕੀਤਾ, ਉੱਥੇ ਹੀ ਕੱਪੜੇ ਬਦਲੀ ਕੀਤੇ। ਉਹ ਜਿਹੜਾ ਉੱਥੇ ਜਿਸ ਚੌਂਕੀ ਤੇ ਇਸ਼ਨਾਨ ਕੀਤਾ ਬਲਗੀਆਂ ਦੇ ਕੋਲ ਹੈ, ਜਿਹੜੇ ਵਸਤਰ ਬਦਲੇ ਬਲਗੀਆਂ ਦੇ ਕੋਲ ਹੈ। ਜੋ ਜੋ ਪਾਤਸ਼ਾਹ ਨੇ ਉੱਥੇ ਬਦਲੀ ਕੀਤਾ ਉਹ ਸਾਰਾ ਸਮਾਨ ਜਿਹੜਾ ਸੀ ਬਿਲਗੇ ਵਾਲਿਆਂ ਨੂੰ ਭੇਟ ਕਰ ਗਏ। ਲਓ ਪਾਤਸ਼ਾਹ ਦੀ ਬਰਾਤ ਬਿਲਗੇ ਤੋਂ ਮੌ ਸਾਹਿਬ ਨੂੰ ਹੈ ਇਉਂ ਜਾ ਰਹੇ ਵੀ।
ਵਿੱਚ ਤੂੰ ਆਪੇ ਬਸਦਾ ਹੋ ਸਕਦੀ ਜਿਸ ਕੌਮ ਦੀ ਨਾਰੀ ਨਾ ਹੋਏ ਸੱਚੀ ਉਹਨੇ ਪੈਰਾਂ ਦੇ ਉੱਤੇ ਖਲੋ ਸਕਦੀ ਉਹਨੇ ਕਿਸੇ ਦੇ ਦਰਦ ਨੂੰ ਪੁੱਛਣਾ ਕੀ ਜਿਹੜੀ ਆਪਣਾ ਦਰਦ ਨਹੀਂ ਸਮੋ ਸਕਦੀ ਗੁਰਨਾਮ ਸਿੰਘਾ ਮਾਮਾ ਭਾਵੇਂ ਹੁਣ ਲੱਖਾਂ ਤੇ ਮਾਤਾ ਭਾਨੀ ਜੀ ਕੋਈ ਨਹੀਂ ਹੋ ਸਕਦੀ ਮਾਤਾ ਗੰਗਾ ਵੀ ਕੋਈ ਸਧਾਰਨ ਲੜਕੀ ਨਹੀਂ ਸੀ ਉਹਨੇ ਪਤਾ ਨਹੀਂ ਕਿੰਨਾ ਲੰਮਾ ਸਮਾਂ ਤਪੱਸਿਆ ਕਰਕੇ ਛੋਟੀ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਪਾਇਆ ਆ ਕਈ ਵਾਰੀ ਬੜੀ ਹੈਰਾਨੀ ਹੁੰਦੀ ਹੈ ਸਾਡੇ ਪੰਡਤ ਲੋਕ ਕਹਿੰਦੇ ਜੇ ਕਿਸੇ ਲੜਕੀ ਦਾ ਵਿਆਹ ਨਹੀਂ ਹੁੰਦਾ ਤਾਂ ਉਹ ਸੋਮਵਾਰ ਦਾ ਵਰਤ ਰੱਖੇ ਸ਼ਿਵਾ ਦਾ ਸਭ ਮਨ ਘੜਤ ਗੱਲਾਂ ਨਹੀਂ ਮੈਂ ਇੱਕ ਗੱਲ ਕਹਿਣਾ ਵੀ ਜਦੋਂ ਤੁਸੀਂ ਪੁੱਛਾਂ ਦੇ ਲੈਣ ਜਾਂਦੇ ਹੋ ਇਹ 5-7 ਗੱਲਾਂ ਆ ਉਹ ਆਟੋਮੈਟਿਕ ਜਨਰਲ ਨੌਲੇਜ ਦੀਆਂ ਉਹ ਤੁਹਾਡੇ ਤੇ ਢੁੱਕ ਜਾਂਦੀਆਂ ਬੰਦਾ ਗਿਆ ਕਿਸੇ ਪੰਡਤ ਕੋ ਹੱਥ ਦਿਖਾਇਆ ਉਹ ਕਹਿੰਦਾ ਵੀ ਤੂੰ ਬੜਾ ਚੰਗਾ ਆ ਤੂੰ ਜੇ ਨਾ ਨੇਕੀ ਕਰਦਾ ਉਹ ਤੇਰੇ ਨਾਲ ਬਦੀ ਕਰਦਾ ਸਧਾਰਨ ਗੱਲ ਹੈ ਦੂਜਾ ਤੇਰੇ ਕੋ ਪੈਸਾ ਬੜਾ ਆਉਂਦਾ ਟਿਕਦਾ ਨਹੀਂ ਸਾਰਿਆਂ ਦਾ ਹੁੰਦੀ ਏਦਾਂ ਕੁਝ ਹੋਰ ਗੱਲਾਂ ਉਹਨੂੰ ਕਹਿੰਦਾ ਵੀ ਤੇਰਾ ਜਿਹੜਾ ਛੱਤ ਪਾ ਬੈਠਕ ਉਹਦੇ 13 ਬਾਲੇ ਆ ਉਹਨੇ ਕਿਹਾ ਵੀ ਖਰਿਆ ਮੇਰੇ ਘਰ ਦੇ ਬਾਲੇ ਜਾ ਕੇ ਗਿਣਿਆ ਚਾਨਾ ਸਾਹਿਬ ਇਹ ਮਿਸਤਰੀਆਂ ਦਾ ਇੱਕ ਕਾਨੂੰਨ ਆ ਵੀ ਜਦੋਂ ਛੱਤ ਪਾਉਂਦੇ ਆ ਇੰਦ ਜਾਂ ਮਹਾਰਾਜ ਉਹਨਾਂ ਪਾਉਂਦੇ ਆ ਤੇ 13 ਬਾਲੇ ਇੰਦ ਘਰ ਚਾਉਂਦੇ ਆ 14 ਜਾਂ 12 ਉਹ ਨਹੀਂ ਪਾਉਂਦੇ ਤੇ ਅਗਲਾ ਕਹਿੰਦਾ ਲਓ ਜੀ ਮੇਰੇ ਤਾਂ ਘਰ ਦੇ ਬਾਲੇ ਗਣਦੇ ਨੇ ਜਿਹਨਾਂ ਲੋ ਇੰਨੀਆਂ ਗੱਲਾਂ ਸੋ
ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਪਹੁੰਚੇ ਬਿਲਗੇ, ਸੰਗਤਾਂ ਨੂੰ ਚਾਅ ਚੜ ਗਿਆ। ਭਾਵੇਂ ਉਹਨਾਂ ਕੋਲ ਓਨੀ ਰਸਦ ਨਹੀਂ ਸੀ ਜਿੰਨੀ ਚਾਹੀਦੀ ਸੀ। ਇੱਕ ਸ਼ਹਿਰ ਉਹ ਕਹਿੰਦਾ, ਭਾਵੇਂ 36 ਪ੍ਰਕਾਰ ਦੇ ਹੋਣ ਖਾਣੇ ਤੇ ਭੁੱਖਾ ਬਿਨਾਂ ਸੰਤੋਖ ਤੋਂ ਰੱਜਦਾ ਨਹੀਂ। ਭਾਵੇਂ 36 ਪ੍ਰਕਾਰ ਦੇ ਹੋਣ ਖਾਣੇ ਤੇ ਭੁੱਖਾ ਬਿਨਾਂ ਸੰਤੋਖ ਤੋਂ ਰੱਜਦਾ ਨਹੀਂ। ਭਾਵੇਂ ਆਪਣੇ ਝੁੱਗਾ ਚਪੱਟ ਹੋ ਜਾਏ, ਭਲਾ ਕਦੇ ਭਲਾਈਓ ਤੱਜਦਾ ਨਹੀਂ। ਭਾਵੇਂ ਪੌੜੀਆਂ ਪੌੜੀਆਂ ਜਾਏ ਕੱਟਿਆ, ਸੂਰਾ ਛੱਡ ਮੈਦਾਨ ਨੂੰ ਭੱਜਦਾ ਨਹੀਂ। ਹੋਵੇ ਪੁੱਤਰ ਪਿਆਰੇ ਬਨ ਗੋਦ ਖਾਲੀ ਤੇ ਸ਼ਿੰਗਾਰ ਉਸ ਮਟਿਆਰ ਨੂੰ ਸੱਜਦਾ ਨਹੀਂ ਆਉਣ ਵਾਲੀਆਂ ਲੈਣਾ। ਕੀਤੀ ਮਨ ਲਾ ਕੇ ਦੋਹਾ ਟੱਬਰਾ ਸਕੇ ਭਰਾ ਦਾਦੋ ਬਖਸ਼ਾ ਕੀਤਿਆਂ ਗੁਰਾਂ ਨੇ। ਇਤਿਹਾਸ ਦਾ ਸਤਿਕਾਰ ਕਰਦਿਆਂ ਸੰਗਤਾਂ ਵੱਲੋਂ ਬੇਨਤ ਮਾਈ ਗੁਰੂ ਮਹਾਰਾਜ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਗੁਰ ਸਿੱਖੀ ਜੀਵਨ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਹਰ ਮੈਦਾਨ ਫਤਿਹ ਕਰੇ। ਸੋ ਬਹੁਤ ਬਹੁਤ ਧੰਨਵਾਦ ਸੈਕਟਰੀ ਸਾਹਿਬ ਦਾ, ਬਿਲਗੇ ਦੀਆਂ ਸੰਗਤਾਂ ਦਾ, ਜਿਨ੍ਹਾਂ ਨੇ ਗੁਰੂ ਰੂਪੀ ਸੰਗਤਾਂ ਦੇ ਦਰਸ਼ਨ ਕਰਾਏ ਨੇ। ਸੋ ਹਮ ਨਹੀਂ ਚੰਗੇ ਤੇ ਬੁਰਾ ਨਹੀਂ ਕੋਈ। ਜਿਹੜੀਆਂ ਸਾਡੇ ਕੋਲੋਂ ਗਲਤੀਆਂ ਹੋਈਆਂ ਸਾਡੇ ਪੱਲੇ ਪਾ ਦਿਓ। ਜੇ ਅਸੀਂ ਗੁਰੂ ਨਾਲ ਜੋੜਨ ਵਾਲੀ ਕੋਈ ਗੱਲ ਤੁਹਾਨੂੰ ਦੱਸ ਦਿੱਤੀ ਹੈ ਤੇ ਉਹਨੂੰ ਤੁਸੀਂ ਆਪਣੇ ਪੱਲੇ ਬੰਨ੍ਹ ਲਿਓ। ਕਰੋ ਭੁੱਲਾਂ ਮਾਫ, ਦਿਓ ਪਿਆਰ ਦਾ ਸਬੂਤ। ਕੱਲ ਨੂੰ ਫਿਰ ਦਰਸ਼ਨ ਕਰਾਂਗੇ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ ਜੀ। ਕਿਰਪਾ ਕਰੋ ਦੀਨ ਕੇ ਦਾਤੇ मेरा गुण अवगणना विचारो कोई माटी का क्या धोपै स्वामी माटी का क्या धोपै स्वामी मानस की गत ही आनंद गुणी निधान गुरु गरीब निवास बोलना जी सतनाम श्री वाहिगुरु जी। लख खुशियां जे सतगुर नजर करे फिर मिलदियां लख खुशियां जे सतगुर नजर करे पैरां विच रुल जांदे रब माथे छतर तरे फिर मिलदियां लख खुशियां जे सतगुर नजर करे। खुशियां ही चाहता है रहमत हो दादे दी ताए पल आंदा है जोज वाहिगुरू दा खोटियां तो करे करे फिर मिलदियां लख खुशियां जे सतगुर नजर करे।
ਰੱਬ ਸੱਜੇ ਦੀ ਅਕਲਾਂ ਦਾ ਦਾਨ ਮਿਲੇ ਉੱਚੇ ਦਾਣੇ ਵੀ ਸੱਚ ਜਾਣਿਓ ਹੋਣ ਹਰੇ ਫਿਰ ਮਿਲਦੀਆਂ ਲੱਖ ਖੁਸ਼ੀਆਂ ਜੇ ਸਤਿਗੁਰ ਨਦਰ ਕਰੇ ਮਿਲਦੀਆਂ ਲੱਖ ਖੁਸ਼ੀਆਂ ਜੇ ਸਤਿਗੁਰ ਨਦਰ ਕਰੇ ਫਿਰ ਮਿਲਦੀਆਂ ਲੱਖ ਖੁਸ਼ੀਆਂ ਜੇ ਸਤਿਗੁਰ ਨਦਰ ਕਰੇ ਜੇ ਸਤਿਗੁਰ ਨਦਰ ਕਰੇ ਜੇ ਸਤਿਗੁਰ ਨਦਰ ਕਰੇ ਵਾਹਿਗੁਰੂ बुत खुदा फिर बादे मुद्दत के मगर रोशन हुआ नूरे इब्राहिम से हाजर का घर रोशन हुआ फिर उठी आखर सदा तौहीद की पंजाब से हिंद को एक मर्दे कामिल ने जगाया ख्वाब से डॉक्टर मोहम्मद इकबाल ने जिन्हें कभी तराना लिखा सी सारे जहां से अच्छा हिंदुस्तान हमारा हम बुलबुल हैं इसकी जे गुलस्तान हमारा बड़ा इनकलाबी कवि होया जिन्हें अगे चल के ये भी गल लिखी है मुझते बीत गई रंजो गम सहते हुए शर्म आती है इस वतन को अपना वतन कहते हुए ਜਿਹੜੇ ਇਨਕਲਾਬੀ ਹੋਇਆ ਕਰਦੇ ਨੇ ਉਹ ਸਦਾ ਸੱਚ ਲਿਖਦੇ ਨੇ ਗੁਰੂ ਨਾਨਕ ਪਾਤਸ਼ਾਹ ਦੇ ਦਰ ਨੇ ਪੰਜਾਬ ਹੀ ਨਹੀਂ ਮੈਂ ਕਹਿੰਦਾ ਪੂਰੀ ਮਨੁੱਖਤਾ ਨੂੰ ਹਿਲਾਉਣ ਕੇ ਜਗਾਇਆ ਜਿਹਦੇ ਵਿੱਚ ਇੱਕ ਟੌਪਿਕ ਅੱਜ ਦੇ ਦੀਵਾਨ ਵਿੱਚ ਮੇਰੇ ਤੋਂ ਪਹਿਲਾਂ ਮੇਰੇ ਤੋਂ ਵਿਦਵਾਨਾਂ ਦੀ ਦੁਨੀਆ 'ਚ ਜਿਨ੍ਹਾਂ ਦਾ ਆਪਣਾ ਯੋਗ ਅਸਥਾਨ ਹੈ ਮੇਰੇ ਤੋਂ ਪਹਿਲਾਂ ਦੇ ਬਣੇ ਹੋਏ ਢਾਡੀ ਭਾਈ ਸੁਖਵਿੰਦਰ ਸਿੰਘ ਜੀ ਗਰੇਵਾਲ ਸਾਹਿਬ ਉਸ ਤੋਂ ਬਾਅਦ ਮੇਰੇ ਵੀਰ ਜੀ ਭਾਈ ਗੁਰਨਾਮ ਸਿੰਘ ਜੀ ਭੰਡਾਲ ਉਹਨਾਂ ਜੱਥਿਆਂ ਨੇ ਆਪ ਸੰਗਤਾਂ ਦੇ ਨਾਲ ਪੰਚਮ ਪਾਤਸ਼ਾਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਪਾਤਸ਼ਾਹੀ ਦੇ ਮੁਬਾਰਕ ਇਤਿਹਾਸ ਨਾਲ ਵਿਚਾਰਾਂ ਦੀ ਸਾਂਝ ਪਾਉਣ ਦਾ ਯਤਨ ਕੀਤਾ ਦਾਸ ਨੂੰ ਮੌਕਾ ਮਿਲਿਆ ਤੁਹਾਡੇ ਦਰਸ਼ਨ ਦਿਦਾਰੇ ਕਰਨ ਦਾ ਅਸੀਸ ਚਾਹੁੰਦਾ ਹਾਂ ਫਤਿਹ ਦੀ ਸੀਸ ਬਖਸ਼ਿਸ਼ ਕਰਕੇ ਬਲ ਪ੍ਰਦਾਨ ਕਰਨਾ ਜੀ ਪਿਆਰ ਚਾਹੋ ਤੇ ਗੱਜ ਕੇ ਗਜਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭੰਡਾਲ ਸਾਹਿਬ ਦੇ ਔਰ ਗਰੇਵਾਲ ਸਾਹਿਬ ਦੇ ਸਾਰੇ ਹੀ ਜਥੇ ਨੇ ਸਾਰੇ ਸਿੰਘਾਂ ਨੇ $20 ਇਤਿਹਾਸ ਨੂੰ ਮੱਥਾ ਟੇਕਦਿਆਂ ਹੋਇਆਂ ਦਾਸ ਦੇ ਜਥੇ ਦੀ ਹੌਸਲਾ ਅਫਜ਼ਾਈ ਕੀਤੀ ਹੈ ਭਾਈ ਚਰਨਜੀਤ ਸਿੰਘ ਜੀ ਸਮਰਾ ਸਾਹਿਬ ਸੈਕਟਰੀ ਸਾਹਿਬਾਨ ਉਹਨਾਂ ਵੱਲੋਂ ਸਪੈਸ਼ਲ ਤੌਰ 'ਤੇ ਪ੍ਰਾਰੰਭ ਵਿੱਚ ਹੀ $100 ਇਤਿਹਾਸ ਨੂੰ ਮੱਥਾ ਟੇਕਿਆ ਗਿਆ ਮੈਂ ਉਹਨਾਂ ਦੀ ਕਦਰਦਾਨੀ ਦਾ ਧੰਨਵਾਦ ਕਰਦਾ ਫਿਰ ਜਦੋਂ ਤੋਂ ਵੀਰ ਜੀ ਆਏ ਨੇ ਬਿਲਗੇ ਦੀ ਸਾਰੀ ਸੰਗਤ ਬਿਲਗੇ ਦਾ ਮਤਲਬ ਪਤਾ ਤੁਹਾਨੂੰ ਕੀ ਹੈ ਪਹਿਲਾਂ ਮੇਰਾ ਸੁਭਾਅ ਹੈ ਕਿ ਹਰ ਗੱਲ ਨੂੰ ਤੋੜ ਕੇ ਵੇਖਿਆ ਜਾਏ ਬਿਲਗੇ ਦਾ ਮਤਲਬ ਕੀ ਹੈ ਚਲੋ ਸੰਗਤ ਬਿਲਗੇ ਦੀ ਬੈਠੀ ਹੈ ਲੰਗਰਾਂ 'ਚ ਸੇਵਾ ਕਰ ਰਹੀ ਹੈ ਜਿਹੜੇ ਇਨਸਾਨ ਨੂੰ ਪਤਾ ਕਿ ਮੇਰਾ ਨਾਂ ਹੈ ਉਹਦਾ ਭਾਵ ਅਰਥ ਵੀ ਪਤਾ ਹੋਣਾ ਚਾਹੀਦਾ ਕਿ ਮੇਰੇ ਨਾਂ ਦਾ ਅਰਥ ਕੀ ਹੈ ਪਿੰਡ ਬਿਲਗੇ ਦਾ ਅਰਥ ਕੀ ਬਣਦਾ ਹੈ ਕੁਰਬਾਨ ਹੋਣ ਵਾਲੇ ਨਿਸ਼ਾਵਰ ਹੋਣ ਵਾਲੇ ਬਿਲਗਈਏ ਆਖਿਆ ਜਾਂਦਾ ਹੈ ਆਮ ਤੇ ਜਿਹੜਾ ਪਿੰਡ ਹੁੰਦਾ ਹੈ ਜਦੋਂ ਆਪਾਂ ਕਹਾਂਗੇ ਬਿਲਗੇ ਦੇ ਰਹਿਣ ਵਾਲੇ ਬਿਲਗਈਏ ਬਿਲਗੇ ਤੋਂ ਬਿਲਗਈਏ ਕਹਿਣ ਤੋਂ ਭਾਵ ਬਿਲਗੇ ਦੇ ਰਹਿਣ ਵਾਲੇ ਜਿਹੜੇ ਬਿਲਗਈਏ ਨੇ ਉਹਨਾਂ ਦਾ ਅੱਖਰੀ ਅਰਥ ਮਹਾਨ ਕੋਸ਼ਿਸ਼ ਬਣਦਾ ਕੁਰਬਾਨ ਹੋਣ ਵਾਲੇ
ਆਪਣਾ ਆਪ ਨਿਸ਼ਾਵਰ ਕਰਨ ਵਾਲੇ। ਐਵੇਂ ਥੋੜਾ ਪਾਤਸ਼ਾਹ ਨੇ ਆਣ ਕੇ ਭਾਗ ਲਾ ਦਿੱਤੇ ਇਹਨਾਂ ਪਿੰਡਾਂ ਨੂੰ, ਐਵੇਂ ਥੋੜੇ ਰਹਿਮਤ ਵਿੱਚ ਆ ਗਏ ਸੰਗਤ ਜੀ। ਢਾਡੀ ਸਿੰਘਾਂ ਨੇ ਬੰਦਰਾਂ ਦੇ ਰੂਪ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ ਇੱਕ ਰਚਨਾ ਨੂੰ। ਫਿਰ ਮਿਲਦੀਆਂ ਲੱਖ ਖੁਸ਼ੀਆਂ ਜੇ ਸਤਿਗੁਰ ਨਦਰ ਕਰੇ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਪੰਕਤੀ ਨੂੰ ਕਈ ਵੀਰ ਸੋਚਦੇ ਨੇ ਕਿ ਇਹ ਉਲਟ ਕਰ ਦਿੱਤਾ ਹੈ। ਛੇਵੇਂ ਬਾਪੂ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਕਵੀਆਂ ਨੂੰ, ਢਾਡੀਆਂ ਨੂੰ, ਕਵੀਸ਼ਰਾਂ ਨੂੰ ਇੰਨੀਆਂ ਕੁ ਛੋਟਾਂ ਦਿੱਤੀਆਂ ਹੋਈਆਂ। ਜਦੋਂ ਆਪਾਂ ਨਿਰੋਲ ਸ਼ਬਦ ਦਾ ਉਚਾਰਨ ਕਰਾਂਗੇ ਫਿਰ ਪੰਕਤੀ 'ਚ ਹੇਰਾ ਫੇਰੀ ਨਹੀਂ ਹੋ ਸਕਦੀ, ਅੱਖਰ ਵਾਧਾ ਘਾਟਾ ਬਿਲਕੁਲ ਨਹੀਂ ਹੋ ਸਕਦਾ। ਜਦੋਂ ਕਾਵ ਰੂਪ ਵਿੱਚ ਆਪਾਂ ਕਵਿਤਾ ਦੇ ਰੂਪ ਵਿੱਚ ਦੁਨਿਆਵੀ ਗੱਲਾਂ ਨੂੰ ਵਿੱਚ ਜੋੜ ਕੇ ਉਚਾਰਨ ਕਰਨ ਦਾ ਯਤਨ ਕਰਾਂਗੇ ਫਿਰ ਸਾਨੂੰ ਛੋਟਾਂ ਮਿਲੀਆਂ ਹੋਈਆਂ ਨੇ। ਇਤਿਹਾਸ ਦੇ ਪੰਨੇ ਕੂ ਕੂ ਕੇ ਬਿਆਨ ਕਰਦੇ ਨੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ, ਜੇ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰ ਦੇਵੇ, ਉਹਦੀ ਨਜ਼ਰ ਨਿਆਇਤ ਹੋ ਜਾਵੇ। ਨਿਮਖ ਏਕ ਹਰ ਨਾਮ ਦੇ, ਹਰ ਦਾ ਮਤਲਬ ਹੈ ਰੱਬ। ਜਿਨ੍ਹਾਂ ਨੂੰ ਕਿਣਕਾ ਮਾਤਰ ਹੀ ਅਕਾਲ ਪੁਰਖ ਵਾਹਿਗੁਰੂ ਨੇ ਝੋਲੀ 'ਚ ਪਾ ਦਿੱਤਾ, ਸਤਨਾਮ ਸ਼੍ਰੀ ਵਾਹਿਗੁਰੂ। ਇਹ ਖੁਸ਼ੀਆਂ ਉਹਨਾਂ ਨੂੰ ਮਿਲਦੀਆਂ ਨੇ ਸੰਗਤ ਜੀ, ਉਹਨਾਂ ਨੂੰ। ਤੇ ਤੁਸੀਂ ਤੇ ਸਾਰਾ ਇਲਾਕਾ ਹੀ, ਸਾਰੇ ਮਾਈ ਭਾਈ ਭੈਣ ਭਰਾ ਯਥਾ ਸ਼ਕਤ ਗੁਰੂ ਬਾਬੇ ਦੇ ਚਰਨਾਂ ਤੇ ਮੱਥਾ ਟੇਕਦੇ ਹੋਏ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਲੈਣ ਦਾ ਯਤਨ ਕਰ ਰਹੇ ਹੋ। ਮੇਰੇ ਵੀਰਾਂ ਨੇ ਬਹੁਤ ਕੁਝ ਤੁਹਾਡੇ ਨਾਲ ਸਾਂਝਾ ਕੀਤਾ। ਮੈਂ ਮਜਬੂਰ ਨੂੰ ਥੋੜਾ ਜਿਹਾ ਅਗੇਰੇ ਲਿਜਾਣਾ ਚਾਹੁੰਦਾ। ਪਹਿਲੀ ਗੱਲ ਹੈ, ਅੱਜ ਵੀ ਜਾਈਆਂ ਚੜ੍ਹਦੀਆਂ ਨੇ ਤੇ ਆਪਾਂ ਪਤਾ ਕੀ ਕਹਿੰਦੇ ਆ, ਫਲਾਣਿਆ ਜਾਣਾ ਹੀ ਬਰਾਤੇ। ਬਰਾਤ ਸ਼ਬਦ ਨਹੀਂ ਹੈ, ਬਰਾਤ ਇੱਕ ਪਾਸਵਰਡ ਸੀ। ਪੁਰਾਤਨ ਸਮੇਂ 'ਚ ਮੁਗਲ ਡੋਲਾ ਖੋਹ ਕੇ ਲੈ ਜਾਂਦੇ ਸਨ ਤੇ ਲੋਕਾਂ ਨੇ ਇੱਕ ਪਾਸਵਰਡ ਰੱਖਿਆ ਸੀ, ਜੰਝ ਆਵੇ ਬਾਰਾਤ। ਰਾਤ ਨੂੰ ਜਿਹੜੀ ਜੰਝ ਆਉਂਦੀ ਸੀ ਨਾ, ਅੱਜ ਵੀ ਇੰਡੀਆ ਦੇ ਵਿੱਚ ਜਿਹੜੇ ਹਿੰਦੂ ਘਰਾਣੇ ਨੇ ਇੰਨਾ ਡਰ ਪਿਆ ਹੋਇਆ ਹੈ। ਅੱਜ ਵੀ ਉਹਨਾਂ ਦੀਆਂ ਧੀਆਂ ਦੀਆਂ ਬਰਾਤਾਂ ਰਾਤ ਨੂੰ, ਕਿਉਂਕਿ ਰਾਤ ਨੂੰ ਆਉਂਦੀ ਇਸ ਕਰਕੇ ਬਰਾਤ ਕਹਿ ਸਕਦੇ ਹਾਂ, ਬਾਰਾਤ। ਰਾਤ ਨੂੰ ਜੰਝ ਆਉਂਦੀ ਹੈ ਤੇ ਰਾਤ ਨੂੰ ਵਿਆਹ ਕਰਕੇ ਧੀ ਦਾ ਡੋਲਾ ਤੋੜ ਦਿੰਦੇ ਨੇ। ਇਹ ਡਰ ਉਦੋਂ ਦਾ ਪਿਆ ਜਦੋਂ ਮੁਗਲ ਡੋਲਾ ਖੋਹ ਕੇ ਲੈ ਜਾਂਦੇ ਸਨ। ਸ਼ਬਦ ਸੀ ਜੰਝ। ਜਿਸ ਤਰ੍ਹਾਂ ਸ਼ਾਦੀ ਦਾ ਮਤਲਬ ਵਿਆਹ ਨਹੀਂ ਹੈ। ਜੇ ਆਪਾਂ ਕਹੀਏ ਨਾ ਫਲਾਣੇ ਦੀ ਸ਼ਾਦੀ ਹੋ ਗਈ, ਇਹਦਾ ਮਤਲਬ ਉਹਨਾਂ ਦੀ ਖੁਸ਼ੀ ਹੋ ਗਈ, ਵਿਆਹ ਨਹੀਂ। ਮੇਰੇ ਤੇ ਨਹੀਂ ਯਕੀਨ, ਸਾਈਂ ਬੁੱਲੇ ਸ਼ਾਹ ਨੂੰ ਪੁੱਛ ਲੈਨੇ। ਉਹ ਕਹਿੰਦੇ, ਬੁੱਲਿਆ ਇੱਕ ਨਾ ਦੇ ਮਨ ਸ਼ਾਦੀਆਂ ਖੁਸ਼ੀਆਂ। ਸ਼ਾਦੀ ਮਾ ਖੁਸ਼ੀ, ਵਿਆਹ ਸ਼ਾਦੀ ਵਾਸਤੇ ਇੱਥੇ ਫਲਾਣੀ ਚੀਜ਼ ਮਿਲਦੀ ਹੈ। ਕਹਿਣ ਤੋਂ ਭਾਵ ਵਿਆਹ ਦੀ ਖੁਸ਼ੀ ਵਾਸਤੇ ਇੱਥੇ ਕੁਝ ਆਹ ਚੀਜ਼ ਮਿਲਦੀ ਹੈ। ਪੁਰਾਤਨ ਸਮੇਂ 'ਚ ਵਿਆਹ ਇਸ ਤਰ੍ਹਾਂ ਨਹੀਂ ਸਨ ਹੁੰਦੇ, ਆਪਾਂ ਸਾਰੇ ਜਾਣਦੇ। ਵੈਸੇ ਤੇ ਬਾੜਾ ਕੁਝ ਹੈ ਕਹਿਣ ਵਾਸਤੇ, ਇਹ ਸੰਧੂਰ ਦਾ ਰਿਵਾਜ ਕਦੋਂ ਪਿਆ, ਬਿੰਦੀ ਦਾ ਕਦੋਂ ਪਿਆ, ਚੂੜੇ ਦਾ ਕਦੋਂ ਪਿਆ, ਸਿਹਰੇ ਦਾ ਕਦੋਂ ਪਿਆ। ਪਰ ਮੈਂ ਇੱਧਰ ਦੁਨਿਆਵੀ ਗੱਲਾਂ ਕਰਕੇ ਤੁਹਾਡਾ ਸਮਾਂ ਬਰਬਾਦ ਬਹੁਤਾ ਮੈਂ ਨਹੀਂ ਕਰਨਾ। ਪੁਰਾਤਨ ਸਮੇਂ 'ਚ ਸਵੰਬਰ ਹੁੰਦੇ ਸਨ। ਉਹ ਧੀ ਨੂੰ, ਬਾਦਸ਼ਾਹ ਦੀਆਂ ਲੜਕੀਆਂ ਨੂੰ ਇੰਨਾ ਕੁ ਹੱਕ ਹੁੰਦਾ ਸੀ ਕਿ ਉਹ ਜਿਹਨੂੰ ਚਾਹਣ ਉਹ ਵੱਡੇ ਵੱਡੇ ਯੋਧੇ ਰਾਜਕੁਮਾਰ ਮੰਗਾਏ ਜਾਂਦੇ ਸਨ। ਸਵੰਬਰ 'ਚ ਸੱਦਾ ਦਿੱਤਾ ਜਾਂਦਾ ਸੀ। ਫਿਰ ਉਹਨਾਂ ਦੇ ਜੌਹਰ ਵੇਖੇ ਜਾਂਦੇ ਸਨ। ਉਹਨਾਂ ਦਾ ਦਿਮਾਗੀ ਬਲ, ਉਹਨਾਂ ਦਾ ਜਿਸਮਾਨੀ ਬਲ ਵੇਖਿਆ ਜਾਂਦਾ ਸੀ। ਉਹ ਤੋਂ ਖੁਸ਼ ਹੋ ਕੇ ਜਿਹੜੀ ਸੁਹਾਣੀ ਸੀ, ਜਿਹੜੀ ਧੀ ਸੀ, ਉਹ ਸਮਝਦੀ ਸੀ ਮੇਰੀ ਜੀਵਨ ਭਾਰੇ ਬੰਦਾ ਹਿਫਾਜ਼ਤ ਕਰ ਸਕਦਾ ਹੈ। ਫਿਰ ਉਹਦੇ 'ਚ ਜੈ ਮਾਲਾ ਪਾਈ ਜਾਂਦੀ ਸੀ। ਜੈ ਮਾਲਾ ਅੱਜ ਵੀ ਪਾਈ ਜਾਂਦੀ ਹੈ। ਗਰਕਪਣਾ ਸਾਡੇ ਵਿੱਚ ਵੀ ਬੜਾ ਆ ਗਿਆ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਆਸ਼ੀਰਵਾਦ ਲੈ ਕੇ, ਚਾਰ ਲਾਵਾਂ ਦਾ ਜਾਪ ਸਰਵਣ ਕਰਕੇ, ਚਾਰ ਪਰਿਕਰਮਾ ਕਰਕੇ ਸਟੇਜ ਉੱਤੇ ਬੈਠ ਕੇ ਫਿਰ ਅਸੀਂ ਜੈ ਮਾਲਾ ਪਾਉਂਦੇ ਹਾਂ। ਕਾਹਦੀ ਜਿੱਤ ਦੀ ਮਾਲਾ ਬਈ? ਕੀ ਜਿੱਤਿਆ ਬਈ ਆਪਾਂ ਨੇ? ਕੀ ਕੀਤਾ ਆਪਾਂ ਨੇ? ਸੋ ਬੇਨਤੀ ਹੈ, ਸਾਡਾ ਉਹ ਸੰਸਕਾਰ ਹੈ ਜਿਹਨੂੰ ਆਪਾਂ ਵਿਆਹ ਸੰਸਕਾਰ ਕਹਿੰਦੇ। ਮੈਂ ਕੁਝ 2 ਮਿੰਟ ਤੁਹਾਡੇ ਇਸ ਪਾਸੇ ਲੈਣੇ ਨੇ। ਫਿਰ ਜਿੱਥੋਂ ਭੰਡਾਲ ਸਾਹਿਬ ਜੀ ਮਜਬੂਰ ਛੱਡ ਗਏ ਨੇ, ਮੈਂ ਥੋੜਾ ਜਿਹਾ ਅਗੇਰੇ ਇਹਨੂੰ ਤੋਰਨ ਦਾ ਯਤਨ ਕਰਾਂਗਾ। ਧਿਆਨ ਦੇਣਾ, ਪੁਰਾਤਨ ਸਮੇਂ ਦੇ ਵਿੱਚ ਜਿਸ ਤਰ੍ਹਾਂ ਇਹ ਵਿਆਹ ਹੁੰਦੇ ਸਨ,
ਆਨੰਦ ਕਾਰਜ ਤੇ ਫਿਰ ਸਾਡੇ ਸਿੱਖਾਂ ਵਿੱਚ ਆਇਆ ਨਾ ਇਹ ਰਸਮ, ਤੇ ਇਸ ਤਰ੍ਹਾਂ ਹੋਈ ਨਾ ਕਿਸੇ ਨੇ ਨਿਕਾਹ ਆਖਿਆ, ਕਿਸੇ ਨੇ ਕੁਝ ਆਖਿਆ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਤੋਂ ਮੈਂ ਲੈ ਲਵਾਂ, ਮੈਂ ਕਿਉਂਕਿ ਤੁਹਾਡੇ ਨਾਲ ਕੱਲ ਬੇਨਤੀ ਕੀਤੀ ਸੀ 4 ਤਰੀਕੇ ਦੇ ਵਿਆਹ ਕਹਿਣ ਤੋਂ ਬਾਅਦ 4 ਵਿਆਹ ਸਾਡੇ ਸਿੱਖ ਇਤਿਹਾਸ ਵਿੱਚ ਬੜੇ ਮਹੱਤਵਪੂਰਨ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਆਹ ਬੜਾ ਮਨਾਇਆ ਜਾਂਦਾ, ਭਾਦਰੋਂ ਸੁਦੀ ਦੀ 7ਵੀਂ ਨੂੰ ਆ ਰਿਹਾ ਬਟਾਲੇ ਦੀ ਧਰਤੀ ਦੇ ਉੱਤੇ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਇਆ ਜਾਣਾ। ਦਰਅਸਲ ਗੱਲ ਕੀ ਸੀ, ਇਹ ਵੱਡਾ ਇਨਕਲਾਬ ਸੀ। ਕਈ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਗੁਰੂ ਨਾਨਕ ਪਾਤਸ਼ਾਹ ਦੀ ਜੰਝ ਜਿਹੜੀ ਸੀ ਉਹ ਚੰਗੀ ਨਹੀਂ ਸੀ, ਗਰੀਬ ਗੁਰਬਾ ਨਾਲ ਲੈ ਕੇ ਆ ਗਏ ਸਨ। ਹਾਂ, ਮੇਰੇ ਸਤਿਗੁਰੂ ਗਰੀਬ ਨਵਾਜ਼ ਨੇ, ਉਹ ਗਰੀਬਾਂ ਨੂੰ ਕਦੀ ਪਿੱਛੇ ਨਹੀਂ ਸਨ ਛੱਡ ਸਕਦੇ। ਪਰ ਗੁਰੂ ਨਾਨਕ ਪਾਤਸ਼ਾਹ ਦੀ ਜੰਝ 'ਚ ਰਾਏ ਬੁਲਾਰ ਵਰਗੇ ਆਏ ਹੋਏ ਸਨ। ਹਜ਼ੂਰ ਦੇ ਪਿਤਾ ਜੀ ਆਪ ਪਟਵਾਰੀ ਸਨ। ਅੱਜ ਭੈਣ ਨੇ ਕਿਸੇ ਨੇ ਅਸੀਸ ਦੇਣੀ ਹੋਏ, ਕਿਸੇ ਨੂੰ ਕਹਿੰਦੇ ਤੇਰੇ ਪੁੱਤ ਪਟਵਾਰੀ ਹੋ ਜਾਣ, ਬੜੀ ਵੱਡੀ ਅਸੀਸ ਹੈ ਪੰਜਾਬ ਦੀ ਧਰਤੀ ਦੇ ਉੱਤੇ। ਤਹਿਸੀਲਦਾਰ ਕਾਨੂੰਗੋ ਉਸ ਜੰਝ ਵਿੱਚ ਆਪ ਸ਼ਾਮਲ ਹੋ ਕੇ ਬਟਾਲੇ ਦੀ ਧਰਤੀ ਤੇ ਆਏ ਸਨ। ਤੇ ਆਪਾਂ ਕਹਿੰਦੇ ਜੰਝ ਚੰਗੀ ਨਹੀਂ ਸੀ, ਤੇ ਬਰਾਦਰੀ ਵਾਲੇ ਨੇ ਆਖਿਆ ਮੂਲ ਚੰਦਾ ਕੁੜੀ ਕਿੱਥੇ ਰੋੜਦਾ ਲੱਗਾ ਜੰਝ ਮੋੜ ਕਿਸੇ ਤਰੀਕੇ ਨਾਲ। ਦਰਅਸਲ ਇਹ ਘਟਨਾ ਨਹੀਂ ਸੀ ਹੋਈ। ਹੁਣ ਤੇ ਆਪਾਂ ਹੈਟ ਪਾ ਕੇ ਵੀ ਬੈਠ ਜਾਂਦੇ ਗੁਰੂ ਦੇ ਸਾਹਮਣੇ, ਇੱਕ ਹੋ ਰਹੀ ਵਾਇਰਲ ਫੇਸਬੁੱਕ ਤੇ। ਮੈਂ ਤਾਂ ਕਹਿੰਦਾ ਕਸੂਰ ਉਹਨਾਂ ਦਾ ਨਹੀਂ, ਕਸੂਰ ਸਾਡਾ ਹੈ। ਉਹ ਕਮੇਟੀ, ਪ੍ਰਬੰਧਕ ਕਮੇਟੀ ਦਾ ਕਸੂਰ ਹੈ। ਜਿਹੜੇ ਗ੍ਰੰਥੀ ਸਾਹਿਬਾਨ ਨੇ ਲਾਵਾਂ ਪੜਾਈਆਂ ਉਹਨਾਂ ਦਾ ਕਸੂਰ ਹੈ। ਜਿਹੜੇ ਰਾਗੀ ਜੱਥੇ ਨੇ ਲਾਵਾਂ ਦਾ ਕੀਰਤਨ ਕੀਤਾ ਉਹਨਾਂ ਦਾ ਕਸੂਰ ਹੈ। ਜੇ ਆਪਾਂ ਇੰਨੀ ਵੀ ਜ਼ਰੂਰਤ ਨਹੀਂ ਰੱਖਦੇ, ਸਾਨੂੰ ਇੰਨਾ ਵੀ ਗੁਰੂ ਤੇ ਭਰੋਸਾ ਨਹੀਂ ਕਿ ਅਸੀਂ ਗਲਤ ਨੂੰ ਗਲਤ ਕਹਿ ਸਕੇ ਗੁਰੂ ਦੀ ਹਜ਼ੂਰੀ ਵਿੱਚ, ਫਿਰ ਲੱਖ ਲਾਂਤੀ ਹੈ ਸਾਡੇ, ਫਿਰ ਪੈਸਿਆਂ ਤੱਕ ਹੀ ਆਪਾਂ ਸੀਮਤ ਰਹਿ ਗਏ। ਸੋ ਮੈਂ ਬੇਨਤੀ ਕਰ ਰਿਹਾ, ਜਦੋਂ ਜੰਝ ਆ ਗਈ ਬੜਾ ਸਵਾਗਤ ਕੀਤਾ ਗਿਆ, ਕਿਉਂਕਿ ਮੇਰੇ ਉੱਤੇ ਸਵਾਲ ਹੋਇਆ ਸੀ ਇੱਕ ਵਾਰ। ਤੁਹਾਡੇ 2 ਮਿੰਟ ਤੇ ਮੈਂ ਲਵਾਂਗਾ। ਮੇਰਾ ਇੱਕ ਹਿੰਦੂ ਜੈਂਟਲਮੈਨ ਵੀਰ ਬੜਾ ਮਿੱਤਰ ਬਣਿਆ ਸੀ, ਉਹਦੀ ਸੁਆਣੀ, ਉਹਦੀ ਘਰਵਾਲੀ ਨੇ ਮੈਨੂੰ ਆਪਣਾ ਭਰਾ ਬਣਾਇਆ ਹੋਇਆ ਸੀ। ਉਹ ਪਠਾਨਕੋਟ ਦੀ ਸੀ, ਉਹਦੀ ਭੈਣ ਦਾ ਵਿਆਹ ਸੀ, ਤਾਂ ਮੈਨੂੰ ਵੀ ਲੈ ਗਏ। ਕਹਿੰਦੀ ਭਾਜੀ ਤੁਸੀਂ ਵੀਰ ਜੀ ਜ਼ਰੂਰ ਆਉਣਾ। ਮੈਂ ਕਿਹਾ ਜ਼ਰੂਰ ਜਾਵਾਂਗੇ, ਸਾਰਾ ਪਰਿਵਾਰ ਅਸੀਂ ਵੀ ਚੱਲ ਗਏ। ਉਹ ਰਾਤ ਨੂੰ ਜਦੋਂ ਉਹਨਾਂ ਦਾ ਵਿਆਹ ਹੋਣ ਲੱਗਾ ਤੇ ਮੈਂ ਇਸੇ ਬਾਣੇ ਵਿੱਚ ਸਾਂ, ਮੈਨੂੰ ਉਹਨਾਂ ਜਿੱਥੇ ਉਹਨਾਂ ਦੇ ਭਰਾ ਬੈਠੇ ਸਨ ਕਹਿੰਦੇ ਤੁਸੀਂ ਵੀ ਬਹਿਣਾ। ਪਹਿਲਾਂ ਤੇ ਉਹਨਾਂ ਦੀ ਇਹ ਚਾਲ ਸੀ ਵੀ ਇਹਨੂੰ ਉੱਤੇ ਬਿਠਾਈਏ, ਵੀਡੀਓ ਵਗੈਰਾ ਬਣਾਵਾਂਗੇ ਵੀ ਵੇਖੋ ਗਿਆਨੀ ਹਵਨ ਤੇ ਬੈਠਾ ਹੋਇਆ ਹੈ। ਪਰ ਉਹ ਮੈਨੂੰ ਭਰਾ ਕਹਿੰਦੀ ਸੀ, ਮੈਂ ਭਰਾ ਵਾਲਾ ਫਰਜ਼ ਨਿਭਾਉਣ ਵਾਸਤੇ ਉੱਥੇ ਵੀ ਬੈਠ ਗਿਆ। ਜੋ ਉਹਨਾਂ ਨੇ ਕੀਤਾ ਮੈਂ ਉਹਨਾਂ 'ਚ ਕੋਈ ਖਲਲ ਨਹੀਂ ਪਾਇਆ ਉਹਨਾਂ ਦੇ ਮਜ਼ਹਬ ਦੇ ਮੁਤਾਬਕ। ਪਰ ਉਹ ਜਿਹੜਾ ਪੰਡਤ ਬੜਾ ਸ਼ਾਤਰ ਸੀ, ਉਹਨੇ ਬਾਅਦ ਸਿੱਖਿਆ ਦੇਣੀ ਸ਼ੁਰੂ ਕੀਤੀ। ਕਹਿਣ ਲੱਗਾ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਤੇ 10ਵੇਂ ਪਾਤਸ਼ਾਹ ਤੱਕ ਆ ਵਿਆਹ ਵੀ ਇਦਾਂ ਹੀ ਹੋਇਆ। ਮੈਂ ਕਿਹਾ ਪੰਡਤ ਜੀ ਬਕਵਾਸ ਨਾ ਕਰੋ। ਨਾਲ ਪਰਿਵਾਰ ਸੀ, ਮੇਰੀ ਮਾਤਾ ਸੀ, ਕਹਿੰਦੀ ਤੂੰ ਜਿੱਥੇ ਜਾਣਾ ਪੁਆੜਾ ਪਾ ਕੇ ਬਹਿ ਜਾਣਾ, ਕੋਈ ਅਕਲ ਨੂੰ ਹੱਥ ਮਾਰ। ਮੈਂ ਕਿਹਾ ਨਹੀਂ, ਇਹਨੂੰ ਇੰਨੀ ਗੱਲ ਨਹੀਂ ਸੀ ਕਹਿਣੀ ਚਾਹੀਦੀ। ਉਹਨੇ ਸਵਾਲ ਕੀਤਾ, ਕਹਿੰਦਾ ਫਿਰ ਤੁਹਾਡਾ ਗੁਰੂ ਗ੍ਰੰਥ ਤੇ ਉਦੋਂ ਹੈ ਨਹੀਂ ਸੀ, ਗੁਰੂ ਨਾਨਕ ਦਾ ਵਿਆਹ ਕਿਵੇਂ ਹੋਇਆ? ਹੁਣ ਆਪਾਂ ਇਤਿਹਾਸ ਨੂੰ ਪੜ੍ਹੀਏ। ਜੋ ਗੁਰੂ ਨਾਨਕ ਪਾਤਸ਼ਾਹ ਨੇ ਲਿਆਂਦਾ ਗਿਆ ਤੇ ਪੰਡਤ ਵੇਦੀ ਬਾਲ ਕੇ ਬੈਠ ਗਿਆ, ਅੱਗ ਬਾਲ ਕੇ ਬੈਠ ਗਏ, ਜਿਹੜੇ ਉਹਨੇ ਮੰਤਰ ਸ਼ੰਤਰ ਉਚਾਰਨ ਕਰਨੇ ਸਨ। ਗੁਰੂ ਪਾਤਸ਼ਾਹ ਨੇ ਬੜੇ ਸਤਿਕਾਰ ਦੇ ਨਾਲ ਇਹ ਸਮਝਾਉਣ ਦਾ ਤਰੀਕਾ ਸੀ, ਪੰਡਤ ਜੀ ਜਿਹਦੇ ਉੱਤੇ ਸਾਡਾ ਵਿਸ਼ਵਾਸ ਨਹੀਂ, ਦੀਆਂ ਪਰਿਕਰਮਾ ਆਪਾਂ ਕਰ ਸਕਦੇ? ਅਸੀਂ ਤੁਹਾਨੂੰ ਤੇ ਆਪਣੇ ਆਪ ਨੂੰ ਹਨੇਰੇ ਵਿੱਚ ਨਹੀਂ ਰੱਖ ਸਕਦੇ, ਕਿਉਂਕਿ ਅਗਨੀ ਸਾਡਾ ਇਸ਼ਟ ਹੈ ਨਹੀਂ, ਅੱਗ ਸਾਡਾ ਗੁਰੂ ਹੈ ਨਹੀਂ। ਜੇ ਸਾਡਾ ਅਗਨੀ ਇਸ਼ਟ ਹੀ ਨਹੀਂ ਤੇ ਇਹਦੀਆਂ ਪਰਿਕਰਮਾ ਆਪਾਂ ਕਿਵੇਂ ਕਰ ਸਕਦੇ ਹਾਂ? ਅਸੀਂ ਨਹੀਂ ਕਰਨੀ ਹੈ ਪਰਿਕਰਮਾ, ਅਸੀਂ ਨਹੀਂ ਇਦਾਂ ਵਿਆਹ ਕਰਾਉਣਾ। ਹੁਣ ਖਲਾਰਾ ਪੈ ਗਿਆ। ਹੁਣ ਉਹਨਾਂ ਨੇ ਉਹ ਕੱਚੀ ਕੰਧ ਦੇ ਲਾਗੇ ਬਿਠਾ ਲਿਆ। ਮੈਂ ਪ੍ਰਮਾਣ ਦੇ ਤੌਰ ਤੇ ਕਹਿ ਰਿਹਾ, ਮੈਂ ਆ ਤੇ ਇੱਧਰ ਆ ਜਲਦੀ ਦੇ ਨਾਲ ਹੀ। ਉਹਨਾਂ ਕਿਹਾ ਮੂਲ ਚੰਦਾ ਇੱਥੇ ਬਿਠਾ, ਟਾਲ ਮਟੋਲ ਕਰ, ਕੰਧ ਡਿੱਗਣ ਵਾਲੀ ਆ, ਕੋਈ ਸੱਟ ਸੁੱਟ ਲੱਗ ਜੂ ਕਿਸੇ ਜਾਨਦੀ ਨੂੰ, ਜਾਂ ਇਹਨੂੰ ਵਕਤ ਟਲ ਜਾਏਗਾ, ਗਾਂ ਦੀ ਗਾਂ ਵੇਖਾਂਗੇ, ਸੋਚਾਂਗੇ ਕਿਵੇਂ ਕਰਨਾ, ਧੀ ਦਾ ਕੀ ਕਰਨਾ। ਪੰਡਤ ਹਰਦਿਆਲ ਵਰਗੇ ਆਣ ਕੇ ਕਹਿਣ ਲੱਗੇ ਸੱਚੇ ਪਾਤਸ਼ਾਹ ਸਾਡੇ ਹਿਰਦਿਆਂ ਚੋਂ ਜਿਸ ਤਰ੍ਹਾਂ ਜਨੇਊ ਦੀ ਗਲਤ ਭਾਵਨਾ ਨੂੰ ਦੂਰ ਕੀਤਾ ਸੀ, ਦੱਸੋ ਫਿਰ ਵਿਆਹ ਹੋਵੇ ਕਿਵੇਂ? ਵਿਆਹ ਤੇ ਅੱਜ ਤੱਕ ਇਦਾਂ ਹੁੰਦੇ ਰਹੇ ਨੇ। ਐਵੇਂ ਥੋੜਾ ਅੱਜ ਵੀ ਤੁਹਾਡਾ ਵਿਰੋਧ ਹੋ ਰਿਹਾ ਸੰਗਤ ਜੀ, ਐਵੇਂ ਥੋੜਾ ਅੱਜ ਸਾਡੇ ਘਰਾਂ 'ਚ ਮਨਮਤ ਵਾੜੀ ਗਈ ਹੈ। ਐਵੇਂ ਥੋੜਾ ਅੱਜ ਬੈਂਗਲ ਸੈਰਾਮਨੀ ਤੇ ਅੱਜ ਮਹਿੰਦੀ ਤੇ ਅੱਜ ਟਿੱਕਾ ਤੇ ਅੱਜ ਫਲਾਨ ਤੇ ਅੱਜ ਢੀਂਗ। ਉਹ ਕਦੀ ਇਤਿਹਾਸ ਪੜ੍ਹ ਕੇ ਦੇਖੋ, ਸੁਆਣੀਆਂ ਦੀ ਬਾਂਹ ਨੂੰ ਪਰਾਏ ਮਰਦ ਦਾ ਹੱਥ ਲੱਗ ਗਿਆ ਸੀ, ਉਹਨਾਂ ਨੇ ਆਪਣੀ ਬਾਂਹ ਵੱਢ ਦਿੱਤੀ, ਕਹਿੰਦੀ ਮੇਰੇ ਪਤੀ ਦੇ ਲਾਇਕ ਨਹੀਂ ਰਹੀ। ਹਿਸਟਰੀ ਹੈਗੀ ਹੈ, ਇਤਿਹਾਸ ਹੈ ਪੂਰੇ ਦਾ ਪੂਰਾ।
ਪ੍ਰਿਥਵੀ ਰਾਜ ਚੌਹਾਨ ਦਾ ਇਤਿਹਾਸ ਪੜ੍ਹ ਕੇ ਵੇਖੋ, ਸੰਯੋਗਤਾ ਵਰਗੀਆਂ ਦਾ ਬਗਾਨੇ ਬੰਦੇ ਦਾ ਹੱਥ ਲੱਗ ਨੇ ਬਾਂਹ ਵੜਤੀ, ਉਹਨਾਂ ਕਹਿ ਕੀਤਾ, ਕਹਿਣ ਲੱਗੇ ਮੇਰੇ ਪਤੀ ਦੇ ਲਾਇਕ ਨਹੀਂ ਰਹੀ ਇਹ ਬਾਂਹ। ਉਹ ਗੰਦੇ ਮੰਦੇ ਜਿਹੇ ਆਣ ਕੇ ਪਤਾ ਨਹੀਂ ਕਿੱਥੋਂ ਭਈਏ ਆਣ ਕੇ ਉਹ ਸਾਰੀ ਬਾਂਹ ਦੇ ਉੱਤੇ ਮਹਿੰਦੀ ਲਾਉਂਦੇ ਫਿਰਦੇ ਨੇ। ਆਹ ਸਾਡਾ ਰਹਿ ਗਿਆ ਅਸਰ ਰਸੂਖ। ਮੈਂ ਬੇਨਤੀ ਕਰ ਰਿਹਾ, ਲੰਗਰਾਂ ਤੱਕ ਸੀਮਤ ਰਹਿ ਜਾਂਗੇ ਤੇ ਫਿਰ ਸਾਡਾ ਕੱਖ ਨਹੀਂ ਜੇ ਬਣਨਾ। ਲੰਗਰ ਬੇਅੰਤ ਗੁਰੂ ਕੀਆਂ ਸੰਗਤਾਂ ਨੇ ਤੁਹਾਡੇ ਦਿੱਤੇ ਗੁਰੂ ਦੇ ਖਜ਼ਾਨੇ 'ਚੋਂ ਲਗਾਏ ਨੇ, ਉਹ ਛੱਕ ਕੇ ਇੱਥੇ ਆ ਜਾ ਕਰੀਏ। ਹੋ ਸਕਦਾ ਕੋਈ ਸਾਡਾ ਭਲਾ ਹੋ ਜਾਵੇ, ਸਾਡੀ ਜ਼ਿੰਦਗੀ ਸਵਾਰੀ ਜਾਵੇ, ਅਸੀਂ ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ ਪਈਏ। ਉਹਨਾਂ ਆਖਿਆ ਦੱਸੋ ਫਿਰ ਕਿਵੇਂ ਹੋਏਗਾ? ਹਜ਼ੂਰ ਨੇ ਆਖਿਆ ਸਾਡਾ ਗੁਰੂ ਹੈ ਸ਼ਬਦ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਫਿਰ ਪਾਤਸ਼ਾਹ ਨੇ ਇਹ ਤੇ ਆਮ ਟਕਸਾਲ ਦੀਆਂ ਬੁੱਕਾਂ ਵਿੱਚ ਵੀ ਤੁਹਾਨੂੰ ਮਿਲ ਜਾਵੇਗਾ। ਕਹਿਣ ਲੱਗੇ ਸੁੰਦਰ ਪੀੜਾ ਲਿਆਓ, ਰੁਮਾਲਾ ਸਾਹਿਬ ਛਾਓ। ਹੁਣ ਬਿਮਾਰੀ ਇੱਥੇ ਹੈ, ਅਸੀਂ ਤੇ ਹਰ ਗੱਲ ਦੇ ਉੱਤੇ ਵਿਦਵਾਰ ਕਰਨੇ ਆ, ਵਾਦ ਆ ਸਾਡਾ। ਕੋਈ ਕਹਿੰਦਾ ਮੂਲ ਮੰਤਰ ਗੁਰਪ੍ਰਸਾਦ ਤੱਕ, ਕੋਈ ਕਹਿੰਦਾ ਨਾਨਕ ਹੋਸੀ ਪੀ ਤੱਕ। ਮੈਨੂੰ ਇੱਕ ਨੇ ਪੁੱਛ ਲਿਆ, ਕਹਿਣ ਲੱਗਾ ਕਿੱਥੋਂ ਤੱਕ ਪੜ੍ਹਨਾ ਚਾਹੀਦਾ? ਮੈਂ ਕਿਹਾ ਤੂੰ ਸਾਰਾ ਜਪਜੀ ਪੜ੍ਹ। ਤੈਨੂੰ ਤਕਲੀਫ ਆਉਂਦੀ? ਤੂੰ ਸਾਰਾ ਜਪਜੀ ਪੜ੍ਹ, ਤੂੰ ਇੱਥੇ ਕੋ ਰੁਕਿਆ ਹੋਇਆ? ਸੱਚੇ ਪਾਤਸ਼ਾਹ ਨੇ ਮੂਲ ਤੱਤ ਜਿਹਨੂੰ ਮੂਲ ਮੰਤਰ ਕਹਿੰਦੇ ਲਿਖਿਆ, ਰੁਮਾਲ ਨਾਲ ਉਹਨੂੰ ਕੱਢਿਆ। ਕਹਿਣ ਲੱਗੇ ਆ ਜੇ ਸਾਡਾ ਪਾਪੂ, ਆ ਜੇ ਸਾਡਾ ਪਿਓ। ਜੇ ਵਿਆਹ ਕਰਨਾ ਸਾਡਾ, ਇਹਦੀਆਂ ਪ੍ਰਕਰਮਾਂ ਆਪਾਂ ਕਰਾਂਗੇ, ਆਪਾਂ ਅਗਨੀ ਉਗਨੀ ਦੀਆਂ ਪ੍ਰਕਰਮਾਂ ਨਹੀਂ ਕਰਨੀਆਂ। ਬੜਾ ਵੱਡਾ ਇਨਕਲਾਬ ਸੀ। ਹੁਣ ਪੰਜਵੇਂ ਪਾਤਸ਼ਾਹ ਆ ਗਏ ਨੇ। ਮੈਂ ਇਸ ਪਾਸੇ ਮੁੜਾਵਾਂ। ਆਪ ਸਰਬੱਤ ਸੰਗਤ ਜਾਣਦੇ ਹੋ, ਯਾਤਰਾ ਤੁਸਾਂ ਨੇ ਸਾਰੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਵੇਖ ਲਈ ਹੈ। ਬਿਲਗੇ ਪਿੰਡ ਤੱਕ ਦੀ ਦਾਸਤਾਨ ਵੀ ਤੁਸਾਂ ਵੇਖ ਲਈ ਹੈ। ਗੁਮਟਾਲੀ ਪਹੁੰਚੇ, ਇੱਥੇ ਸਖੀ ਸਰਵਰੀਆਂ ਦਾ ਬੋਲ ਬਾਲਾ ਸੀ। ਉਹਨਾਂ ਨੇ ਗੁਮਟਾਲੀ ਤੋਂ ਜਦੋਂ ਨਾਰਾਇਣ ਤਾਂ ਬਿਲਗੇ ਪਹੁੰਚੇ। ਬਿਲਗੇ ਤੋਂ ਅੱਗੇ ਚੱਲ ਕੇ ਸੱਚੇ ਪਾਤਸ਼ਾਹ ਮੁੱਕਦੀ ਗੱਲ ਮਾਹੋ ਪਿੰਡ ਵਿੱਚ ਆਣ ਉਤਾਰਾ ਹੋਇਆ। ਹੁਣ ਇੱਥੇ ਵੀ ਕਿਉਂਕਿ ਸਾਰੀ ਚਿੱਠੀ ਦੇ ਵਿੱਚ ਬੜੀਆਂ ਹਦਾਇਤਾਂ ਕੀਤੀਆਂ ਹੋਈਆਂ ਸਨ, ਬੜਾ ਕੁਝ ਲਿਖਿਆ ਹੋਇਆ ਸੀ, ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਅੱਜ ਇੱਕ ਨਿੰਗਰ ਦੇ ਰੂਪ ਵਿੱਚ, ਅੱਜ ਇੱਕ ਲਾੜੇ ਦੇ ਰੂਪ ਵਿੱਚ ਆਪਣੇ ਸਹੁਰੇ ਪਿੰਡ 'ਚ ਢੁੱਕੇ ਨੇ। ਉਹ ਜੰਜ ਦੀ ਸ਼ਾਨੋ ਸ਼ੌਕਤ ਕੈਸੀ ਸੀ, ਕਿੱਦਾਂ ਦੀ ਸੀ, ਸਾਡੀ ਕਿੱਦਾਂ ਦੀ ਹੁੰਦੀ ਹੈ, ਤੁਲਨਾ ਕਰਨ ਦਾ ਯਤਨ ਕੀਤਾ ਅੱਜ ਦੇ ਸਮੇਂ ਦੇ ਨਾਲ। ਇਹ ਮਜਬੂਰ ਨੂੰ ਦਿਲ ਦੀ ਅੱਖ ਨਾਲ ਵੇਖਿਓ ਸੰਗਤ ਜੀ, ਇਹਨੂੰ ਹਵਾ ਵਿੱਚ ਨਾ ਲੈ ਲੈਣਾ। ਹਰ ਇਤਿਹਾਸ ਦਾ ਹਰ ਪੰਨਾ, ਹਰ ਟੌਪਿਕ ਸਾਡੀ ਸੇਧ ਕਰਦਾ ਹੈ, ਸਾਨੂੰ ਸੇਧ ਦਿੰਦਾ ਹੈ, ਸਾਡਾ ਮਾਰਗਦਰਸ਼ਨ ਕਰਦਾ ਹੈ। ਆਓ ਪਹਿਲਾਂ ਵੇਖੀਏ ਸਾਡੀਆਂ ਜੰਜਾਂ ਤੇ ਪੰਚਮ ਪਾਤਸ਼ਾਹ ਦੀ ਜੰਜ ਵਿੱਚ ਆਪ ਮਾਲਕ ਨੇ ਸਾਨੂੰ ਸਮਝਾਉਣ ਦਾ ਕੀਤਾ, ਅਸੀਂ ਨਹੀਂ ਸਮਝੇ, ਇਹੋ ਬਿਨ ਕੀਤਾ ਜਾ ਰਿਹਾ। ਸਿਆਣੀ ਮੈਨੂੰ ਪਤਾ ਪੰਕਤੀ ਉਚਾਰਨ ਹੋਈ ਨਹੀਂ ਤੇ ਕਈਆਂ ਦੇ ਮਨ 'ਚ ਖਿਆਲਾਤ ਆ ਜਾਂਦੇ ਨੇ। ਢਾਡੀ ਸਿੰਘਾਂ ਨੇ ਪਹਿਲੀ ਪੰਕਤੀ ਉਚਾਰਨ ਕੀਤੀ, ਵੇਖਣ ਨੂੰ ਰਾਤ ਨੂੰ ਪਿੰਡ ਸਾਰਾ ਆਇਆ। ਹੁਣ ਬਰਾਤ ਇੱਥੇ ਕਿਉਂ ਲਫ਼ਜ਼ ਲਿਖਿਆ ਗਿਆ? ਇਸ ਕਰਕੇ ਲਿਖਿਆ ਗਿਆ ਉਦੋਂ ਜੰਜਾਂ ਰਾਤ ਨੂੰ ਹੀ ਰਹਿੰਦੀਆਂ ਸਨ, ਰਾਤ ਰਿਆ ਕਰਦੀਆਂ ਸਨ। ਤੇ ਪਾਤਸ਼ਾਹ ਦੀ ਜੰਜ ਨੇ ਤੇ ਪੜਾਅ ਬੜੇ ਕੀਤੇ ਨੇ। ਇਸ ਕਰਕੇ ਵਿਦਵਾਨ ਸੱਜਣ ਨੇ ਲਿਖਿਆ ਹੈ, ਵੇਖਣ ਨੂੰ ਬਰਾਤ ਨੂੰ ਸਿਰਫ ਪਿੰਡ ਸਾਰਾ ਆਇਆ। ਅਸੀਂ ਵੇਖਦੇ ਛੋਟੇ ਛੋਟੇ ਹੁੰਦੇ ਆ, ਕੋਠੇ ਭਰ ਜਾਂਦੇ ਸਨ, ਚਾਰ ਚਫੇਰੇ ਬਨੇਰੇ ਭਰ ਜਾਂਦੇ ਸਨ। ਭੈਣਾਂ ਮਤਾਵਾਂ, ਕੀ ਕੁੜੀਆਂ ਕੀ ਬਿਰਧ, ਸਵਾਣੀਆਂ ਵੇਖਦੀਆਂ ਸਨ, ਨਹੀਂ ਫਲਾਣੇ ਦਾ ਜਵਾਈ ਆਇਆ। ਮੈਨੂੰ ਯਾਦ ਹੈ ਇੱਕ ਛੋਟਾ ਜਿਹਾ ਬੋਲ, ਅਸੀਂ ਛੋਟੇ ਛੋਟੇ ਹੁੰਦੇ ਸਾਂ, ਸ਼ਾਇਦ ਮੈਂ ਤੀਸਰੀ ਚੌਥੀ ਚੋਵਾਂਗਾ ਉਦੋਂ। ਸਾਡੇ ਪਿੰਡ ਇੱਕ ਵਿਆਹ ਹੋਇਆ, ਸਾਡੇ ਗੁਆਂਢ ਸੀ। ਮਾਤਾ ਜੀ ਜਦੋਂ ਘਰ ਆਏ ਤੇ ਘਰ ਆਣ ਕੇ ਗੱਲਾਂ ਕਰਨ, ਜਵਾਈ ਮੋਨਾ ਆਇਆ, ਜਵਾਈ ਮੋਨਾ ਆਇਆ ਫਲਾਣੇ ਦਾ। ਮੋਨਾ ਇੱਕ ਬਹੁਤ ਵੱਡੀ ਟ੍ਰੈਜਡੀ ਸੀ ਉਸ ਸਮੇਂ। ਅੱਜ ਜੇ ਕੋਈ ਗੁਰਸਿੱਖ ਆ ਜੇ ਤੇ ਭੈਵਾਂ ਫਖਰ ਨਾਲ ਕਹਿੰਦੀਆਂ ਨਹੀਂ ਫਲਾਣੇ ਦਾ ਜਵਾਈ ਗੁਰਸਿੱਖ ਆਇਆ।
ਉਦੋਂ ਆਮ ਚਰਚਾ ਹੋ ਗਈ ਫਲਾਣੇ ਦਾ ਜਵਾਈ ਮੋਨਾ ਆਇਆ। ਮੋਨਾ ਕਿੱਥੋਂ ਕਿੱਥੇ ਆਣ ਕੇ ਡਿੱਗ ਪਏ ਆ। ਸਰਵਣ ਕਰੀਏ ਨਾ ਪੰਕਤੀਆਂ 'ਚ ਵੱਡਾ ਵੱਡਾ ਇਤਿਹਾਸ ਐਵੇਂ ਬਣ ਕੀਤਾ ਜਾ ਰਿਹਾ। ਵੇਖਣ ਲਈ ਬਰਾਤ ਨੂੰ ਪਿੰਡ ਸਾਰਾ ਆਇਆ। ਜਾਨੀ ਪੜਦਾ ਸ਼ਬਦ ਸੀ ਦੀਵਾਨ ਸਜਾਇਆ। ਜਾਨੀ ਪੜਦੇ ਸ਼ਬਦ ਸੀ ਦੀਵਾਨ ਸਜਾਇਆ। ਤੁਹਾਡੇ 'ਚ 50+ ਬੈਠੇ ਹੋਣਗੇ ਮੇਰੇ ਵੀਰ ਵੱਡੇ, ਮੇਰੇ ਪਿਤਾ ਸਮਾਨ ਵੀ। ਮੈਂ ਸੁਣਿਆ, ਮੈਂ ਵੇਖਿਆ ਤਾਂ ਨਹੀਂ, ਪੁਰਾਤਨ ਸਮੇਂ 'ਚ ਜੰਜਾਂ ਜਦੋਂ ਆਉਂਦੀਆਂ ਸਨ ਢਾਡੀ ਆਸਾ ਦੀ ਵਾਰ ਦਾ ਕੀਰਤਨ ਵੀ ਕਰਦੇ ਸਨ। ਹੁਣ ਕਿਸੇ ਸਾਨੂੰ ਢਾਡੀ ਨੂੰ ਆਸਾ ਦੀ ਵਾਰ ਨਹੀਂ ਆਉਂਦੀ। ਕੋਈ ਵਿਰਲਾ ਹੈਗਾ ਜਿਹੜਾ ਕਰ ਸਕੇ, ਵੀ ਉਹ ਕਰਦੇ ਨੇ, ਜਿਹੜੇ ਰਾਗੀ ਵੀ ਨਾਲ ਹਨ ਉਹ ਕਰ ਲੈਂਦੇ। ਆਸਾ ਦੀ ਵਾਰ ਨਹੀਂ ਆਉਂਦੀ ਸਾਨੂੰ। ਪਤਾ ਕਿਉਂ? ਢਾਡੀਆਂ ਕੋ ਆਸਾ ਦੀ ਵਾਰ ਲਾਉਣੀ ਬੰਦ ਕਰ ਦਿੱਤੀ। ਪਹਿਲਾਂ ਢਾਡੀ ਆਸਾ ਦੀ ਵਾਰ ਦਾ ਕੀਰਤਨ ਕਰਦੇ ਸਨ। ਪੁਰਾਤਨ ਸਮੇਂ 'ਚ ਢਾਡੀ ਆਸਾ ਦੀ ਵਾਰ ਵੀ ਲਾਇਆ ਕਰਦੇ ਸਨ, ਬੰਦ ਕਰ ਦਿੱਤੀ। ਜਦੋਂ ਸਾਡੇ ਕੋਲ ਸੁਣੀ ਕਿਸੇ ਨੇ, ਅਸੀਂ ਮਿਹਨਤ ਕਰਨੀ ਬੰਦ ਕਰ ਦਿੱਤੀ। ਪੁਰਾਤਨ ਸਮੇਂ 'ਚ ਜੰਜਾਂ ਆਇਆ ਕਰਦੀਆਂ ਸਨ ਗੁਰਸਿੱਖ ਪਿਆਰਿਆਂ ਦੀਆਂ, ਨਾਲ ਢੋਲਕੀ, ਕਿਸੇ ਕੋਲ ਚਿਮਟਾ, ਕਿਸੇ ਕੋਲ ਖੜਤਾਲਾਂ। ਉਹ ਛੈਣੇ ਵਜਾਉਂਦਿਆਂ ਸ਼ਬਦ ਪੜ੍ਹਦੀਆਂ ਆਇਆ ਕਰਦੀਆਂ ਸਨ। ਇਹ ਪੰਚਮ ਪਾਤਸ਼ਾਹ ਦੀ ਜੰਝ ਹੈ। ਜਰਾ ਦਰਸ਼ਨ ਤਾਂ ਕਰੋ ਜੀ। ਜਾਨੀ ਪੜਦੇ ਸ਼ਬਦ ਸੀ ਦੀਵਾਨ ਸਜਾਇਆ। ਢੋਲ ਢਮੱਕਾ ਕੋਈ ਨਾ ਬੈਂਡ ਵਜਾਇਆ। ਢੋਲ ਢਮੱਕਾ ਕੋਈ ਨਾ ਬੈਂਡ ਵਜਾਇਆ। ਨਾ ਕੋਈ ਆਤਿਸ਼ਬਾਜ਼ੀਆਂ ਨਾ ਭੰਗੜਾ ਪਾਇਆ। ਜੀ ਨਾ ਕੋਈ ਆਤਿਸ਼ਬਾਜ਼ੀਆਂ ਨਾ ਭੰਗੜਾ ਪਾਇਆ। ਨਾ ਹੋ ਆਤਿਸ਼ਬਾਜ਼ੀਆਂ ਨਾ ਭੰਗੜਾ ਪਾਇਆ। ਕੋਈ ਆਤਿਸ਼ਬਾਜ਼ੀਆਂ ਨਾ ਭੰਗੜਾ ਪਾਇਆ। ਨਾ ਕੋਈ ਭੰਡ ਨਕਲੀਆ ਨਾ ਹਾਸਾ ਪਾਇਆ।
ਭੰਡ ਤੇ ਨਕਲੀਏ ਨਾ ਹਾਸਾ ਪਾਇਆ ਨਾ ਕੋਈ ਗਾਵਣ ਵਾਲੜੀ ਨਾ ਰਾਗ ਸੁਣਾਇਆ ਨਾ ਕੋਈ ਗਾਵਣ ਵਾਲੜੀ ਨਾ ਰਾਗ ਸੁਣਾਇਆ। ਦੁਹਾਈ ਰੱਬ ਦੀ, ਅਸੀਂ ਕਹਾਂ ਸੱਚੇ ਪਾਤਸ਼ਾਹ ਤੂੰ ਤੇ ਐਵੇਂ ਹੀ ਕਰਦਾ ਰਿਹਾ। ਮੁੰਡੇ ਦਾ ਵਿਆਹ ਕਰਨਾ ਕੋਈ ਰੋਜ਼ ਕਰਨਾ, 10 ਲੱਖ ਲੱਗ ਜੇ 20 ਲੱਖ ਲੱਗ ਜੇ, ਬੀਬਾ ਲਿਆਉਣੀ ਆ ਗਾਉਣ ਵਾਲੀ, ਗਾਇਕ ਲਿਆਉਣਾ ਵਧੀਆ। ਉਸੇ ਪਿੰਡ ਵਿੱਚ ਕਿਤੇ ਸਾਹਿਬਜ਼ਾਦਾ ਦਾ ਪੁਰਬ ਮਨਾਉਣਾ ਹੋਵੇ ਨਾ, ਤੇ ਗਰਾਈ ਕਰਨ ਵਾਸਤੇ ਚਲੇ ਜਾਵੇ ਕੋਈ ਵੀਰ, ਕੋਈ ਜਥੇਬੰਦੀ, ਕੋਈ ਪਿੰਡ ਦੇ ਪਤਵੰਤੇ। ਭਾਈਆ ਸਾਹਿਬਜ਼ਾਦਿਆਂ ਦਾ ਸ਼ਹੀਦੀ ਪੁਰਬ ਆ ਰਿਹਾ ਹੈ, ਰਲ ਮਿਲ ਕੇ ਸੰਗਤਾਂ ਦਾ ਤਿਲਫੁਲ ਪਾਉਣਾ ਤੁਸੀਂ ਵੀ ਕਰੋ। ਤੇ ਭਾਈਆ ਵੇਖਦਾ ਕਿ 100 ਦਾ ਨੋਟ ਕਿਤੇ ਹੈ ਤੇ ਦੇ ਦੇਵਾਂ, ਕਿਤੇ 500 ਦਾ ਨਾ ਚਲਿਆ ਜਾਵੇ। 100 ਵੀ ਜ਼ਿਆਦਾ ਹੈ, ਬਹੁਤੇ 10 ਵੀ ਤੇ ਆਪਾਂ ਅਟਕ ਜਾਂਦੇ ਹਾਂ। ਪਰ ਜਦੋਂ ਪੁੱਤ ਦਾ ਵਿਆਹ ਕਰਨਾ ਹੈ, ਉੱਥੇ ਭਾਵੇਂ ਜਿੰਨਾ ਮਰਜ਼ੀ ਟਾਈਮ ਲੱਗ ਜੇ। ਵਿਆਹ ਤੇ ਮੈਂ ਵੀ ਬੜੇ ਅਟੈਂਡ ਕੀਤੇ ਨੇ, ਇੱਥੇ ਵੀ ਕੀਤੇ ਨੇ। ਜਦੋਂ ਗੁਰੂ ਘਰ ਆਉਂਦੇ ਨੇ ਤੇ ਬਾਬਾ ਦਿਲਬਾਗ ਸਿੰਘ ਜੀ ਬੈਠੇ ਨੇ, ਪੁੱਛ ਲਓ, ਕਹਿੰਦੇ ਬਾਬਾ ਛੇਤੀ ਕਰਦੀ ਛੇਤੀ, ਜਿਹੜਾ ਸਪੀਡ ਨਾਲ ਲਾਵਾਂ ਪੜ੍ਹ ਦਿਓ, ਜੇ ਨਹੀਂ ਹੁੰਦਾ ਤੇ ਮੈਨੂੰ ਦੱਸ ਦਿਓ। ਜੇ ਮੇਰੇ ਵਰਗਾ ਕਿਤੇ ਜੱਥਾ ਆਇਆ ਹੋਵੇ ਨਾ, ਤੇ ਗੱਲ ਤੇ ਇਹੋ ਹੁੰਦੇ 4 ਛੱਲੜ ਇਕੱਠੇ ਹੋ ਜਾਣਗੇ। ਇਹੋ ਹੀ ਆ ਨਾ, ਹੈ ਇਹੋ ਹੀ ਆ। ਮੈਂ ਝੂਠ ਨਹੀਂ ਕਦੀ ਬੋਲਿਆ, ਜੋ ਹੈ ਮੈਂ ਕਹਿ ਦਿੰਦਾ। ਨਾ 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 ਢਾਡੀ ਨਹੀਂ ਲਾਉਣੀ, ਟਾਈਮ ਬੜਾ ਲੈ ਜਾਣਾ ਨਾ, ਟਾਈਮ ਬੜਾ ਲੈ ਜਾਣਾ। ਅਸੀਂ ਤੇ ਰਾਗੀ ਵੀ ਨਹੀਂ ਲਾਉਣੇ ਜੇ ਵਿਆਹ ਰਾਗੀਆਂ ਤੋਂ ਬਿਨਾਂ ਹੋ ਜਾਂਦਾ ਤੇ। ਅਸੀਂ ਤੇ ਗੁਰੂ ਘਰ ਵੀ ਨਹੀਂ ਸੀ ਆਉਣਾ ਜੇ ਗੁਰੂ ਤੋਂ ਬਿਨਾਂ ਵਿਆਹ ਹੋ ਜਾਂਦਾ। ਹੁਣ ਕਰੀਏ ਕੀ, ਆਉਣਾ ਪੈਣਾ ਹੈ। ਆਓ ਉੱਥੇ ਬੈਠ ਕੇ ਘੰਟਾ ਗੱਪਾਂ ਮਾਰ ਲਵਾਂਗੇ। ਪਰ ਦੁਹਾਈ ਰੱਬ ਦੀ, ਮੈਂ ਕਈ ਵਾਰ ਵੇਖਿਆ ਗ੍ਰੰਥੀ ਸਿੰਘ ਨੇ ਬਾਬਾ ਅਰਦਾਸ ਵੀ ਛੋਟੀ ਕਰਦੀ। ਛੇਤੀ ਕਰ ਦਿਓ, ਛੇਤੀ 10 ਮਿੰਟ ਦੇ ਵਿੱਚ ਮੁਕਾ ਦਿਓ। ਜੰਝ ਆਈ 12-1 ਵਜੇ, 12 ਵਜੇ ਤੋਂ ਬਾਅਦ। ਸਾਨੂੰ ਹਦਾਇਤ ਹੈ 12 ਵਜੇ ਤੋਂ ਪਹਿਲਾਂ ਆਨੰਦ ਕਾਰਜ ਹੋ ਜਾਣਾ ਚਾਹੀਦਾ। ਕਿਸੇ ਨੇ ਆਖਿਆ ਇਹ ਕਿਉਂ? ਇਹ ਵਹਿਮ ਨਹੀਂ, ਇਹ ਵਹਿਮ ਨਾ ਸਮਝੋ ਕਿ 12 ਵਜੇ ਤੋਂ ਪਹਿਲਾਂ। ਮੈਂ ਇੱਕ ਨੂੰ ਪੁੱਛਿਆ, ਮੈਂ ਕਿਹਾ ਕਿਉਂ? ਕਹਿੰਦਾ 12 ਵਜੇ ਤੋਂ ਬਾਅਦ ਆਕਸ਼ ਪੈਰਾ ਸ਼ੁਰੂ ਹੋ ਜਾਂਦਾ। ਮੈਂ ਕਿਹਾ ਭੋਲਿਆ ਨਹੀਂ, ਲਾਵਾਂ ਦਾ ਪਾਠ ਹੈ ਸੂਹੀ ਰਾਗ ਵਿੱਚ। ਸੂਹੀ ਰਾਗ 12 ਵਜੇ ਤੋਂ ਪਹਿਲਾਂ ਪੜਿਆ ਜਾਣਾ ਚਾਹੀਦਾ ਹੈ। ਟ੍ਰੇਨ ਨਹੀਂ ਰੁਕਦੀ ਕਿਸੇ ਵਾਸਤੇ, ਉਹਦੇ ਵਾਸਤੇ ਆਪ ਰੁਕਣਾ ਪੈਂਦਾ ਹੈ। ਗੁਰੂ ਨੂੰ ਨਾ ਰੋਕੋ, ਅਸੀਂ ਰੁਕੀਏ ਜਾ ਕੇ ਘੰਟਾ ਪਹਿਲਾਂ ਹਾਜ਼ਰ ਹੋ ਜਾਈਏ, ਸਾਨੂੰ ਕੀ ਫਰਕ ਪੈਂਦਾ ਹੈ? ਅਸੀਂ ਕਹਿੰਦੇ ਸੱਚੇ ਪਾਤਸ਼ਾਹ ਤੂੰ ਰੁਕ ਸਾਡੇ ਵਾਸਤੇ, ਅਸੀਂ ਤੇਰੇ ਵਾਸਤੇ ਨਹੀਂ ਰੁਕ ਸਕਦੇ। ਸਾਡੇ ਕੋਲ ਆਪਣੇ ਕਾਰਜ ਵਾਸਤੇ ਵੀ ਟਾਈਮ ਹੈ ਨਹੀਂ। ਫਿਰ ਗੁਰੂ ਨੂੰ ਅਸਾਂ ਖਿਲਾਉਣਾ ਹੀ ਜਾਣਿਆ ਨਾ, ਲੋਕਾਂ ਰਾਮ ਖਿਲਾਉਣਾ ਜਾਣਾ, ਖਿਲਾਉਣਾ ਹੀ ਹੈ। ਡਾਂਗ ਤਾਂ ਹੀ ਸਾਨੂੰ ਫਿਰ ਰਹੀ ਹੈ। ਕਿੰਨੇ ਕੁ ਵਿਆਹ ਸਿਰੇ ਚੜ ਰਹੇ ਨੇ। ਆਪਾਂ ਸਾਰੇ ਧੀਆਂ ਪੁੱਤਾਂ ਵਾਲੇ ਬੈਠੇ ਆ ਨਾ, ਕੀ ਘਰਾਂ 'ਚ ਕਲੇਸ਼ ਪਿਆ ਹੋਇਆ ਹੈ, ਕਿੰਨੀ ਕੁ ਇੱਜ਼ਤ ਇੱਕ ਦੂਜੇ ਦੀ ਹੋ ਰਹੀ ਹੈ। ਧਿਆਨ ਦਈਏ, ਸਰਵਣ ਕਰੀਏ। ਢਾਡੀ ਸਿੰਘ ਕਿਉਂਕਿ ਮਜਬੂਰ ਮੈਂ ਥੋੜਾ ਜਿਹਾ ਸਿੱਟੇ ਦੇ ਉੱਤੇ ਲੈ ਜਾਣਾ ਹੈ, ਇਹੋ ਮੈਨੂੰ ਕੀਤਾ ਜਾ ਰਿਹਾ। ਸਰਵਣ ਕਰੀਏ ਜੀ। ਨਾ ਕੋਈ ਗਾਵਣ ਵਾਲੜੀ ਨਾ ਰਾਗ ਅਲਾਇਆ, ਗੱਲਾਂ ਕਰਨ ਸ਼ਰੀਕ ਤੇ ਕੀ ਸਾਗ ਬਣਾਇਆ।
ਕਰਨ ਸ਼ਰੀਕ ਪੈ ਕੀ ਸਾਂਗ ਬਣਾਇਆ ਚੰਗਾ ਲਾੜਾ ਲੱਭਿਆ ਨਹੀਂ ਸਾਨੂੰ ਪਾਇਆ ਜੀ ਚੰਗਾ ਲਾੜਾ ਲੱਭਿਆ ਨਾ ਸਾਨੂੰ ਪਾਇਆ ਨਾ ਸਾਨੂੰ ਪਾਇਆ ਓ ਚੰਗਾ ਲਾੜਾ ਲੱਭਿਆ ਨਾ ਸਾਨੂੰ ਪਾਇਆ ਓ ਦਿਲਬਰ ਸਾਡਾ ਸੋਢੀਆਂ ਮੈਂ ਨੱਕ ਵੜਾਇਆ ਮੈਂ ਨੱਕ ਵੜਾਇਆ ਇਨਸਾਨ ਦੀ ਇੱਕ ਫਿਤਰਤ ਹੈ ਕੋਈ ਦੁਨਿਆਵੀ ਚੀਜ਼ ਲੈ ਆਓ ਤੁਸੀਂ ਗੱਡੀ ਖਰੀਦ ਕੇ ਲੈ ਆਓ ਸੱਜਣ ਮਿੱਤਰ ਆ ਗਿਆ ਰਿਸ਼ਤੇਦਾਰ ਸਾਕ ਸੰਬੰਧੀ ਆ ਗਿਆ ਉਹਨੂੰ ਪੁੱਛਾਂਗੇ ਚੰਗੀ ਹੈ ਜੇ ਉਹਨੇ ਕਹਿ ਦਿੱਤਾ ਠੀਕ ਹੈ ਤੇ ਫਿਰ ਆਪਣੇ ਮਨ ਨੂੰ ਤਸੱਲੀ ਹੋ ਗਈ ਕਿ ਫਲਾਣੇ ਨੇ ਕਹਿ ਦਿੱਤਾ ਠੀਕ ਹੈ ਵਧੀਆ ਹੈ ਹੁਣ ਇਹ ਚੰਗੀ ਹੈ ਮੈਨੂੰ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਇਸ ਗੱਲ ਦੀ ਕੋਈ ਅਹਿਮੀਅਤ ਪਿੱਛੇ ਨਹੀਂ ਰਹਿ ਜਾਂਦੀ ਕਿਸੇ ਨੇ ਘਰ ਬਣਾ ਲਿਆ ਸੱਜਣ ਮਿੱਤਰ ਆ ਗਏ ਉਹਨੂੰ ਕੁਐਸਚਨ ਕਰਦਾ ਕਹਿੰਦਾ ਸੋਹਣਾ ਬਣਾਇਆ ਜੇ ਉਹ ਕਹਦੇ ਹਾਂ ਬਹੁਤ ਸੋਹਣਾ ਬਣਾਇਆ ਮਨ ਨੂੰ ਤਸੱਲੀ ਹੋ ਗਈ ਸੋਹਣਾ ਬਣਿਆ ਧੀ ਪੁੱਤ ਵਾਸਤੇ ਕੋਈ ਰਿਸ਼ਤਾ ਭਾਲ ਲਿਆ ਕਿਸੇ ਨੇ ਨੂੰਹ ਲੱਭ ਲਈ ਕਿਸੇ ਨੇ ਪੁੱਤ ਲੱਭ ਲਿਆ ਧੀ ਵਾਸਤੇ ਸਾਕ ਸੰਬੰਧੀਆਂ ਨੂੰ ਉਹਦੀ ਫੋਟੋ ਸੈਂਡ ਕਰੇਗਾ ਮੈਂ ਜਵਾਈ ਲੱਭਾ ਆਪਣੀ ਧੀ ਦੇ ਵਾਸਤੇ ਵੇਖ ਸੋਹਣਾ ਹੈ ਲੱਭਾ ਆਪ ਹੈ ਮਨ ਦੀ ਤਸੱਲੀ ਕਰ ਲਈ ਹੈ ਪਰ ਅਗਲੇ ਦੇ ਉੱਤੇ ਕੁਐਸਚਨ ਕੀਤਾ ਕਹਿੰਦਾ ਸੋਹਣਾ ਹੈ ਹਾਂ ਕਈ ਨੁਕਤਾਚੀਨੀ ਵੀ ਕਰ ਦਿੰਦੇ ਤੇ ਕਈ ਕਹਿੰਦੇ ਵੀ ਬਹੁਤ ਸੋਹਣਾ ਬਈ ਜਦੋਂ ਪੰਚਮ ਪਾਤਸ਼ਾਹ ਦੀ ਜੰਜ ਇੱਥੇ ਆਈ ਗੱਲ ਫਿਰ ਹੀ ਇੱਥੇ ਆਣ ਕੇ ਢੁਕਦੀ ਹੈ ਕਿ ਜੰਜ ਮਾੜੀ ਨਹੀਂ ਸੀ ਬ੍ਰਹਮ ਗਿਆਨੀ ਮਹਾਪੁਰਸ਼ ਬਾਬਾ ਬੁੱਢਾ ਸਾਹਿਬ ਜੀ ਵਰਗੇ ਜੇ ਜੰਜ ਚ ਹੁਣ ਗਰੇਵਾਲ ਸਾਹਿਬ ਸਾਰਿਆਂ ਦੇ ਨਾਂ ਗਿਣਾ ਗਏ ਨੇ ਮੈਂ ਉਧਰ ਤੁਹਾਡਾ ਟਾਈਮ ਵੇਸਟ ਨਹੀਂ ਕਰਨਾ ਚਾਹੁੰਦਾ ਭਾਈ ਗੁਰਸਪਾਸ ਭਾਈ ਸਾਹਿਬ ਭਾਈ ਗੁਰਦਾਸ ਜੀ ਵਰਗੇ ਬਾਬਾ ਪ੍ਰਿਥੀ ਚੰਦ ਜੀ ਆਪ ਵੱਡੇ ਭਰਾਤਾ ਸ਼ਾਮਲ ਹੋਏ ਨੇ ਕੌਣ ਨਹੀਂ ਸੀ ਹਜ਼ੂਰ ਦੀ ਜੰਜ ਦੇ ਵਿੱਚ ਗਿਆ ਹੋਇਆ ਸ਼ਾਮਲ ਹੋਇਆ ਹੁਣ ਬਾਦਸ਼ਾਹ ਦਰਵੇਸ਼ ਸੀ ਆਪ ਗੁਰੂ ਅਰਜਨ ਪਾਤਸ਼ਾਹ ਆਪ ਰੱਬ ਆਇਆ ਹੋਇਆ ਵਿਆਹੁਣ ਤੇ ਕੋਈ ਨਿੰਦ ਕਿੱਦਾਂ ਸਕਦਾ ਸੀ ਕੋਈ ਨਹੀਂ ਸੀ ਨਿੰਦ ਸਕਦਾ ਪਰ ਇੱਕ ਧੜਾ ਐਸਾ ਸੀ ਇੱਕ ਧੜਾ ਐਸਾ ਸੀ ਜਿਹੜਾ ਸਖੀ ਸਰਵਰੀਆਂ ਦੇ ਸੀ ਜਿਹੜੇ ਬਾਬੇ ਮੱਝ ਨਾਲ ਈਰਖਾ ਕਰਦੇ ਸਨ ਜੰਜ ਮਾੜੀ ਨਹੀਂ ਸੀ ਫਿਰ ਗੱਲ ਇੱਥੇ ਆਂਦੀ ਕੋਈ ਲੰਗਾ ਲੈ ਗਿਆ ਜੀ ਕੋਈ ਲੂਲਾ ਲੈ ਗਿਆ ਜੀ ਕੋਈ ਕਿਸ ਤਰ੍ਹਾਂ ਦਾ ਲੈ ਗਿਆ ਮੈਂ ਨਕਾਰ ਨਹੀਂ ਕਰਦਾ ਮੇਰੇ ਸਤਿਗੁਰੂ ਗਰੀਬ ਨਵਾਜ ਹਨ ਉਹ ਗਰੀਬਾਂ ਦੇ ਰੱਖਿਅਕ ਵੀ ਹਨ ਗਰੀਬਾਂ ਦੇ ਪਾਲਣਹਾਰੇ ਵੀ ਹਨ ਗਰੀਬਾਂ ਨੂੰ ਸਤਿਕਾਰ ਵੀ ਇੱਥੇ ਹੀ ਮਿਲਦਾ ਹੈ ਪਾਤਸ਼ਾਹ ਨੇ ਐਸੇ ਇਨਸਾਨ ਨੂੰ ਕਿਸੇ ਨੂੰ ਛੱਡਿਆ ਨਹੀਂ ਹੋਵੇਗਾ ਜਿਹਦੇ ਨਾਲ ਨੇੜਤਾ ਹੋਵੇ ਤੇ ਜੰਜ ਵਿੱਚ ਜਾਣ ਤੋਂ ਇਨਕਾਰ ਕਰ ਦਿੱਤਾ ਹੋਵੇ ਕਿ ਤੇਰੇ ਕੱਪੜੇ ਚੰਗੇ ਨਹੀਂ ਤੂੰ ਜਾ ਨਹੀਂ ਸਕਦਾ ਕਿਉਂਕਿ ਆਪਾਂ ਵੇਖਦੇ ਆ ਬਾਹਰੀ ਭੇਸ ਇਨਸਾਨ ਦੇ ਅੰਦਰ ਕੀ ਹੈ ਇਹਦੇ ਕੋਲ ਕੋਠੀਆਂ ਕਿੰਨੀਆਂ ਇਹਦੇ ਟਰੱਕ ਕਿੰਨੇ ਨੇ ਇਹਦੀਆਂ ਬੱਸਾਂ ਕਿੰਨੀਆਂ ਜੇ ਇਹ ਸਾਰਾ ਕੁਝ ਵੇਖਣਾ ਹੁੰਦਾ ਨਾ ਤੇ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਵਿਆਹ ਕੀਤਾ ਬੀਬੀ ਭਾਨੀ ਜੀ ਦਾ ਤੇ ਇਹੋ ਹੀ ਆਖਿਆ ਸੀ ਨਾ ਲਾਗੀ ਨੇ ਉੱਠ ਕੇ ਸੱਚੇ ਪਾਤਸ਼ਾਹ ਨੀਂਗਰ ਕਿਹੋ ਜਿਹਾ ਹੋਣਾ ਚਾਹੀਦਾ ਕਹਿਣ ਤੋਂ ਭਾਵ ਲੜਕਾ ਕਿਹੋ ਜਿਹਾ ਹੋਣਾ ਚਾਹੀਦਾ ਪਾਤਸ਼ਾਹ ਨੇ ਆਖਿਆ ਤੁਸੀਂ ਸਿਆਣੇ ਹੋ ਕਿਉਂਕਿ ਉਹਨਾਂ ਸਮੇਂ 'ਚ ਲਾਗੀ ਰਿਸ਼ਤੇ ਕਰਾਉਂਦੇ ਸੀ ਉਹ ਜੋ ਵੇਖ ਆਉਂਦਾ ਸੀ ਉਹਦੇ ਤੇ ਵਿਸ਼ਵਾਸ ਇਹਨਾਂ ਹੁੰਦਾ ਸੀ ਲੜਕੀ ਲੜਕੇ ਦਾ ਮਾਂ-ਬਾਪ ਵੀ ਧੀ ਪੁੱਤ ਨੂੰ ਨਹੀਂ ਸੀ ਵੇਖਦਾ ਇਹਨਾਂ ਭਰੋਸਾ ਕਰਦੇ ਸੀ ਕਹਿੰਦੇ ਤੁਸੀਂ ਸਿਆਣੇ ਹੋ ਤੇ ਬਾਬਾ ਜੇਠਾ ਜੀ ਉਸ ਵੇਲੇ ਕੋਈ ਕਹਿੰਦਾ ਪੱਖੇ ਦੀ ਸੇਵਾ ਕਰ ਰਿਹਾ ਇਹ ਮੰਨਣ ਚਾਹੁੰਦੀ ਹੈ ਕਿ ਪੱਖੇ ਦੀ ਸੇਵਾ ਸੰਗਤਾਂ ਨੂੰ ਕਰਦੇ ਸਨ ਸੇਵਾ ਤੋਂ ਬਾਅਦ ਤੇ ਹੁਣ ਸਰੂਪ ਬੜਾ ਸੋਹਣਾ ਸੀ ਸਡੋਲ ਸਾਰਾ ਭਰ ਜਵਾਨੀ ਕਹਿੰਦੇ ਮਹਾਰਾਜ ਉਹ ਜਿਹਾ ਹੋਵੇ ਲਾਗੀ ਨੇ ਆਖਿਆ ਪਾਤਸ਼ਾਹ ਨੇ ਆਖਿਆ ਬਹਿ ਜਾ ਲਾਗੀ ਨੇ ਸੋਚਿਆ ਕਹਿੰਦਾ ਮੈਂ ਤੋਹੀਨ ਕਰ ਦਿੱਤੀ ਹੈ ਇਹ ਗੁਰੂ ਨਾਨਕ ਦੀ ਗੱਦੀ ਦੇ ਵਾਰਸ
ਆ ਯਤੀਮ ਘੁੰਗਣੀਆਂ ਵੇਚਣ ਵਾਲਾ, ਮੈਂ ਇਹਦੇ ਵੱਲ ਇਸ਼ਾਰਾ ਕੀਤਾ, ਪਾਤਸ਼ਾਹ ਗੁੱਸਾ ਕਰ ਗਏ। ਮਹਾਰਾਜ ਗਲਤੀ ਹੋ ਗਈ। ਪਾਤਸ਼ਾਹ ਨੇ ਆਖਿਆ ਨਹੀਂ, ਤੁਹਾਡੇ ਕੋਲ ਕਾਹਦੀ ਗਲਤੀ ਹੋਈ? ਕਾਹਦੀ ਗਲਤੀ? ਜਿਹੜੀ ਤੁਹਾਨੂੰ ਡਿਊਟੀ ਦਿੱਤੀ ਤੁਸੀਂ ਨਿਭਾ ਦਿੱਤੀ ਹੈ। ਤੁਸੀਂ ਜਿਹਦੇ ਵੱਲ ਇਸ਼ਾਰਾ ਕਰਤਾ ਹੈ ਵਾਰੇ ਹੋਈ ਔਰ ਸਾਨੂੰ ਪਸੰਦ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਨਹੀਂ ਵੇਖੇ ਦੀਆਂ ਕੋਠੀਆਂ ਕਿੰਨੀਆਂ, ਦੀ ਜਾਇਦਾਦ ਕਿੰਨੀ। ਅਸੀਂ ਮਰਦੇ ਇੱਥੋਂ ਆ, ਅਸੀਂ ਬਾਹਰੀ ਪਹਿਰਾਵਾ ਵੇਖਦੇ ਆ, ਬਾਹਰੀ ਰਾਗ ਰੰਗ ਵੇਖਦੇ ਆ, ਅੰਦਰੂਨੀ ਕੀ ਹੈ? ਬੰਦਾ ਕਿੰਨਾ ਗੁਰੂ ਨਾਲ ਜੁੜਿਆ ਹੋਇਆ, ਕਿੰਨਾ ਭੈ ਵਾਲਾ ਰੱਬ ਦੇ, ਕਿੰਨਾ ਨਿਮਰਤਾ ਵਾਲਾ, ਕਿੰਨੇ ਸਤਿਕਾਰ ਵਾਲਾ ਹੈ। ਇਹ ਦੌਲਤ ਤੇ ਕਮਾਈ ਜਾ ਸਕਦੀ ਹੈ। ਕਰੋੜਾਂ ਦੀ ਦੌਲਤ ਹੋਵੇ, ਜਵਾਈ ਲੱਭ ਲਓ, ਨਸ਼ਾਈ ਨਿਕਲ ਗਿਆ, ਸਾਰਾ ਕੁਝ ਬਰਬਾਦ ਕਰਕੇ ਰੱਖ ਦੇਵੇ। ਕਿੱਧਰ ਨੂੰ ਜਾਵਾਂਗੇ? ਜਿਹੜੇ ਇਨਸਾਨ ਦੇ ਬੱਚੇ ਨੇਕ ਨੇ, ਮੈਂ ਤੇ ਅਰਦਾਸ ਕਰਨਾ ਸੱਚੇ ਪਾਤਸ਼ਾਹ ਨਾ ਘਰ ਮਾੜਾ ਜੰਮੇ ਤੇ ਨਾ ਬਾਹਰੋਂ ਆਵੇ। ਜਿਹਦੀ ਔਲਾਦ ਨੇਕ ਹੈ, ਜਿਹਦੀ ਨੂੰਹ ਨੇਕ ਹੈ, ਜਿਹਦਾ ਜਵਾਈ ਨੇਕ ਹੈ, ਜਿਹਦਾ ਧੀ ਪੁੱਤ ਨੇਕ ਹੈ, ਸੱਚੇ ਪਾਤਸ਼ਾਹ ਦਾ ਹੱਥ ਜੋੜ ਕੇ ਸਵੇਰੇ ਸ਼ਾਮ ਸ਼ੁਕਰਾਨਾ ਕਰੀਏ ਸੱਚੇ ਪਾਤਸ਼ਾਹ ਇਹੋ ਹੀ ਸਾਡੀ ਜਾਇਦਾਦ ਤੂੰ ਦਿੱਤੀ ਹੈ, ਬੜੀ ਨੇਕ ਹੈ, ਇਹ ਤੇਰਾ ਸ਼ੁਕਰ ਹੈ। ਜਿਹਦਾ ਭਰੋਸਾ ਨਹੀਂ, ਸਾਰੀ ਰਾਤ ਕਿੱਥੇ ਫਿਰ ਰਿਹਾ, ਕਿੱਧਰੋਂ ਆਇਆ, ਕਿੱਧਰ ਨੂੰ ਗਿਆ, ਇਹੋ ਜਿਹੀ ਔਲਾਦ ਦੀ ਲੋੜ ਨਹੀਂ। ਸੰਗਤ ਜੀ ਖਿਮਾ ਕਰਨਾ, ਧਿਆਨ ਦਈਏ। ਫਿਰ ਮੈਂ ਉੱਥੇ ਵਿਸ਼ੇ ਵੱਲ ਆਵਾਂ, ਮੈਂ ਬਾਹਰ ਨਿਕਲ ਜਾਣਾ, ਮੈਂ ਤੁਹਾਡੇ ਕੋਲ ਮਾਫੀ ਚਾਹੁੰਦਾ। ਅਸਲ ਤੁਹਾਡੇ ਵਰਗੇ ਵਿਦਵਾਨਾਂ ਦੇ ਸਾਹਮਣੇ ਜਦੋਂ ਕੀਰਤਨ ਕਰਨਾ ਹੁੰਦਾ ਨਾ, ਮੈਂ ਕੱਲ ਵੀ ਬੇਨਤੀ ਕੀਤੀ, ਇੱਥੇ ਵੱਖਰਾ ਨਸ਼ਾ ਜਿਹਾ ਹੋ ਜਾਂਦਾ, ਕੋਈ ਵੱਖਰਾ ਹੀ ਆਨੰਦ ਜਿਹਾ ਆ ਜਾਂਦਾ। ਇਸ ਕਰਕੇ ਮੈਂ ਤੁਹਾਡੇ ਕੋਲ ਖਿਮਾ ਮੰਗਦਾ। ਭਾਜੀ ਹੁਣ ਥੋੜੀ ਜਿਹੀ ਮੇਰੀ ਵਾਕ ਖੁੱਲੀ ਛੱਡੀ ਹੈ, ਫੇਰ ਹੀ ਮੈਂ ਬਹੁਤਾ ਸਮਾਂ ਹੁਣ ਤੁਹਾਡਾ ਨਹੀਂ ਲੈਣਾ। ਮੈਂ ਦਾ ਰਿਜ਼ਲਟ ਕੱਢਣ ਲੱਗਾ, ਇੱਕ ਚੀਜ਼ ਲਿਆ ਕੇ ਮੈਂ ਸਾਰੀ ਇਸ ਰੂਪ ਰੇਖਾ ਦਾ ਰਿਜ਼ਲਟ ਤੁਹਾਡੇ ਸਾਹਮਣੇ ਰੱਖ ਦੇਣਾ। ਧਿਆਨ ਕਰਨਾ, ਇਹ ਸਖੀ ਸਰਵਰੀਆ ਹੁਣ ਮੇਲ ਜੋਲ ਤੇ ਹੁੰਦਾ ਹੀ ਹੈ ਨਾ ਇਨਸਾਨ ਦਾ, ਹਰ ਤਰ੍ਹਾਂ ਦੇ ਇਨਸਾਨ ਨਾਲ ਹੁੰਦਾ। ਉਹਨਾਂ ਨੂੰ ਕਿੱਥੇ ਪਾਉਂਦੇ ਸਨ ਗੁਰੂ ਅਰਜਨ ਦੇਵ, ਲੈ ਨਾ ਆਹ ਨਹੀਂ ਕੀਤਾ, ਨਾ ਜੇ ਨਹੀਂ ਕੀਤਾ, ਜੰਝ ਕਿੱਦਾਂ ਦੀ ਜੇ ਕੀਤੀ, ਇਹ ਸੋਢੀਆਂ ਤੇ ਸਾਡਾ ਨੱਕ ਵਢਾ ਕੇ ਰੱਖ ਦਿੱਤਾ। ਹੁਣ ਕੀ ਕੀਤਾ ਜਾਵੇ? ਕੋਈ ਐਸੀ ਵਿਉਂਤ ਬਣਾਈ ਜਾਵੇ। ਤੇ ਉਹਨਾਂ ਨੇ ਜਿਹੜੀ ਵਿਉਂਤ ਬਣਾਈ, ਮੈਨੂੰ ਦੁਹਰਾਉਣ ਦੀ ਲੋੜ ਨਹੀਂ, ਤੁਹਾਡੇ ਸਾਹਮਣੇ। ਕਹਿੰਦੇ ਉਹ ਹੈ ਦਰਖਤ ਫਲਾਦ, ਵੱਢ ਛੜੋ ਉਹਨੂੰ 1.5 ਫੁੱਟ ਉੱਚਾ ਰੱਖ ਕੇ, ਘਾੜ ਦਿਓ ਕਿੱਲਾ, ਤੇ ਆਖ ਦਿਓ ਜਾ ਕੇ ਕਿ ਸਾਡੇ 'ਚ ਰਿਵਾਜ, ਅਸੀਂ ਕੁੜੀ ਉਦੋਂ ਤੋਰਦੇ ਹਾਂ ਜਦੋਂ ਨੀਂਗਰ ਵਿਆਹੁਣ ਆਇਆ, ਇਹਨੂੰ ਨੇਜੇ ਦੇ ਨਾਲ ਕਿੱਲਾ ਪੁੱਟ ਕੇ ਵਿਖਾ ਦੇ। ਨਿਹੰਗ ਸਿੰਘ ਜਿਹੜੀ ਖੇਡ ਖੇਡਦੇ ਉਦੋਂ ਤੋਂ ਰਵਾਇਤ ਪਈ ਸੀ। ਜਿਹੜਾ ਅੱਜ ਕਿੱਲਾ ਫੁੰਡਿਆ ਜਾਂਦਾ ਨਾ, ਇਹ ਉਦੋਂ ਤੋਂ ਰਿਵਾਜ ਪਿਆ ਸੀ। ਇਹਦਾ ਮਤਲਬ ਮੋਰਚਾ ਫਤਿਹ ਕਰਨਾ ਵੀ ਹੁੰਦਾ। ਇਹ ਕਿੱਲਾ ਪੁੱਟ ਦੇਵੇ। ਪਾਤਸ਼ਾਹ ਦੇ ਕੋਲ ਆ ਕੇ ਕਹਿਣ ਲੱਗੇ, 7 ਵਚਨ ਸਭ ਕੋ ਬੜਾ ਵਧੀਆ, ਆਨੰਦ ਪ੍ਰਸੰਨ, ਸਾਰੀਆਂ ਖੁਸ਼ੀਆਂ, ਸਾਰੇ ਐਸੇ ਬੜੇ ਖੁਸ਼ ਹੈ, ਪਰ ਕਰੀਏ ਕੀ? ਬਜ਼ੁਰਗਾਂ ਤੋਂ ਇੱਕ ਪ੍ਰਾਤਨ ਰਵਾਇਤ ਚਲੀ ਆ ਰਹੀ ਹੈ, ਉਹ ਕਿੱਲਾ ਹੈ, ਤੁਹਾਨੂੰ ਪੁੱਟਣਾ ਪਵੇਗਾ। ਜੇ ਪੁੱਟ ਦਿਓ ਤੇ ਧੀ ਤੋੜ ਦਿਆਂਗੇ, ਤੁਸੀਂ ਆਪਣੇ ਘਰ ਰਾਜੀ, ਅਸੀਂ ਆਪਣੇ ਘਰ ਰਾਜੀ। ਪਾਤਸ਼ਾਹ ਨੇ ਆਖਿਆ ਸ਼ਰਤਾਂ ਤੇ ਉਦੋਂ ਰੱਖੀ ਦੀਆਂ ਜੇ ਧੀ ਪੁੱਤ ਦਾ ਰਿਸ਼ਤਾ ਕੀਤਾ ਜਾਵੇ। ਉਦੋਂ ਤੇ ਭੈਣਾਂ ਵੀ ਸੁਆਣੀਆਂ ਬੜੇ ਪਿਆਰ ਨਾਲ ਕਹਿੰਦੀਆਂ, ਸਾਨੂੰ ਭੈਣ ਕੁਝ ਨਹੀਂ ਚਾਹੀਦਾ, ਧੀ ਚਾਹੀਦੀ 3 ਕੱਪੜਿਆਂ ਵਿੱਚ। ਧੀ ਨੂੰ ਆਈ ਨੂੰ ਅਜੇ 3 ਦਿਨ ਨਹੀਂ ਹੁੰਦੇ ਤੇ ਕਹਿੰਦੇ ਲਿਆਂਦਾ ਕੀ ਉਹ ਸੁਆਹ? ਮੈਨੂੰ ਆਪ ਇਸ ਤਰ੍ਹਾਂ ਤਾਂ ਕੋਈ ਲਿਆਂਦਾ ਨਹੀਂ। ਆ ਸਾਡੇ ਕੋਲ ਇੱਕ ਜਵਾਈ ਸੀ, ਉਹਨੂੰ ਮੁੰਦਰੀ ਤੱਕ ਨਹੀਂ ਪਾਈ, ਕਿਤੇ ਛੱਲਾ ਨਹੀਂ ਛੜਿਆ, ਤੁਹਾਡੇ ਕੋਲ ਤਾਂਬੇ ਦਾ ਕਿਤੇ ਪਾ ਦਿੰਦੇ, ਸਾਡਾ ਨੱਕ ਰਹਿ ਜਾਂਦਾ। ਜੇ ਰਿਸ਼ਤਾ ਕਰਨਾ ਸੀ, ਸਾਨੂੰ ਕੁਝ ਨਹੀਂ ਚਾਹੀਦਾ, ਧੀ ਚਾਹੀਦਾ। ਉਹਨੂੰ ਪਤਾ ਜਿਹਨੇ ਧੀ ਦੇਣੀ ਉਹਨਾਂ ਕੋਈ ਨਾ ਕੋਈ ਦੇ ਹੀ ਦੇਣਾ। ਮੰਗਦੀ ਹੋ, ਜੇ ਨਹੀਂ ਦਿੰਦੇ ਫਿਰ ਮੰਗ ਲਓ ਬਈ। ਆਹ ਹਾਲਾਤ ਨੇ। ਪਾਤਸ਼ਾਹ ਨੇ ਕਹੀ ਸ਼ਰਤਾਂ ਤੇ ਰੱਖਣੀਆਂ ਸੀ ਉਦੋਂ ਜਿੱਦਾਂ ਰਿਸ਼ਤਾ ਕੀਤਾ ਸੀ, ਤੇ ਹੁਣ ਤੁਹਾਨੂੰ ਸ਼ਰਤਾਂ ਨਹੀਂ ਸੀ ਰੱਖਣੀਆਂ ਚਾਹੀਦੀਆਂ। ਇਨਕਾਰ ਸੱਚੇ ਪਾਤਸ਼ਾਹ ਵੀ ਕਰ ਸਕਦੇ ਸਨ ਕਿ ਸਾਨੂੰ ਤੁਹਾਡੀ ਸ਼ਰਤ ਮਨਜ਼ੂਰ ਨਹੀਂ, ਪਰ ਨਾ ਸੰਗਤ ਜੀ, ਆਪ ਰੱਬ ਆਇਆ ਸੀ। ਹੁਣ ਮਾਤ ਗੰਗਾ ਦਾ ਕੀ ਕਸੂਰ ਸੀ ਜੀ? ਮਾਤ ਗੰਗਾ ਜੀ ਦੇ ਪਿਤਾ ਦਾ ਕੀ ਕਸੂਰ ਸੀ ਜੀ? ਪਾਤਸ਼ਾਹ ਜਾਣੀ ਜਾਣ ਸਨੇਖੜੀ ਯੰਤਰ ਕਿੰਨਾ ਰਚਾਇਆ। ਪਾਤਸ਼ਾਹ ਨੇ ਆਖਿਆ ਇਦਾਂ ਹੀ ਹੋਵੇਗਾ। ਹੁਣ ਜੋ ਤੁਹਾਡੀ ਸ਼ਰਤ ਆਪਾਂ ਪੂਰੀ ਕਰਾਂਗੇ, ਬਾਕੀ ਦੀਆਂ ਗੱਲਾਂ ਬਾਅਦ 'ਚ ਵੇਖਾਂਗੇ। ਪਾਤਸ਼ਾਹ ਨੇ ਮੰਗਾਇਆ ਘੋੜਾ, ਹੋਏ ਉਹਦੇ ਤੇ ਸਵਾਰ। ਲਓ ਜੀ, ਇਹ ਕਿੱਲਾ ਪੁੱਟ ਰਹੇ, ਜਿਹੜਾ ਹੈ ਮੁੱਢ ਸੀ, ਕਿਵੇਂ ਪੁੱਟਿਆ ਉਵੇਂ ਕੀਤੇ ਜਾ ਰਹੇ। ਬੜਾ ਸੋਚਦਾ ਹਾਂ, ਬੜਾ ਚਿਤਵਦਾ ਹਾਂ, ਕੈਸਾ ਸਮਾਂ ਹੋਊ, ਕੈਸੀ ਘੜੀ ਹੋਊ। ਉਹ ਜਦ ਪੁਰਖ ਵਿਧਾਤਾ ਨੇ ਬੈਠ ਵੇਲੇ, ਮੂਰਤ ਗੁਰੂ ਅਰਜਨ ਜੀ ਦੀ ਘੜੀ ਹੋਊ। ਉਹ ਪਾਨੀ ਦੀ ਗੋਦ ਦਾ ਚੰਦ ਚਾਨਣ,
ਹੋਊ ਪਰ ਠੰਡਕ ਵੀ ਬੜੀ ਹੋਊ। ਜਦ ਉਹਦੀ ਸ਼ਕਤੀਆਂ ਦੀ ਅੱਖ ਜ਼ੁਲਮ ਦੇ ਦੈਂਤ ਨਾਲ ਲੜੀ ਹੋਊ, ਉਦੋਂ ਪਾਪ ਦੀ ਕੰਬਦੀ ਕੁੱਲ ਸ਼ਕਤੀ ਉਹ ਮਹਾਬਲੀ ਦੇ ਕਦਮਾਂ ਵਿੱਚ ਖੜੀ ਹੋਊ। ਕਾਲ ਪਹੁੰਚਿਓ ਮਾਨ
अरमान इनमें कश संगी नहीं नानक साची जान पत ते उदाहरण पै हरन हर अनाथ के नाथ ओ नानक ते जानिए सदा वस्त तुम साथ तन तन जे तो को दियो दास्यो ने हो नमीना ओ नानक नर बाबरे अब क्यों डोलत दीन तन तन संपै सुख दियो अर्ज नीके धाम ओ नानक सुन रे मना सिमरत काहे न राम सब सुख दाता राम है दूसर नाय न कोए ओ नानक सुन रे मना ते सिमरत गत होए जे सिमरत गत पाइए ते भज रे तमीत ओ नानक सुन रे मना औद कटत है नीत पांच तात को तन रचियो जानो चतुर सुजान जेते उपजयो नानका लीनता है मेहमान घट घट में हर जू बसै संतन कहे उपकार ओ नानक ते भज मना पौ निध उतरै पार सुख दुख जे परसै नहीं लोभ मोह अभिमान ओ नानक सुन रे मना सो मूरत भगवान उस तत निंदया नाहि जे कंचन लोह समान ओ नानक सुन रे मना मुक्त तारे तै जान हरख सोग जाकै नहीं बैरी मीत समान कहो नानक सुन रे मना मुक्त तारे तै जान तै काहू को देत नह पैमानत आन कहो नानक सुन रे मना ज्ञानी तारे बखान जे बिखया सगली तजी लियो बेख बैराग कहो नानक सुन रे मना ते नर माथै भाग जे माया ममता तजी सब ते पयो उदास ओ नानक सुन रे मना ते कट ब्रह्म निवास जे प्राणी हो मैं तजी करता राम पछान कहो नानक बहु मुक्त नर एह
ਆਸਨ ਦੁਰਮਤ ਹਾਰਨ ਕਲ ਮੈਂ ਹਰ ਕੋ ਨਾਮ ਨਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤੇ ਕਾਮ ਜੀਵਾ ਗੁਣ ਗੋਬਿੰਦ ਭਜੋ ਕਾਰਨ ਸੁਨੋ ਹਰ ਨਾਮ ਕਹੋ ਨਾਨਕ ਸੁਨ ਰੇ ਮਨਾ ਪਰਨ ਜਮ ਕੈ ਧਾਮ ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਹੰਕਾਰ ਕਹੋ ਨਾਨਕ ਆਪਨ ਤਰੈ ਔਰਨ ਲੇ ਤੇ ਉਦਾਰ ਜੋ ਸੁਪਨਾ ਅਰ ਪੇਖਨਾ ਐਸੇ ਜਗ ਕੋ ਜਾਨ ਬਿਨ ਮੈਂ ਕਛ ਸਾਚੋ ਨਹੀਂ ਨਾਨਕ ਬਿਨ ਭਗਵਾਨ ਇਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਤ ਓਟਨ ਮੈਂ ਨਾਨਕ ਕੋ ਨਾਰਾਇਣ ਜੈ ਜੀਤ ਜੈਸੇ ਜਲ ਤੇ ਬੁੱਧ ਬੁਦਾ ਉਪਜੈ ਬਿਨ ਸੈਨੀਤ ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ ਪ੍ਰਾਨੀ ਕਛੂ ਨ ਚੇਤਈ ਮਦ ਮਾਇਆ ਕੈ ਅੰਧ ਕਹੋ ਨਾਨਕ ਬਿਨ ਹਰ ਭਜਨ ਭਾਰਤ ਤਾਰੇ ਜਮ ਫੰਦ ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ ਕਹੋ ਨਾਨਕ ਸੁਨ ਰੇ ਮਨਾ ਦੁਰਲਭ ਮਾਨੁਖ ਦੇਹ ਮਾਇਆ ਕਾਰਨ ਤਾਵਹੀ ਮੂਰਖ ਲੋਗ ਅਜਾਨ ਕਹੋ ਨਾਨਕ ਬਿਨ ਹਰ ਭਜਨ ਬਿਰਤਾ ਜਨਮ ਸਿਰਾਨ ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਨ ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ ਮਨ ਮਾਇਆ ਮੈਂ ਫਦ ਰਹਿਓ ਬਿਸਰਿਓ ਗੋਬਿੰਦ ਨਾਮ ਕਹੋ ਨਾਨਕ ਬਿਨ ਹਰ ਭਜਨ ਜੀਵਨ ਕੋ ਨੇ ਕਾਮ ਪ੍ਰਾਨੀ ਰਾਮ ਨ ਚੇਤਈ ਮਦ ਮਾਇਆ ਕੈ ਅੰਧ ਕਹੋ ਨਾਨਕ ਹਰ ਭਜਨ ਬਿਨ ਭਾਰਤ ਤਾਰੇ ਜਮ ਫੰਦ ਸੁਖ ਮੈਂ ਬਹੁ ਸੰਗੀ ਪਾਏ ਦੁਖ ਮੈਂ ਸੰਗ ਨ ਕੋਏ ਕਹੋ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ ਜਨਮ ਜਨਮ ਪਰ ਮਤ ਫਿਰਿਓ ਮਿਟਿਓ ਨ ਜਮ ਕੋ ਤਰਾਸ ਕਹੋ ਨਾਨਕ ਹਰ ਭਜ ਮਨਾ ਨਿਰਭੈ ਪਾਵੈ ਬਾਸ ਯਤਨ ਬਹੁਤ ਮੈਂ ਕਰ ਰਹਿਓ ਮਿਟਿਓ ਨ ਮਨ ਕੋ ਮਾਸ
ਹਰ ਬਿਰਦ ਫੁਨ ਦੀਨ ਅਵਸਥਾ ਜਾਣ ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਨ ਕਰਣੋ ਤੋ ਸੁਨਾ ਕੀਓ ਪਰਿਓ ਲੋਭ ਕੈ ਭੰਡ ਨਾਨਕ ਸਮਿਓ ਰਮ ਗਇਓ ਆਪ ਕਿਉ ਰੋਵਤ ਅੰਧ ਮਨ ਮਾਇਆ ਮੈਂ ਰਮ ਰਹਿਓ ਨਿਕਸਤ ਨਾਹਿ ਨਮੀਤਾ ਨਾਨਕ ਮੂਰਤ ਚਿਤਰ ਜਿਉ ਛਾੜਤ ਨਾਹਿ ਨ ਪੀਤ ਨਰ ਚਾਹਤ ਕਛ ਔਰ ਹੈ ਕੀ ਔਰ ਹੈ ਭਈ ਚਿਤਵਤ ਰਹੋ ਠਗੋਰ ਨਾਨਕ ਫਾਸੀ ਗਲ ਪਰੀ ਯਤਨ ਬਹੁਤ ਸੁਖ ਕੇ ਕੀਏ ਦੁਖ ਕੋ ਕੀਓ ਨ ਕੋਏ ਕਹੋ ਨਾਨਕ ਸੁਨ ਰੇ ਮਨਾ ਹਰ ਪਾਵੈ ਸੋ ਹੋਏ ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ ਕਹੋ ਨਾਨਕ ਮਨ ਸਿਮਰਤੇ ਪੂਰਨ ਹੋਵੇ ਕਾਮ ਝੂਠੈ ਮਾਨ ਕਹਾ ਕਰੈ ਜਗ ਸੁਪਨੇ ਜਿਉ ਜਾਨ ਇਨ ਮੈਂ ਕਛ ਤੇਰੋ ਨਹੀਂ ਨਾਨਕ ਕਹਿਓ ਬਕਾਨ ਗਰਬ ਕਰਤ ਹੈ ਦੇਹ ਕੋ ਬਿਨ ਸੈਸ਼ਨ ਮੈਂ ਮੀਤ ਜੇ ਪ੍ਰਾਨੀ ਹਰ ਜਸ ਕਹਿਓ ਨਾਨਕ ਤੇ ਜਗ ਜੀਤ ਜੇ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ ਤੇ ਨਰ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ ਏਕ ਭਗਤ ਭਗਵਾਨ ਜੈ ਪ੍ਰਾਨੀ ਕੈ ਨਾਏ ਮਨ ਜੈਸੇ ਸੂਕਰ ਸਵਾਨ ਨਾਨਕ ਮਾਨੋ ਤਾਰੇ ਤਨ ਸੁਆਮੀ ਕੋ ਗ੍ਰਹਿ ਜਿਉ ਸਦਾ ਸਵਾਨ ਤਜਤ ਨਹੀਂ ਨਿਤ ਨਾਨਕ ਇਹ ਬਿਦ ਹਰ ਭਜੋ ਇਕ ਮਨ ਹੋਏ ਇਕ ਚਿਤ ਤੀਰਥ ਵਰ ਪਿਆਰ ਦਾਨ ਕਰ ਮਨ ਮੈਂ ਧਰੈ ਤੁਮਾਰ ਨਾਨਕ ਨੇ ਫਲ ਜਾਤ ਤੇ ਜੋ ਕੁੰਚਰ ਇਸ਼ਨਾਨ ਸਿਰ ਕੰਪਿਓ ਪਗ ਡਗ ਮਗੇ ਨੈਣ ਜੋਤ ਤੇ ਹੀਨਾ ਕਹੋ ਨਾਨਕ ਇਹ ਬਿਦ ਭਾਈ ਤਉ ਨਾਰ ਰਸ ਲੀਨਾ ਨਿਜ ਕਰ ਦੇਖਿਓ ਜਗਤ ਮੈਂ ਕੋ ਕਾਹੂ ਕੋ ਨਾਹੇ ਨਾਨਕ ਥਿਰ ਹਰ ਭਗਤ ਹੈ ਤੇ ਰਾਖੋ ਮਨ ਮਾਏ ਜਗ ਰਚਨਾ ਸਭ ਝੂਠ ਹੈ ਜਾਨ ਲਿਓ ਰੇ ਮੀ
अब ओट हर गज ज्यों हो सहाय बल होआ बंधन छुटे सब किछ होत उपाय सब किछ तुमरे हाथ में तुम ही होत सहाय संग सखा सब ताज गए को न निभयो साथ ओ नानक ये विपत में टेक एक रघुनाथ नाम रहो साधु रहो गुर गोबिंद कहो नानक है जगत में गिन जपयो गुर मंत्र राम नाम और मैं गयो जाके सम नहीं कोय सिमरत संकट मिटे दर्श तुहारो होए राम नाम और मैं गयो जाके सम नहीं कोय सिमरत संकट मिटे दर्श तुहारो होए लावणी महला पंजवा थाल बिच तिन वस्तु पइयो सत संतोख विचारो अमृत नाम ठाकुर का पयो जिसका सबस अदारो जे को खावे जे को पुंचे तिसका होवे उदारो एहे वस्त तजी नह जाई नित नित रखयो डारो हम संसार चरण लग तरिए सब नानक ब्रह्म बसारो सलोक महला पंजवा तेरा कीता जातो नाही मैनो जोग की तोई मैं निर्गुण यारे को गुण नाही आपे तरस पयोई तरस पया मेहरामत होई सतगुर सज्जन मिलिया नानक नाम मिलै ता जीवा तन मन पीवै हरिया तरस पया मेहरामत होई सतगुर सज्जन मिलिया नानक नाम मिलै ता जीवा तन मन पीवै हरिया एक ओंकार सतगुर प्रसाद राग माला राग एक संग पंच बरंगन संग अलापह आठो नंदन प्रथम राग भैरो वह करही पंच रागनी संग उचरही प्रथम भैरवी बिलावली पुण्या की गावे बंगली पुण्य सलेखी की भईवारी ये भैरो की पंचो नारी पंच महर्ख दिसाख सुनावह बंगाल मद माधव गावह ललित बिलावल गावही अपनी अपनी भांत अष्टपुत्र भैरव के गावह गायन पात्र
ਦੁਤੀਆ ਮਾਲ ਕੋ ਸਕਿਆ ਲਾਪਹਿ ਸੰਗ ਰਾਗਨੀ ਪੰਚੋ ਥਾਪਹਿ ਗੋਣ ਕਰੀ ਅਰਦੇਵ ਗੰਧਾਰੀ ਗੰਧਾਰੀ ਸੇਹੁਤੀ ਉਚਾਰੀ ਤਨਾਸਰੀਏ ਪੰਚੋ ਗਾਈ ਮਾਲ ਰਾਗ ਕੌਸਕ ਸੰਗ ਲਾਈ ਮਾਰੂ ਮਸਤ ਅੰਗ ਮੇ ਬਾਰਾ ਪ੍ਰਬਲ ਚੰਡ ਕੋ ਸਕਿਓ ਵਾਰਾ ਖੋ ਖਟਿਓ ਭੌਰਾ ਨਦ ਗਾਏ ਅਸ਼ਟਮਾਲ ਕੌਸਕ ਸੰਗ ਲਾਈ ਪੁਨ ਆਇਓ ਹਿੰਡੋਲ ਪੰਚ ਨਾਰ ਸੰਗ ਅਸ਼ਟ ਸੁਤ ਉਠੈ ਤਾਨ ਕਲੋਲ ਗਾਇਨ ਤਾਰ ਮਿਲਾਵਈ ਤੇ ਲੰਗੀ ਦੇਵ ਕਰੀ ਆਈ ਬਸੰਤੀ ਸੰਦੂਰ ਸੁਹਾਈ ਸਰਸ ਹੀਰੀ ਲੈ ਭਾਰ ਜਾ ਸੰਗ ਲਾਈ ਪੰਚੋ ਆਰਜਾ ਸੁਰਮਾਨੰਦ ਭਾਸ ਕਰ ਆਏ ਚੰਦਰ ਬਿਮੰਗਲਨ ਸੁਹਾਈ ਸਰਸਵਾਨ ਆਏ ਬਿਨੋਦਾ ਗਾਵੇ ਸਰਸ ਬਸੰਤ ਕਮੋਦਾ ਅਸ਼ਟ ਪੁੱਤਰ ਮੈਂ ਕਹੇ ਸਵਾਰੀ ਪੁਨ ਆਈ ਦੀਪਕ ਕੀ ਵਾਰੀ ਕਸ਼ੇਲੀ ਪਟ ਮੰਜਰੀ ਟੋਡੀ ਕਹੀ ਅਲਾਪ ਕਾ ਮੋਤੀਆ ਗੁਜਰੀ ਸੰਗ ਦੀਪਕ ਕੇ ਥਾਪ ਕਾਲੰਕਾ ਕੁੰਤਲਿਓ ਰਾਮ ਕਮਲ ਕੁਸਮ ਚੰਪਕ ਕੇ ਨਾਮਾ ਗੋਰਾਇਓ ਕਾਨ ਰਾਖ ਲਿਆਨਾ ਅਸ਼ਟ ਪੁੱਤਰ ਦੀਪਕ ਕੇ ਜਾਨਾ ਸਭ ਮਿਲ ਸ੍ਰੀ ਰਾਗਵੈ ਗਾਵੈ ਪੰਚੋ ਸੰਗ ਬਰੰਗਨ ਲਾਵੈ ਰਾਣੀ ਕਰਨਾਟੀ ਧਰੀ ਗਵਰੀ ਗਾਵੈ ਆਸਾਵਰੀ ਤੇ ਪਾਸ਼ੈ ਸਿੰਧ ਵੀ ਆਲਾਪੀ ਸ੍ਰੀ ਰਾਗ ਸਿਉ ਪੰਚੋ ਤਾਪੀ ਸਾਲੂ ਸਾਰਗ ਸਾਗਰਾ ਔਰ ਗੋਂਡ ਗੰਭੀਰ ਅਸ਼ਟ ਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਅਮੀਰ ਖਾਸਟਨ ਮੇਘ ਰਾਗ ਵੈ ਗਾਵੈ ਪੰਚੋ ਸੰਗ ਵਰੰਗਨ ਲਾਵੈ ਸੋਰਠ ਗੋਂਡ ਮਲਾਰੀ ਧੁਨੀ ਪੁਨ ਗਾਵੈ ਆਸਾ ਗੁਣ ਗੁਨੀ ਊਚੈ ਸੁਰ ਸੋ ਪੁਨ ਕੀਨੀ ਏਕ ਰਾਗ ਸਿਉ ਪੰਚੋ ਜੀਨੀ ਤੇਰਾ ਧਰ ਗਜ ਧਰ ਕੇ ਦਾਰਾ ਜਬਲੀ ਧਰ ਨਟਿਓ ਜਲ ਧਾਰਾ ਪੁਨ ਗਾਵੈ ਸ਼ੰਕਰ ਓ ਸਿਆਮਾ ਏਕ ਰਾਗ ਪੁੱਤਰਨ ਕੇ ਨਾਮਾ ਅਸ਼ਟ ਰਾਗ ਉਨ ਗਾਏ ਸੰਗ ਰਾਗ ਨੀਤੀ ਸਭੈ ਪੁੱਤਰ ਰਾਗਨ ਕੇ ਆਕਾਰ ਦਸ ਬੀਸ ਅਸ਼ਟ ਰਾਗ ਉਨ ਗਾਏ ਸੰਗ ਰਾਗ ਨੀਤੀ ਸਭੈ ਪੁੱਤਰ ਰਾਗਨ ਕੇ ਆਟਾਰਾਂ ਦਸ ਬੀਸ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੋਰ ਤਿਸ ਤੇ ਭਾਰ ਤਲੈ ਕਵਣ ਜੋਰ ਜੀ ਜਾਤ ਰੰਗਾ ਕੇ ਨਾਮ ਸਭਨਾ ਲਿਖਿਆ ਬੁੜੀ ਕਲਾਮ ਇਹੋ ਲੇਖਾ ਲਿਖ ਜਾਣੈ ਕੋਏ ਲੇਖਾ ਲਿਖਿਆ ਕੀਤਾ ਹੋਏ ਕੀਤਾ ਤਾਣ ਸਵਾਲੇ ਉਹ ਰੂਪ ਕੀਤੀ ਦਾਤ ਜਾਣੈ ਕੌਣ ਕੂਤ ਕੀਤਾ ਪਸਾਓ ਏਕੋ ਕਵਾਓ ਤਿਸ ਤੇ ਹੋਏ ਲਖ ਦਰਿਆਓ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ
ਅਸੰਖ ਜਾਪੇ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖ ਗ੍ਰੰਥ ਮੁਖ ਵੇਦ ਪਾਠ, ਅਸੰਖ ਜੋਗ ਮਨ ਰਹਿ ਹੈ ਉਦਾਸ, ਅਸੰਖ ਭਗਤ ਗੁਣ ਗਿਆਨ ਵਿਚਾਰੇ, ਅਸੰਖ ਸਤੀ ਅਸੰਖ ਦਾਤਾਰੇ, ਅਸੰਖ ਸੂਰ ਮੋਹ ਭਖ ਸਾਰੇ, ਅਸੰਖ ਮੋਹਨ ਲਿਵ ਲਾਏ ਤਾਰੇ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਮੂਰਖ ਅੰਧ ਘੋਰੇ, ਅਸੰਖ ਚੋਰ ਹਰਾਮ ਖੋਰੇ, ਅਸੰਖ ਅਮਰ ਕਰ ਜਾਹੇ ਜੋਰ, ਅਸੰਖ ਗਲ ਵਡ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਸ਼ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰ ਹੈ ਭਾਰੇ, ਨਾਨਕ ਨੀਚ ਕਹੈ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਅਸੰਖ ਨਾਵੇ ਅਸੰਖ ਥਾਵੇ, ਅਗਮ ਅਗਮ ਅਸੰਖ ਲੋ, ਅਸੰਖ ਹੈ ਸਿਰ ਭਾਰ ਹੋਏ, ਅਖਰੀ ਨਾਮ ਅਖਰੀ ਸਲਾਹ, ਅਖਰੀ ਗਿਆਨ ਗੀਤ ਗੁਣ ਗਾ, ਅਖਰੀ ਲਿਖਣ ਬੋਲਣ ਬਾਣ, ਅਖਰਾ ਸਿਰ ਸੰਜੋਗ ਵਖਾਣ, ਜਿਨ ਇਹ ਲਿਖੇ ਤੇ ਸਰਨਾਹੇ, ਜੇ ਫਰਮਾਏ ਤਿਵ ਤੇ ਪਾਏ, ਜੇਤਾ ਕੀਤਾ ਤੇਤਾ ਨਾਉ, ਵਿਣਨਾ ਮੈਂ ਨਾਹੀ ਕੋ ਥਾਉ, ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਰੀਏ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਕੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੁਣ ਲਈਐ ਉਹ ਧੋਏ, ਭਰੀਏ ਮਤ ਪਾਪਾ ਕੈ ਸੰਗੇ, ਉਹ ਧੋਪੈ ਨਾ ਮੈਂ ਕੈ ਰੰਗ, ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾਓ, ਆਪੇ ਬੀਜੇ ਆਪੇ ਹੀ ਖਾਓ, ਨਾਨਕ ਹੁਕਮੀ ਆਵਹੁ ਜਾ, ਤੀਰਥ ਤਪ ਦਿਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਨ ਲਾਓ, ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ, ਸਵਾਸਥ ਆਤ ਪਾਣੀ ਪਰਮਾਓ, ਸਤ ਸੁਹਾਣ ਸਦਾ ਮਨ ਚਾਓ, ਕਵਣ ਸੋ ਵੇਲਾ ਵਕਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸਿਰ ਉੱਤੇ ਮਾਹੁ ਕਵਣ ਜਿਤ ਹੋਵਾ ਆਕਾਰ, ਵੇਲ ਨਾ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਣ, ਵਕਤ ਨ ਪਾਇਓ ਕਾਤੀਆ ਜੇ ਲਿਖਣ ਲੇਖ ਕੁਰਾਨ, ਥਿਤ ਵਾਰ ਨਾ ਜੋਗੀ ਜਾਣੈ, ਰੁਤ ਮਾਹੁ ਨਾ ਕੋਈ, ਜਾ ਕਰਤਾ ਸਿਰ ਠੀਕੋ ਸਾਜੇ ਆਪੇ ਜਾਣੈ ਸੋਈ, ਕਿਵ ਕਰੇ ਆਖਾ ਕਿਵ ਸਲਾਹੇ, ਕਿਉ ਵਰਨੀ ਕਿਵ ਜਾਣਾ, ਨਾਨਕ ਆਖਣ ਸਭ ਕੋ ਆਖੈ, ਇਕ ਦੋ ਇਕ ਸਿਆਣਾ, ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ, ਨਾਨਕ ਜੇ ਕੋ ਆਪੋ ਜਾਣੈ, ਅੱਗੇ ਗਿਆ ਨਾ ਸੋ ਹੈ, ਪਾਤਾਲਾ ਪਾਤਾਲ ਲਖ ਆਗਾਸਾ ਆਗਾਸ, ਓੜਕ ਓੜਕ ਭਾਤ ਕੇ ਵੇਦ ਕਹਿਣ ਇਕ ਬਾਤ, ਸਹਿ 18 ਕਹਿਣ ਕਤੇ ਬਾਇਆ ਸਲੋ ਇਕ ਧਾਤ, ਲਿਖਾ ਹੋਏ ਤਾਂ ਲਿਖੀਐ ਲਿਖੈ ਹੋਏ ਵਿਨਾਸ਼, ਨਾਨਕ ਵੱਡਾ ਆਖੀਐ ਆਪੇ ਜਾਣੈ ਆਪ, ਸਾਲਾ ਹੀ ਸਲਾਹੈ ਤੇ ਸੁਰਤ ਨਾ ਪਾਈਆ, ਨਦੀਆਂ ਅਤੈ ਵਾ ਪਵਹਿ ਸਮੁੰਦ ਨਾ ਜਾਣੀਐ, ਸਮੁੰਦ ਸ਼ਾਹ ਸੁਲਤਾਨ ਗਿਰ ਹਾਸੇਤੀ ਮਾਲ ਧਨ, ਕੀੜੀ ਤੁਲ ਨਾ ਹੋਵਨੀ, ਚੇਤ ਸਮਨੁ ਨਾ ਬਿਸਰਹਿ, ਅੰਤ ਨਾ ਸਿਫਤੀ ਕਹਿਣ ਨਾ ਅੰਤੇ, ਅੰਤ ਨ ਕਰਨੈ ਦੇਣ ਨਾ ਅੰਤੇ, ਅੰਤ ਨ ਵੇਖਣ ਸੁਣਨ ਨਾ ਅੰਤੇ, ਅੰਤ ਨ ਜਾਪੈ ਕਿਆ ਮਨ ਮੰਤੇ, ਅੰਤ ਨ ਜਾਪੈ ਕੀਤਾ ਆਕਾਰੇ, ਅੰਤ ਨ ਜਾਪੈ ਪਾਰਾਵਾਰ, ਅੰਤ ਕਾਰਨ ਕੀਤੇ ਬਿਲ ਲਾਹੇ, ਤਾਂ ਕਿ ਅੰਤ ਨ ਪਾਏ ਜਾਹੇ, ਇਹੋ ਅੰਤ ਨ ਜਾਣੈ ਕੋਏ, ਬਹੁਤਾ ਕਹੀਏ ਬਹੁਤਾ ਹੋਏ, ਵੱਡਾ ਸਾਹਿਬ ਉੱਚਾ ਥਾਉ, ਉੱਚੇ ਉਪਰ ਉੱਚਾ ਨਾਉ, ਇਹ ਵਡ ਉੱਚਾ ਹੋਵੇ ਕੋਏ, ਤੇ ਸੂਚੇ ਕੋ ਜਾਣੈ ਸੋਏ, ਜੇ ਵਡੇ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ, ਬਹੁਤਾ ਕਰਮ ਲਿਖਿਆ ਨਾ ਜਾਏ, ਵੱਡਾ ਦਾਤਾ ਤਿਲ ਨਾ ਤਮਾਏ, ਕੀਤੇ ਮੰਗਹਿ ਜੋਧ ਅਪਾਰ, ਕੀਤੇ ਅਗਣਤ ਨਹੀਂ ਵਿਚਾਰੇ, ਕੀਤੇ ਖਪ ਟੁਟਹਿ ਬੇਕਾਰੇ, ਕੀਤੇ ਲੈ ਲੈ ਮੁਕਰ ਪਾਏ, ਕੀਤੇ ਮੂਰਖਾ ਹੀ ਖਾਏ, ਕੀਤੇ ਦੁਖ ਭੂਖ ਸਦ ਮਾਰੇ, ਏ ਬੇਦਾਤ ਤੇਰੀ ਦਾਤਾਰ, ਬੰਦ ਖਲਾਸੀ ਭਾਣੈ ਹੋਏ, ਹੋ ਰੱਖ ਨਾ ਸਕੈ ਕੋਏ, ਜੇ ਕੋ ਖਾਏ ਕੇ ਆਖਣ ਪਾਏ, ਉਹ ਜਾਣੈ ਜੇਤੀਆਂ ਮੋਹ ਖਾਏ, ਆਪੇ ਜਾਣੈ ਆਪੇ ਦੇ ਆਖੈ ਸੇ ਭੇ ਕਈ ਕੇ, ਜਿਸਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ, ਅਮੁੱਲ ਗੁਣ ਅਮੁੱਲ ਵਪਾਰ, ਅਮੁੱਲ ਵਪਾਰੀਏ ਅਮੁੱਲ ਭੰਡਾਰ, ਅਮੁੱਲ ਆਵਹਿ ਮੁੱਲ ਲੈ ਜਾਹੇ, ਅਮੁੱਲ ਪਾਏ ਅਮੁੱਲਾ ਸਮਾਹੇ, ਅਮੁੱਲ ਧਰਮ ਅਮੁੱਲ ਦੀਵਾਨ, ਅਮੁੱਲ ਤੋਲੇ ਅਮੁੱਲ ਪ੍ਰਵਾਨ, ਅਮੁੱਲ ਬਖਸ਼ੀਸ ਅਮੁੱਲ ਨਿਸ਼ਾਨ, ਅਮੁੱਲ ਕਰਮ ਅਮੁੱਲ ਫਰਮਾਨ, ਅਮੁੱਲ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ, ਆਖੈ ਵੇਦ ਪਾਠ ਪੁਰਾਣ, ਆਖੈ ਪੜੀ ਕਰੇ ਵਖਿਆਣ, ਆਖੈ ਬਰਮੈ ਆਖੈ ਇੰਦ, ਆਖੈ ਗੋਪੀ ਤੈ ਗੋਬਿੰਦ, ਆਖੈ ਈਸਰ ਆਖੈ ਸਿੱਧ, ਆਖੈ ਕੀਤੇ ਕੀਤੇ ਬੁੱਧ, ਆਖੈ ਦਾਨਵ ਆਖੈ ਦੇਵ, ਆਖੈ ਸੁਰ ਨਰ ਮੁਨ ਜਨ ਸੇਵ,
केते आखे आखन पाहे केते कहे कहे उठ उठ जाहे एते कीते होर करे ता आख न सकह केई के जेवड़ भावै तेवड़ होए नानक जाने साचा सोए जे को आखे बोल बगाड़े ता लिखिए सिर गवारा गवारे सो दर केहा सो कर केहा जितवै सर्व संभाले वाजे नाद अनेक संखा केते वावण हारे केते राग परिस्यो कयन केते गावण हारे गावे तुहनो पौन पानी पै संतर गावे राजा धर्म दुआरे गावे चित गुप्त लिख जान है लिख लिख धर्म विचारे गावे ईश्वर बर्मा देवी सोहन सदा सवारे गावे इद इदासन बैठे देवतियां दर नाले गावे सिद्ध समाधि अंदर गावन साध विचारे गावन जति सती संतोखी गाव है वीर करारे गावन पंडित पढ़न रखी सर जोग जोग वेदा नाले गाव है मोहनिया मन मोहन सुरगा मच पयाले गावन रतन उपाय तेरे 68 तीर्थ नाले गाव है जोध महाबल सूरा गाव है खाणी चारे गाव है खंड मंडल वर भंडा कर कर रखे तारे सही तुदनु गाव है जो तुद पावन रते तेरे भगत रसाले होर केते गावन से मैं चित न आवन नानक क्या विचारे सोई सोई सदा सच साहिब साचा साची नाई है भी होसी जाए न जासी रचना जिन रचाई रंगी रंगी भाती कर कर जिन सी माया जिन उपाई कर कर वेखै कीता अपना जिव तिसदी वडियाई जो तिस भावै सोई कर से हुक्म न करना जाय सो पातशाहो सहा पात साहिब नानक रहन रजाई मुंदा संतोख सरम पद झोली ध्यान की करे बेपूत खिंता काल कुआरी काया जुगत डंडा प्रतीत आई पंथी सग जमाती मन जीतै जग जीत आदेश तसै आदेश याद अनील अनाद अनाहत जुग जुग एको वेश भुगत ज्ञान दया भंडारण काट काट वाजह नाद आप नाथ नाती सब जाके रे दस दया विरासाद संजोग विजोग दोए कार चलावह लिखे आवै भागे आदेश तसै आदेश याद अनील अनाद अनाहत जुग जुग एको वेश एका माई जुगत व्याई तिन चेले परवान एक संसारी एक भंडारी एक लाए दीवान जिव तिस भावै तिव चलावै जिव होवै फरमान ओह वेखै उना नदर न आवै बहुता एहो विडान आदेश तिसै आदेश आद अनील अनाद अनाहत जुग जुग एको वेश आसन लोए लोए भंडारे जो किछ पाया सो एका बारे कर कर वेखै सिरजनहार नानक सच्चे की साची कार आदेश तसै आदेश आद अनील अनाद अनाहत जोग जोग एको वेश एक दूजी बहु लख होए लख होवै लख बीस लख लख गेड़ा आखिए एक नाम जगदीश ए तराई पत पबड़िया चढ़िए होए 21 सुन गल्ला आकाश की कीटा आई रीस नानक नदरी पाइए कूड़ी कूड़े ठीस आखण जोर चुपै न जोर जोर न मंगण देण न जोर जोर न जीवन मरण न जोर जोर न राजमाल मनसूर जोर न सुरती ज्ञान विचार जोर न जुगती छुटै संसार जिस हथ जोर कर वेखै सोए नानक उत्तम नीच ना कोय राते रुते 33 वार पवन पानी अग्नि पाताल तिस विच धरती ताप रखी धर्मसाल तिस विच जी जुगत के रंग तिनके नाम अनेक अनंत करमी करमी होए विचार सच्चा आप सच्चा दरबार तितै सोहन पंच परवान नदरी करम पवै निशान कच पकाई उतै पाए नानक गया जापै जाए धर्म खंड का एहो धर्म ज्ञान खंड का आखो कर्म केते पवन पानी वै संतर केते कार महेश केते बर में काढ़ कड़िया है रूप रंग के वेश केतिया कर्म भूमि मेर केते केते तो उपदेश केते इंद चंद सूर केते केते मंडल देश केते सिद्ध बुद्धनाथ केते केते देवी वेश केते देवदानव मुन केते केते रतन समुंद केतियां खाणी केतियां बाणी केते पात नरिंद केतियां सुरती सेवक केते नानक अंत न अंत ज्ञान खंड मह ज्ञान प्रचंड तितै नाद बनोद कोड आनंद सर्व खंड की बाणी रूप तितै काढ़ कड़िए बहुत अनूप ताकिया गल्लां कथियां ना जाहे जे को कहे पिछे पछताए तितै कड़िए सुरत मत मन बुद्ध तितै कड़िए सुरा सदा की सुध कर्म खंड की बाणी जोर तितै होर न कोई होर तिथै जोध महाबल सूर तिन मह राम रहया भरपूर तिथै सीतो सीता महिमा माहे ताके रूप न कथने जाए ना हो मर है न ठाके जाए
ਜਿਨ ਕੈ ਰਾਮ ਵਸੈ ਮਨ ਮਾਹੇ ਤਿਤੈ ਭਗਤ ਵਸੈ ਕੇਲੋ ਕਰੇ ਆਨੰਦ ਸੱਚਾ ਮਨ ਸੋਏ ਸੱਚ ਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿਤੈ ਖੰਡ ਮੰਡਲ ਵਰਪੰਡ ਜੇ ਕੋ ਕਥੈ ਤਾ ਅੰਤ ਨਾ ਅੰਤ ਤਿਥੈ ਲੋ ਲੋਵਾਕਾਰ ਜਿਵ ਜਿਵ ਹੁਕਮ ਤਿਵੈ ਤਿਵਕਾਰ ਵੇਖੈ ਵਿਗਸੈ ਕਰ ਵਿਚਾਰੇ ਨਾਨਕ ਕਥਨਾ ਕਰੜਾ ਸਾਰੇ ਜਤ ਪਹਾਰਾ ਧੀਰਜ ਸੁਨਿਆਰ ਅਹਰਣ ਮਤ ਵੇਦ ਹਥਿਆਰੇ ਪਉ ਖੱਲਾ ਅਗਨ ਤਪਤਾਉ ਭਾਂਡਾ ਪਾਉ ਅੰਮ੍ਰਿਤ ਤਿਤ ਢਾਲੇ ਘੜੀਐ ਸ਼ਬਦ ਸਚੀ ਟਕਸਾਲ ਜਿਨ ਕਉ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਤ ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲੇ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ ਜਿਨੀ ਨਾਮ ਤੇ ਆਇਆ ਗਏ ਮੁਸਕਤ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਭਇਆ ਮੇਰੀ ਮਾਈ ਸਤਿਗੁਰੂ ਮੈਂ ਪਾਇਆ ਸਤਿਗੁਰ ਦਾ ਪਾਇਆ ਸਹਿਜ ਸੇਤੀ ਮਨ ਵਜੀਆ ਬਾਧਾਈਆਂ ਰਾਗ ਰਤਨ ਪਰਵਾਰ ਭਰੀਆ ਸ਼ਬਦ ਗਾਵਣ ਆਈਆ ਸ਼ਬਦ ਹੋ ਤਾ ਗਾਵੋ ਵਾਰੀ ਕੇਰਾ ਮਨ ਜਿਨੀ ਵਸਾਇਆ ਕਹਾ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਨਾ ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ ਸਭ ਨਾ ਗੱਲਾਂ ਸਮਰੱਥ ਸੁਆਮੀ ਸੁਖ ਮਨੋ ਬਸਾਰੇ ਕਹਾ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ ਕਰਤਾ ਤੇਰਾ ਸਭ ਕਿਛ ਹੈ ਜਿਸ ਦੇਹ ਸੋ ਪਾਵੈ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਬਸਾਵੈ ਨਾਮ ਜਿਨ ਕਾ ਮਨ ਵਸਿਆ ਬਾਜੇ ਸ਼ਬਦ ਘਨੇਰੇ ਕਹਾ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ ਸਾਚਾ ਨਾਮ ਮੇਰਾ ਆਧਾਰੋ ਸਾਜ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਖਵਾਈਆ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ 부ਝਾਈਆ ਸਦਾ ਕੁਰਬਾਨ ਕੀਤਾ ਗੁਰੂ ਬਿਟੋ ਜਿਸ ਦੀ ਇਹ ਵਡਿਆਈਆ ਕਹਾ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਤਿਤ ਘਰ ਸੁਭਾਗਾ ਘਰ ਸੁਭਾਗਾ ਸ਼ਬਦ ਵਾਜੇ ਕਲਾ ਜਿਨ ਕਰ ਧਾਰੀਆ ਪੰਜ ਦੋ ਤੁਰ ਵਸ ਕੀਤੇ ਕਾਲ ਕੰਟਕ ਮਾਰਿਆ ਧੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕਾ ਲਾਗੇ ਕਹਾ ਨਾਨਕ ਤੈ ਸੁਖ ਹੋਆ ਤਿਤ ਕਰ ਅਨਹਦ ਵਾਜੇ ਸਾਚੀ ਲਿਵਾ ਬਿਨ ਦੇਹ ਨਵਾਣੀ ਲਿਵਾ ਵੱਜ ਹੋ ਕਿਆ ਕਰੇ ਵਿਚਾਰਿਆ ਤੁਧ ਬਾਝ ਸਮਰੱਥ ਕੋਈ ਨਾਹੀ ਕਿਰਪਾ ਕਰ ਬਨਵਾਰੀਆ ਇਹ ਸੁਨਾਓ ਹੋਰ ਤਾਉ ਨਾਹੀ ਸ਼ਬਦ ਲਾਗ ਸਵਾਰੀਆ ਕਹਾ ਨਾਨਕ ਲਿਵਾ ਵੱਜ ਹੋ ਕਿਆ ਕਰੇ ਵਿਚਾਰਿਆ ਆਨੰਦ ਆਨੰਦ ਸਭ ਕੋ ਕਹੈ ਆਨੰਦ ਗੁਰੂ ਤੇ ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ ਕਰ ਕਿਰਪਾ ਕਿਲਵੇ ਕਟੇ ਗਿਆਨ ਅੰਜਨ ਸਾਰਿਆ ਅੰਦਰੋਂ ਜਨ ਕਾ ਮੋਹ ਟੁੱਟਾ ਤਨ ਕਾ ਸ਼ਬਦ ਸੱਚਾ ਸਵਾਰਿਆ ਕਹਾ ਨਾਨਕ ਇਹੋ ਆਨੰਦ ਹੈ ਆਨੰਦ ਗੁਰ ਤੇ ਜਾਣਿਆ ਬਾਬਾ ਜਿਸ ਤੂੰ ਦੇਹ ਸੋਈ ਜਨ ਪਾਵੈ ਤਾਂ ਸੋ ਜਨ ਦੇਹ ਜਿਸ ਨੂੰ ਹੋਰ ਕਿਆ ਕਰੇ ਵਿਚਾਰਿਆ ਇੱਕ ਭਰਮ ਭੁੱਲੇ ਫਿਰਹਿ ਦਹ ਜਿਸ ਇੱਕ ਨਾਮ ਲਾਗ ਸਵਾਰਿਆ ਗੁਰ ਪ੍ਰਸਾਦੀ ਮਨ ਭਇਆ ਨਿਰਮਲ ਜਿਨਾ ਭਾਣਾ ਭਾਵੈ ਕਹਾ ਨਾਨਕ ਜਿਸ ਦੇਹ ਪਿਆਰੇ ਸੋਈ ਜਨ ਪਾਵੈ ਆਵੋ ਸੰਤ ਪਿਆਰਿਓ ਅਕਥ ਕੀ ਕਰੈ ਕਹਾਣੀ ਅਕਥ ਕੇਰੀ ਕਿਤ ਦੁਆਰਾ ਪਾਈਐ ਤਨ ਮਨ ਧਨ ਸਭ ਸੋਭ ਗੁਰ ਕੋ ਹੁਕਮ ਮੰਨਿਆ ਪਾਈਐ ਹੁਕਮ ਮੰਨੋ ਗੁਰੂ ਕੇਰਾ ਗਾਵੋ ਸੱਚੀ ਬਾਣੀ ਕਹਾ ਨਾਨਕ ਸੁਣੋ ਸੰਤ ਹੋ ਕਥੋ ਅਕਥ ਕਹਾਣੀ ਏ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ ਕਿਨੇ ਤੂੰ ਸੁਣ ਮਨ ਮੇਰਿਆ ਇਹ ਮਾਇਆ ਮੋਹਣੀ ਜਿਨ ਏਦ ਭਰਮ ਭੁਲਾਇਆ
ਮਾਇਆ ਤਾਂ ਮੋਹਣੀ ਤਨੈ ਕੀਤੀ ਜਿਨ ਠਗੌਲੀ ਪਾਈਆ ਕੁਰਬਾਨ ਕੀਤਾ ਤਿਸੈ ਵਿਟੋ ਜਨ ਮੋਹ ਮਿਠਾ ਲਾਇਆ ਕਹਾ ਨਾਨਕ ਮਨ ਚੰਚਲ ਚਤੁਰਾਈ ਕਿਨੇ ਨਾ ਪਾਇਆ ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ ਇਹੋ ਕਟੰਬ ਤੂੰ ਜੇ ਦੇਖਦਾ ਚੱਲਾ ਨਾਹੀ ਤੇਰਾ ਨਾਲੇ ਸਾਥ ਤੇਰਾ ਚੱਲਾ ਨਾਹੀ ਤਿਸ ਨਾਲ ਕਿਉ ਚਤਲਾਈਆ ਐਸਾ ਕੰਮ ਮੂਲੇ ਨਾ ਕੀਚਾ ਜੇ ਤੰਦ ਪਛੋਤਾਈਐ ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵਾ ਤੇਰਾ ਨਾਲੇ ਕਹਾ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ ਆਗਮੇ ਗੋਚਰਾ ਤੇਰਾ ਅੰਤ ਨ ਪਾਇਆ ਅੰਤੋ ਨ ਪਾਇਆ ਕਿਨੈ ਤੇਰਾ ਆਪਣਾ ਆਪ ਤੂੰ ਜਾਣ ਹੈ ਜੀ ਜੰਤ ਸਭ ਖੇਲ ਤੇਰਾ ਕਿਆ ਕੋ ਆਖ ਬਖਾਣਾਈ ਆਖ ਹੈ ਤਾਂ ਵੇਖ ਹੈ ਸਭ ਤੂੰ ਹੈ ਜਿਨ ਜਗਤ ਉਪਾਇਆ ਕਹਾ ਨਾਨਕ ਤੂੰ ਸਦਾ ਅਗੰਮ ਹੈ ਤੇਰਾ ਅੰਤ ਨ ਪਾਇਆ ਸੋਰ ਨਾਰ ਮਨ ਜਨ ਅੰਮ੍ਰਿਤ ਖੋਜ ਦੇ ਸੋ ਅੰਮ੍ਰਿਤ ਗੁਰ ਤੇ ਪਾਇਆ ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ ਸੱਚਾ ਮਨ ਵਸਾਇਆ ਜੀ ਜੰਤ ਸਭ ਤੋਂ ਦੇ ਪਾਏ ਇੱਕ ਵੇਖ ਪਰਸਨ ਆਇਆ ਲਾਭਾ ਲੋਭ ਅਹੰਕਾਰ ਚੁਕਾ ਸਤਿਗੁਰੂ ਭਲਾ ਪਾਇਆ ਕਹ ਨਾਨਕ ਜਿਸਨੂੰ ਆਪ ਟੁੱਟਾ ਤਨ ਅੰਮ੍ਰਿਤ ਗੁਰ ਤੇ ਪਾਇਆ ਭਗਤਾ ਕੀ ਚਾਲ ਨਰਾਲੇ ਚਾਲਾ ਨਰਾਲੇ ਭਗਤਾ ਹਕੇਰੇ ਵਿਖਮ ਮਾਰਗ ਚੱਲਣਾ ਲਾਭ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ ਖਨਿਓ ਦੇਖੀ ਵਾਲੋ ਨੇ ਕੀ ਏਤ ਮਾਰਗ ਜਾਣਾ ਗੁਰ ਪ੍ਰਸਾਦੀ ਜਿਨੇ ਆਪ ਤਜਿਆ ਹਰ ਬਾਸਨਾ ਸਮਾਣੀ ਕਹਾ ਨਾਨਕ ਚਾਲ ਭਗਤ ਜੁਗ ਹੋ ਜੁਗ ਨਰਾਲੀ ਜਿਉ ਤੂੰ ਚਲਾਏ ਹੈ ਤਿਵ ਚਲਹਿ ਸੁਆਮੀ ਹੋਰ ਕਿਆ ਜਾਣਾ ਗੁਣ ਤੇਰੇ ਜਿਵ ਤੂੰ ਚਲਾਏ ਹੈ ਤਿਵ ਚੱਲਹਿ ਜਿਨਾ ਮਾਰਗ ਪਾਵਹਿ ਕਰ ਕਿਰਪਾ ਜਿਨ ਨਾਮ ਲਾਏ ਹੈ ਸੇ ਹਰ ਹਰ ਸਦਾ ਧਿਆਵਹਿ ਜਿਸਨੂੰ ਕਥਾ ਸੁਣਾਏ ਹੈ ਆਪਣੀ ਸੇ ਗੁਰਦੁਆਰਾ ਸੁਖ ਪਾਵਹਿ ਕਹਾ ਨਾਨਕ ਸੱਚੇ ਸਾਹਿਬ ਜੋ ਭਾਵੈ ਤਿਵੈ ਚਲਾਵਹਿ ਇਹੋ ਸੋਹਿਲਾ ਸ਼ਬਦ ਸੁਹਾਵਾ ਸ਼ਬਦੋ ਸੁਹਾਵਾ ਸਦਾ ਸੋਹਿਲਾ ਸਤਿਗੁਰੂ ਸੁਨਾਇਆ ਇਹੋ ਤਿਨ ਕਾ ਮਨ ਵਸਿਆ ਜਿਨ ਤੁਰਹੋਂ ਲਿਖਿਆ ਆਇਆ ਇੱਕ ਫਿਰੈ ਕਨੇਰੇ ਕਰਹਿ ਗੱਲਾਂ ਗੱਲੇ ਕਿਨੇ ਨਾ ਪਾਇਆ ਕਹਾ ਨਾਨਕ ਸ਼ਬਦ ਸੋਹਿਲਾ ਸਤਿਗੁਰੂ ਸੁਨਾਇਆ ਪਵਿੱਤ ਹੋਏ ਸੇ ਜਨਾ ਜਿਨੇ ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੇ ਧਿਆਇਆ ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ ਪਵਿੱਤ ਸੰਗਤ ਸਵਾਈਆ ਕਹਿੰਦੇ ਪਵਿੱਤ ਸੁਣਦੇ ਪਵਿੱਤ ਸੇ ਪਵਿੱਤ ਜਿਨੇ ਮਨ ਵਸਾਇਆ ਕਹ ਨਾਨਕ ਸੇ ਪਵਿੱਤ ਜਿਨੇ ਗੁਰਮੁਖ ਹਰ ਹਰ ਧਿਆਇਆ ਕਰਮੀ ਸਹਿਜ ਨ ਊਪਜੈ ਬਿਨ ਸਹਜੈ ਸਹਸਾ ਨਾ ਜਾਏ ਨ ਜਾਏ ਸਹਸਾ ਕਿਤਾ ਸੰਜਮ ਰਹੇ ਕਰਮ ਕਮਾਏ ਸਹਸਾ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ ਮਨ ਧੋਵਹੁ ਸ਼ਬਦ ਲਾਗਹੁ ਹਰਿ ਸੋ ਰਹੋ ਚਿਤ ਲਾਏ ਕਹਾ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ ਇਹੋ ਸਹਸਾ ਹਿਵ ਜਾਏ ਜੀਉ ਮੈਲੇ ਬਾਹਰੋਂ ਨਿਰਮਲ ਜੀਉ ਤੋ ਮੈਲੇ ਤਿਨੇ ਜਨਮ ਜੂਆ ਹਾਰਿਆ ਇਹ ਤਿਸਨਾ ਵੱਡਾ ਰੋਗ ਲੱਗਾ ਮਾਰਨ ਮਨ ਹੋ ਵਿਸਾਰਿਆ ਵੇਦਾਂ ਮਹਿਨਾ ਮੁੱਤਮ ਸੋ ਸੁਣੈ ਨਾਹੀ ਫਿਰੈ ਜਿਉ ਵੇਦਾ ਲਿਆ ਕਹ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ ਤਿਨੇ ਜਨਮ ਜੂਆ ਹਾਰਿਆ ਜੀਉ ਨਿਰਮਲ ਬਾਹਰੋਂ ਤੋਂ ਨਿਰਮਲ ਜੀਉ ਨਿਰਮਲ ਸਤਿਗੁਰ ਤੇ ਕਰਨੀ ਕਮਾਣੀ ਕੂੜ ਕੀ ਸੋ ਪਹੁੰਚਾ ਨਾਹੀ ਮਨਸਾ ਸੱਚ ਸਮਾਣੀ ਜਨਮ ਰਤਨ ਜਿਨੇ ਖਟਿਆ ਭਲੇ ਸੇਵਨ ਜਾਰੇ ਕਹਾ ਨਾਨਕ ਜਿਨ ਮਨ ਨਿਰਮਲ ਸਦਾ ਰਹੈ ਗੁਰ ਨਾਲੇ ਜੇ ਕੋ ਸਿੱਖ ਗੁਰੂ ਸਹਿਤੀ ਸਨਮੁਖ ਹੋਵੇ ਤਾਂ ਸਨਮੁਖ ਸਿੱਖ ਕੋਈ ਜੀਉ ਰਹਾ ਗੁਰ ਨਾਲੇ ਗੁਰ ਕੇ ਚਰਨ ਹਿਰਦੈ ਧਿਆਏ ਅੰਤਰ ਆਤਮਾ ਸਮਾਲੇ ਆਪ ਛੱਡ ਸਦਾ ਰਹਾ ਪਰਣਾ ਗੁਰ ਬਿਨ ਅਵਰ ਨ ਜਾਣਾ ਕੋਈ ਕਹਾ ਨਾਨਕ ਸੁਣੋ ਸੰਤ ਹੋ ਸੋ ਸਿੱਖ ਸਨਮੁਖ ਹੋਈ ਜੇ ਕੋ ਗੁਰ ਤੇ ਬੇਮੁਖ ਹੋਵੈ ਬਿਨ ਸਤਿਗੁਰ ਮੁਕਤ ਨ ਪਾਵਾ ਮੁਕਤ ਨ ਹੋਰ ਥਾ ਕੋਈ ਪੁੱਛੋ ਭਵੇ ਕੀਆ ਜਾਏ ਅਨੇਕ ਜੁਨੀ ਭਰਮ ਆਵੈ ਬਿਨ ਸਤਿਗੁਰ ਮੁਕਤ ਨ ਪਾਏ ਫਿਰ ਮੁਕਤ ਪਾਏ ਲਾਗ ਚਰਣੀ ਸਤਿਗੁਰੂ ਸ਼ਬਦ ਸੁਨਾਏ ਕਹਾ ਨਾਨਕ ਵਿਚਾਰ ਦੇਖੋ ਬਿਨ ਸਤਿਗੁਰ ਮੁਕਤ ਨ ਪਾਏ ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ ਗਾਵੋ ਸੱਚੀ ਬਾਣੀ ਬਾਣੀ ਦਾ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਜਿਨ ਕੋ ਨਦਰ ਕਰਮ ਹੋਵੇ ਹਿਰਦੈ ਤਨਾ ਸਮਾਣੀ ਪੀਵਹੁ ਅੰਮ੍ਰਿਤ ਸਦਾ ਰਹੋ ਹਰ ਰੰਗ ਜਪਹੁ ਸਾਰਗ ਪਾਣੀ ਕਹਾ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ ਸਤਿਗੁਰੂ ਬਿਨਾ ਹੋਰ ਕੱਚੀ ਹੈ ਬਾਣੀ ਬਾਣੀ ਦਾ ਕੱਚੀ ਸਤਿਗੁਰੂ ਵਾਜੋ ਹੋਰ ਕੱਚੀ ਬਾਣੀ ਕਹਿੰਦੇ ਕੱਚੇ ਸੁਣਦੇ ਕੱਚੇ ਕੱਚੀ ਆਖ ਵਖਾਣੀ ਹਰ ਹਰ ਨਿਤ ਕਰੈ ਰਸਨਾ ਕਹਿਆ ਕਛੂ ਨਾ ਜਾਣੀ ਚਿਤ ਜਿਨ ਕਾ ਹਿਰ ਲਿਆ ਮਾਇਆ ਬੋਲਨ ਪੈ ਰਵਾਣੀ ਕਹਾ ਨਾਨਕ ਸਤਿਗੁਰੂ ਵਾਜੋ ਹੋਰ ਕੱਚੀ ਬਾਣੀ
ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਉ, ਸ਼ਬਦ ਰਤਨ ਜਿਤ ਮਨ ਲਾਗਾ, ਇਹੋ ਹੋਆ ਸਮਾਉ। ਸ਼ਬਦ ਸੇਤੀ ਮਨ ਮਿਲਿਆ, ਸੱਚਾ ਲਾਇਆ ਭਾਉ, ਆਪੇ ਹੀਰਾ ਰਤਨ ਆਪੇ, ਜਿਸਨੂੰ ਦੇ 부ਝਾਏ। ਕਹਾ ਨਾਨਕ ਸ਼ਬਦ ਰਤਨ ਹੈ, ਹੀਰਾ ਜਿਤ ਜੜਾਉ, ਸਭ ਸੰਗਤ ਆਪ ਉਪਾਇ ਕਾ ਕਰਤਾ, ਆਪੇ ਹੁਕਮ ਵਰਤਾਏ, ਹੁਕਮ ਵਰਤਾਏ ਆਪ ਵੇਖਾ, ਗੁਰਮੁਖ ਕਿਸਾ 부ਝਾਏ। ਤੋੜੇ ਬੰਧਨ ਹੋਵਾ ਮੁਕਤ, ਸ਼ਬਦ ਮਨ ਵਸਾਏ, ਗੁਰਮੁਖ ਜਿਸਨੂੰ ਆਪ ਕਰੇ ਸੋ ਹੋਵੈ, ਏਕ ਸਿਉ ਲਿਵ ਲਾਏ। ਕਹਾ ਨਾਨਕ ਆਪ ਕਰਤਾ, ਆਪੇ ਹੁਕਮ 부ਝਾਏ। ਸਿਮਰਤ ਸਾਸਤਰ ਪੁਨ ਪਾ ਵਿਚਾਰ ਦੇ, ਤਤਾ ਸਾਰ ਨਾ ਜਾਣੀ, ਤਤਾ ਸਾਰ ਨਾ ਜਾਣੀ, ਗੁਰੂ ਬੱਝ ਹੋ ਤਤਾ ਸਾਰ ਨਾ ਜਾਣੀ। ਤੇ ਗੁਣੀ ਸੰਸਾਰ ਭ੍ਰਮ ਸੁਤਾ, ਸੁਤਿਆ ਰਹਿਣ ਵਿਹਾਣੀ, ਗੁਰ ਕਿਰਪਾ ਤੇ ਸੇ ਜਨ ਜਾਗੇ, ਜਿਨਾ ਹਰ ਮਨ ਬਸਿਆ, ਬੋਲੇ ਅੰਮ੍ਰਿਤ ਬਾਣੀ। ਕਹਾ ਨਾਨਕ ਸੋ ਤਤ ਪਾਏ, ਜਿਸ ਨੂੰ ਅੰਦਰ ਹਰ ਲਬ ਲਾਗੈ, ਜਾਗਤ ਰਹਿਣ ਵਿਹਾਣੀ। ਮਾਤਾ ਕੇ ਉਦਰਮ ਹੈ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਆ, ਮਨੋ ਕਿਉ ਵਿਸਾਰੀਆ। ਏਵੜ ਦਾਤਾ ਜੇ ਅਗਨ ਮਹਿ ਆਹਾਰ ਪਹੁੰਚਾਵੈ, ਉਸ ਨੂੰ ਕਿਹ ਪੋਹ ਨਾ ਸਕੀ, ਜਿਸ ਨੂੰ ਆਪਣੀ ਲਿਵ ਲਾਵੈ, ਆਪਣੀ ਲਿਵ ਆਪੇ ਲਾਏ, ਗੁਰਮੁਖ ਸਦਾ ਸੰਭਾਲਿਆ। ਕਹਾ ਨਾਨਕ ਬੜ ਦਾਤਾ, ਸੋ ਕਿਉ ਮਨੋ ਵਿਸਾਰੀਆ। ਜੈਸੀ ਅਗਨ ਉਦਰ ਮਹਿ, ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ, ਕਰਤਾ ਖੇਲ ਰਚਾਇਆ। ਜਾ ਤਿਸ ਭਾਣਾ ਤਾਂ ਜੰਮਿਆ, ਪਰਿਵਾਰ ਭਲਾ ਪਾਇਆ, ਲਿਵ ਛੁੜ ਕੇ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਇਹ ਮਾਇਆ ਜਿਤ ਹਰ ਵਿਸਰੈ, ਮੋਹ ਉਪਜੈ ਭਾਉ ਦੂਜਾ ਲਾਇਆ। ਕਹਾ ਨਾਨਕ ਗੁਰ ਪ੍ਰਸਾਦੀ, ਜਿਨਾ ਲਿਵ ਲਾਗੀ, ਤਿਨੀ ਵਿੱਚੇ ਮਾਇਆ ਪਾਇਆ। ਹਰ ਆਪ ਅਮੁੱਲ ਕਹਾ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ, ਕਿਸੇ ਵਿਟੋ ਰਹੇ ਲੋਕ ਮਿਲ ਲਾਏ। ਐਸਾ ਸਤਿਗੁਰ ਜੇ ਮਿਲਾ, ਤਿਸਨੂੰ ਸਿਰ ਸੌਂਪੀਐ, ਵਿੱਚੋਂ ਆਪ ਜਾਏ। ਜਿਸ ਦਾ ਜੀਵ ਤਿਸ ਮਿਲ ਰਹਾ, ਹਰ ਵਸੈ ਮਨ ਆਏ, ਹਰ ਆਪ ਅਮੁੱਲਕ ਹੈ। ਭਾਗ ਤਨਾ ਕੇ ਨਾਨਕਾ, ਜਿਨ ਹਰ ਪੱਲਾ ਪਾਏ। ਹਰ ਆਸ ਮੇਰੀ ਮਨ ਬੰਜਾਰਾ, ਹਰ ਆਸ ਮੇਰੀ ਮਨ ਬੰਜਾਰਾ, ਸਤਿਗੁਰ ਤੇ ਰਾਹ ਜਾਣੀ। ਹਰ ਹਰ ਨਿਤ ਜਪਹੁ, ਜੀਅਹੁ ਲਾਹ ਕਟਹੁ ਦਿਹਾੜੀ, ਇਹੋ ਧਨ ਤੇ ਨਾ ਮਿਲਿਆ, ਜਿਨ ਹਰ ਆਪੇ ਭਾਣਾ। ਕਹਾ ਨਾਨਕਾ ਰਾਸ ਮੇਰੀ ਮਨ ਹੋ ਆਵਣ ਜਾਰਾ, ਇਹ ਰਸਨਾ ਤੂੰ ਅਨਰਸ ਰਾਜ ਰਹੀ, ਤੇਰੀ ਪਿਆਸ ਨਾ ਜਾਏ, ਪਿਆਸ ਨਾ ਜਾਏ ਹੋਰ। ਆਗਿਆਕਾਰੀ ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਏ ਵਾਰ। ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ, ਗੁਰ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਏ। ਅਰਜਨ ਹਰ ਗੋਬਿੰਦ ਨਾਮ ਸਿਮਰਉ, ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈ ਹੈ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਾਉ, ਨਿਧ ਆਵੇ ਧਾਈ ਸਭ ਥਾਈ ਹੋਏ ਸਹਾਏ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ। ਦੇਗ ਚਲਾਈ ਤੇਗ ਵਾਈ ਦੇ ਕੇ ਅੰਗੜ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮੇ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੁਪਰੀਆਂ ਲਵਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਲਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਿਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਤਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ,
ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਗੁੰਗੇ, ਜੁਗੋ ਜੁਗੇ ਅਟਲ ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਵਤ ਦਾ ਰਾਖਾ ਅਕਾਲ ਪੁਰਖ ਵਾਹਿਗੁਰੂ ਹੈ। ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਗੁਰਧਾਮ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ, ਪਿਆਰੇ ਖਾਲਸਾ ਜੀ ਨੂੰ ਬਖਸ਼ੋ ਹੈ ਨਿਮਾਣਿਆਂ ਤੇ ਮਾਨ ਨੇ ਤਾਣਿਆਂ ਤੇ ਤਾਨ ਨੇ ਓਟਿਆਂ ਦੀ ਓਟ। ਸੱਚੇ ਪਿਤਾ ਵਾਹਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਦੇ ਦਰ ਕਰਦੀਆਂ ਪਿਆਰੀਆਂ ਸੰਗਤਾਂ ਵੱਲੋਂ, ਸੇਵਕ ਪਰਿਵਾਰਾਂ ਵੱਲੋਂ ਆਪ ਜੀ ਦੇ ਚਰਨ ਪਰਸਦਿਆਂ ਹੋਇਆਂ ਚਾਰ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਕੇ ਸੰਪੂਰਨਤਾ ਹੋਈਆਂ, 2 ਸਹਿਜ ਪਾਠ ਪ੍ਰਾਰੰਭ ਹੋ ਕੇ ਸੰਪੂਰਨਤਾਵਾਂ ਹੋਈਆਂ ਹਨ। ਪਹਿਲਾ ਅਖੰਡ ਪਾਠ ਸਾਹਿਬ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਵਿੱਚ 24 ਵਾਰ ਸਮੂਹ ਬਿਲਗਾ ਪਿੰਡ ਨਿਵਾਸੀ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਆਪ ਦੇ ਚਰਨ ਪਰਸਦਿਆਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਹੈ। ਕਿਰਪਾ ਕਰਨੀ ਸਮੂਹ ਸੰਗਤਾਂ ਪਰਿਵਾਰਾਂ ਦੇ ਸਿਰ ਤੇ ਮਿਹਰ ਪ੍ਰਾਰਥਨਾ, ਪਰਿਵਾਰਾਂ ਸੁਖ ਸ਼ਾਂਤੀ ਚੜ੍ਹਦੀ ਕਲਾ ਤੰਦਰੁਸਤ ਦਾਤਾਂ ਬਖਸ਼ਣੀਆਂ, ਦਰ ਕਰਨਾ ਜੋੜ ਕੇ ਰੱਖਣਾ, ਇਸੇ ਤਰ੍ਹਾਂ ਦਰ ਕਰਦੀਆਂ ਸੇਵਾਵਾਂ ਲੈਂਦੇ ਰਹਿਣਾ, ਸੀਸ ਤੇ ਮਿਹਰ ਭਰਿਆ ਹੱਥ ਰੱਖਣਾ। ਦੂਸਰਾ ਅਖੰਡ ਪਾਠ ਸਾਹਿਬ ਇੰਦਰਪ੍ਰੀਤ ਸਿੰਘ ਸ਼ੇਰ, ਇੰਦਰਪ੍ਰੀਤ ਕੌਰ ਸ਼ੇਰਗਿੱਲ ਸਮੂਹ ਪਰਿਵਾਰ ਵੱਲੋਂ ਪਰਿਵਾਰ ਦੀ ਸੁਖ ਸ਼ਾਂਤੀ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਹੋਇਆਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਕਿਰਪਾ ਕਰਨੀ, ਸਮੂਹ ਪਰਿਵਾਰ ਅਤੇ ਬੱਚੀ ਦੇ ਸਿਰ ਤੇ ਮਿਹਰ ਭਰਿਆ ਰੱਖਣਾ, ਪਰਿਵਾਰ ਸੁਖ ਸ਼ਾਂਤੀ ਚੜ੍ਹਦੀ ਕਲਾ ਤੰਦਰੁਸਤ ਦਾਤਾਂ ਬਖਸ਼ਣੀਆਂ। ਤੀਸਰਾ ਅਖੰਡ ਪਾਠ ਸਾਹਿਬ ਮਾਤਾ ਬਲਵਿੰਦਰ ਕੌਰ ਸਮੂਹ ਪਰਿਵਾਰ ਵੱਲੋਂ ਸਰਦਾਰ ਗੁਰਪ੍ਰਵਾਸੀ ਸਰਦਾਰ ਹਰਭਜਨ ਸਿੰਘ ਜੀ ਦੀ ਮਿੱਠੀ ਯਾਦ ਮਨਾਉਂਦੇ ਹੋਏ ਪਰਿਵਾਰ ਵੱਲੋਂ ਆਪ ਦੇ ਚੰਦ ਪਸਦਿਆਂ ਪਰਿਵਾਰ ਸੁਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾਵਾਂ ਲਈਆਂ ਹਨ। ਕਿਰਪਾ ਕਰਨੀ, ਵਿਛੜੀ ਆਤਮਾ ਨੂੰ ਚਰਨਾਂ ਚ ਨਿਵਾਸ ਬਖਸ਼ਣਾ, ਪਿੱਛੇ ਸਮੂਹ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਭਾਣਾ ਮੰਦਾ ਬਲ ਬਖਸ਼ਣਾ, ਪਰਿਵਾਰ ਸੁਖ ਸ਼ਾਂਤੀ ਚੜ੍ਹਦੀ ਕਲਾ ਤੰਦਰੁਸਤੀ ਦਾਤਾਂ ਬਖਸ਼ਿਸ਼ ਕਰਨੀਆਂ। ਚੌਥਾ ਅਖੰਡ ਪਾਠ ਸਾਹਿਬ ਅਮਰਜੀਤ ਸਿੰਘ ਮਠਾਰੂ, ਇੰਦਰਜੀਤ ਕੌਰ ਮਠਾਰੂ ਸੁਖ ਪਰਿਵਾਰ ਨੂੰ ਪਰਿਵਾਰ ਸੁਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਆਪ ਦੇ ਚਰਨ ਪਸਦਿਆਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਲਈ ਕਿਰਪਾ ਕਰਨੀ, ਸੁਖ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਪਰਿਵਾਰ ਸੁਖ ਸ਼ਾਂਤੀ ਚੜ੍ਹਦੀ ਕਲਾ ਤੰਦਰੁਸਤ ਦਾਤਾਂ ਬਖਸ਼ਣੀਆਂ। ਸਹਿਜ ਪਾਠ ਦੀ ਸੇਵਾ, ਸਹਿਜ ਪਾਠਾਂ ਦੀ ਸੇਵਾ ਅਵਤਾਰ ਕੌਰ ਵੱਲੋਂ ਹਰਵਿੰਦਰ ਸਿੰਘ, ਮਨਵੀਰ ਸਿੰਘ ਬੱਚਿਆਂ ਦੇ ਵਿਆਹ ਕਾਰਜ ਦੇ ਹੋਣ ਦੀ ਸ਼ੁਕਰਾਨਾ ਕਰਦੇ ਹੋਇਆਂ ਸਹਿਜ ਪਾਠ ਦੀ ਸੇਵਾ ਲਈ ਕਿਰਪਾ ਕਰਨੀ, ਸੁਖ ਪਰਿਵਾਰ ਅਤੇ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਪਰਿਵਾਰ ਸੁਖ ਸ਼ਾਂਤੀ ਚੜ੍ਹਦੀ ਕਲਾ ਸੀਸ ਤੇ ਮਿਹਰ ਭਰਿਆ ਰੱਖਣਾ, ਚੜ੍ਹਦੀ ਕਲਾ ਦਾਤਾਂ ਬਖਸ਼ਿਸ਼ ਕਰਨੀਆਂ। ਦੂਸਰਾ ਸਹਿਜ ਪਾਠ ਦੀ ਸੇਵਾ ਸਿਮਰਨ ਕੌਰ ਦੀ ਪੜ੍ਹਾਈ ਦੀ ਪੂਰੀ ਹੋਣ ਤੇ ਸ਼ੁਕਰਾਨਾ ਕਰਦੇ ਹੋਏ ਪਰਿਵਾਰ ਸੁਖ ਸ਼ਾਂਤੀ ਚੜ੍ਹਦੀ ਕਲਾ ਵਾ ਸਹਿਜ ਪਾਠ ਦੀ ਸੇਵਾ ਲਈ ਕਿਰਪਾ ਕਰਨੀ, ਬੱਚੇ ਅਤੇ ਪਰਿਵਾਰ ਦੇ ਸਿਰ ਤੇ ਮਿਹਰ ਭਰਿਆ ਰੱਖਣਾ, ਚੜ੍ਹਦੀ ਕਲਾ ਦਾਤਾਂ ਬਖਸ਼ਿਸ਼ ਕਰਨੀਆਂ। ਸੇਵਕ ਪਰਿਵਾਰ ਰਣਦੀਪ ਸਿੰਘ ਵੱਲੋਂ ਪਰਿਵਾਰ ਸੁਖ ਸ਼ਾਂਤੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਹੈ। ਪਰਿਵਾਰ ਦੀ ਬੇਨਤੀਆਂ ਅਨੁਸਾਰ ਪ੍ਰਵਾਨ ਕਰਨੇ, ਸੁਖ ਪਰਿਵਾਰਾਂ ਵੱਲੋਂ ਸੰਗਤਾਂ ਵੱਲੋਂ ਆਪ ਜੀ ਨੂੰ ਸੋਨੇ ਰਮਾਲੇ ਭੇਟ ਕਰ ਦੇਣਗੇ ਕਾਰ ਕਰਨੇ, ਪਰਿਵਾਰਾਂ ਵੱਲੋਂ ਸੰਗਤ ਵੱਲੋਂ ਦੇਖ ਸੱਚ ਕੇ ਹਾਜ਼ਰਾਂ ਦਾ ਪ੍ਰਵਾਨ ਹੋਵੇ। ਪ੍ਰਵਾਨ ਹੈ ਪ੍ਰਸ਼ਾਦ ਸੰਗਤ ਵਰਤਾਉਣ ਦੀ ਆਗਿਆ ਬਖਸ਼ਵਾਈ, ਸੰਗਤ ਦੀ ਹਾਜ਼ਰੀ ਤਿਲ ਫੁੱਲ ਭੇਟਾ ਕੀਤੀ ਦਰ ਕਰ ਵਿਖੇ ਕੀਤੀਆਂ ਸੇਵਾਵਾਂ ਅੰਦਰ ਪ੍ਰਵਾਨ ਕਰਨੀਆਂ, ਪਰਿਵਾਰਾਂ ਸੁਖ ਸ਼ਾਂਤੀ ਚੜ੍ਹਦੀ ਕਲਾ ਦਾਤਾਂ ਬਖਸ਼ਣੀਆਂ। ਤਿੰਨਾਂ ਰੋਜ਼ ਹੀ ਪਰਿਵਾਰਾਂ ਪਾਸੋਂ ਆਦਰ ਕਰਦੀਆਂ ਸੇਵਾਵਾਂ ਕਰਦੇ, ਸੇਵਾਦਾਰਾਂ ਪਾਸੋਂ ਬਾਣੀ ਪੜ੍ਹਦੇ ਭੁੱਲਾਂ ਦੀ ਮਾਫੀ ਬਖਸ਼ਣੀ, ਅਗਾਂਹ ਵਾਸਤੇ ਸਮਤ ਬਖਸ਼ਣੀ। 4 ਸ੍ਰੀ ਅਖੰਡ ਪਾਠ ਸਾਹਿਬ ਜੀ ਕੀ ਸੰਪੂਰਨਤਾਵਾਂ ਜੀ ਕੀ ਅਰਦਾਸ, 2 ਸਹਿਜ ਪਾਠ ਜੀ ਕੀ ਸੰਪੂਰਨਤਾਵਾਂ ਜੀ ਕੀ ਅਰਦਾਸ, ਭੁੱਲ ਚੁੱਕ ਮਾਫ ਕਰਨੀ। ਜਪਜੀ ਸਾਹਿਬ ਗ੍ਰੰਥ ਸਾਹਿਬ ਜੀ ਕੀ ਅਰਦਾਸ, ਭੁੱਲ ਚੁੱਕ ਮਾਫ ਕਰਨੀ। ਸੋ ਬੇਨਤੀਆਂ ਗੁਰਮਤਿ ਅਨੁਸਾਰ ਪ੍ਰਵਾਨ ਕਰਦਿਆਂ ਬਖਸ਼ੋ ਲਾਈ ਸ੍ਰੀ ਮੁਖ ਵਾਕ, ਸਹੀ ਪਿਆਰੇ ਮੇਲ ਜਿਨਾ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਬਦ ਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਗਿਆ ਭਈ ਅਕਾਲ ਕੀ ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ ਗ੍ਰੰਥ ਜੀ ਮਾਨਿਓ ਗੁਰਾਂ ਕੀ ਪ੍ਰਭ ਕੋ ਮਿਲ ਬੋਚ ਹੈ, ਹੋਰ ਸ਼ਬਦ ਲੈ ਰਾਜ ਕਰੇਗਾ ਖਾਲਸਾ ਆਪੀ ਰਹਿ ਨਾ ਕੋਏ, ਵਾਰ ਹੋਏ ਸਭ
ਸੱਚੇ ਸ਼ਰਨ ਹੋਏ। ਵਾਹਿਗੁਰੂ ਨਾਮ ਜਹਾਜ ਹੈ ਚਲੇ ਸੁਤਰੇ ਪਾਰ ਸ਼ਰਧਾ ਗਨ ਸੇਵ ਦੇ ਗੁਰ ਪਾਰ ਉਤਾਰਨਹਾਰ ਜਗ ਹਾਥ ਮੈਂ ਕਲਗੀ ਸੋਹ ਸੀਸ ਸੋ ਹਮਰੀ ਰਛਿਆ ਕਰੇ ਗੁਰੂ ਕਲਗੀ ਧਰ ਜਗਦੀਸ਼ ਸੋ ਹਮਰੀ ਰਛਿਆ ਕਰੇ ਗੁਰੂ ਕਲਗੀ ਧਰ ਜਗਦੀਸ਼ ਭਲੇ ਸੋ ਨਿਹਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸ ਸਹਿਜ ਸੁਭਾਏ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਏ ਹੋਵੇ ਸਿਫਤ ਖਸਮ ਦੀ ਨੂਰ ਅਰਸ਼ੋਂ ਕੁਰਸੋਂ ਚਟੀਆ ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਆ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਦੇ ਸਾਹ ਜਿਸ ਪਾਸ ਬੈਠਿਆ ਸੋਹੀਆ ਸਭਨਾ ਦਾ ਵਿਸਾਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈਤ ਸਰੀ ਮਹਲਾ ਪੰਜਵਾ ਵਾਰ ਸਲੋਕਾ ਨਾਲ ਇੱਕ ਓੰਕਾਰ ਸਤਿਗੁਰ ਪ੍ਰਸਾਦ ਸ਼ਲੋਕ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਰ ਸਿਮਰੰਤ ਸੰਤ ਸਰਬਤਰ ਰਮਣੰ ਨਾਨਕ ਅਗਨਾਸ਼ਨ ਜਗਦੀਸ਼ਰ ਆਦ ਪੂਰਨ ਮਦ ਪੂਰਨ ਅੰਤ ਪੂਰਨ ਪਰਮੇਸ਼ਰ ਸਿਮਰੰਤ ਸੰਤ ਸਰਬਤਰ ਰਮਣੰ ਨਾਨਕ ਅਗਨਾਸ਼ਨ ਜਗਦੀਸ਼ਰ ਵੇਖਨ ਸੁਨਨ ਸੁਨਾਵਨੋ ਮਨ ਮਹਿ ਦ੍ਰਿੜੀਐ ਸਾਚ ਪੂਰ ਰਹਿਓ ਸਰਬਤਰ ਮੈਂ ਨਾਨਕ ਹਰ ਰੰਗ ਰਾਚ ਪੌੜੀ ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ ਕਰਨ ਕਾਰਨ ਸਮਰੱਥ ਪ੍ਰਭ ਜੋ ਕਰੇ ਸੋਈ ਖਿਨ ਮਹਿ ਥਾਪ ਥਾਪਦਾ ਤਿਸ ਬਿਨ ਨਹੀਂ ਕੋਈ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ ਜਿਸ ਆਪ 부ਝਾਏ ਸੋ ਬੁਝਸੀ ਨਿਰਮਲ ਜਨ ਸੋਈ ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ ਜਿਸ ਆਪ 부ਝਾਏ ਸੋ ਬੁਝਸੀ ਨਿਰਮਲ ਜਨ ਸੋਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਸਤਿਗੁਰ ਊਠਾ ਸਭੇ ਕਾਜ ਸੁਹੇਲੜੇ ਥੀਏ ਸਭੇ ਕਾਜ ਸੁਹੇਲੜੇ ਗੁਰੂ ਨਾਨਕ ਸਤਿਗੁਰ ਤੁਠਾ ਗੁਰੂ ਨਾਨਕ ਸਤਿਗੁਰ ਤੁਠਾ ਸਭੇ ਕਾਜ ਸੁਹੇਲੜੇ ਥੀਏ ਸਭੇ ਕਾਜ ਸਭੇ
ਕਾਜ ਸੁਹੇਲੜੇ ਥੀਏ। ਹਰ ਪ੍ਰਭ ਕਾਜ ਰਚਾਇਆ ਗੁਰਮੁਖ ਵਿਆਹਣ ਆਇਆ। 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 ਗੁਰਮੁਖ ਵਿਆਹਣ ਆਇਆ। ਗੁਰਮੁਖ ਵਿਆਹਣ ਆਇਆ। ਧੰਨ ਗੁਰੂ ਅਰਜੁਨ ਦੇਵ ਸਾਹਿਬ ਜੀ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਹਰ ਪ੍ਰਭ ਕਾਜ ਰਚਾਇਆ ਗੁਰਮੁਖ ਵਿਆਹਣ ਆਇਆ। ਹਰ ਪ੍ਰਭ ਕਾਜ ਰਚਾਇਆ ਗੁਰਮੁਖ ਵਿਆਹਣ ਆਇਆ। ਵਿਆਹਣ ਆਇਆ ਗੁਰਮੁਖ ਹਰ ਪਾਇਆ। ਸਾ ਤਨ ਕੰਤ ਪਿਆਰੀ। ਵਿਆਹਣ ਆਇਆ ਗੁਰਮੁਖ ਹਰ ਪਾਇਆ। ਸਾ ਤਨ ਕੰਤ ਪਿਆਰੀ। ਸਾ ਤਨ ਕੰਤ ਪਿਆਰੀ। ਸੰਤ ਜਨਾ ਮਿਲ ਮੰਗਲ ਗਾਏ। ਹਰ ਜੀਓ ਆਪ ਸਵਾਰੀ। ਸੰਤ ਜਨਾ ਮਿਲ ਮੰਗਲ ਗਾਏ। ਹਰ ਜੀਓ ਆਪ ਸਵਾਰੀ। ਹਰ ਜੀਓ ਆਪ ਸਵਾਰੀ। ਹਰ ਪ੍ਰਭ ਕਾਜ ਰਚਾਇਆ ਗੁਰਮੁਖ ਵਿਆਹਣ ਆਇਆ। ਹਰ ਪ੍ਰਭ ਕਾਜ ਰਚਾਇਆ ਗੁਰਮੁਖ ਵਿਆਹਣ ਆਇਆ। ਗੁਰਮੁਖ ਵਿਆਹਣ ਆਇਆ। ਸੁਰ ਨਰ ਗਣ ਗੰਧਰਵ ਮਿਲ ਆਏ। ਅਪੂਰਬ ਜੰਜ ਬਣਾਈ। ਸੁਰ ਨਰ ਗਣ ਗੰਧਰਵ ਮਿਲ ਆਏ। ਅਪੂਰਬ ਜੰਜ ਬਣਾਈ। ਅਪੂਰਬ ਜੰਜ ਬਣਾਈ। ਨਾਨਕ ਪ੍ਰਭ ਪਾਇਆ ਮੈਂ ਸਾਚਾ। ਨਾ ਕਦੇ ਮਰੇ ਨਾ ਜਾਈ। ਨਾ ਕਦੇ ਮਰੇ ਨਾ ਜਾਈ। ਨਾਨਕ ਪ੍ਰਭ ਪਾਇਆ ਮੈਂ ਸਾਚਾ। ਨਾ ਕਦੇ ਮਰੇ ਨਾ ਜਾਈ। ਨਾ ਕਦੇ ਮਰੇ ਨਾ ਜਾਈ। ਨਾਨਕ ਪ੍ਰਭ ਪਾਇਆ ਮੈਂ ਸਾਚਾ। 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 ਧੰਨ ਗੁਰੂ
अर्जन देव साहब जी धन गुरु। मेरे लाल रंगीले, मेरे लाल रंगीले, हम लालन के लाले, हम लालन के लाले, मेरे लाल रंगीले, मेरे लाल रंगीले। गुर अलख लगाया, अवर ना दूजा पाले, अवर ना दूजा पाले, अवर ना दूजा पाले, अवर ना दूजा पाले, मेरे लाल रंगीले, मेरे लाल रंगीले। गुर अलख लगाया जहाँ तिस पाया, गुर अलख लगाया जहाँ तिस पाया, जहाँ प्रभ कृपा तारी, जहाँ प्रभ कृपा तारी, जहाँ प्रभ कृपा तारी, जहाँ प्रभ कृपा तारी, मेरे लाल रंगीले, मेरे लाल रंगीले। जग जीवन दाता पुरख विदाता, जग जीवन दाता पुरख विदाता, सहज मिले बनवारी, सहज मिले बनवारी, सहज मिले बनवारी। जग नदर करे तू तारे तरिय, नदर करे तू तारे तरिय, सच देवो दीन दयाला, सच देवो दीन दयाला, सच देवो दीन दयाला, मेरे लाल रंगीले, मेरे लाल रंगीले। प्रणवत नानक दासन दासा, प्रणवत नानक दासन दासा, तू सरब जिया प्रित पाला, तू तू सरब जिया प्रित पाला, तू सरब जिया प्रित पाला।
ma pa da pa ma pa ga ma pa da ma pa ma ga re sa मेरे लाल रंगीले मेरे लाल गा ma pa ni sa ni da pa ma pa da sa ni ni da pa ga ma pa da ma pa ma ga re sa ga ma pa ni sa ga ma pa ni sa ga ma pa ni sa मेरे लाल रंगीले मेरे लाल मेरे लाल मेरे लाल रंगीले। परम सत्कारयोग चवर छत्र तख्त दे मालिक धन धन साहिब श्री गुरु ग्रंथ साहिब महाराज की पवित्र हजूरी दे विच पंजवें पातशाह साहिब श्री गुरु अर्जन देव महाराज दियां ब्याह पुरब दियां खुशियां वास्ते एकत्र हुई समूह साध संगत जी फतेह प्रवान होवे। वाहिगुरू जी का खालसा वाहिगुरू जी की फतेह। सो समूह संगतां दा खास करके बिलगा निवासी ਅਤੇ ਇਲਾਕਾ ਨਿਵਾਸੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪੰਜਵੇਂ ਪਾਤਸ਼ਾਹ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਪਰਸੋਂ ਰੋਜ਼ ਤੋਂ ਅਖੰਡ ਪਾਠ ਸਾਹਿਬ ਪ੍ਰਾਰੰਭ ਕਰਾਏ ਸਨ, ਜਿਨ੍ਹਾਂ ਦੀ ਅੱਜ ਸੰਪੂਰਨਤਾ ਹੋਈ ਹੈ। ਪਰਸੋਂ ਰੋਜ਼ ਤੋਂ ਹੀ ਸਮੂਹ ਇਲਾਕਾ ਨਿਵਾਸੀ ਸੰਗਤ ਬਹੁਤ ਹੀ ਉਤਸ਼ਾਹ ਦੇ ਨਾਲ ਸ਼ਰਧਾ ਭਾਵ ਨਾਲ ਸੇਵਾਵਾਂ ਕਰ ਰਹੇ ਹਨ। ਸਮੂਹ ਨਗਰ ਨਿਵਾਸੀਆਂ ਦਾ ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦਾ ਹੋਇਆ ਸਮੂਹ ਸੰਗਤ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਅੱਜ ਦੇ ਇਹ ਸਜੇ ਹੋਏ ਦੀਵਾਨ ਦੇ ਵਿੱਚ ਆਪ ਜੀ ਨੂੰ ਅੰਮ੍ਰਿਤਵੇਈ ਕੀਰਤਨ ਦੁਆਰਾ ਨਿਹਾਲ ਕਰ ਰਹੇ ਸਨ ਗੁਰਦੁਆਰਾ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਅਤੇ ਨਾਲ ਹੀ ਬਿਲਗਾ ਨਿਵਾਸੀ ਬੱਚੀ ਹਰਜਸ ਕੌਰ ਨੇ ਇੱਕ ਸ਼ਬਦੀ ਹਾਜ਼ਰੀ ਭਰੀ। ਸੋ ਉਹਦਾ ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਨੂੰ ਕਿ ਉਹ ਬੱਚੀ ਹਰਜਸ ਕੌਰ ਨੂੰ ਗੁਰੂ ਘਰ ਵੱਲੋਂ ਸਿਰੇ ਪੌ ਦੀ ਬਖਸ਼ਿਸ਼ ਦੇਣ। ਨਾਲ ਹੀ ਬੇਨਤੀ ਕਰਾਂ ਕਿ ਹੁਣ 4 ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣੇ ਹਨ। ਸੋ ਮਹਾਰਾਜ ਦੇ ਸਰੂਪ ਥੱਲੇ ਆਉਣੇ ਹਨ। ਇਸ ਦੇ ਨਾਲ ਹੀ ਅੱਜ ਸਾਡੇ ਪਾਸ ਬਹੁਤ ਬਹੁਤ ਧੰਨਵਾਦ। ਹੁਣ ਭਾਈ ਸਾਹਿਬ ਜੀ ਬੱਚੀ ਹਰਜਸ ਕੌਰ ਨੂੰ ਸਰੂਪਾ ਦੇ ਰਹੇ ਹਨ। ਬੋਲੇ ਸੋ ਨਿਹਾਲ। ਹੁਣ ਬਹੁਤ ਹੀ ਸਤਿਕਾਰ ਸਹਿਤ ਬੇਨਤੀ ਕਰਾਂਗਾ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਾਮ ਸਿੰਘ ਜੀ ਮੁਖੀ ਦਮਦਮੀ ਟਕਸਾਲ, ਜਿਹੜੇ ਕਿ ਪਿਛਲੇ ਸੋਮਵਾਰ ਤੋਂ ਇਸ ਸਥਾਨ ਦੇ ਉੱਤੇ ਸ਼ਾਮਾਂ ਦੇ ਦੀਵਾਨ ਦੇ ਵਿੱਚ ਆਪ ਸੰਗਤਾਂ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾ ਰਹੇ ਸਨ। ਇਸ ਫੇਰੀ ਦਾ ਉਹਨਾਂ ਦਾ ਅੱਜ ਦੁਪਹਿਰ ਦਾ ਇਹ ਆਖਰੀ ਦੀਵਾਨ ਹੈ। ਸੋ ਸੰਗਤ ਵੱਲੋਂ ਪ੍ਰਬੰਧ ਵੱਲੋਂ ਜਿੱਥੇ ਉਹਨਾਂ ਨੂੰ ਜੀ ਆਇਆਂ ਕਰਦੇ ਕਹਿੰਦੇ ਹਾਂ, ਉੱਥੇ ਹੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਉਚੇਚੇ ਤੌਰ 'ਤੇ ਸਮਾਂ ਕੱਢ ਕੇ ਇਸ ਸਥਾਨ ਦੇ ਉੱਤੇ ਹਾਜ਼ਰੀ ਭਰ ਕੇ ਸੰਗਤਾਂ ਨੂੰ ਗੁਰਮਤਿ ਵਿਚਾਰਾਂ ਦੁਆਰਾ ਨਿਹਾਲ ਕੀਤਾ। ਹੁਣ ਆਓ ਉਹਨਾਂ ਪਾਸੋਂ ਗੁਰਮਤਿ ਵਿਚਾਰਾਂ ਸਰਵਣ ਕਰੀਏ। ਉਪਰੰਤ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਕੀਰਤੀ ਹਾਜ਼ਰੀ ਭਰਨਗੇ ਅਤੇ ਨਾਉਸਾਂ ਤੋਂ ਉਪਰੰਤ ਢਾਡੀ ਜਥੇ ਜੋ ਕਿ ਰਾਤ ਜਿਨ੍ਹਾਂ ਨੇ ਹਾਜ਼ਰੀ ਭਰੀ ਉਹ ਸਾਰੇ ਹੀ ਢਾਡੀ ਜਥੇ ਭਾਈ ਲਖਵਿੰਦਰ ਸਿੰਘ ਜੀ ਸੋਲ ਉਹ ਹਾਜ਼ਰੀ ਭਰਨ ਜਾ ਰਹੇ ਹਨ। ਸੋ ਆਓ ਹੁਣ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਾਮ ਸਿੰਘ ਹੁਣਾਂ ਪਾਸੋਂ ਗੁਰਮਤਿ ਵਿਚਾਰਾਂ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਬ ਲਓ ਨਹੀਂ ਭਾਗ ਲਿਲਾਰੀ ਉਦੈ, ਤਬ ਲਓ ਭ੍ਰਮ ਤੇ ਫਿਰਤੇ ਬਹੁਤ ਆਇਓ। ਕਾਲ ਘੋਰ ਸਮੁਦਰ ਮੈਂ ਬੂਡਤ ਥੇ, ਕਬ ਹੋ ਮਿਟ ਹੈ ਨਹੀਂ ਅਰੇ ਪਛਤਾਇਓ। ਤਤ ਵਿਚਾਰ ਯਹ ਮਥਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਧਰਨ ਗਗਨ ਨਵ ਖੰਡ ਮਹਿ, ਜੋਤ ਸਵੈ ਰੂਪੀ ਰਹਿਓ ਭਾਰ। ਪਨ ਮਥਰਾ ਕਛ ਭੇਦ ਨਹੀਂ, ਗੁਰ ਅਰਜਨ ਪਰਤਖ ਹਾਰ। ਪਨ ਮਥਰਾ ਕਛ ਭੇਦ ਨਹੀਂ, ਗੁਰ ਅਰਜਨ
ਪ੍ਰਤਖ ਹਰ ਪਰਮ ਸਤਿਕਾਰਯੋਗ ਗੁਰੂ ਚਰਨਾਂ ਵਿਖੇ ਜੁੜ ਬੈਠੇ ਸਤਿਗੁਰੂ ਦੇ ਦਰੋਂ ਘਰੋਂ ਵਰੋਸਾਏ ਹੋਏ ਸਤਸੰਗੀ ਜਾਨੋ, ਸਤਿਗੁਰੂ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਹਫ਼ਤਾਵਾਰੀ ਸੁੰਦਰ ਦੀਵਾਨਾਂ ਦੀ ਹਾਜ਼ਰੀ ਭਰਨ ਦਾ ਸਤਿਗੁਰੂ ਨੇ ਸੁਭਾਗ ਸਮਾਂ ਬਖਸ਼ਿਆ। ਆਓ ਰਲ ਕੇ ਸਤਿਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਈਏ। ਸਭ ਮਾਈ ਭਾਈ ਗੁਰੂ ਕੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਸਤਿਗੁਰਾਂ ਦਾ ਅੱਜ ਵਿਆਹ ਪੁਰਬ ਸੰਗਤਾਂ ਮਨਾ ਰਹੀਆਂ ਨੇ, ਤੇ ਖਾਸ ਤੌਰ ਤੇ ਵਿਸ਼ੇਸ਼ ਤੌਰ ਤੇ ਬਿਲਗਾ ਅਤੇ ਮਾਓ ਸਾਹਿਬ ਦੇ ਨਗਰ ਦੀਆਂ ਇਲਾਕੇ ਦੀਆਂ ਸੰਗਤਾਂ ਇਸ ਵਿਆਹ ਪੁਰਜ ਪਰਸੋਂ ਤੋਂ ਰੋਜ਼ ਤੋਂ ਤੁਰਕੀ ਬਾਣੀ ਦੇ ਅਖੰਡ ਪਾਠਾਂ ਦੇ ਪ੍ਰਵਾਹ, ਲੰਗਰਾਂ ਦੇ ਪ੍ਰਵਾਹ, ਲੱਕ ਬਣ ਕੇ ਸੇਵਾ ਵਿੱਚ ਜੁਟੇ ਹੋਏ ਹੋਣ। ਗੁਰੂ ਘਰ ਦੇ ਕੀਰਤਨੀਏ ਗੁਰਮੁਖ ਪਿਆਰਿਆਂ ਨੇ ਵਿਆਹ ਪੁਰਬ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ ਹੋਇਆਂ ਸਾਨੂੰ ਖੁਸ਼ੀਆਂ ਦੇ ਵਿਆਹਾਂ ਦੇ ਸ਼ਬਦਾਂ ਦਾ ਕੀਰਤਨ ਸੁਣਾ ਕੇ ਨਿਹਾਲ ਕੀਤਾ ਹੈ। ਛੋਟੀ ਜਿਹੀ ਬੱਚੀ ਬੜਾ ਸੁੰਦਰ ਤਰੀਕੇ ਦੇ ਨਾਲ ਗੁਰਬਾਣੀ ਦੇ ਸ਼ਬਦ ਕੀਰਤਨ ਨਾਲ ਜੋੜ ਰਹੇ ਸੀ। ਅਸਥਾਨ ਦੇ ਕੀਰਤਨੀਏ ਗੁਰਮੁਖ ਪਿਆਰੇ ਸਾਨੂੰ ਸ਼ਬਦਾਂ ਨਾਲ ਜੋੜ ਰਹੇ ਸੀ। ਵਿਆਹੋ ਹੋਆ ਮੇਰੇ ਬਾਬਲਾ, ਗੁਰਮੁਖੇ ਹਰ ਪਾਇਆ, ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਪ੍ਰਚੰਡ ਬਲਾਇਆ, ਬਲਿਆ ਗੁਰ ਗਿਆਨ ਅੰਧੇਰਾ ਬਿਨਸਿਆ, ਹਰ ਰਤਨ ਪਦਾਰਥ ਲਾਦਾ, ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੇ ਗੁਰਮਤਿ ਖਾਧਾ, ਅਕਾਲ ਮੂਰਤ ਵਰ ਪਾਇਆ, ਅਬਿਨਾਸੀ ਨਾ ਕਦੇ ਮਰੈ ਨਾ ਜਾਇਆ, ਵਿਆਹੋ ਹੋਆ ਮੇਰੇ ਬਾਬਲਾ, ਗੁਰਮੁਖੇ ਹਰ ਪਾਇਆ। ਇਹ ਖੁਸ਼ੀਆਂ ਭਰੇ ਸ਼ਬਦ ਕੀਰਤਨ ਨਾਲ ਜੋੜ ਰਹੇ ਸਾਰੇ ਧੰਨ ਗੁਰੂ ਨਾਨਕ ਸਾਹਿਬ ਦਾ ਚਲਾਇਆ ਹੋਇਆ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਉਹਨਾਂ ਸਤਿਗੁਰਾਂ ਦਾ ਤੀਸਰਾ ਸਰੂਪ ਸਤਿਗੁਰੂ ਅਮਰਦਾਸ ਮਹਾਰਾਜ ਨੇ ਗੋਇੰਦਵਾਲ ਸਾਹਿਬ ਦਾ ਤੀਰਥ ਸਥਾਪਿਤ ਕੀਤਾ। 1591 ਬਿਕਰਮੀ ਕੱਤਕਵਦੀ ਦੂਜ ਚੂਨਾ ਮੰਡੀ ਲਾਹੌਰ, ਜਿੱਥੇ ਸਤਿਗੁਰੂ ਰਾਮਦਾਸ ਜੀ ਦਾ ਅਵਤਾਰ ਹੋਇਆ। ਸ੍ਰੀ ਗੋਇੰਦਵਾਲ ਸਾਹਿਬ ਦੀ ਸੇਵਾ ਵਿੱਚ ਲੱਕ ਬਣ ਕੇ ਜੁਟੇ। ਧੰਨ ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਛੋਟੀ ਸਪੁੱਤਰੀ ਬੀਬੀ ਭਾਨੀ ਦਾ ਵਿਵਾਹ ਸਤਿਗੁਰੂ ਰਾਮਦਾਸ ਮਹਾਰਾਜ ਨਾਲ ਕੀਤਾ। 1612 ਵਿੱਚ ਵਿਆਹ ਕਾਰਜ ਸਤਿਗੁਰੂ ਅਮਰਦਾਸ ਜੀ ਨੇ ਕੀਤੇ। ਬੀਬੀ ਭਾਨੀ ਤੇ ਗੁਰੂ ਰਾਮਦਾਸ ਜੀ ਦਾ ਵਿਆਹ ਹੋਇਆ। 1615 ਵਿੱਚ ਵੱਡੇ ਸਾਹਿਬਜ਼ਾਦੇ ਬਾਬਾ ਪਿਰਥੀ ਚੰਦ ਜੀ ਦਾ ਜਨਮ ਹੋਇਆ। 1618 ਵਿੱਚ ਬਾਬਾ ਮਹਾਦੇਵ ਜੀ ਦਾ ਜਨਮ ਹੋਇਆ। 1620 ਵਿਸਾਖਵਾਦੀ 7 ਸ੍ਰੀ ਗੋਇੰਦਵਾਲ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਸਿੱਖਾਂ ਦਾ ਮੁੱਢਲਾ ਤੀਰਥ ਹੈ ਤੇ ਸਿੱਖੀ ਦਾ ਧੁਰਾ ਕਿਹਾ ਜਾਂਦਾ ਹੈ। ਜਿਸ ਥਾਂ ਤੇ ਸਤਿਗੁਰੂ ਅਮਰਦਾਸ ਨੇ 22 ਸਾਲ ਕਾਲ ਨਹੀਂ ਸੀ ਵੜਨ ਦਿੱਤਾ। ਨਾਮ ਸੁਣੇ ਸੁਤ ਪਹਾਨ ਡਰਿਓ।
ਉੱਥੋਂ ਦੇ ਮੈਨੇਜਰ ਬਹੁਤ ਸਮਾਂ ਰਹੇ, ਭਾਈ ਬਲੀ ਸਿੰਘ ਜੀ ਬਹੁਤ ਸਮਾਂ ਪਿੰਡ ਦੇ ਸਰਪੰਚ ਰਹੇ ਤੇ ਉੱਥੋਂ ਦੇ ਮੈਨੇਜਰ ਬੌਲੀ ਸਾਹਿਬ ਦੇ ਰਹੇ, ਬੜੇ ਚੜ੍ਹਦੀ ਕਲਾ ਵਾਲੇ ਸਨ। ਮੈਂ ਇੱਕ ਵਾਰ ਉਹਨਾਂ ਨੂੰ ਪੁੱਛਿਆ ਜਦੋਂ ਹਰਿਮੰਦਰ ਸਾਹਿਬ ਦੀ ਸੇਵਾ ਤੇ ਸਾਂ ਵੀ ਦੱਸੋ ਇੱਥੋਂ ਦਾ ਇਤਿਹਾਸ, ਕੋਈ ਖੋਜ, ਕੋਈ ਪੜਚੋਲ। ਉਹ ਕਹਿਣਗੇ ਸ੍ਰੀ ਗੋਇੰਦਵਾਲ ਸਾਹਿਬ ਦੇ ਇਤਿਹਾਸ ਵਿੱਚ ਸਾਡਾ ਪੁਰਾਣਾ ਰਿਕਾਰਡ ਹੈ, 22 ਸਾਲ ਤੱਕ ਮਨੁੱਖ ਤੱਕ ਹੀ, ਪਸ਼ੂ ਪੰਛੀ ਵੀ ਨਹੀਂ ਮਰਨ ਦਿੱਤਾ ਸਤਿਗੁਰਾਂ ਨੇ। ਏਡਾ ਇਹ ਪਾਵਨ ਪਵਿੱਤਰ ਅਸਥਾਨ ਹੈ। ਉਸ ਥਾਂ ਤੇ ਸਤਿਗੁਰੂ ਅਰਜਨ ਸਾਹਿਬ ਜੀ ਦਾ ਗੁਰੂ ਰਾਮਦਾਸ ਦੇ ਗ੍ਰਹਿ ਵਿਖੇ ਮਾਤਾ ਭਾਨੀ ਜੀ ਦੀ ਕੁੱਖੋਂ ਅਵਤਾਰ ਹੋਇਆ ਹੈ। 18 ਸਾਲ ਦੀ ਸਤਿਗੁਰੂ ਦੀ ਉਮਰ ਸੀ ਜਦੋਂ ਸਤਿਗੁਰੂ ਰਾਮਦਾਸ ਮਹਾਰਾਜ ਨੇ ਗੁਰਿਆਈ ਦਾ ਤਖਤ ਬਖਸ਼ਿਆ 1638 ਵਿੱਚ। ਜੋਤੀ ਜੋਤ ਸਮਾਉਣ ਤੋਂ ਪਹਿਲਾਂ ਛੋਟੇ ਸਾਹਿਬਜ਼ਾਦੇ ਨੂੰ ਗੁਰਤਾ ਗੱਦੀ ਦੇ ਸਿੰਘਾਸਣ ਤੇ ਬਿਠਾਇਆ ਔਰ ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਜੋ ਕੌਤਕ ਕੀਤੇ ਉਹ ਬੇਅੰਤ ਨੇ। ਤੇ ਅੱਜ ਆਪਾਂ ਵਿਆਹ ਪੁਰਬ ਮਨਾ ਰਹੇ ਹਾਂ। 23 ਹਾੜ 1636 ਬਿਕਰਮੀ ਨੂੰ ਮਾਓ ਸਾਹਿਬ ਦਾ ਪਵਿੱਤਰ ਅਸਥਾਨ ਗੁਰਦੁਆਰਾ ਬਣਿਆ ਹੋਇਆ ਹੈ, ਜਿੱਥੇ ਹਜੂਰ ਦਾ ਸਾਡੇ ਮਾਤ ਗੰਗਾ ਜੀ ਨਾਲ ਵਿਆਹ ਹੋਇਆ ਹੈ। ਜਦੋਂ ਸਤਿਗੁਰੂ ਜੀ ਬਰਾਤ ਲੈ ਕੇ ਗਏ, ਗੁਰਮੁਖਾਂ ਦੀ ਬਰਾਤ ਹੈ, ਢੋਲਕੀਆਂ, ਚਿਮਟੇ, ਕੈਂਸੀਆਂ, ਕੀਰਤਨ ਕਰਨ ਵਾਲੇ ਬਜ਼ੁਰਗ ਤੇ ਉਹਨਾਂ ਬਰਾਤੀਆਂ 'ਚ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ, ਗੁਰਸਿੱਖਾਂ ਦੀ ਬਰਾਤ, ਗੁਰਸਿੱਖਾਂ ਦੇ। ਆਪਾਂ ਸ਼ਬਦ ਤਾਂ ਸੁਣਦੇ ਹੀ ਹਾਂ ਵਿਆਹਾਂ ਤੇ, ਹਮ ਘਰ ਸਾਜਣ ਆਏ, ਪਰ ਸਾਜਣ ਲੱਭਦੇ ਘੱਟ ਹੀ ਹੁੰਦੇ ਨੇ। ਗੁਰਸਿੱਖਾਂ ਦੀ ਬਰਾਤ, ਬ੍ਰਹਮ ਗਿਆਨੀਆਂ ਦੀ ਬਰਾਤ ਤੇ ਵਿਆਹੁਣ ਜਾ ਰਹੇ ਨੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਡੇ ਮਾਤ ਗੰਗਾ ਜੀ ਨੂੰ। ਰਾਤ ਬਿਲਗੇ ਨਗਰ ਪਹੁੰਚੇ, ਹਜੂਰ ਨੇ ਉੱਥੇ ਪੜਾਅ ਕੀਤਾ। ਬੜਾ ਸੁੰਦਰ ਆਲੀਸ਼ਾਨ ਦਰਬਾਰ ਬਣਿਆ ਹੋਇਆ ਹੈ, ਮੈਂ ਕਈ ਵਾਰ ਉੱਥੇ ਦਰਸ਼ਨ ਕੀਤੇ ਨੇ। ਔਰ ਗਰੀਬ ਨਵਾਜ ਰਾਤ ਉੱਥੇ ਗੁਜ਼ਾਰੀ। ਹਜੂਰ ਦੀ ਦਸਤਾਰ, ਜਿਹੜੇ ਰਾਤ ਦੇ ਕੱਪੜੇ ਸਨ, ਨਵੇਂ ਕੱਪੜੇ ਉੱਥੋਂ ਹਜੂਰ ਨੇ ਵਿਆਹ ਵਾਲੇ ਕੇ ਪਾਏ। ਉੱਥੇ ਜਿਹੜਾ ਬਾਣਾ ਸੀ ਪਹਿਲਾਂ, ਕੁੜਤਾ ਪਜਾਮਾ, ਦਸਤਾਰ, ਹੋਰ ਵਸਤੂਆਂ ਗੁਰੂ ਘਰ ਬਿਲਗੇ ਖਾਲਸਾ ਜੀ ਸੰਗਤ ਨੇ ਸੰਭਾਲ ਕੇ ਰੱਖੇ ਹੋਏ ਨੇ। ਹਜੂਰ ਨੇ ਅੰਮ੍ਰਿਤ ਵੇਲੇ ਇਸ਼ਨਾਨ ਪਾਨ ਕਰਕੇ ਦੂਜੇ ਵਸਤਰ ਪਹਿਨੇ ਤੇ ਉਹ ਵਸਤਰ ਉੱਥੋਂ ਦੀ ਸੰਗਤ ਨੂੰ ਦੇ ਦਿੱਤੇ। ਸਤਿਗੁਰੂ ਮੌਜ ਵਿੱਚ ਬੈਠੇ ਹੋਏ ਸਨ। ਇੱਕ ਸਿੱਖ ਨੇ ਨਗਰ ਦੇ ਨੇ ਆ ਕੇ ਬੇਨਤੀ ਕੀਤੀ, ਸਤਿਗੁਰੂ ਪਤਾ ਨਹੀਂ ਕਿਸੇ ਪੀਰ ਦਾ ਸਾਡੇ ਨਗਰ ਨੂੰ ਸਰਾਪ ਹੋਇਆ ਹੈ। ਸਤਿਗੁਰੂ ਕਹਿਣਗੇ ਕਾਹਦਾ ਸਰਾਪ ਹੈ? ਕਹਿੰਦੇ ਮਹਾਰਾਜ ਇੱਥੇ 12 ਹੀ ਕੁੱਲੀਆਂ ਨੇ, ਅੱਗੇ ਇਹਦੋਂ ਵਾਧਾ ਨਹੀਂ ਕਦੇ ਹੋਇਆ। ਮੌਜ ਵਿੱਚ ਆਏ ਸਤਿਗੁਰੂ ਕਹਿਣਗੇ ਬਹੁਤ ਵੱਡਾ ਘੁੱਗ ਵਸਦਾ ਹੈ, ਨਗਰ ਵਸੇਗਾ, ਇਹਦੇ 12 ਦਰਵਾਜ਼ੇ ਹੋਣਗੇ, ਬਹੁਤ ਨਗਰ ਦੀ ਆਬਾਦੀ ਵਧੇਗੀ। ਤੇ ਅੱਜ ਵੀ ਇਲਾਕੇ ਦਾ ਪ੍ਰਸਿੱਧ ਬਿਲਗਾ ਨਗਰ ਹੈ ਔਰ ਕਈ ਤਰ੍ਹਾਂ ਦੇ ਕਿਸਾਨੀ ਸੰਦ ਹੋਰ ਵੀ ਤਰੱਕੀਆਂ ਕੀਤੀਆਂ ਨਗਰ ਨੇ। ਬਹੁਤ ਵੱਡੀਆਂ ਮੱਲਾਂ ਮਾਰੀਆਂ ਤੇ ਘੁੱਗ ਵਸਦਾ ਬਿਲਗਾ ਨਗਰ ਹੈ, ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਆਂ ਯਾਦਾਂ ਬੜੀਆਂ ਹੋਈਆਂ। 30 ਕੁਮਾ ਜ਼ਮੀਨ ਉਸ ਗੁਰਦੁਆਰੇ ਦੇ ਨਾਂ ਸੀ ਤੇ 2 ਖੂਹ ਲੱਗੇ ਹੋਏ ਸੀ। ਸ਼ੇਰੇ ਪੰਜਾਬ ਨੇ ਉਹਦਾ ਟੈਕਸ ਸਾਰਾ ਮੁਆਫ ਕੀਤਾ ਹੋਇਆ ਸੀ। ਸੋ ਐਸਾ ਖਾਲਸਾ ਜੀ ਉਹ ਪਾਵਨ ਪਵਿੱਤਰ ਸਥਾਨ ਗੁਰੂ ਘਰ ਹੈ, ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਾ ਕੇ ਨਿਵਾਸ ਕੀਤਾ। ਸਾਡੇ ਮਾਤਾ ਜੀ ਗੰਗਾ ਜੀ ਨੂੰ ਜਦੋਂ ਵਿਆਹੁਣ ਗਏ, ਉੱਥੋਂ ਚੱਲ ਕੇ ਬਿਲਗੇ ਤੋਂ ਬਹੁਤੀ ਦੂਰ ਨਹੀਂ ਮਾਓ ਸਾਹਿਬ ਦਾ ਸਥਾਨ ਹੈ। ਸਤਿਗੁਰੂ ਜਦੋਂ ਉੱਥੇ ਗਏ, ਹੁਣ ਕੀਰਤਨ ਕਰਨ ਵਾਲੇ, ਚੋਲਿਆਂ ਵਾਲੇ, ਗੋਲ ਦਸਤਾਰਾਂ ਵਾਲੇ, ਕੋਈ ਕੈਂਸੀਆਂ ਵਜਾ ਰਿਹਾ ਹੈ, ਕੋਈ ਇਸੇ ਤਰ੍ਹਾਂ ਨਰਸਿੰਘੇ ਵਜਾ ਰਿਹਾ ਹੈ ਔਰ ਸਾਰੀ ਬਰਾਤ ਗੁਰਸਿੱਖਾਂ ਦੀ, ਕੀਰਤਨ ਕਰਨ ਵਾਲਿਆਂ ਦੇ।
ਜਦੋਂ ਪਿੰਡ ਦੇ ਲੋਕਾਂ ਨੇ ਵੇਖਿਆ ਨਾ, ਬੜੇ ਹੈਰਾਨ ਹੋਏ ਵੀ ਇਹ ਕੀ ਬਣਿਆ। ਸਾਧਾਂ ਦਾ ਟੋਲਾ ਇਕੱਠਾ ਕਰਕੇ ਲੈ ਜਾਂਦਾ ਹੈ ਔਰ ਪਿੰਡ ਦੇ ਲੋਕ ਸੋਚਣ ਲੱਗੇ ਵੀ ਕੀ ਕੀਤਾ ਜਾਵੇ। ਰਾਤ ਬਰਾਤ ਠਹਿਰੀ। ਇਤਿਹਾਸ ਇਹ ਗੱਲ ਕਹਿੰਦਾ ਵੀ ਰਾਤ ਕਿਸੇ ਨੇ ਸੇਵਾ ਵੀ ਚੰਗੀ ਤਰ੍ਹਾਂ ਨਹੀਂ ਕੀਤੀ ਬਰਾਤ ਦੇ। ਦਿਨ ਚੜ੍ਹਿਆ, ਸਤਿਗੁਰਾਂ ਦੇ ਸਹੁਰਾ ਸਾਹਿਬ ਮਾਤਾ ਗੰਗਾ ਜੀ ਦੇ ਪਿਤਾ ਬਾਬਾ ਕਿਸ਼ਨ ਚੰਦ ਜੀ ਉਹਦੇ ਨਾਲ ਸਲਾਹ ਕਰਨ ਲੱਗੇ ਵੀ ਅਸੀਂ ਕਿਉਂ ਵਿਉਂਤ ਬਣਾਈਏ। ਕਹਿਣ ਲੱਗੇ ਬਣਾਓ, ਦੱਸੋ। ਕਹਿਣ ਲੱਗੇ ਪਿੰਡ ਦਾ ਨੱਕ ਵੱਢ ਦਿੱਤਾ। ਕਿਹੋ ਜੀ ਬਰਾਤ, ਸਾਰਾ ਸਾਧ, ਚੋਲਿਆਂ ਵਾਲੇ, ਕੀਰਤਨ ਕਰਨ ਵਾਲੇ ਆਮ ਜੇ ਲੋਕ, ਔਰ ਠਾਠ ਬਾਠ ਨਹੀਂ ਬਰਾਤ ਦਾ। ਇਹ ਕੀ ਬਣਿਆ ਸਾਡੇ ਪਿੰਡ ਵਿੱਚ। ਔਰ ਇਹ ਘਾਟ ਘੜੀ ਵੀ ਆਪਾਂ ਬਾਰ-ਬਾਰ ਇੱਕ ਬਿਰਛ ਨਾ ਰਸਤੇ ਦੇ ਉੱਪਰ ਖੜਾ ਸੀ, ਉਹਨੂੰ ਕੱਟ ਕੇ ਚੰਗੀ ਤਰ੍ਹਾਂ ਤੇ ਕਿੱਲੇ ਦੀ ਸ਼ਕਲ ਜੀ ਦੇ ਦਿੱਤੀ। ਜਿੱਥੇ ਬਰਾਤ ਬੈਠੀ ਸੀ ਨਾ, ਉੱਥੇ ਦਾਨੇ ਪ੍ਰਧਾਨੇ ਬਜ਼ੁਰਗ ਆਏ, ਆ ਕੇ ਬੇਨਤੀ ਕੀਤੀ ਵੀ ਸਾਡੇ ਪਿੰਡ ਦਾ ਇੱਕ ਰਿਵਾਜ ਬਣਿਆ ਹੋਇਆ ਹੈ, ਜਿਹੜਾ ਕੋਈ ਨੀਂਗਰ, ਕੋਈ ਲਾੜਾ, ਕੋਈ ਵਿਆਹੁਣ ਵਾਸਤੇ ਆਉਂਦਾ ਹੈ, ਉਹ ਘੋੜੇ ਤੇ ਚੜ੍ਹ ਕੇ ਨਾ ਕਿੱਲਾ ਫੁੰਡੇ ਘੋੜਾ ਭਜਾ ਕੇ, ਜੇ ਤਾਂ ਕਿੱਲਾ ਦੇਵੇ ਪੁੱਟ ਫੇਰ ਤਾਂ ਅਸੀਂ ਰਿਸ਼ਤਾ ਦੇ ਦਿੰਦੇ ਹਾਂ, ਲੜਕੀ ਵਿਆਹ ਦਿੰਦੇ ਹਾਂ। ਜੇ ਨਾ ਪੁੱਟ ਸਕੇ ਨਾ ਤੇ ਫਿਰ ਸਾਡਾ ਗੁਨਾਹ ਕੋਈ ਨਹੀਂ, ਸਾਡੀ ਮਜਬੂਰੀ ਹੈ, ਕਿਉਂਕਿ ਪਿੰਡ ਦਾ ਰਿਵਾਜ ਜੋ ਹੋਇਆ, ਇਹ ਰਸਮ ਬਣੀ, ਉਹ ਤਾਂ ਤੋੜ ਨਹੀਂ ਸਕਦੇ। ਸਤਿਗੁਰੂ ਕਹਿਣਗੇ ਕੋਈ ਗੱਲ ਨਹੀਂ, ਨਾ ਤੋੜੋ, ਰਸਮ ਹੈ। ਔਰ ਹਜੂਰ ਨੂੰ ਕਹਿਣਗੇ ਤੁਸੀਂ ਤਿਆਰ ਹੋ ਕਿੱਲਾ ਪੁੱਟਣ ਲਈ। ਸਤਿਗੁਰੂ ਕਹਿਣ ਲੱਗੇ ਹਾਂ। ਘੋੜਾ ਤਿਆਰ ਕੀਤਾ ਗਿਆ। ਤਮਾਸ਼ਬੀਨ ਲੋਕ ਔਰ ਪਿੰਡ ਦੀਆਂ ਬੀਬੀਆਂ, ਪਿੰਡ ਦੇ ਬੰਦੇ ਵੇਖਣ ਵਾਸਤੇ ਚੱਲ ਪਏ। ਦਾਨਸ਼ਮੰਦ ਲੋਕ ਸੋਚਣ ਲਈ ਮਜਬੂਰ ਸੀ ਕਿ ਰੱਬ ਦੇ ਪਿਆਰਿਆਂ ਨਾਲ ਪਿੰਡ ਦੇ ਲੋਕ ਧੋਖਾ ਕਮਾਉਣਾ ਚਾਹੁੰਦੇ ਨੇ। ਔਰ ਇਹ ਕਿੱਲੇ ਦੀ ਸ਼ਕਲ ਬਣਾਈ, ਥੱਲੇ ਜੜਾਂ ਡੂੰਘੀਆਂ ਵਾਲਾ ਬਿਰਛ ਹੈ, ਔਰ ਇਹ ਧੋਖਾ ਕਮਾ ਰਹੇ ਨੇ ਪਰ ਬੋਲ ਨਹੀਂ ਸਕੇ। ਮਾਤ ਗੰਗਾ ਦੀਆਂ ਸਖੀਆਂ ਸਹੇਲੀਆਂ ਵੀ ਵੇਖਣ ਵਾਸਤੇ ਪਹੁੰਚ ਗਈਆਂ। ਹਜੂਰ ਨੇ ਜਦੋਂ ਘੋੜਾ ਭਜਾ ਕੇ ਲਿਆਂਦਾ ਨਾ, ਹੱਥ 'ਚ ਫੜਿਆ ਹੋਇਆ ਸੀ ਨੇਜਾ ਬਰਛਾ। ਜਦੋਂ ਘੋੜਾ ਲਾਗੇ ਆਇਆ, ਭਜਾ ਕੇ ਲਿਆਂਦਾ, ਉਹ ਕਿੱਲੇ ਦੇ ਵਿੱਚ ਮਾਰਿਆ ਤੇ ਜਦੋਂ ਪੁੱਟਿਆ ਨਾ, ਕਰੜ ਕਰੜ ਕਰਦੀਆਂ ਜੜਾਂ ਉੱਪਰ ਨੂੰ ਆ ਗਈਆਂ। ਔਰ ਸਤਿਗੁਰੂ ਨੇ ਸੁਭਾਵਿਕ ਬਚਨ ਕਹੇ ਸੀ ਉਸ ਵੇਲੇ, ਕਹਿਣ ਲੱਗੇ ਮਾਹੋ ਮਾਰੀ ਕਰਤਾਰ ਵਿੱਚ ਵਸਦੇ ਸਭ ਝੂਠੇ, ਸਿਰੀ ਇਹਨਾਂ ਦੇ ਟੋਪੀਆਂ ਹੱਥ ਫੜ ਲੈ ਠੂਠੇ। ਇਹ ਬਚਨ ਗੁਰੂ ਅਰਜਨ ਸਾਹਿਬ ਨੇ ਉਸ ਵੇਲੇ ਨਾਰਾਜ਼ਗੀ ਜ਼ਾਹਰ ਕਰਦਿਆਂ ਬਚਨ ਫਰਮਾਏ, ਔਰ ਉਹ ਜੜਾਂ ਪੁੱਟੀਆਂ ਗਈਆਂ। ਉਸ ਵੇਲੇ ਬਰਾਤ ਜਿੱਥੇ ਠਹਿਰੀ ਸੀ ਉੱਥੇ ਆਏ ਸਖੀਆਂ ਸਹੇਲੀਆਂ ਨੇ ਇਕੱਠੀਆਂ ਹੋ ਕੇ ਮਾਤ ਗੰਗਾ ਕੋਲ ਪਹੁੰਚ ਕੇ ਆਖਿਆ, ਗੰਗਾ ਤੇਰੇ ਸਿਰ ਦਾ ਸਾਈਂ ਬੜਾ ਕਰਾਮਾਤੀ ਹੈ। ਪਿੰਡ ਦੇ ਲੋਕ ਭਾਵੇਂ ਧੋਖਾ ਕਮਾਉਣਾ ਚਾਹੁੰਦੇ ਸੀ ਉਹਦੇ ਨਾਲ, ਪਰ ਉਹਨੇ ਜਦੋਂ ਘੋੜਾ ਭਜਾ ਕੇ ਕਿੱਲੇ ਦੀਆਂ ਜੜਾਂ 'ਚ ਮਾਰਿਆ ਬਰਛਾ, ਕਰੜ ਕਰੜ ਕਰਦੀਆਂ ਜੜਾਂ ਉੱਪਰ ਨੂੰ ਆਈਆਂ। ਮਾਤ ਗੰਗਾ, ਸਾਡੇ ਮਾਤ ਗੰਗਾ ਜੀ ਨੇ ਪੁੱਛਿਆ ਕੋਈ ਸਤਿਗੁਰਾਂ ਨੇ ਬਚਨ ਤਾਂ ਨਹੀਂ ਕਿਹਾ? ਕਹਿਣ ਲੱਗੇ ਕਿਹਾ ਸੀ ਮਾਹੋ ਮਾਰੀ ਕਰਤਾਰ ਵਿੱਚ ਵਸਦੇ ਸਭ ਝੂਠੇ, ਸਿਰੀ ਇਹਨਾਂ ਦੇ ਟੋਪੀਆਂ ਹੱਥ ਫੜ ਲੈ ਠੂਠੇ। ਮਾਤਾ ਜੀ ਇਹਨਾਂ ਅਰਥਾਂ ਨੂੰ ਬੜੀ ਬਰੀਕੀ ਨਾਲ ਵਾਚਿਆ। ਕਿਹਾ ਚੱਲੋ ਮੇਰੇ ਨਾਲ ਜਿੱਥੇ ਬਰਾਤ ਠਹਿਰੀ, ਅਜੇ ਵਿਆਹ ਨਹੀਂ ਸੀ ਹੋਇਆ, ਜਿੱਥੇ ਬਰਾਤ ਠਹਿਰੀ ਹੈ ਨਾ, ਚਲੋ ਮੇਰੀਓ ਭੈਣੋ ਸਖੀਓ ਸਹੇਲੀਓ ਮੇਰੇ ਨਾਲ ਚੱਲੋ ਤੇ ਮੈਂ ਗੁਰਦੇਵ ਦੇ ਕੋਲ ਜਾ ਕੇ ਇਹ ਗਲਤੀ ਦੀ ਮੁਆਫੀ ਮੰਗਣੀ ਹੈ। ਹਜੂਰ ਦੇ ਪਾਸ ਆਏ, ਹੱਥ ਜੋੜ ਕੇ ਬੇਨਤੀ ਕੀਤੀ, ਸਤਿਗੁਰੂ ਮੇਰੇ ਪਿੰਡ ਵਾਲਿਆਂ ਨੂੰ ਪਤਾ ਨਹੀਂ ਸੀ, ਬਹੁਤ ਵੱਡੀ ਭੁੱਲ ਹੋਈ ਹੈ, ਪਰ ਇਹ ਮੇਰੇ ਮਾਪਿਆਂ ਦੀ ਵਸਦੀ ਰਸਦੀ ਨਗਰੀ ਹੈ। ਤੁਸੀਂ ਕਿਹਾ ਵੀ ਇਹ ਉੱਜੜ ਜਾਵੇਗੀ, ਬਰਬਾਦ ਹੋ ਜਾਵੇਗੀ। ਇਹ ਲੋਕ ਹੱਥਾਂ 'ਚ ਠੂਠੇ ਫੜ ਕੇ ਮੰਗਦੇ ਫਿਰਿਆ ਕਰਨਗੇ ਤੇ ਮੰਗਦਿਆਂ ਨੂੰ ਕੋਈ ਖੈਰ ਨਹੀਂ ਪਾਵੇਗਾ। ਸਤਿਗੁਰੂ ਇੱਕ ਕਿਰਪਾ ਕਰੋ, ਮੇਰੇ ਮਾਪਿਆਂ ਦੀ ਇਹ ਨਗਰੀ ਹੈ, ਮੇਰੀ ਬੇਨਤੀ ਪ੍ਰਵਾਨ ਕਰੋ ਵੀ ਇਹ ਬਚਨ ਕਿਰਪਾ ਕਰੋ ਤੇ ਵਾਪਸ ਲਾਓ।
ਨਗਰ ਦੇ ਪਤਵੰਤਿਆਂ ਦੀ ਸਾਰਿਆਂ ਦੀ ਗਲਤੀ, ਉਹ ਸਾਰਿਆਂ ਦੇ ਵੱਲੋਂ ਮਾਫੀ ਮੈਂ ਮੰਗਣ ਵਾਸਤੇ ਆਈ ਹੈ। ਕਿਰਪਾ ਕਰੋ ਤੇ ਦਾਸੀ ਨੂੰ ਮੁਆਫ ਕਰ ਦਿਓ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਿਰਪਾ ਦੇ ਘਰ ਵਿੱਚ ਆਏ। ਆਖਿਆ ਸੀ ਗੰਗਾ ਜਿਹੜਾ ਅਸੀਂ ਬਚਨ ਦਿੱਤਾ ਨਾ ਵੀ ਲੋਕ ਠੂਠੇ ਫੜ ਕੇ ਮੰਗਦੇ ਫਿਰਨਗੇ, ਇਹ ਬਚਨ ਅਸੀਂ ਵਾਪਸ ਲੈ ਲੈਨੇ ਐ। ਬੜੇ ਬੜੇ ਅਹੁਦਿਆਂ ਮੁਰਾਤਬਿਆਂ ਤੇ ਇਹ ਚੜ੍ਹਦੀ ਕਲਾ ਨਾਲ ਨਗਰ ਦੇ ਲੋਕ ਰਿਹਾ ਕਰਨਗੇ, ਇਹਨਾਂ ਨੂੰ ਮੰਗਣ ਦੀ ਲੋੜ ਨਹੀਂ ਪਵੇਗੀ। ਜਿਹੜਾ ਬਚਨ ਅਸੀਂ ਇਹ ਦਿੱਤਾ ਨਾ ਵੀ ਇਹ ਨਗਰ ਉੱਜੜ ਜਾਵੇਗਾ, ਬਰਬਾਦ ਹੋ ਜਾਵੇਗਾ, ਗੰਗਾ ਇਹ ਬਚਨ ਜਿਹੜਾ ਇਹ ਨਗਰ ਹੁਣ ਉੱਜੜੇਗਾ ਤਾਂ ਜ਼ਰੂਰ ਹੈ, ਪਰ ਅਸੀਂ ਇਹ ਬਚਨ ਕਹਿੰਦੇ ਹਾਂ ਵੀ ਇਹ ਦੁਬਾਰਾ ਵਸ ਜਾਵੇਗਾ। ਉੱਜੜੇਗਾ ਪਰ ਵਸ ਜਾਵੇਗਾ, ਬਰਬਾਦ ਨਹੀਂ ਹੋਵੇਗਾ। ਹੁਣ ਤੱਕ ਨਗਰ ਦੇ ਲੋਕਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਹੈ, ਉਸ ਇਲਾਕੇ ਵਾਲਿਆਂ ਨੂੰ ਸਾਰਾ ਪਿੰਡ ਹੀ ਉੱਜੜ ਕੇ ਦੁਬਾਰਾ ਆਬਾਦ ਹੋਇਆ ਹੈ। ਤੇ ਬਾਰ-ਬਾਰ ਅਸਥਾਨ ਜਿੱਥੇ ਹਜੂਰ ਸੱਚੇ ਪਾਤਸ਼ਾਹ ਦਾ ਵਿਵਾਹ ਕਾਰਜ ਹੋਏ, ਉਹ ਖਾਲਸਾ ਜੀ ਬਾਰ-ਬਾਰ ਬੜਾ ਸੁੰਦਰ ਗੁਰਦੁਆਰਾ, ਦੀਵਾਨ ਹਾਲ, ਸੋਹਣੀ ਬਿਲਡਿੰਗ, ਬੜਾ ਸੁੰਦਰ ਅਸਥਾਨ ਬਣੇ। 8 ਘੁਮਾਂ ਜ਼ਮੀਨ ਉਸ ਗੁਰੂ ਘਰ ਨਾਲ ਲੱਗੀ ਸੀ ਤੇ ਉੱਥੇ ਇੱਕ ਖੂਹ ਵੀ ਲੱਗਾ ਹੋਇਆ ਸੀ ਸਤਿਗੁਰਾਂ ਦੇ ਵੇਲੇ ਦਾ। ਇਉਂ ਸਤਿਗੁਰੂ ਗਰੀਬ ਨਿਵਾਸ ਜੀ ਨੇ ਸਾਡੇ ਮਾਤ ਗੰਗਾ ਜੀ ਨੂੰ ਵਿਆਹ ਕੇ ਲੈ ਕੇ ਆਏ, ਜਿਨ੍ਹਾਂ ਦੀ ਕੁੱਖੋਂ 1600 ਇਸੇ ਤਰ੍ਹਾਂ ਖਾਲਸਾ ਜੀ 1600 ਦੇ ਅੰਦਰ ਸਮੇਂ ਦੇ ਅੰਦਰ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ 1652 ਬਿਕਰਮੇ ਹਾੜਵਦੀ ਏਕਮ ਵਾਲੇ ਦਿਨ ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਹੁ ਪਰਿ ਉਪਕਾਰੀ ਸਤਿਗੁਰੂ ਦਾ ਅਵਤਾਰ ਹੋਇਆ ਸੀ। ਐਸੇ ਮਹਾਬਲੀ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਕੌਮ ਦੇ ਉੱਪਰ ਇੰਨੇ ਪਰਿ ਉਪਕਾਰ ਕੀਤੇ, ਸਤਿਗੁਰੂ ਨੇ ਜਦੋਂ ਆਪ ਗੁਰਤਾ ਗੱਦੀ ਦੇ ਸਿੰਘਾਸਣ ਤੇ ਬੈਠੇ 1638 ਦੇ ਅੰਦਰ ਕੁਝ ਸਮਾਂ ਬੜੀ ਭਾਰੀ ਭਰਾ ਪਰਿਵਾਰ ਈਰਖਾ ਕਰਦਾ ਸੀ। ਸਤਿਗੁਰੂ ਨੇ ਸਮਾਂ ਕੱਟਿਆ ਤੇ ਅੰਮ੍ਰਿਤਸਰ ਸਾਹਿਬ ਰਹਿੰਦਿਆਂ ਹੋਇਆਂ ਇੱਕ ਤੀਰਥ ਅਸਥਾਨ ਸਤਿਗੁਰੂ ਨੇ ਕਿਰਪਾ ਕਰਕੇ ਆਰੰਭ ਕੀਤਾ, ਜਿਹੜਾ 1643 ਬਿਕਰਮੀ ਦੇ ਅੰਦਰ ਸੰਤੋਖ ਸਰ ਸਰੋਵਰ ਦਾ ਸਤਿਗੁਰੂ ਨੇ ਟੱਕ ਲਾ ਕੇ ਸੇਵਾ ਸਰੋਵਰ ਦੀ ਆਰੰਭ ਕਰਵਾਈ। ਫਿਰ ਹਜੂਰ ਨੇ ਹੋਰ ਪਰਿ ਉਪਕਾਰ ਕੀਤਾ ਕਲਯੁਗੀ ਜੀਵਾਂ ਤੇ। ਸਿੱਖੀ ਦਾ ਹੈੱਡਕੁਆਟਰ ਭਾਵੇਂ ਦੇਸ਼ ਵਿੱਚ ਬੈਠਾ, ਪ੍ਰਦੇਸ਼ ਵਿੱਚ ਬੈਠਾ, ਕਿਤੇ ਵੀ ਬੈਠਾ ਸਿੱਖ ਅਸਥਾਨ ਦੇ ਦਰਸ਼ਨ ਦੀਦਾਰਿਆਂ ਦੀ ਤਾਂਘ ਰੱਖਦਾ ਹੈ। ਦਾਨਾ ਸਿਰਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀਓ ਕੇ ਦਰਸ਼ਨ ਇਸ਼ਨਾਨ ਹੈ। ਧੰਨ ਗੁਰੂ ਰਾਮਦਾਸ ਮਹਾਰਾਜ ਦੀ ਵਸਾਈ ਹੋਈ ਨਗਰੀ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੱਚਾ ਤਾਲ ਸੀ, ਉਹਨੂੰ ਹੁਣ ਪੱਕਿਆਂ ਕਰਨਾ ਹੈ। 1645 ਬਿਕਰਮੀ ਮਾਘ ਦੀ ਸੰਗਰਾਂਦ ਵਾਲੇ ਦਿਨ ਸਤਿਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਨੇ ਸਰੋਵਰ ਦੀ ਸੇਵਾ ਦਾ ਟੱਕ ਲਾਇਆ ਹੈ। ਐਸਾ ਤੀਰਥ ਸਥਾਨ ਜਿਸ ਵਰਗਾ ਖਾਲਸਾ ਜੀ ਇੱਕ ਵੀ ਦੁਨੀਆ ਤੇ ਤੀਰਥ ਨਹੀਂ ਹੋ ਸਕਦਾ ਹੈ। ਜੇ ਹੁੰਦਾ ਨਾ ਕੋਈ ਇੱਕ ਅੱਧਾ ਤੀਰਥ ਹੋਰ ਹੁੰਦਾ, 2-4 ਹੁੰਦੇ, ਸਤਿਗੁਰੂ ਕਦੇ ਬਚਨ ਨਾ ਕਰਦੇ। ਤੇ ਇਹ ਵੀ ਬਚਨ ਜਦੋਂ ਮਾਤ ਗੰਗਾ ਜੀ ਨੂੰ ਵਿਆਹੁਣ ਗਏ ਨਾ ਹਜੂਰ, ਉਦੋਂ ਬਚਨ ਫਰਮਾਏ ਸੀ ਵੀ ਡਿੱਠੇ ਸਭੇ ਥਾਵ ਨਹੀਂ ਤੁਧ ਜੇ ਹੈ, ਬਦੋਹ ਪੁਰਖ ਵਿਧਾਤਾ ਤਾਂ ਤੂੰ ਸੋਹੇ ਹੈ। ਐਸਾ ਪਾਵਨ ਪਵਿੱਤਰ ਗੁਰੂ ਰਾਮਦਾਸ ਦਾ ਇਹ ਤੀਰਥ ਸਥਾਨ ਹੈ, ਜਿਸ ਪਾਵਨ ਸਰੋਵਰ ਦੀ ਸੇਵਾ 500 ਫੁੱਟ ਹਜੂਰ ਨੇ ਉਹਦੀ ਲੰਬਾਈ ਰਖਵਾਈ, 490 ਫੁੱਟ ਸਰੋਵਰ ਦੀ ਚੌੜਾਈ ਰਖਵਾਈ। ਜਿਹੜਾ ਅੰਮ੍ਰਿਤਸਰ ਸਾਹਿਬ ਦਾ ਸਰੋਵਰ ਹੈ 17 ਫੁੱਟ ਦੀ ਉਹਦੀ ਡੂੰਘਾਈ ਥੱਲੇ ਰਖਵਾਈ ਸਰੋਵਰ ਦੀ ਪਟਾਈ ਕਰਕੇ। ਐਸਾ ਅੰਮ੍ਰਿਤ ਸਰੋਵਰ ਸੰਤਾਹੋ ਰਾਮਦਾਸ ਸਰੋਵਰ ਨੀਕਾ, ਜੋ ਨਹਾਵੈ ਸੋ ਕੁਲ ਤਰਾਵੈ, ਉਧਾਰ ਹੋਆ ਹੈ ਜੀ ਕਾ। ਅੰਮ੍ਰਿਤਸਰ ਸਤਿਗੁਰ ਸਤ ਵਾਦੇ, ਜਿਤ ਨਹਾਤੈ ਕਊਆ ਹੰਸ ਹੋ ਹੈ।
ਐਸਾ ਸਰੋਵਰ ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ। ਅੱਜ ਵੀ ਕੋਈ ਸ਼ਰਧਾ ਦੀ ਝੋਲੀ ਅੱਡ ਕੇ ਕੋਈ ਰੋਗੀ ਕੋਈ ਸੋਗੀ ਕਿਸੇ ਤਰ੍ਹਾਂ ਦਾ ਵੀ ਬਿਮਾਰੀ ਦਾ ਗ੍ਰਸਿਆ ਹੋਇਆ, ਸ਼ਰਧਾ ਦੀ ਝੋਲੀ ਅੱਡ ਕੇ ਨਿਮਰਤਾ ਨਾਲ ਜਾ ਕੇ ਅਸਥਾਨ ਤੇ ਦਰਸ਼ਨ ਇਸ਼ਨਾਨ ਕਰੇ। ਕੋੜੀਆਂ ਦੇ ਕੋੜ ਅੱਜ ਵੀ ਹਟਦੇ ਨੇ, ਬਿਮਾਰੀਆਂ ਕੱਟੀਆਂ ਜਾਂਦੀਆਂ ਨੇ, ਅੱਖਾਂ ਦੀ ਜੋਤ ਕਮਜ਼ੋਰ ਵਾਲਿਆਂ ਨੂੰ ਨਿਗਾਹ ਮਿਲ ਜਾਂਦੀ ਹੈ। ਅੱਜ ਵੀ ਸਤਿਗੁਰੂ ਰਾਮਦਾਸ ਦਾ ਦਰ ਸਾਰਿਆਂ ਤੇ ਕਿਰਪਾ ਦਾ ਕਰਨਹਾਰ ਹੈ। ਐਸੀਆਂ ਰਹਿਮਤਾਂ ਗੁਰੂ ਅਰਜਨ ਸਾਹਿਬ ਨੇ ਵਰਤਾਈਆਂ। ਫੇਰ ਖਾਲਸਾ ਜੀ ਸ੍ਰੀ ਹਰਮੰਦਰ ਸਾਹਿਬ ਦੀ ਸਥਾਪਨਾ ਕੀਤੇ। 240 ਫੁੱਟ ਲੰਬਾ ਪੁਲ ਹਜੂਰ ਨੇ ਬੰਨਿਆ। ਜਦੋਂ ਆਪਾਂ ਹਰਮੰਦਰ ਸਾਹਿਬ ਦਰਸ਼ਨ ਡਿਓੜੀ ਤੋਂ ਜਾਂਦੇ ਹਾਂ, 240 ਫੁੱਟ ਪੁਲ ਦੀ ਲੰਬਾਈ, 21 ਫੁੱਟ ਚੌੜਾਈ, ਉਹਦੇ ਥੱਲੇ 38 ਸਵਰਗ ਦੁਆਰੀਆਂ ਰਖਵਾਈਆਂ। 66 ਬਾਈ 66 ਫੁੱਟ ਦਾ ਥੜਾ ਹਜੂਰ ਨੇ ਤਿਆਰ ਕਰਵਾਇਆ ਤੇ 13 ਫੁੱਟ ਦੀ ਛੋਟੀ ਪਰਿਕਰਮਾ ਰੱਖ ਕੇ ਮੱਧ ਭਾਗ ਵਿੱਚ ਹਰ ਜਪੇ ਹਰਮੰਦਰ ਸਾਜਿਆ, ਸੰਤ ਭਗਤ ਗੁਣ ਗਾਵਹਿ ਰਾਮ। ਐਸਾ ਅੰਮ੍ਰਿਤ ਸਰੋਵਰ ਦੇ ਵਿਚਾਲੇ ਸ੍ਰੀ ਹਰਮੰਦਰ ਸਾਹਿਬ ਗੁਰੂ ਸਤਿਗੁਰੂ ਅਰਜਨ ਦੇਵ ਜੀ ਨੇ ਸਥਾਪਿਤ ਕੀਤੇ। ਫਿਰ ਖਾਲਸਾ ਜੀ ਸਤਿਗੁਰੂ ਨੇ ਪਰਿਕਰਮਾ ਕਰਨ ਵਾਸਤੇ ਅੰਮ੍ਰਿਤ ਸਰੋਵਰ ਦੇ ਚੁਫੇਰੇ 23 ਫੁੱਟ ਦੀ ਪਰਿਕਰਮਾ ਹਜੂਰ ਨੇ ਰਖਵਾਈ। ਔਰ ਨਿੱਕੀ ਇੱਟ ਦੀਆਂ ਪਹਿਲੋਂ ਪਰਿਕਰਮਾ ਜਦੋਂ 84 ਵਿੱਚ ਅਟੈਕ ਕੀਤਾ ਨਾ ਜ਼ਾਲਮ ਸਰਕਾਰ ਨੇ, ਟੈਂਕ ਵਾੜੇ ਸੀ ਤੇ ਸਾਰਾ ਹੀ ਸੰਗਮਰਮਰ ਪਰਿਕਰਮਾ 'ਚ ਲੱਗਾ ਹੋਇਆ ਟੁੱਟ ਗਿਆ ਸੀ। ਦਿੱਲੀ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਉਹ ਸੇਵਾ ਦੁਬਾਰਾ ਜਦੋਂ ਕੀਤੀ ਹੈ, ਮੈਂ ਉਹਨਾਂ ਸਮਿਆਂ 'ਚ ਸੇਵਾ ਵਿੱਚ ਸ੍ਰੀ ਹਰਮੰਦਰ ਸਾਹਿਬ ਦੀ ਸੇਵਾ 'ਚ ਹਾਜ਼ਰ ਸਾਂ ਔਰ ਉਦੋਂ ਇਹ ਸਾਰਾ ਵੇਖਿਆ ਸੀ। 23 ਫੁੱਟ ਜਿਹੜੀ ਪਰਿਕਰਮਾ ਪਹਿਲਾਂ ਰਖਵਾਈ ਸੀ ਨਾ, ਉਹ ਨਿੱਕੀ ਇੱਟ ਦੀ ਚਣਾਈ ਦੀ ਬੜੀ ਸੁੰਦਰ ਪਰਿਕਰਮਾ ਹਜੂਰ ਦੇ ਹੱਥਾਂ ਦੀ ਸੰਗਤ ਤੋਂ ਬਣਵਾਈ ਹੋਈ। ਆਪ ਜੀ ਨੂੰ ਯਾਦ ਹੋਵੇ ਪਹਿਲੋਂ 23 ਫੁੱਟ ਪਰਿਕਰਮਾ ਸੀ, ਬਾਹਰ ਅੰਦਰ ਸ਼ਿਵ ਦੁਆਲੇ ਬਣੇ ਹੋਏ ਸੀ, ਸੰਖ ਘੜਿਆਲ ਖੜਕਦੇ ਸੀ, ਮੂਰਤੀਆਂ ਬਣੀਆਂ ਹੋਈਆਂ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਹੋਂਦ ਵਿੱਚ ਆਈ ਹੈ, ਉਹ ਸਾਰੇ ਠਾਕੁਰ ਦੁਆਰੇ ਮਹੰਤਾਂ ਦੇ ਡੇਰੇ ਉਹ ਸਾਰੇ ਬਾਹਰ ਕਢਵਾਏ। 21 ਫੁੱਟ ਹੋਰ ਚੌੜੀ ਪਰਿਕਰਮਾ ਕਰਵਾਈ। 44 ਫੁੱਟ ਹੋ ਗਈ, 23 ਪਹਿਲੋਂ ਸੀ, 21 ਬਾਅਦ ਵਿੱਚ। 44 ਫੁੱਟ ਦੀ ਪਰਿਕਰਮਾ ਤੇ 12 ਫੁੱਟ ਦਾ ਬਰਾਂਡਾ ਚੁਫੇਰੇ ਬਣਾਇਆ ਹੈ। 56 ਫੁੱਟ ਦੀ ਹੁਣ ਪਰਿਕਰਮਾ ਹੈ ਬਰਾਂਡੇ ਸਮੇਤ ਸਤਿਗੁਰੂ ਰਾਮਦਾਸ ਮਹਾਰਾਜ ਦੇ ਅਸਥਾਨ ਦੇ। ਜਿੰਨੇ ਤੀਰਥ ਅਸਥਾਨ ਤੁਸੀਂ ਦੁਨੀਆ ਫਿਰ ਕੇ ਵੇਖੋਗੇ, 2 4 5 ਪੌੜੀਆਂ ਤਾਂ ਚੜ੍ਹਨਾ ਪੈਂਦਾ ਹੈ। ਇੱਕੋ ਹੀ ਐਸਾ ਧਰਮ ਅਸਥਾਨ ਦੁਨੀਆ ਵਿੱਚ ਹੈ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਣਾਇਆ, ਜਿਹਦੀਆਂ ਪੌੜੀਆਂ ਥੱਲੇ ਉਤਰ ਕੇ ਜਾਣਾ ਪੈਂਦਾ ਹੈ। ਕਦੇ ਖਿਆਲ ਕੀਤਾ ਹੋਵੇ ਸੰਗਤ ਜੀ, ਜਿੱਥੇ ਅਜਾਇਬ ਘਰ ਬਣੇ ਨੇ, ਕੇਂਦਰੀ ਸਿੱਖ ਅਜਾਇਬ ਘਰ ਜਲਿਆਂਵਾਲੇ ਬਾਗ ਤੋਂ ਆਪਾਂ ਜਾਂਦੇ ਹਾਂ, ਜਿਹੜੀਆਂ ਤਾਂ ਜਦੋਂ ਅੰਦਰ ਪਰਿਕਰਮਾ 'ਚ ਦਾਖਲ ਹੋਈਦਾ ਪੌੜੀਆਂ ਉਤਰੀ ਦੀਆਂ ਹੈ, ਗਿਣਤੀ ਕੀਤੀ ਹੋਵੇ ਵਿਚਾਲੀਆਂ ਪੌੜੀਆਂ 18 ਨੇ। ਸਾਈਡਾਂ ਵਾਲੀਆਂ ਜਿਹੜੀਆਂ ਪੌੜੀਆਂ ਨੇ ਦੋ ਬੰਨੀ, ਉਹ 14 ਪੌੜੀਆਂ ਵਾਲੀਆਂ ਨੇ। ਔਰ ਹਰੇਕ ਨੂੰ ਹੁਕਮ ਹੈ ਗੁਰੂ ਕੇ ਸਿੱਖਾ, ਜੇ ਗੁਰੂ ਘਰ ਆਉਣਾ ਨਾ ਫਿਰ ਨੀਵਾਂ ਹੋ ਕੇ ਆਈ ਨੀਵਾਂ। ਆਪਾਂ ਤਾਂ ਰੋਜ਼ ਅਰਦਾਸ ਕਰਦੇ ਹਾਂ, ਸਿੱਖਾਂ ਦਾ ਮਨ ਨੀਵਾਂ ਮਤ ਉੱਚੇ। ਇਹ ਨਿਮਰਤਾ ਸਿਖਾਈ ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਪਰਲਾ ਜਿਹੜਾ ਡਿਓੜੀ ਬਣੀ ਹੋਈ ਹੈ ਪਰਲੇ ਬੰਨੇ, ਉਹਨੂੰ ਆਟਾ ਮੰਡੀ ਡਿਓੜੀ ਕਹੀਦਾ ਹੈ। ਪੂਰੀ ਵਾਲੇ ਕਾਰ ਸੇਵਾ ਵਾਲੇ ਮਹਾਂਪੁਰਖਾਂ ਨੇ ਬਣਾਈ। ਉਹਦੇ ਪੌਡੇ ਜਿਹੜੇ ਵਿਚਾਲੜੇ ਨੇ ਉਹ 17 ਨੇ, ਸਾਈਡਾਂ ਵਾਲੇ 14 ਪੌਡੇ ਨੇ, ਤੇ ਉੱਤਰ ਕੇ ਹਰਮੰਦਰ ਸਾਹਿਬ ਦੀਆਂ ਪਰਿਕਰਮਾ 'ਚ ਜਾਈਦਾ ਹੈ। ਪ੍ਰੋਫੈਸਰ ਪੂਰਨ ਸਿੰਘ ਨੇ ਆਖਿਆ ਸੀ, ਉਹ ਪਰਿਕਰਮਾ 'ਚ ਤੁਰਨ ਵਾਲਿਆ ਗੁਰੂ ਕਿਆ ਸਿੱਖਾ, ਮਤ ਖਿਆਲ ਕਰੀਏ ਕੋਈ ਸਧਾਰਨ ਜਗ੍ਹਾ ਤੇ ਮੈਂ ਦੌੜ ਕੇ ਜਾਵਾਂ। ਇੱਕ ਕਦਮ ਨਾਲ ਗੁਰੂ ਰਾਮਦਾਸ ਨੂੰ ਚੇਤੇ ਕਰਕੇ ਸੰਗਮਰਮਰ ਦੀ ਸਿਲ ਤੇ ਪੈਰ ਰੱਖੀ। ਇੱਕ ਤੇਰੇ ਕਦਮ ਦੇ ਥੱਲੇ ਲੱਗੀ ਹੋਈ ਸਿਲ ਦੇ ਪਤਾ ਨਹੀਂ ਕਿੰਨੇ ਸੈਂਕੜੇ ਸਿੱਖਾਂ ਦੇ ਸਿਰ ਲੱਗੇ ਹੋਏ ਨੇ। ਪਤਾ ਨਹੀਂ ਕਿੰਨੀਆਂ ਸ਼ਹਾਦਤਾਂ ਇਸ ਧਰਮ ਸਥਾਨ ਤੇ ਹੋਈਆਂ ਨੇ। ਆ ਜੂਨ 1984 ਵਾਲਾ ਦੁਖਾਂਤ ਆਪਾਂ ਸਾਰਿਆਂ ਨੂੰ ਤਕਰੀਬਨ ਹੀ ਪਤਾ ਜੋ ਕੋਈ ਸਾਡੇ ਨਾਲ ਵਾਪਰਿਆ। ਔਰ ਇੱਕ ਸਿਲ ਦੇ ਥੱਲੇ ਸੈਂਕੜੇ ਸਿੱਖਾਂ ਦੇ ਸ਼ਹੀਦਾਂ ਦੇ
ਸਿਰ ਲੱਗੇ ਹੋਏ ਤੇ ਪ੍ਰਕਰਮਾ ਖੂਨ ਨਾਲ ਕਈ ਵਾਰ ਲੱਥਪੱਥ ਹੋਈਆਂ। ਐਸਾ ਤੀਰਥ ਸਥਾਨ ਸਤਿਗੁਰੂ ਅਰਜਨ ਸਾਹਿਬ ਜੀ ਨੇ ਡਿਠੇ ਸਭੇ ਥਾਵ ਨਹੀਂ ਤੁਧ ਜਿਹੇ ਐ। ਐਸਾ ਸਥਾਨ ਸਤਿਗੁਰੂ ਨੇ ਕਿਰਪਾ ਕਰਕੇ ਕੌਮ ਦੀ ਝੋਲੀ ਵਿੱਚ ਪਾਇਆ। ਫਿਰ ਹਜੂਰ ਨੇ ਤਰਨਤਾਰਨ ਸਾਹਿਬ ਸਰੋਵਰ 16 ਕਿਲੋਮੀਟਰ ਦੀ ਫਾਸਲੇ ਤੇ ਹੈ ਔਰ ਦੱਖਣ ਦੀ ਤੇ ਪੂਰਬ ਦੀ ਬਾਹੀ ਦੇ ਤਕੋਣ ਵਿੱਚ ਹੈ। ਹਜੂਰ ਨੇ ਐਸਾ ਪਵਿੱਤਰ ਸਥਾਨ ਸਾਰੇ ਦੁਨੀਆ ਦੇ ਜਿੰਨੇ ਸਿੱਖਾਂ ਦੇ ਸਰੋਵਰ ਨੇ ਸਾਰੇ ਸਰੋਵਰਾਂ ਚੋਂ ਵੱਡਾ ਸਰੋਵਰ ਸਤਿਗੁਰੂ ਨੇ ਸਥਾਪਿਤ ਕਰਵਾਇਆ। ਔਰ ਤਰਨਤਾਰਨ ਸਾਹਿਬ ਦਾ ਤੀਰਥ ਸਥਾਨ ਕੋੜਿਆਂ ਨੂੰ ਰਾਜੀ ਕਰਨ ਵਾਸਤੇ ਤੇ ਕੋੜਿਆਂ ਦੀ ਇੱਕ ਵਸਤੀ ਵੀ ਸਤਿਗੁਰੂ ਨੇ ਵਸਾਈ ਤੇ ਗਰੀਬਾਂ ਅਨਾਥਾਂ ਨੂੰ ਗਲ ਦੇ ਨਾਲ ਲਾਇਆ। ਚੋਜੀ ਪ੍ਰੀਤਮ ਨੇ ਅਜੇ ਸੇਵਾ ਚੱਲ ਰਹੀ ਸੀ, ਸੰਗਤ ਸੇਵਾ ਨਿਭਾ ਰਹੀ ਸੀ। ਡੱਲਾ ਨਿਵਾਸੀ ਸੰਗਤ ਦੁਆਬੇ ਦੀ ਧਰਤੀ ਸੁਲਤਾਨਪੁਰ ਸਾਹਿਬ ਤੋਂ ਜਦੋਂ ਆਪਾਂ ਮਲਸੀਆਂ ਨੂੰ ਜਾਂਦੇ ਤੇ ਰਸਤੇ ਡੱਲਾ ਨਗਰ ਆਉਂਦਾ ਹੈ। ਉਹ ਨਗਰ ਹੈ ਜਿੱਥੋਂ ਦਾ ਬ੍ਰਹਮ ਗਿਆਨੀ ਭਾਈ ਪਾਰੋ ਜੀ ਗੁਰੂ ਅਮਰਦਾਸ ਜੀ ਦਾ ਆਨੰਦ ਸੇਵਕ ਹੈ। ਇੰਨੀ ਅਵਸਥਾ ਸੀ ਗੁਰਸਿੱਖ ਦੀ ਕਿ ਰੋਮ ਰੋਮ ਵਿੱਚੋਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਿਗੁਰੂ ਨੇ ਜੋ ਗੁਰਬਾਣੀ 'ਚ ਕਿਹਾ ਨਾ, ਇਹ ਸਾਨੂੰ ਕੇਵਲ ਪੜ੍ਹਨ ਵਾਸਤੇ ਨਹੀਂ ਜੋੜ ਕੇ ਦਿੱਤੇ ਸ਼ਬਦ ਹੈ, ਇਹ ਗੁਰਸਿੱਖਾਂ ਨੂੰ ਅਵਸਥਾ ਵੀ ਦਿੱਤੀ ਹੋਈ ਹੈ। ਗੁਰਮੁਖ ਰੋਮ ਰੋਮ ਹਰ ਧਿਆਵੈ। ਜਿਹੜੇ ਰੋਮ ਨੇ ਨਾ ਉਹ ਵੀ ਜ਼ੁਬਾਨਾਂ ਬਣ ਜਾਂਦੀਆਂ, ਜ਼ੁਬਾਨਾਂ ਰੋਮ ਰੋਮ ਵਿੱਚੋਂ ਚਰਨਹਟ ਛਿੜਦੀ ਹੈ ਗੁਰੂ ਕੇ ਪਿਆਰਿਆਂ ਨੂੰ। ਵਾਹਿਗੁਰੂ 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 ਸ਼ਬਦ ਦਾ ਜਾਪ ਚੱਲਦਾ ਹੈ। ਭਾਈ ਪਾਰੋ ਜੀ ਰੋਜ਼ ਘੋੜੀ ਤੇ ਚੜ੍ਹ ਕੇ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਸ੍ਰੀ ਗੋਇੰਦਵਾਲ ਸਾਹਿਬ ਆਉਂਦੇ। ਇੰਨੀ ਅਵਸਥਾ ਦੇ ਮਾਲਕ ਇੱਕ ਦਿਨ ਹਜੂਰ ਨੂੰ ਫਿਰ ਬੇਨਤੀ ਕੀਤੀ, ਜਿਵੇਂ ਖਾਲਸਾ ਜੀ ਹਰ ਬੰਦੇ ਨੂੰ ਰੱਜ ਨਹੀਂ ਆਉਂਦਾ, ਮਾਰੂ ਮੀਹੇ ਨਾ ਤ੍ਰਿਪਤਿਆ ਅੱਗੀ ਲਹਿ ਨਾ ਭੁੱਖ, ਰਾਜਾ ਰਾਜ ਨਾ ਤ੍ਰਿਪਤਿਆ ਸਾਇਰ ਭਰੇ ਕੇ ਸੁਖ। ਖੁਸ਼ਕ ਟਿੱਬਿਆਂ ਤੇ ਮੀਂਹ ਪੈਂਦਾ ਹੋਵੇ ਰੱਜ ਨਹੀਂ ਆਉਂਦਾ। ਮਨੁੱਖ ਨੂੰ ਪਦਾਰਥਾਂ ਨਾਲ ਰੱਜ ਨਹੀਂ ਆਉਂਦਾ। ਬ੍ਰਹਮ ਗਿਆਨੀ ਤੱਤ ਵੇ ਤੇ ਗੁਰਸਿੱਖਾਂ ਨੂੰ ਇਸ ਗੱਲ ਦਾ ਰੱਜ ਨਹੀਂ ਆਉਂਦਾ। ਹਰ ਵੇਲੇ ਤਰਲੇ ਲੈ ਕੇ ਬੇਨਤੀ ਕਰਦੇ ਨੇ, ਸਤਿਗੁਰੂ ਹੋਰ ਕਿਰਪਾ ਕਰ ਦਿਓ, ਹੋਰ ਤੁਹਾਡਾ ਸਿਮਰਨ ਭਜਨ ਕਰਦੇ ਰਹੀਏ। ਬ੍ਰਹਮ ਗਿਆਨੀ ਭਾਈ ਪਾਰੋ ਜੀ ਨੇ ਗੁਰੂ ਅਮਰਦਾਸ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਕਿਰਪਾ ਕਰੋ ਤੇ ਹੋਰ ਸਿਮਰਨ ਦੀ ਦਾਤ ਬਖਸ਼ ਦਿਓ, ਹੋਰ ਝੋਲੀ 'ਚ ਕਿਰਪਾ ਕਰਕੇ ਦਾਤ ਪਾ ਦਿਓ। ਪ੍ਰਸੰਨ ਹੋ ਕੇ ਸਤਿਗੁਰੂ ਅਮਰਦਾਸ ਜੀ ਕਹਿਣਗੇ, ਭਾਈ ਪਾਰੋ ਗੁਰਸਿੱਖਾ ਇਹਦੇ ਤੋਂ ਪਰੇ ਹੋਰ ਕੋਈ ਅਵਸਥਾ ਹੀ ਨਹੀਂ ਰਹਿ ਗਈ, ਔਰ ਤੁਸੀਂ ਤੇ ਅਸੀਂ ਦੋਵੇਂ ਹੀ ਨਾ ਪੰਜ ਭੂਤਕ ਸਰੀਰ ਤਿਆਗ ਕੇ ਗੁਰੂ ਰਾਮਦਾਸ ਦੇ ਹਿਰਦੇ ਵਿੱਚ ਬੈਠ ਕੇ ਕੌਮ ਦੀ ਸੇਵਾ ਕਰੀਏ। ਸਤ ਬਚਨ ਸਤਿਗੁਰੂ ਜਿਵੇਂ ਆਪ ਜੀ ਦੀ ਆਗਿਆ ਹੈ। ਵਾਪਸ ਦਰਸ਼ਨ ਕਰਕੇ ਵਾਪਸ ਨਗਰ ਡੱਲੇ ਪਹੁੰਚੇ। ਉੱਥੇ ਜਾ ਕੇ ਪੰਜ ਇਸ਼ਨਾਨ ਪਾਣ ਕਰਕੇ ਜੋ ਘਰ ਦਾ ਸਮਾਨ ਸੀ ਬਹੁਤਾ ਗਰੀਬਾਂ 'ਚ ਵੰਡ ਦਿੱਤਾ ਹੈ। ਜਪਜੀ ਸਾਹਿਬ ਦਾ ਪਾਠ ਕਰਕੇ ਚਾਦਰ ਲੈ ਕੇ ਪ੍ਰਾਣ ਪੰਖੇਰੂ ਕਰ ਲੈ। ਜਿਸ ਘੋੜੀ ਤੇ ਦਰਸ਼ਨ ਕਰਨ ਆਉਂਦੇ ਸੀ ਉਹ ਘੋੜੀ ਸ੍ਰੀ ਗੋਇੰਦਵਾਲ ਸਾਹਿਬ ਸਤਿਗੁਰਾਂ ਦੀ ਸੇਵਾ ਵਿੱਚ ਭੇਜ ਦਿੱਤੇ। ਉਸ ਭਾਈ ਪਾਰੋ ਜੀ ਦੇ ਪੁੱਤਰ ਭਾਈ ਨਰੈਣ ਦਾਸ, ਭਾਈ ਨਰੈਣ ਦਾਸ ਦੀ ਪੁੱਤਰੀ ਬੀਬੀ ਦਮੋਦਰੀ ਜੀ ਧੰਨ ਗੁਰੂ ਹਰਗੋਬਿੰਦ ਸਾਹਿਬ ਦੇ ਵੱਡੇ ਮਹਿਲ ਸਨ। ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਸਾਹਿਬਜ਼ਾਦੇ ਦਾ ਰਿਸ਼ਤਾ ਉਸ ਨਗਰ ਕੀਤਾ ਹੋਇਆ ਸੀ। ਉਸ ਬ੍ਰਹਮ ਗਿਆਨੀ ਭਾਈ ਪਾਰੋ ਜੀ ਦੇ ਨਗਰ ਦੀ ਸੰਗਤ ਨੇ ਆ ਕੇ ਬੇਨਤੀ ਕੀਤੀ, ਗੁਰੂ ਅਰਜਨ ਸਾਹਿਬ ਕਿਰਪਾ ਕਰੋ ਤੇ ਡੱਲੇ ਚਰਨ ਪਾਓ। ਸਤਿਗੁਰੂ ਗਰੀਬ ਨਵਾਜ ਉੱਥੇ ਪਹੁੰਚ ਗਏ। ਬੌਲੀ ਸਾਹਿਬ ਹੋਰ ਤੀਰਥ ਸਥਾਨ ਸਥਾਪਿਤ ਕੀਤੇ। ਬੜਾ ਭਾਰੀ ਕਥਾ ਕੀਰਤਨ ਦੇ ਪ੍ਰਵਾਹ ਚੱਲ ਰਹੇ ਨੇ। ਦੂਜੇ ਬੰਨੇ ਗੁਰੂ ਕੇ ਲੰਗਰਾਂ ਦੇ ਪ੍ਰਵਾਹ ਚੱਲ ਰਹੇ ਨੇ। ਜਲੰਧਰ ਦਾ ਸੂਬਾ ਪਠਾਨ ਹੁੰਦਾ ਸੀ ਅਜੀਮ ਖਾਂ, ਉਹ ਦਰਸ਼ਨ ਕਰਨ ਵਾਸਤੇ ਆਇਆ, ਗਦਗਦ ਹੋ ਗਿਆ। ਇੱਕ ਬੰਨੇ ਗੁਰੂ ਸ਼ਬਦ ਦੇ ਲੰਗਰ ਵਰਤ ਰਹੇ ਨੇ, ਇੱਕ ਬੰਨੇ ਪੇਟ ਦੀ ਖੁਰਾਕ ਲੰਗਰ ਵਰਤ ਰਿਹਾ ਹੈ। ਸਤਿਗੁਰਾਂ ਨੂੰ ਬੇਨਤੀ ਕੀਤੀ, ਸਤਿਗੁਰੂ ਦਰਸ਼ਨ ਕਰਕੇ ਚਿੱਤ ਪ੍ਰਸੰਨ ਹੋਇਆ ਹੈ, ਕਿਰਪਾ ਕਰੋ ਕੋਈ ਸਾਡੇ ਦੁਆਬੇ ਦੇਸ਼ ਵਿੱਚ ਵੀ ਕਿਰਪਾ ਕਰਕੇ ਕੋਈ ਨਗਰ ਐਸਾ ਵਸਾਓ। ਉਹਦੀ ਬੇਨਤੀ ਪ੍ਰਵਾਨ ਕਰਦਿਆਂ ਗੁਰਦੇਵ ਸਤਿਗੁਰੂ ਨੇ 1650 ਵਿੱਚ ਲੱਕੜ ਦੀ ਮੋਹੜੀ ਗੱਡ ਕੇ ਇੱਕ ਨਗਰ ਵਸਾਇਆ, ਜਿਹਨੂੰ ਸ੍ਰੀ ਕਰਤਾਰਪੁਰ ਸਾਹਿਬ ਕਹਿ ਕੇ ਆਪਾਂ ਸਾਰੇ ਯਾਦ ਕਰਦੇ ਹਾਂ। ਹਜੂਰ ਨੇ ਗੁਰਬਾਣੀ 'ਚ ਵੀ ਖਿਆਲ ਦਿੱਤਾ, ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ ਹੈ। ਜਿੱਥੇ ਗੁਰੂ ਅਰਜਨ ਸਾਹਿਬ ਦਾ ਹੱਥ ਲਿਖਤ ਸਰੂਪ ਭਾਈ ਗੁਰਦਾਸ ਸਾਹਿਬ ਜਿਹੜਾ ਲਿਖਵਾਇਆ ਅੱਜ ਵੀ ਉਸ ਸਥਾਨ ਤੇ ਸੁਭਾਏਮਾਨ ਹੈ। ਸਤਿਗੁਰੂ ਕੋਈ ਸਮਾਂ ਉੱਥੇ ਠਹਿਰੇ,
ਫਿਰ ਵਾਪਸ ਅੰਮ੍ਰਿਤਸਰ ਸਾਹਿਬ ਆ ਗਏ। ਵੱਡਾ ਭਰਾ ਤਾਂ ਬਹੁਤ ਹੀ ਈਰਖਾ ਕਰਦਾ ਹੈ, ਬੇਅੰਤ ਹਜੂਰ ਦੇ ਕੌਤਕ ਨੇ ਇੰਨਾ ਸਮਾਂ ਨਹੀਂ ਮੈਂ ਬਿਆਨ ਕਰ ਸਕਾਂ। ਸਤਿਗੁਰੂ ਕਹਿਣ ਲੱਗੇ ਚੰਗਾ ਅਸੀਂ ਅੰਮ੍ਰਿਤਸਰ ਸਾਹਿਬ ਹੀ ਛੱਡ ਜਾਂਦੇ ਹਾਂ, ਗੁਰੂ ਕੀ ਵਡਾਲੀ ਵਾਲੇ ਅਸਥਾਨ ਤੇ ਹਜੂਰ ਨੇ ਜਾ ਪਹੁੰਚਣਾ। ਉੱਥੇ ਰਹਿੰਦੇ ਹੀ ਹਾੜਵਦੀ ਏਕਮ 1652 ਬਿਕਰਮੀ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਗੁਰੂ ਕੀ ਵਡਾਲੀ ਵਿਖੇ ਅਵਤਾਰ ਹੋਇਆ ਚੋਜੀ ਪ੍ਰੀਤਮ ਦਾ। 1653 ਵਿੱਚ ਹਜੂਰ ਨੇ ਛੇਹਲਟਾ ਨਗਰ ਗੁਰੂ ਅਰਜਨ ਸਾਹਿਬ ਨੇ ਵਸਾਇਆ, ਖੂਹ ਲਵਾਇਆ ਤੇ ਆਖਿਆ 5 ਮਹਿਲਾਂ ਪਾਈਆਂ ਸੀ, 6ਵੀਂ ਮਹਿਲ ਸਾਡੇ ਸਾਹਿਬਜ਼ਾਦੇ ਪਾਉਣ ਗਏ। ਉਸ ਥਾਂ ਤੇ ਹਜੂਰ ਸੰਗਤਾਂ ਨੂੰ ਦਰਸ਼ਨ ਦੀਦਾਰ ਦੇ ਰਹੇ ਸੀ। ਪਿਰਥੀ ਚੰਦ ਦੇ ਸਾਰੇ ਕਾਰੇ ਸਾਹਿਬਜ਼ਾਦੇ ਨੂੰ ਮਰਵਾਉਣ ਤੇ ਤੁਲਿਆ, ਕਦੇ ਖਾਲਸਾ ਜੀ ਜ਼ਹਿਰ ਦੇ ਦਿੱਤਾ ਬ੍ਰਾਹਮਣ ਨੂੰ ਕਿ ਦਹੀਂ 'ਚ ਪਾ ਕੇ ਖਵਾ ਦੇਵੇਂ, ਕਦੇ ਸਪੇਰੇ ਨੂੰ ਸੱਪ ਆਖਿਆ ਵੀ ਸੱਪ ਲਾਗੇ ਛੱਡ ਦੇਵੇਂ, ਕਦੇ ਫੱਤੋ ਨਾਮ ਦੀ ਦਾਈ ਨੂੰ ਜ਼ਹਿਰ ਦਿੱਤਾ ਸੀ ਵੀ ਸਾਹਿਬਜ਼ਾਦੇ ਨੂੰ ਦੇ ਦੇਵੇਂ, ਔਰ 500 ਰੁਪਏ ਦੇ ਲਾਲਚ ਵਸ ਹੋ ਕੇ ਕੁਟਲਨੀਤੀ ਕਰਨ ਲੱਗੀ ਸੀ। ਧੰਨ ਗਰੀਬ ਨਵਾਜ ਸਤਿਗੁਰੂ ਦੀ ਕਿਰਪਾ, ਆਪੇ ਹੀ ਪਾਪੀ ਮਰ ਗਏ ਔਰ ਸਾਰੇ ਕਾਰੇ ਨਿਸਫਲ ਹੋਏ। ਸੰਗਤ ਨੇ ਬੇਨਤੀ ਕੀਤੀ, ਅੰਮ੍ਰਿਤਸਰ ਨਿਵਾਸੀ ਸੰਗਤਾਂ ਨੇ, ਸਤਿਗੁਰੂ ਕਿਰਪਾ ਕਰੋ ਚੱਲੋ ਅੰਮ੍ਰਿਤਸਰ ਸਾਹਿਬ ਦਰਸ਼ਨ ਬਖਸ਼। ਉਹਨਾਂ ਦਿਨਾਂ 'ਚ ਸਾਹਿਬਜ਼ਾਦੇ ਨੂੰ ਨਾਲ ਲੈ ਕੇ ਸਾਡੇ ਮਾਤ ਗੰਗਾ ਜੀ ਆਪਣੇ ਪੇਕੇ ਨਗਰ ਮਾਓ ਸਾਹਿਬ ਗਏ ਹੋਏ ਸੀ। ਜਦੋਂ ਅੰਮ੍ਰਿਤਸਰ ਨਿਵਾਸੀ ਸੰਗਤਾਂ ਨੇ ਬੇਨਤੀ ਕੀਤੀ ਸਤਿਗੁਰੂ ਆਓ, ਹਜੂਰ ਕਹਿਣਗੇ ਭਾਈ ਥੋੜ੍ਹਾ ਜਿਹਾ ਸਮਾਂ ਦਿਓ, ਸਾਡਾ ਪਰਿਵਾਰ ਸਾਹਿਬਜ਼ਾਦੇ ਸਮੇਤ ਗੰਗਾ ਜੀ ਮਾਓ ਨਗਰ ਵਿੱਚ ਗਏ ਹੋਏ ਨੇ, ਅਸੀਂ ਸਿੱਖ ਨੂੰ ਸੁਣਿਆ ਭੇਜ ਕੇ ਸਿੱਖ ਦੇ ਰਾਹੀਂ ਤੋਂ ਉਹਨਾਂ ਨੂੰ ਮੰਗਵਾ ਲਈਏ, ਫਿਰ ਜਾਵਾਂਗੇ ਪਰਿਵਾਰ ਸਮੇਤ। ਸਤਿਗੁਰੂ ਨੇ ਇੱਕ ਹੁਕਮਨਾਮਾ ਸਿੱਖ ਨੂੰ ਲਿਖ ਕੇ ਦਿੱਤਾ ਤੇ ਉਹ ਹੁਕਮਨਾਮੇ ਦਾ ਸ਼ਬਦ ਸੀ ਧਨਾਸਰੀ ਮਹੱਲਾ 5ਵਾਂ, ਜਿਨ ਤੁਮ ਭੇਜੇ ਤਿਨਹਿ ਬੁਲਾਏ, ਸੁਖ ਸਹਿਜ ਸੇਤੀ ਘਰ ਆਓ, ਅਨੰਦ ਮੰਗਲ ਗੁਣ ਗਾਓ, ਸਹਿਜ ਤੁਹਨ ਨਿਹਚਲ ਰਾਜ ਕਮਾਓ, ਤੁਮ ਘਰ ਆਵੋ ਮੇਰੇ ਮੀਤ, ਤੁਮਰੇ ਦੋਖੀ ਹਰਿ ਆਪ ਨਿਵਾਰੇ, ਅਪਦਾ ਪਹੀ ਬਤੀਤ। ਇਹ ਸਿੱਖ ਨੂੰ ਹੁਕਮ ਦੇ ਕੇ ਭੇਜਿਆ। ਸਿੱਖ ਜਦੋਂ ਮਾਓ ਨਗਰ ਵਿੱਚ ਪਹੁੰਚਾ, ਮਾਤਾ ਜੀ ਨੂੰ ਹੁਕਮਨਾਮਾ ਦਿੱਤਾ, ਆਇਆ ਹੋਇਆ ਹੁਕਮਨਾਮਾ ਸਿਰ ਤੇ ਰੱਖਿਆ, ਉਹ ਖੋਲ ਕੇ ਪੜ੍ਹਿਆ, ਗੁਰਦੇਵ ਦਾ ਉਪਦੇਸ਼ ਜਾਣਦਿਆਂ ਹੋਇਆਂ ਝੱਟ ਤਿਆਰੀ ਕੀਤੀ ਤੇ ਮਾਤਾ ਜੀ ਛੇਹਲਟੇ ਨਗਰ ਵਾਪਸ ਪਹੁੰਚੇ। ਪਰਿਵਾਰ ਨੂੰ ਨਾਲ ਲੈ ਕੇ ਸਤਿਗੁਰੂ ਜੀ ਸਾਰੇ ਪਰਿਵਾਰ ਸਮੇਤ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਛੇਹਲਟੇ ਨਗਰ ਤੋਂ ਅੰਮ੍ਰਿਤਸਰ ਸਾਹਿਬ ਵਾਪਸ ਮੁੜ ਕੇ ਆਏ। ਤੇ ਉਸ ਸਮੇਂ ਸਤਿਗੁਰੂ ਨੇ ਅਕਾਲ ਪੁਰਖ ਦੇ ਸ਼ੁਕਰਾਨੇ ਵਜੋਂ ਬੇਅੰਤ ਸ਼ਬਦ ਫਰਮਾਏ ਤੇ ਇੱਕ ਸ਼ਬਦ ਹਜੂਰ ਨੇ ਕਿਹਾ ਸੀ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਅਨੰਦ ਕਰਹਿ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੇ। ਉਸ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਅੰਮ੍ਰਿਤਸਰ ਸਾਹਿਬ ਰਹਿੰਦਿਆਂ ਕੋਈ ਸਮਾਂ ਬੀਤਿਆ, ਲਾਹੌਰ 'ਚ ਇੱਕ ਨਾਮੁਰਾਦ ਬਿਮਾਰੀ ਫੈਲ ਗਈ। ਜਿਵੇਂ ਆ ਪਿਛਲੇ ਬੰਨੇ ਕੋਵਿਡ ਹੋਇਆ ਸੀ ਨਾ ਪਿੱਛੇ, ਘਰ ਦੇ ਜੀਅ ਵੀ ਲਾਗੇ ਆਉਣ ਨੂੰ ਕੋਈ ਤਿਆਰ ਨਹੀਂ ਸੀ, ਕੋਈ ਹੱਥ ਲਾਉਣ ਨੂੰ ਤਿਆਰ ਨਹੀਂ ਸੀ, ਔਰ ਬਹੁਤ ਵੱਡਾ ਲੋਕਾਂ ਦਾ ਨੁਕਸਾਨ ਹੋਇਆ। ਇੱਕ ਛੂਤ ਦੀ ਬਿਮਾਰੀ ਲਾਹੌਰ 'ਚ ਐਸੀ ਫੈਲ ਗਈ ਔਰ ਮ੍ਰਿਤਕ ਜਿਹੜੇ ਹੋ ਰਹੇ ਸੀ ਉਹਨਾਂ ਨੂੰ ਵੀ ਕਿਰਿਆ ਕਰਮ ਨਹੀਂ ਸੀ ਕਰਨ ਨੂੰ ਤਿਆਰ, ਤੇ ਮਰੀਜ਼ਾਂ ਦੇ ਇਲਾਜ ਵਾਸਤੇ ਕੋਈ ਅੱਗੇ ਨਹੀਂ ਸੀ ਵਧ ਰਿਹਾ। ਧੰਨ ਗੁਰੂ ਅਰਜਨ ਸਾਹਿਬ ਦੀਨ ਦੁਨੀਆ ਦੇ ਦੁੱਖਾਂ ਨੂੰ ਹਟਾਉਣ ਵਾਲੇ ਸਤਿਗੁਰੂ ਆਪਣੇ ਤੇ ਔਰ ਕਿਰਪਾ ਕਰਦਿਆਂ ਹੋਇਆਂ ਪਰਿਵਾਰ ਨੂੰ ਸਿੱਖਾਂ ਨੂੰ ਨਾਲ ਲਿਆ, ਲਾਹੌਰ ਜਾ ਪਹੁੰਚੇ ਚੋਜੀ ਪ੍ਰੀਤਮ। ਉੱਥੇ ਰਹਿ ਕਰਕੇ ਮ੍ਰਿਤਕਾਂ ਦੇ ਕਿਰਿਆ ਕਰਮ ਕਰਵਾਏ ਤੇ ਫਿਰ ਹਜੂਰ ਸੱਚੇ ਪਾਤਸ਼ਾਹ ਜੀ ਨੇ ਮਰੀਜ਼ਾਂ ਦਾ ਇਲਾਜ ਕਰਵਾਇਆ। ਉੱਥੇ ਕੋਈ ਸਮਾਂ ਸਤਿਗੁਰੂ ਰਹਿ, ਉੱਥੇ ਡੱਬੀ ਬਾਜ਼ਾਰ ਦੇ ਅੰਦਰ ਗੁਰਦੁਆਰਾ ਬੌਲੀ ਸਾਹਿਬ ਬਣਿਆ ਹੋਇਆ ਹੈ, ਉਹਦੀ ਸੇਵਾ ਸੰਭਾਲ ਸਤਿਗੁਰੂ ਨੇ ਰਹਿ ਕੇ ਕਰਵਾਈ। 1591 ਬਿਕਰਮੀ ਕੱਤਕਵਾਦੀ ਦੂਜ ਨੂੰ ਜਿੱਥੇ ਚੂਨਾ ਮੰਡੀ ਲਾਹੌਰ ਪਿਤਾ ਸਤਿਗੁਰੂ ਦਾ ਅਵਤਾਰ ਹੋਇਆ ਸੀ, ਉੱਥੇ ਧਰਮਸ਼ਾਲਾ ਸਤਿਗੁਰੂ ਨੇ ਸਥਾਪਿਤ ਕੀਤੇ ਔਰ ਲੋਕਾਂ ਨੂੰ, ਲਾਹੌਰ ਦੇ ਲੋਕਾਂ ਨੂੰ ਸ਼ਾਂਤੀ ਬਖਸ਼ਦਿਆਂ ਹੋਇਆਂ ਸਤਿਗੁਰੂ ਵਾਪਸ ਮੁੜ ਕੇ ਆਏ। ਉਹਨਾਂ ਦਿਨਾਂ ਵਿੱਚ ਹੀ ਪਿਰਥੀ ਚੰਦ ਦਾ ਵੱਡਾ ਪੁੱਤਰ ਮਿਹਰਵਾਨ ਹੈ, ਤੁਰਕੀ ਬਾਣ 'ਚ ਮਿਲਗੋਬਾ ਕਰਨ ਦਾ ਬੜਾ ਕੁਝ ਯਤਨ ਕਰਨ ਲੱਗਾ, ਆਪਣੇ ਟਕੌਂਸਲੇ 'ਚ ਬਣਾ ਕੇ ਨਾ ਗੁਰੂ ਨਾਨਕ ਸਾਹਿਬ ਦਾ ਨਾਮ ਵਿੱਚ ਪਾ ਦੇਣਾ। ਜਿਵੇਂ ਆਮ ਹੀ ਕਹਾਵਤ ਹੈ, ਆਪ ਦੀਆ ਸੋ ਦੂਧ ਬਰਾਬਰ, ਮੰਗ ਲਿਆ ਸੋ ਪਾਣੀ, ਖੋ ਲਿਆ ਸੋ ਰਕਤ ਬਰਾਬਰ, ਕਹੋ ਨਾਨਕ ਨਿਰਬਾਣੀ। ਇਹੋ ਜਿਹੇ ਟਕੌਂਸਲੇ ਬਣਾ ਕੇ ਸਿੱਖਾਂ ਨੂੰ ਗੁੰਮਰਾਹ ਕਰਨ ਲੱਗਾ ਸੀ। ਉਹਦੀ ਇੱਕ ਪੋਥੀ ਛਪੀ ਹੋਈ ਹੈ, ਹੱਥ ਲਿਖਤ ਹੈ,
ਮੈਂ ਉਹ ਪੜ੍ਹੀ ਹੈ ਭਾਈ, ਇਹ ਮਿਹਰਬਾਨ ਦੀ ਜਨਮ ਸਾਖੀ ਉਹਨੂੰ ਕਹਿੰਦੇ ਨੇ। ਬਹੁਤ ਕੁਝ ਆਪਦੇ ਵੱਲੋਂ ਕਰਨ ਲੱਗਾ, ਭੁਲੇਖਾ ਪਾਉਣ ਲੱਗਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸ੍ਰੀ ਗੋਇੰਦਵਾਲ ਸਾਹਿਬ ਤੋਂ ਪੋਥੀਆਂ ਲਿਆਉਣੀਆਂ, ਅੰਮ੍ਰਿਤਸਰ ਰਾਮਸਰ ਵਾਲੇ ਪਵਿੱਤਰ ਸਥਾਨ ਤੇ ਬੈਠ ਕੇ 1659 ਅੰਤਲੇ ਦਿਨ 60 ਦੀ ਸ਼ੁਰੂਆਤ ਹੋਣ ਵਾਲੀ ਸੀ। ਭਾਈ ਗੁਰਦਾਸ ਸਾਹਿਬ ਨੂੰ ਲਿਖਾਰੀ ਲਾ ਕੇ ਸਤਿਗੁਰੂ ਨੇ ਤੁਰਕੀ ਬਾਣੀ ਦਾ ਜਹਾਜ਼ ਸਾਡੇ ਸਭ ਜੀਵਾਂ ਦੇ ਭਲੇ ਵਾਸਤੇ ਰਚਨਾ ਹੈ। ਇਹ ਗੁਰੂ ਅਰਜਨ ਸਾਹਿਬ ਦੇ ਪਰਿਉਪਕਾਰ ਕੀਤੇ ਹੋਏ ਨੇ ਸਾਡੇ ਤੇ। ਅਸੀਂ ਸਤਿਗੁਰੂ ਦਾ ਕਦੇ ਦੇਣ ਨਹੀਂ ਦੇ ਸਕਦੇ ਜਿਨ੍ਹਾਂ ਨੇ ਤੁਰਕੀ ਬਾਣੀ ਸਭ ਥਾਵਾਂ ਤੇ ਅੱਜ ਪੜ੍ਹਦੇ ਆ, ਲੰਗਰ ਚੱਲ ਰਹੇ ਨੇ, ਸੰਗਤਾਂ ਵਰੋ ਸੌਂਦੀਆਂ ਨੇ ਥਾਵਾਂ ਥਾਵਾਂ ਤੇ। ਹਜ਼ੂਰ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਵਰਤ ਰਹੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦਾ ਪਾਵਨ ਸਰੂਪ ਤਿਆਰ ਕਰਵਾਉਣਾ 1661 ਦਾ ਸਮਾਂ ਭਾਦਰੋਂ ਦੀ ਮੱਸਿਆ ਦਾ ਦਿਨ ਆਇਆ। ਆਈ ਹੋਈ ਸੰਗਤ ਨੂੰ ਆਗਿਆ ਕੀਤੀ, ਸੰਗਤ ਜੀ ਇਸ ਪੋਥੀ ਸਾਹਿਬ ਦਾ ਪ੍ਰਕਾਸ਼ ਕੱਲ ਨੂੰ ਸ੍ਰੀ ਹਰਮੰਦਰ ਸਾਹਿਬ ਕਰਨਾ ਹੈ। ਜੇ ਭਾਈ ਕੋਈ ਸੰਗਤ ਰਹਿ ਸਕਦੀ ਹੋਵੇ ਤੇ ਉਹ ਇੱਥੇ ਰਹੋ, ਜੇ ਕਿਸੇ ਨੇ ਮਜਬੂਰੀ ਵਾਸ ਜਾਣਾ ਵੀ ਹੋਵੇ ਜਾ ਵੀ ਸਕਦਾ ਹੈ। ਵੱਡੀ ਗਿਣਤੀ ਸੰਗਤਾਂ ਰਾਤ ਉੱਥੇ ਠਹਿਰੀਆਂ। ਦਿਨ ਚੜ੍ਹਿਆ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਸੌਂਪ ਕੇ ਮੱਸਿਆ ਤੋਂ ਅਗਲੇ ਦਿਨ ਏਕਲਮ ਲੱਗ ਜਾਂਦੀ ਹੈ। ਭਾਦਰੋਂ ਸੁਦੀ ਏਕਮ 1661 ਬਿਕਰਮੀ ਵਾਲੇ ਦਿਨ ਬਾਬਾ ਬੁੱਢਾ ਜੀ ਦੇ ਸੀਸ ਤੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਟਿਕਾ ਕੇ ਆਪ ਨੰਗੇ ਚਰਨੀ ਚੌਰ ਕਰਦੇ ਸਤਿਗੁਰੂ ਸ੍ਰੀ ਹਰਮੰਦਰ ਸਾਹਿਬ ਪਹੁੰਚੇ। ਬਾਬਾ ਜੀ ਨੇ ਸ੍ਰੀ ਹਰਮੰਦਰ ਸਾਹਿਬ ਤਾਪਿਆ ਬੈਠ ਕੇ ਗੁਰੂ ਕੀ ਬਾਣੀ ਦੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਤੇ ਹੁਕਮਨਾਮਾ ਸੁਣਾਇਆ। ਸੂਹੀ ਮਹੱਲਾ ਪੰਜਵਾ, ਸੰਤਾਂ ਕੇ ਕਾਰਜ ਆਪ ਕਲੋਇਆ, ਹਰ ਕੰਮ ਕਰਾਵਣ ਆਇਆ ਰਾਮ ਹੈ। ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ ਰਾਮ ਹੈ। ਸਾਰਾ ਦਿਨ ਕੀਰਤਨ ਹੁੰਦਾ ਰਿਹਾ, ਸੰਗਤਾਂ ਦਰਸ਼ਨ ਕਰਕੇ ਗਦਗਦ ਹੁੰਦੀਆਂ ਰਹੀਆਂ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਯਾਦ ਰੱਖੋ ਗੁਰੂ ਕੀ ਸੰਗਤ ਜੀ, ਅੱਜ ਗੁਰੂ ਦਾ ਵਿਆਹ ਪੁਰਬ ਆਪਾਂ ਮਨਾ ਰਹੇ ਹਾਂ। ਜਿਸ ਦਿਨ ਤੋਂ ਹਰਮੰਦਰ ਸਾਹਿਬ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਵਾਇਆ ਹੈ, ਧੰਨ ਗੁਰੂ ਅਰਜਨ ਦੇਵ ਜੀ ਸੰਗਤ 'ਚ ਬੈਠਦੇ ਰਹਿ। ਕੋਈ ਵੱਖਰੀ ਗੱਦੀ, ਕੋਈ ਆਸਣ ਨਹੀਂ ਵੀ ਸਾਡੇ ਵਾਸਤੇ ਵਿਸ਼ੇਸ਼ ਕੱਪੜਾ ਵਿਛਾਓ। ਸੰਗਤ ਵਿੱਚ ਬੈਠਿਆ ਕਰਦੇ ਸਤਿਗੁਰੂ ਅਰਜਨ ਦੇਵ ਜੀ। ਜਿਸ ਦਿਨ ਤੋਂ ਗੁਰੂ ਗ੍ਰੰਥ ਸਾਹਿਬ ਦਾ ਹਰਮੰਦਰ ਸਾਹਿਬ ਪ੍ਰਕਾਸ਼ ਕਰਵਾਇਆ ਹੈ, ਆਪਣੇ ਸੀਸ ਦੇ ਉੱਪਰ ਚੰਦੋਆ ਨਹੀਂ ਲਾਉਣ ਤਾਂ ਸਿੱਖਾਂ ਨੂੰ। ਚੰਦੋਆ ਗੁਰੂ ਗ੍ਰੰਥ ਸਾਹਿਬ ਤੇ ਲੱਗਦਾ ਰਿਹਾ, ਇਤਿਹਾਸ ਹੈ ਸਾਡਾ ਸਾਡੇ ਸਾਹਮਣੇ। ਫਿਰ ਸਤਿਗੁਰੂ ਨੇ ਆਪਣੇ ਸੀਸ ਦੇ ਉੱਤੇ ਚੌਰ ਨਹੀਂ ਜੇ ਹੋਣ ਦਿੱਤਾ, ਔਰ ਕਦੇ ਵਾਸਤੇ ਵੀ ਨਹੀਂ। ਜਦੋਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਦਿੱਤਾ, ਸਿੱਖਾਂ ਨੂੰ ਹੁਕਮ ਹੈ ਗੁਰਬਾਣੀ ਦੇ ਉੱਪਰ ਚੌਰ ਕਰੋ, ਸਾਡੇ ਸਿਰ ਤੇ ਚੌਰ ਨਹੀਂ ਕਰਨਾ ਹੈ। ਇਹ ਮਰਿਆਦਾ ਕਾਇਮ ਕੀਤੇ। ਜਦੋਂ ਬਾਬਾ ਬੁੱਢਾ ਜੀ ਨੇ ਸ਼ਾਮ ਨੂੰ ਪੁੱਛਿਆ ਨਾ ਸੁਖਾਸਨ ਕਿੱਥੇ ਕਰਨਾ ਹੈ, ਸਤਿਗੁਰੂ ਕਹਿਣਗੇ ਕੋਠੜੀ ਸਾਹਿਬ ਹੈ। ਅਨਲੱਗ ਬਸਤਰ ਪਲੰਘੇ ਤੇ ਵਿਛਾਓ ਜਿਹੜੇ ਕਿਸੇ ਨੇ ਵਰਤੇ ਨਾ ਹੋਣ। ਅਨਲੱਗ ਬਸਤਰ ਵਿਛਾਏ ਗਏ। ਸਤਿਗੁਰੂ ਫਿਰ ਤੁਸੀਂ ਕਿੱਥੇ ਬਿਰਾਜੋਗੇ? ਹਜੂਰ ਕਹਿਣਗੇ ਮੈਂ ਤੁਰਕੀ ਬਾਣੀ ਦੇ ਪਲੰਘੇ ਦੇ ਥੱਲੇ। ਪਲੰਘੇ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਦਾ ਸੁਖਾਸਨ ਹੈ। ਤੇ ਅੱਜ ਵੀ ਪਲੰਘੇ ਦੇ ਥੱਲੇ ਜਦੋਂ ਜਾਂਦੇ ਹੋ ਨਾ ਸ੍ਰੀ ਅਕਾਲ ਤਖਤ ਸਾਹਿਬ ਕੋਠੜੀ ਸਾਹਿਬ, ਜਿੱਥੇ ਸਤਿਗੁਰੂ ਦਾ ਰਾਤ ਨੂੰ ਸੁਖਾਸਨ ਹੁੰਦਾ ਹਰਮੰਦਰ ਸਾਹਿਬ ਤੋਂ ਸੁਨਹਿਰੀ ਪਾਲਕੀ ਵਿੱਚ ਹੈ। ਪਲੰਘੇ ਦੇ ਉੱਪਰ ਸਤਿਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ, ਸੁਖਾਸਨ ਹੈ। ਪਲੰਘੇ ਦੇ ਥੱਲੇ ਚਿੱਟੀ ਚਾਦਰ ਵਿਛਾਈ ਜਾਂਦੀ, ਅਸੀਂ ਯਾਦਗਾਰ ਨੂੰ ਤਾਜ਼ਾ ਕਰਾਉਂਦੀ ਹੈ। ਧੰਨ ਗੁਰੂ ਅਰਜਨ ਸਾਹਿਬ ਪਲੰਘੇ ਦੇ ਥੱਲੇ ਬਿਰਾਜਦੇ ਰਹਿ। ਇਹ ਸਾਡੇ ਵਾਸਤੇ ਪੂਰਨੇ ਪਾਏ ਸਤਿਗੁਰੂ ਗੁਰਦੇਵ ਨੇ। ਇਹ ਅੰਤਮ ਸਮਾਂ ਵਿੱਚ ਤੁਰਕੀ ਬਾਣੀ ਨੂੰ ਜਿਉਂ ਦੀ ਤਿਉਂ ਰੱਖਣ ਵਾਸਤੇ ਸਤਿਗੁਰਾਂ ਨੇ ਮਹਾਨ ਕੁਰਬਾਨੀਆਂ ਕੀਤੀਆਂ, ਸ਼ਹੀਦਾਂ ਦੇ ਸਰਤਾਜ ਬਣੇ। ਅੱਜ ਉਹਨਾਂ ਸਤਿਗੁਰਾਂ ਦਾ ਵਿਆਹ ਪੁਰਬ ਹੈ। 18, 19 ਤੇ 20 ਬਿਲਗੇ ਬਹੁਤ ਤਗੜਾ ਜੋੜ ਮੇਲਾ ਮਨਾਇਆ ਜਾਂਦਾ ਹੈ। ਹਾੜ ਨੂੰ 21, 22 ਤੇ 23 ਹਾੜ ਨੂੰ ਮਾਓ ਸਾਹਿਬ ਦੇ ਅਸਥਾਨ ਤੇ ਬਹੁਤ ਵੱਡਾ ਵਿਆਹ ਪੁਰਬ ਦਾ ਜੋੜ ਮੇਲਾ ਸੰਗਤਾਂ ਮਨਾਉਂਦੀਆਂ ਨੇ। ਸੋ ਤੁਸੀਂ ਵਿਦੇਸ਼ਾਂ 'ਚ ਬੈਠੇ ਹੋ, ਇਲਾਕੇ ਵਾਲੇ, ਨਗਰਾਂ ਵਾਲੇ, ਔਰ ਉਸ ਮਹਾਨ ਪੁਰਬ ਨੂੰ ਇੱਥੇ ਵੀ ਮਨਾ ਕੇ ਗੁਰੂ ਅਰਜਨ ਸਾਹਿਬ ਦੀਆਂ, ਸਾਡੇ ਮਾਤ ਗੰਗਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਜਾ ਰਹੀਆਂ ਨੇ। ਗੁਰੂ ਰਹਿਮਤ ਬਖਸ਼ਿਸ਼ ਕਰੇ, ਚੜ੍ਹਦੀ ਕਲਾ ਪ੍ਰਦਾਨ ਕਰੇ। ਪੰਜਾਬ ਦੇ ਅੰਦਰ ਜੋ ਕੁਝ ਵਾਪਰ ਰਿਹਾ ਹੈ, ਮੈਂ ਸੰਖੇਪ ਸ਼ਬਦਾਂ 'ਚ ਵੀ ਥੋੜ੍ਹੀ ਜਿਹੀ ਬੇਨਤੀ ਕਰਨੀ, ਮੇਰਾ ਸਮਾਂ ਸਮਾਪਤ ਹੋਣ ਵਾਲਾ ਹੈ। ਔਰ ਸਮੇਂ-ਸਮੇਂ ਅਨੁਸਾਰ ਹਿੰਦੁਸਤਾਨ ਦੀਆਂ ਸਰਕਾਰਾਂ ਸਿੱਖਾਂ ਤੇ ਅਤਿਆਚਾਰ ਢਾਉਣ ਤੋਂ ਕਦੇ ਬਾਜ਼ ਨਹੀਂ ਆਉਂਦੀਆਂ।
ਫਿਰ ਬਦਨਾਮ ਕਰਨ ਦੇ ਵੀ ਕੁਝ ਯਤਨ ਕੀਤੇ ਜਾਂਦੇ ਨੇ। ਕੋਈ ਧਰਮ ਦੀ ਗੱਲ, ਕੋਈ ਬੰਦਾ ਵੀ ਕਦੇ 20ਵੀਂ ਸਦੀ ਦੇ ਬਹਾਦਰ ਸੂਰਮੇ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਕੌਮ ਦੀ ਗੱਲ ਲੈ ਕੇ ਤੁਰੇ। ਸਾਰੇ ਆਪਣੇ ਵੀ ਜਿਹੜੇ ਸਾਡਾ ਭਾਈਚਾਰਾ ਨਾ ਪੰਥਕ ਉਹ ਵੀ ਵਿੱਚੇ ਹੀ, ਕਾਂਗਰਸ ਵਾਲੇ, ਭਾਜਪਾ ਵਾਲੇ, ਸਾਰਿਆਂ ਰਲ ਮਿਲ ਕੇ ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕੀਤਾ। ਇੱਕ ਪਾਰਟੀ ਨੇ ਨਹੀਂ ਕੀਤਾ ਹੈ। ਕਾਂਗਰਸ ਦਾ ਰਾਜ ਹੈ। ਅਡਵਾਨੀ ਕਹਿੰਦਾ ਹੈ, ਉਹਦੀ ਕਿਤਾਬ ਲਿਖੀ ਹੋਈ ਹੈ, ਉਹ ਨਹੀਂ ਸੀ ਇੰਦਰਾ ਗਾਂਧੀ ਅਟੈਕ ਕਰਨਾ ਚਾਹੁੰਦੀ, ਅਸੀਂ ਕਹਿ ਕੇ ਮਜਬੂਰ ਕਰਕੇ ਅਟੈਕ ਕਰਵਾਇਆ ਹੈ, ਨਹੀਂ ਤਾਂ ਇੰਦਰਾ ਗਾਂਧੀ ਨਹੀਂ ਸੀ ਕਰਨਾ ਚਾਹੁੰਦੇ। ਉਹਦੀ ਕਿਤਾਬ ਸਵੈ ਜੀਵਨੀ ਕਿਤਾਬ ਵਿੱਚ ਲਿਖਿਆ ਹੋਇਆ ਹੈ। ਲਾਲ ਕ੍ਰਿਸ਼ਨ ਅਡਵਾਨੀ ਜਦੋਂ ਇਹ ਸਭ ਕੁਝ ਹੋਇਆ, ਉਸ ਵੇਲੇ ਅਟਲ ਬਿਹਾਰੀ ਵਾਜਪਾਈ ਤੇ ਹੋਰ ਸਾਰੇ ਆਗੂ ਬਣੇ ਹੋਏ, ਲੱਡੂ ਵੰਡੇ ਤੇ ਇੰਦਰਾ ਗਾਂਧੀ ਦਾ ਜਾ ਕੇ ਧੰਨਵਾਦ ਕੀਤਾ ਸੀ। ਔਰ ਬਾਕੀ ਰਹਿ ਗਿਆ ਸਾਡਾ ਭਾਈਚਾਰਾ, ਜਿਨ੍ਹਾਂ ਨੇ ਅਰਦਾਸਾਂ ਕਰ ਕਰਕੇ ਮੋਰਚੇ ਲਾਏ, ਮੈਨੂੰ ਗੁਸਤਾਖੀ ਮੁਆਫ ਕਰਿਓ, ਸੱਚ ਬੋਲਣਾ ਵੀ ਔਖਾ ਹੈ ਤੇ ਸੱਚ ਸੁਣਨਾ ਵੀ ਔਖਾ ਹੈ। ਜਿਨ੍ਹਾਂ ਨੇ ਚਿੱਠੀਆਂ ਲਿਖੀਆਂ ਦਿੱਲੀ ਨੂੰ ਵੀ ਸੰਤ ਜਰਨੈਲ ਤੋਂ ਸਾਡੇ ਤੇ ਹਾਵੀ ਹੋ ਗਿਆ, ਉਹ ਚਿੱਠੀਆਂ ਸਾਡੇ ਕੋਲ ਹੁਣ ਤੱਕ ਫੋਟੋ ਕਾਪੀਆਂ, ਜੇ ਕਿਸੇ ਨੂੰ ਸ਼ੱਕ ਹੋਵੇ ਤੇ ਦੱਸ ਵੀ ਦਿਆ ਜੇ, ਸ਼ੱਕ ਨਿਵਰਤ ਕਰ ਦਿਆਂਗੇ। ਚਿੱਠੀਆਂ ਲਿਖੀਆਂ ਸੈਂਟਰ ਨੂੰ ਵੀ ਜੋ ਮਰਜ਼ੀ ਕਰ ਦਿਓ। ਔਰ ਜਦੋਂ ਫੌਜ ਚੜ ਕੇ ਆਈ, ਘੰਟਾ ਇੱਕ ਨਹੀਂ ਸੰਤ ਜਰਨੈਲ ਸੋਨੇ ਖਲੋਣਾ, ਬਾਹਾਂ ਖੜੀਆਂ ਕਰਕੇ ਭੱਜ ਕੇ ਬਾਹਰ ਆ ਜਾਣਗੇ, ਦਰਬਾਰ ਸਾਹਿਬ ਖਾਲੀ ਕਰਵਾ ਦਿਓ। ਇਹ ਨਹੀਂ ਸੀ ਪਤਾ ਵੀ ਐਸੇ ਲੋਹੇ ਦੇ ਚਣੇ ਚਬਾਉਣਗੇ ਹਿੰਦੁਸਤਾਨ ਦੀ ਫੌਜ ਨੂੰ। ਦੁਨੀਆ ਯਾਦ ਕਰੇਗੀ ਦੁਨੀਆ। ਔਰ ਮੁੱਠੀ ਭਰ ਸਿੰਘਾਂ ਨੇ ਕਿਵੇਂ ਮੁਕਾਬਲਾ ਕੀਤਾ ਦੁਸ਼ਮਣ ਦਾ। ਪਰ ਸਾਡੇ ਵੀਰਾਂ ਨੇ ਸਭ ਕੁਝ ਦਾਅ ਤੇ ਲਾਇਆ। ਇਸ ਵਾਰੀ ਨੇ ਜੂਨ ਦੇ ਘੱਲੂਘਾਰ 'ਚ ਫੇਸਬੁੱਕ ਤੇ ਖਬਰ ਆਈ ਸੀ ਵੀ 52 ਛੋਟੀਆਂ ਮੋਟੀਆਂ ਮੀਟਿੰਗਾਂ ਸਾਡੇ ਅਕਾਲੀ ਵੀਰਾਂ ਨੇ ਕੀਤੀਆਂ ਦਰਬਾਰ ਸਾਹਿਬ ਤੇ ਅਟੈਕ ਕਰਾਉਣ ਵਾਸਤੇ। 52 ਸੈਂਟਰ ਨਾਲ ਛੋਟੀਆਂ ਮੋਟੀਆਂ। ਇੰਦਰਾ ਗਾਂਧੀ ਦਾ ਆਰ ਕੇ ਧਵਨ ਸੈਕਟਰੀ ਹੈ, ਉਹਨੂੰ ਚਿੱਠੀਆਂ ਲਿਖੀਆਂ ਗਈਆਂ। ਫਿਰ ਇੱਥੇ ਬਾਜ ਨਹੀਂ ਆਏ। ਇੱਕ ਚਿੱਠੀ ਲਿਖੀ ਆਰ ਕੇ ਧਵਨ ਨੂੰ ਵੀ ਆਹ 2 ਬੰਦੇ, ਇੱਕ ਤਾਂ ਅਮਰੀਕਾ ਭੇਜਣਾ, ਇੱਕ ਇੰਗਲੈਂਡ ਭੇਜਣਾ ਹੈ। ਜਿਹੜੇ ਸੰਤ ਜਰਨੈਲ ਸਿੰਘ ਦੇ ਨਾਂ ਤੇ ਉੱਥੇ ਗੱਲ ਕਰਦੇ ਨੇ ਲੋਕ, ਉਹਨਾਂ 'ਚ ਐਸਾ ਗਲਤ ਪ੍ਰਚਾਰ ਕਰੇਗਾ, ਉਹ ਲੋਕ ਸੰਤ ਜਰਨੈਲ ਸਿੰਘ ਦੇ ਪਿੱਛੋਂ ਹਟ ਜਾਣਗੇ। ਇਸ ਕਰਕੇ ਤੁਸੀਂ ਇਹਨਾਂ ਨੂੰ ਵਿਦੇਸ਼ਾਂ 'ਚ ਭੇਜਣ ਦੀ ਮਦਦ ਸਾਡੀ ਕਰੋ। ਆਹ 2 ਬੰਦੇ ਅਸੀਂ ਭੇਜ ਰਹੇ ਹਾਂ। ਇਹ ਮਤ ਜਾਣਿਓ ਵੀ ਕਾਂਗਰਸ ਨੇ ਇਕੱਲੀ ਅਟੈਕ ਕੀਤਾ ਹੈ, ਭਾਜਪਾ ਵੀ ਨਾਲ ਹੈ ਤੇ ਸਾਡਾ ਆਪਣਾ ਭਾਈਚਾਰਾ ਵੀ ਸਾਰਿਆਂ ਰਲ ਮਿਲ ਕੇ ਕੀਤਾ ਹੈ। ਗੱਲ ਕੀ ਕਿ ਸੰਤ ਬਾਬਾ ਜਰਨੈਲ ਸਿੰਘ ਕੌਮ ਦੇ ਹੱਕਾਂ ਦੀ, ਪੰਜਾਬ ਦੇ ਹੱਕਾਂ ਦੀ, ਜਿਹੜਾ ਆਨੰਦਪੁਰ 1973 'ਚ ਮਤਾ ਲਿਖਿਆ ਸੀ, ਆਨੰਦਪੁਰ ਦਾ ਮਤਾ, ਉਹਦੇ ਵਾਸਤੇ ਅਕਾਲੀ ਦਲ ਨੇ ਮੋਰਚਾ ਲਾਇਆ ਅਕਾਲ ਤਖਤ ਤੇ ਅਰਦਾਸ ਕਰਕੇ। ਸਿਆਸੀ ਬੰਦਿਆਂ ਦੀਆਂ ਅਰਦਾਸਾਂ ਤੇ ਇਹੋ ਜਿਹੀਆਂ ਹੀ ਹੁੰਦੀਆਂ ਨੇ, ਝੱਟ ਦੂਜੇ ਬੰਨੇ। ਪਰ ਉਸ ਮਰਦ ਮਹਾਂਪੁਰਖ ਨੇ ਆਖਿਆ ਹੁਣ ਪਿੱਛੇ ਨਹੀਂ ਹਟਣਾ, ਜਾਂ ਟਾਂਡਿਆਂ ਵਾਲੀ ਰਹੂ ਤੇ ਜਾਂ ਹੁਣ ਭਾਂਡਿਆਂ ਵਾਲੀ ਰਹੂ। ਫਿਰ ਖੀਰ ਖਾਲਸਾ ਜੀ ਆਪਣੀਆਂ ਕੁਰਬਾਨੀਆਂ, ਸ਼ਹਾਦਤਾਂ ਬਹਾਦਰ ਸੂਰਮਿਆਂ ਨੇ ਦੇਣੀਆਂ। ਔਰ ਸ੍ਰੀ ਹਰਿਮੰਦਰ ਸਾਹਿਬ ਦੀ ਅਜ਼ਮਤ ਰਾਖੀ ਵਾਸਤੇ ਜਿਉਂਦੇ ਜੀ ਸਾਡੇ ਹੁੰਦਿਆਂ ਦੁਸ਼ਮਣ ਪੈਰ ਕਿਵੇਂ ਪਾ ਜਾਵੇ। ਬਹਾਦਰ ਗਤੀ ਨਾਲ ਜੌਹਰ ਵਿਖਾਏ। ਜੂਨ 1984 ਦਾ ਆਪਾਂ ਘੱਲੂਘਾਰਾ ਯਾਦ ਕਰਕੇ ਮਨਾਉਣੇ ਹੈ। ਹੁਣ ਲੋਕਾਂ ਨੂੰ 39 ਸਾਲ ਬਾਅਦ, 38 ਸਾਲ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ 'ਚ ਆਇਆ ਸੀ। ਭਾਵੇਂ ਜਥੇਬੰਦੀਆਂ ਆਪੋ ਆਪਣੇ ਥਾਂ ਤੇ ਥੋੜ੍ਹਾ ਬਹੁਤਾ ਜਿੰਨੇ ਜੋਗੇ ਕਰੀ ਜਾਂਦੇ ਸੀ, ਪਰ ਉਹ ਨੌਜਵਾਨ ਗੱਭਰੂ ਆਇਆ, ਨੌਜਵਾਨ ਉਹਦੇ ਨਾਲ ਤੁਰੇ, ਨਸ਼ੇ ਛੱਡਣ ਵਾਸਤੇ ਤੁਰੇ। ਔਰ ਬੰਦੀ ਛੋੜ ਵਹੀਰ, ਉਹਨੇ ਖਾਲਸਾ ਵਹੀਰ ਸ਼ੁਰੂ ਕੀਤੇ। ਸ੍ਰੀ ਅਕਾਲ ਤਖਤ ਸਾਹਿਬ ਤੋਂ ਪਹਿਲਾਂ ਆਨੰਦਪੁਰ ਸਾਹਿਬ ਹੈ। ਮੈਨੂੰ ਵੀ ਉੱਥੇ ਸੱਦਿਆ, ਜਿਸ ਦਿਨ ਤੋਂ ਆਇਆ ਮੈਂ ਉਹਦੇ ਨਾਲ ਡਟ ਕੇ ਸਾਥ ਦਿੱਤਾ ਵੀ ਜਿਹੜਾ ਕੌਮ ਦੀ ਗੱਲ ਕਰੂ ਅਸੀਂ ਉਹਦੇ ਨਾਲ ਖਲੋਣਾ ਹੈ। ਔਰ ਆਨੰਦਪੁਰ ਸਾਹਿਬ 1 ਘੰਟਾ ਸਪੀਚ ਕਰਕੇ ਆਏ। ਔਰ ਹਜ਼ਾਰਾਂ ਦੀ ਗਿਣਤੀ 'ਚ ਨੌਜਵਾਨਾਂ ਨੇ ਅੰਮ੍ਰਿਤ ਛਕਿਆ। ਇੱਕ ਮੁਸਲਮਾਨ ਲੜਕੇ ਨੇ ਵੀ ਉੱਥੇ ਪ੍ਰਭਾਵਿਤ ਹੋ ਕੇ ਅੰਮ੍ਰਿਤ ਛਕਿਆ। ਬੜੀ ਲਹਿਰ ਪੰਜਾਬ ਵਿੱਚ ਚਲਾਈ। ਪਰ ਸਾਡੇ ਭਰਾਵਾਂ ਨੂੰ ਵੀ ਬੜਾ ਸੀ ਵੀ ਸਾਡੀਆਂ ਦੁਕਾਨਾਂ ਬੰਦ ਹੋ ਗਈਆਂ, ਇਹ ਕਿੱਧਰੋਂ ਆ ਗਿਆ। ਦੂਜੇ ਤੀਜੇ ਕੋਈ ਆਖੇ ਮੈਨੂੰ 10 ਮਿੰਟ ਫੜਾ ਦਿਓ, ਸਾਡੇ ਅਕਾਲੀ ਵਾਲੇ ਵੀਰ ਆਖਣ ਸਾਨੂੰ 10 ਮਿੰਟ ਦੇ ਦਿਓ, ਤਕਲੇ ਵਾਂਗ ਸਿੱਧਾ ਕਰ ਦਿਆਂਗੇ। ਬਹੁਤ ਕੋਈ ਜ਼ਹਿਰ ਉਗਲਛਿਆ। ਅਖੀਰ ਉਸ ਨੂੰ ਗ੍ਰਿਫਤਾਰ ਕਰਵਾਇਆ ਤੇ 10 ਸਾਥੀਆਂ ਸਮੇਤ। ਅਸੀਂ ਤਾਂ ਪਹਿਲਿਆਂ ਦੀਆਂ ਰਿਹਾਈਆਂ ਮੰਗਦੇ ਨੇ, 32 ਸਾਲ ਤੋਂ ਬੈਠੇ ਸੀ। ਫਿਰ ਉਹਨਾਂ ਤੇ NSA ਲਾ ਕੇ ਕਈ ਅਫਸਰ ਮਿਲੇ। ਮੈਂ ਇਹਨਾਂ ਨੂੰ ਪੁੱਛਿਆ ਵੀ ਸਾਨੂੰ ਇਹ ਤਾਂ ਦੱਸ ਦਿਓ ਵੀ ਅੰਮ੍ਰਿਤਪਾਲ ਸਿੰਘ ਦਾ ਗੁਨਾਹ ਕੀ ਹੈ। ਕਹਿੰਦੇ ਗੁਨਾਹ ਤਾਂ ਬਾਬਾ ਜੀ ਤੁਹਾਨੂੰ ਵੀ ਪਤਾ, ਹੁਣ ਸੈਂਟਰ ਦੀ ਪਾਲਿਸੀ ਹੈ। ਮੈਂ ਕਿਹਾ ਇੱਕੋ ਇੱਕ ਪਾਲਿਸੀ ਹੈ ਵੀ ਸਿੱਖਾਂ ਨੂੰ ਖਤਮ ਕਿਵੇਂ ਕਰਨਾ ਹੈ।
ਧਰਮ ਪ੍ਰਚਾਰ ਕਰ ਰਿਹਾ ਹੈ। ਲੋਕਾਂ ਦੇ ਮਾਪਿਆਂ ਨੂੰ ਆਸ ਦੀ ਕਿਰਨ ਵੱਜੀ ਸੀ ਵੀ ਸਾਡੇ ਬੱਚੇ ਨਸ਼ਿਆਂ ਤੋਂ ਮੁਕਤ ਹੋਣਗੇ, ਅੰਮ੍ਰਿਤ ਛਕਣਗੇ। ਔਰ ਇੱਕ ਲਹਿਰ ਚੱਲੀ ਸੀ, 100 ਤੋਂ ਵੱਧ ਬੱਚਾ ਜੱਲੂਪੁਰ ਖੇੜੇ ਗੁਰਦੁਆਰਾ ਬਾਹਰ ਬਣਿਆ ਪਿੰਡ ਤੋਂ, ਜਿੱਥੇ ਭਾਈ ਸਾਹਿਬ ਦਾ ਨਗਰ ਹੈ, ਉੱਥੇ 100 ਤੋਂ ਵੱਧ ਬੱਚੇ ਸੀ ਜਿਹੜੇ ਖਾਲਸਾ ਜੀ ਨਸ਼ੇ ਛੱਡਣ ਵਾਸਤੇ ਬੈਠੇ ਹੋਏ ਸੀ। ਇੱਥੋਂ ਦੀਆਂ ਸੰਗਤਾਂ ਵੱਲੋਂ ਪ੍ਰਬੰਧਕ ਵੀਰਾਂ ਨੇ ਯਤਨ ਕੀਤਾ, ਇੱਥੋਂ ਦੇ ਅਮਰੀਕਾ ਦੇ ਰਹਿਣ ਵਾਲਿਆਂ ਨੇ, ਕਿ ਜੋ ਮਰਜ਼ੀ ਖੁਰਾਕ ਖਾਓ, ਮੱਝਾਂ ਵੀ ਲੈ ਕੇ ਦਿੱਤੀਆਂ ਵੀ ਜੋ ਮਰਜ਼ੀ ਦੁੱਧ ਪੀਓ ਪਰ ਨਸ਼ੇ ਛੱਡੋ। ਬਹੁਤ ਵੱਡਾ ਯਤਨ ਸੀ ਪਰ ਨਹੀਂ ਸਰਕਾਰਾਂ ਚੱਲਣ ਦਿੰਦੀਆਂ। ਖਾਲਸਾ ਜੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਾਥੀਆਂ ਸਮੇਤ ਗ੍ਰਿਫਤਾਰ ਕਰਨਾ ਤੇ NSA ਵਰਗੇ ਐਕਟ ਲਾ ਕੇ ਡਿਬਰੂਗੜ੍ਹ ਅਸਾਮ ਦੀ ਜੇਲ੍ਹ 'ਚ ਭੇਜ ਦੇਣਾ, ਨਜ਼ਰਬੰਦ ਕਰ ਦੇਣਾ। ਇਹ ਸਿੱਖਾਂ ਨਾਲ ਇਨਸਾਫ ਹੋ ਰਿਹਾ ਹੈ। ਸੋ ਦਮਦਮੀ ਟਕਸਾਲ ਆਪਣਾ ਫਰਜ਼ ਸਮਝਦੇ ਹੋਏ ਵੀ ਇਹ ਸਾਡੀ ਬੰਦੀ ਛੋੜ ਖਾਲਸਾ ਵਹੀਰ, ਧਰਮ ਪ੍ਰਚਾਰ ਤੇ ਵੀ ਪਾਬੰਦੀਆਂ ਲਾਈਆਂ ਜਾ ਰਹੀਆਂ ਨੇ, ਨਹੀਂ ਸਾਨੂੰ ਮਨਜ਼ੂਰ ਤੇ ਨਹੀਂ ਟੇਕੇ ਬੈਠਾਂਗੇ। ਸੋ ਭਾਈ ਸਾਹਿਬ ਨੇ ਮੁਕਤਸਰ ਸਾਹਿਬ ਤੋਂ ਕੱਢਣੀ ਸੀ ਵਹੀਰ, ਜਦੋਂ ਇੱਕ ਦਿਨ ਪਹਿਲਾਂ 18 ਮਾਰਚ ਨੂੰ ਗ੍ਰਿਫਤਾਰ ਕਰ ਲਿਆ, 19 ਨੂੰ ਕੱਢਣੀ ਸੀ ਤੇ ਮੈਨੂੰ ਕਿਹਾ ਸੀ ਕਿ ਤੁਸੀਂ ਅਰਦਾਸ ਕਰਕੇ ਬਾਬਾ ਜੀ ਸਾਨੂੰ ਤੋਰਿਓ। ਮੈਂ ਕਿਹਾ ਠੀਕ ਹੈ। ਇਹ 18 ਨੂੰ ਸਾਰਾ ਕੁਝ ਸਰਕਾਰ ਨੇ ਕੀਤਾ, 19 ਨੂੰ ਖਾਲਸਾ ਜੀ ਉਹ ਵਹੀਰ ਜਿਹੜੀ ਸੀ ਬੰਦ ਕਰ ਦਿੱਤੇ ਗਏ। ਦਮਦਮੀ ਟਕਸਾਲ ਤੁਹਾਡੇ ਰਹਿਮਤ ਸਦਕਾ, ਗੁਰੂ ਦੀ ਕਿਰਪਾ ਦਾ ਸਦਕਾ ਇਹ ਫਰਜ਼ ਸਮਝਦਿਆਂ ਹੋਇਆਂ 13 ਮਈ ਨੂੰ ਫਿਰ ਮੁਕਤਸਰ ਸਾਹਿਬ ਤੋਂ ਕੱਢ ਕੇ ਤਖਤ ਸ੍ਰੀ ਦਮਦਮਾ ਸਾਹਿਬ ਲੈ ਕੇ ਗਏ ਤੇ ਭਾਰੀ ਅੰਮ੍ਰਿਤ ਸੰਚਾਰ ਹੋਇਆ। ਭਾਵੇਂ ਪੁਲਿਸ ਨੇ ਬੜੇ ਯਤਨ ਕੀਤੇ ਪਰ ਇਸ ਗੱਲ ਦੀ ਕੋਈ ਪਰਵਾਹ ਨਹੀਂ ਸੀ। ਨੌਜਵਾਨਾਂ ਨੂੰ ਵੀ ਰੋਕਿਆ ਗਿਆ। ਮਹੀਨੇ ਬਾਅਦ ਫਿਰ ਇੱਕ ਵਹੀਰ ਫਿਰੋਜ਼ਪੁਰ ਤੋਂ ਕੱਢੀ ਗਈ, ਗੁਰਦੁਆਰਾ ਜਾਮਨੀ ਸਾਹਿਬ ਵਜੀਦਪੁਰ ਤੋਂ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਜਨਮ ਨਗਰ ਅਸਥਾਨ ਗੁਰਦੁਆਰਾ ਸੰਤ ਖਾਲਸਾ ਰੋਡਿਆਂ ਵਿਖੇ ਉਹ ਵਹੀਰ ਦੀ ਉੱਥੇ ਸਮਾਪਤੀ ਕਰਾਈ। 14 ਨੂੰ 15 ਨੂੰ ਸੰਗਰਾਂਦ ਤੇ ਭਾਰੀ ਅੰਮ੍ਰਿਤ ਸੰਚਾਰ ਹੋਇਆ ਤੇ ਅੰਮ੍ਰਿਤ ਛਕ ਕੇ ਨੌਜਵਾਨ ਗੁਰੂ ਘਰ ਵਿੱਚ ਉਹਨਾਂ ਦਾ ਜਨਮ ਹੋਇਆ। ਆਉਣ ਵਾਲੇ ਸਮੇਂ 'ਚ ਹੁਣ ਕੋਈ ਬਾਰਿਸ਼ਾਂ ਤੇ ਕੋਈ ਗਰਮੀ, ਕੋਈ ਝੋਨੇ ਦੀ ਲਵਾਈ ਦਾ ਸਮਾਂ, ਇਸ ਕਰਕੇ ਥੋੜ੍ਹਾ ਜਿਹਾ ਸਮਾਂ ਅਜੇ ਬੰਦ ਕੀਤਾ। 13 ਸਤੰਬਰ ਨੂੰ ਧੰਨ ਗੁਰੂ ਅਰਜਨ ਸਾਹਿਬ ਜਦੋਂ ਪੋਥੀਆਂ ਲੈ ਕੇ ਆਏ ਸੀ ਗੋਇੰਦਵਾਲ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਖਣ ਵਾਸਤੇ, ਉਸ ਦਿਹਾੜੇ ਤੇ 13 ਸਤੰਬਰ ਨੂੰ ਸ੍ਰੀ ਗੋਇੰਦਵਾਲ ਸਾਹਿਬ ਤੋਂ ਉਸ ਰਸਤੇ, ਜਿਸ ਰਸਤੇ ਸਤਿਗੁਰੂ ਪੋਥੀਆਂ ਲੈ ਕੇ ਆਏ ਸੀ ਅੰਮ੍ਰਿਤਸਰ ਸਾਹਿਬ, ਉਸ ਰਸਤੇ ਬੰਦੀ ਛੋੜ ਖਾਲਸਾ ਵਹੀਰ ਫਿਰ ਕੱਢੀ ਜਾਵੇਗੀ। 13 ਸਤੰਬਰ ਨੂੰ 15 ਅਕਤੂਬਰ ਨੂੰ ਫਿਰ ਖਾਲਸਾ ਜੀ ਸ੍ਰੀ ਹਜੂਰ ਸਾਹਿਬ ਵਾਸਤੇ 3-4 ਸਟੇਟਾਂ ਲੰਘ ਕੇ ਸ੍ਰੀ ਹਜੂਰ ਸਾਹਿਬ 15 ਅਕਤੂਬਰ ਨੂੰ ਇਹ ਵਹੀਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਰੰਭ ਕਰਕੇ ਉੱਥੇ ਪਹੁੰਚਾਈ ਜਾਣੀ ਹੈ। ਜਾਂਦਿਆਂ ਰਸਤਾ ਹੋਰ ਤੇ ਆਉਂਦਿਆਂ ਰਸਤਾ ਹੋਰ, ਤਾਂ ਕਿ ਕੌਮ ਦੇ ਅੰਦਰ ਅਸੀਂ ਲੋਕਾਂ ਦੇ ਸਾਹਮਣੇ ਆਪਣਾ ਦਰਦ ਜ਼ਾਹਰ ਕਰਕੇ ਸਕੀਏ ਵੀ ਸਾਡੇ ਵੀਰ ਜੇਲ੍ਹਾਂ 'ਚ ਬੈਠੇ ਨੇ, 32 30 ਸਾਲ ਤੋਂ ਜੇਲ੍ਹਾਂ ਦੀਆਂ ਕਾਲ ਕੋਠੀਆਂ 'ਚ ਬੈਠੇ ਨੇ, ਕੋਈ ਉਹਨਾਂ ਦੀ ਰਿਹਾਈ ਨਹੀਂ ਹੋ ਰਹੀ। ਇਸ ਕਰਕੇ ਗੁਰੂ ਅੱਗੇ ਤਰਲਾ ਲਿਆ ਕਰੀਏ। ਸਤਿਗੁਰੂ ਰਹਿਮਤ ਬਖਸ਼ਿਸ਼ ਕਰਨ। ਮੇਰਾ ਸਮਾਂ ਵੀ ਸਮਾਪਤ ਹੋ ਗਿਆ। ਮੈਂ ਸਤਿਗੁਰੂ ਦਾ ਜਿੱਥੇ ਧੰਨਵਾਦ ਕਰਦਾ ਉੱਥੇ ਬਿਲਗਾ ਔਰ ਮਾਓ ਸਾਹਿਬ ਦੀ ਸੰਗਤ, ਹੋਰ ਸਮੁੱਚੀ ਸਾਰੀ ਸੰਗਤ ਬੈਠੇ ਹੋ। ਅੱਜ ਗੁਰੂ ਅਰਜਨ ਸਾਹਿਬ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਤੁਹਾਨੂੰ ਵਧਾਈਆਂ ਹੋਣ। ਗੁਰੂ ਅੱਗੇ ਤਰਲਾ ਲਿਆ ਕਰੀਏ ਵੀ ਕੌਮ ਦੀ ਵਿਗੜੀ ਹੋਈ ਸੌਰ ਜਾਵੇ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਬਣ ਕੇ ਬਾਣੀ ਬਾਣ 'ਚ ਤਿਆਰ ਪ੍ਰਤਿਆਰ ਹੋ ਜਾਈਏ। ਇਹ ਗੁਰੂ ਦੀ ਰਹਿਮਤ ਬਖਸ਼ਿਸ਼ ਨਾਲ ਝੋਲੀਆਂ ਭਰ ਜਾਣ। ਕੋਟਾਨ ਕੋਟ ਸ਼ੁਕਰ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ, ਗੁਰੂ ਕੀਆਂ ਸੰਗਤਾਂ ਦਾ, ਇੱਥੋਂ ਦੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਭਾਈ ਸਾਹਿਬ ਭਾਈ ਦਵਿੰਦਰ ਸਿੰਘ ਜੀ, ਬਹੁਤ ਪਿਆਰ ਸਾਰੇ ਸੰਗਤਾਂ ਨਾਲ ਤੁਸੀਂ ਅਥਾਹ ਪਿਆਰ ਦਿੰਦੇ ਹੋ। ਜਦੋਂ ਵੀ ਆਈਏ ਇੱਥੇ ਹਾਜ਼ਰੀ ਭਰਨ ਦਾ ਸਮਾਂ ਦਿੰਦੇ ਹੋ। ਔਰ ਗੁਰੂ ਘਰ ਦੇ ਭਾਈ ਦਿਲਬਾਗ ਸਿੰਘ ਜੀ, ਸਾਰੇ ਸਿੰਘ ਚੜ੍ਹਦੀ ਕਲਾ ਵਾਲੇ, ਬੜੀ ਗੁਰੂ ਦੀ ਕਿਰਪਾ ਹੈ। ਗੁਰੂ ਕਿਰਪਾ ਕਰੇ ਗੁਰਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਪੀਗਤ ਪਾਹੇ। ਗੁਰੂ ਰਹਿਮਤ ਬਖਸ਼ਿਸ਼ ਕਰੇ। ਮੇਰੀਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਰਲ ਮਿਲ ਕੇ ਸਹਿਯੋਗ ਕਰੋ ਤਾਂ ਕਿ ਉਹਨਾਂ ਵੀਰਾਂ ਦੀ ਰਿਹਾਈ ਵਾਸਤੇ ਇਹ ਜਿਹੜੀ ਖਾਲਸਾ ਵਹੀਰ ਜਿਹੜੀ ਰੋਕਣ ਦਾ ਯਤਨ ਕੀਤਾ ਹੈ, ਇਹ ਦੁਬਾਰਾ ਟਕਸਾਲ ਨੇ ਆਰੰਭ ਕੀਤੀ ਹੈ। ਔਰ ਤੁਹਾਡੇ ਸੰਗਤਾਂ ਦੇ ਸਹਿਯੋਗ ਦੇ ਨਾਲ ਸਤਿਗੁਰੂ ਕਿਰਪਾ ਕਰੇ ਚੱਲਦੀਆਂ ਰਹਿਣ। ਗੁਰਮਤਿ ਦਾ ਪ੍ਰਚਾਰ ਪੰਜਾਬ ਦੀ ਧਰਤੀ ਤੇ ਚੱਲਦਾ ਰਹੇ। ਬਹੁਤ ਬਹੁਤ ਧੰਨਵਾਦ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਨਮਾਨਯੋਗ ਸਾਧ ਸੰਗਤ ਜੀ, ਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਾਮ ਸਿੰਘ ਜੀ ਮੁਖੀ ਦਮਦਮੀ ਟਕਸਾਲ, ਜਿਨ੍ਹਾਂ ਨੇ ਆਪ ਜੀ ਦੇ ਸਨਮੁਖ ਅੱਜ ਦੇ ਇਹ ਸਜੇ ਹੋਏ ਦੀਵਾਨ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਪਾਤਸ਼ਾਹ ਦੇ ਪਾਵਨ ਇਤਿਹਾਸ ਸਰਵਣ ਕਰਾਉਂਦਿਆਂ ਹੋਇਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਕੀ ਮਹਾਨਤਾ ਹੈ, ਪਰਿਕਰਮਾ ਸਰੋਵਰ ਦੀ ਕੀ ਮਹਾਨਤਾ ਹੈ, ਉਹਨਾਂ ਸਾਰੇ ਹੀ ਦਾ ਆਪ ਜੀ ਦੇ ਨਾਲ ਸਾਂਝ ਪਾਉਂਦਿਆਂ ਹੋਇਆਂ ਜੂਨ 1984 ਦੇ ਵਿੱਚ ਸਿੱਖ ਕੌਮ ਦੀ ਹਿੱਕ ਤੇ ਵਾਪਰੇ ਤੀਸਰੇ ਘੱਲੂਘਾਰੇ ਦੀ ਯਾਦ ਦਿਵਾਉਂਦਿਆਂ ਹੋਇਆਂ ਵਕਤ ਦੀਆਂ ਹਕੂਮਤਾਂ ਨੇ ਜਾਂ ਆਪਣਿਆਂ ਨੇ ਕੀ ਖੇਡਾਂ ਖੇਡੀਆਂ ਉਹਦਾ ਜ਼ਿਕਰ ਕਰਦਿਆਂ ਹੋਇਆਂ ਨਾਲ ਹੀ ਸਿੰਘ ਸਾਹਿਬ ਜੀ ਨੇ ਜੋ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੀ ਧਰਤੀ ਦੇ ਉੱਤੇ ਖਾਲਸਾ ਵਹੀਰ ਸ਼ੁਰੂ ਕੀਤੀ ਉਹਦਾ ਜ਼ਿਕਰ ਕੀਤਾ ਹੈ। ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਹੁਣਾਂ ਦੇ ਉਹਦੇ ਸਾਥੀਆਂ ਜਿਹੜੇ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਅੱਜ ਨਜ਼ਰਬੰਦ ਹੈ, ਹਕੂਮਤ ਦੇ ਅੱਜ ਵੀ ਜ਼ੁਲਮ ਸਹਾਰ ਰਹੇ ਹਨ, ਜਿਨ੍ਹਾਂ ਨੂੰ ਅੱਜ ਖਾਣ ਦੇ ਵਿੱਚ ਤੰਬਾਕੂ ਦਿੱਤਾ ਜਾ ਰਿਹਾ ਹੈ, ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਤੇ ਸਮੁੱਚੇ ਜਿਹੜੇ 38 ਸਾਲ ਤੋਂ 28 ਸਾਲ ਤੋਂ ਜੇਲ੍ਹਾਂ ਵਿੱਚ ਬੰਦ ਹਨ ਉਹਨਾਂ ਦੀ ਰਿਹਾਈ ਵਾਸਤੇ ਉਪਰਾਲੇ ਕਰ ਕਰਨ। ਸੋ ਅਸੀਂ ਇਹਨਾਂ ਦੇ ਧੰਨਵਾਦੀਆਂ ਸਮੁੱਚੀ ਸੰਗਤ ਵੱਲੋਂ ਸਤਿਗੁਰੂ ਕਿਰਪਾ ਕਰਨ, ਇਸੇ ਤਰ੍ਹਾਂ ਹੀ ਕੌਮ ਦੀ ਚੜ੍ਹਦੀ ਕਲਾ ਵਾਸਤੇ, ਕੌਮ ਦੇ ਭਵਿੱਖ ਵਾਸਤੇ, ਕੌਮੀ ਘਰ ਦੀ ਪ੍ਰਾਪਤੀ ਲਈ ਯਤਨਸ਼ੀਲ ਰਹਿਣ। ਹੁਣ ਬੇਨਤੀ ਕਰਾਂਗਾ ਗੁਰੂ ਘਰ ਵੱਲੋਂ ਸਿੰਘ ਸਾਹਿਬ ਗਿਆਨੀ ਰਾਮ ਸਿੰਘ ਹੁਣਾਂ ਨੂੰ ਸਿਰੋਂ ਪੌ ਦੀ ਬਖਸ਼ਿਸ਼ ਦਿੱਤੀ ਜਾਵੇ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਆਸ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਵੇਂ ਵੀ ਸਮਾਂ ਮਿਲੇ ਜ਼ਰੂਰ ਇਸ ਸਥਾਨ ਦੇ ਉੱਤੇ ਹਾਜ਼ਰੀ ਭਰਨ ਦਾ ਯਤਨ ਕਰਨਗੇ। ਹੁਣ ਮੈਂ ਬੇਨਤੀ ਕਰਾਂਗਾ ਕੁਝ ਸਮੇਂ ਵਾਸਤੇ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਕੀਰਤਨ ਦੀ ਹਾਜ਼ਰੀ ਭਰਨਗੇ। ਉਹਨਾਂ ਤੋਂ ਉਪਰੰਤ ਸਿੱਖ ਪੰਥ ਦੇ ਢਾਡੀ ਜਥੇ ਸਾਡੇ ਪਾਸ ਜੋ ਪਹੁੰਚੇ ਹਨ, ਸਭ ਤੋਂ ਪਹਿਲਾਂ ਭਾਈ ਸਾਹਿਬ ਭਾਈ ਲਖਵਿੰਦਰ ਸਿੰਘ ਜੀ ਸੋਲ ਉਹ ਹਾਜ਼ਰੀ ਭਰਨਗੇ। ਇਸ ਦੇ ਨਾਲ ਮੈਂ ਬੇਨਤੀ ਕਰਾਂ, ਇੱਕ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਤਕਰੀਬਨ 4 ਹਫ਼ਤਿਆਂ ਤੋਂ ਸਵੇਰ ਦੇ ਦੀਵਾਨਾਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਜਗਵੀਰ ਸਿੰਘ ਜੀ ਅੰਮ੍ਰਿਤਸਰ ਸਾਹਿਬ ਵਾਲੇ, ਜਿਹੜੇ ਕਿ ਸਵੇਰ ਦੇ ਦੀਵਾਨਾਂ ਦੇ ਵਿੱਚ ਹਾਫਤ ਔਰ ਸ਼ਾਮ ਦੇ ਦੀਵਾਨ ਦੇ ਵਿੱਚ ਕਥਾ ਦੀ ਸੇਵਾ ਕਰ ਰਹੇ ਸਨ, ਉਹਨਾਂ ਨੂੰ ਵੀ ਅੱਜ ਅਸਾਂ ਵਧਾਈ ਦੇਣੀ ਹੈ। ਮੈਂ ਭਾਈ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਸਤਿਕਾਰਯੋਗ ਭਾਈ ਸਾਹਿਬ ਭਾਈ ਜਗਵੀਰ ਸਿੰਘ ਹੁਣਾਂ ਨੂੰ ਸਿਰੋਂ ਪੌ ਦੀ ਬਖਸ਼ਿਸ਼ ਦੇਣ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਇੱਕ ਦੋ ਬੇਨਤੀਆਂ ਹੋਰ ਨਾਲ ਹੀ ਸਾਂਝੀਆਂ ਕਰ ਜਾਵਾਂ ਕਿ ਜਿਵੇਂ ਕਿ ਸੰਗਤ ਦੇ ਚਰਨਾਂ 'ਚ ਪਹਿਲਾਂ ਤੋਂ ਬੇਨਤੀ ਕਰਦੇ ਆਏ ਹਾਂ ਕਿ ਜੋ ਗੁਰਦੁਆਰੇ ਦੀ ਜਿਹੜੀ ਸੱਜੇ ਪਾਸੇ ਦੀ ਸਟਰੀਟ ਹੈ ਉੱਥੇ ਜਿਹੜੀ ਪਾਰਕਿੰਗ ਆ ਉਹ ਇੱਕ ਪਾਸੇ ਹੀ ਲੱਗਦੀ ਹੈ। ਕਿਰਪਾ ਕਰਕੇ ਪਾਰਕਿੰਗ ਦਾ ਜ਼ਰੂਰ ਖਿਆਲ ਰੱਖਿਆ ਜਾਵੇ, ਕਿਸੇ ਦਾ ਕੋਈ ਡਰਾਈਵੇ ਨਾ ਬਲੌਕ ਕੀਤਾ ਜਾਵੇ। ਹੁਣ ਵੀ ਬਾਹਰ ਪਾਰਕਿੰਗ ਲਾਟ ਦੇ ਵਿੱਚ ਇੱਕ 6KDG 333 ਜੋ ਇੱਕ ਹੋਂਡਾ ਗੱਡੀ ਆ ਉਹਨੇ ਕਾਰਾਂ ਬਲੌਕ ਕੀਤੀਆਂ ਆ। ਭਾਈ ਕਿਰਪਾ ਕਰਕੇ ਉਹ ਜ਼ਰੂਰ ਆਪਣੀਆਂ ਉੱਥੋਂ ਕਾਰਾਂ ਮੂਵ ਕਰਨ ਦਾ ਯਤਨ ਕਰਿਓ। ਸੋ ਆਓ ਹੁਣ ਕੀਰਤਨ ਨਾਲ ਜੁੜਨਾ ਕਰਦੇ ਹਾਂ। ਉਪਰੰਤ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ ਕੀਰਤਨ ਸਰਵਣ ਕਰਾ ਰਹੇ ਹਨ। ਨਾਲ ਹੀ ਬੇਨਤੀ ਕਰਾਂ ਕਿ ਆਉਣ ਵਾਲੀ 8 ਜੁਲਾਈ ਨੂੰ ਮਿਸ਼ਨ ਹਾਈ ਸਕੂਲ ਸੈਨੋਜੇ ਮਿਸ਼ਨ ਹਾਈ ਸਕੂਲ ਫਰੀਦਕੋਟ ਦੇ ਵਿੱਚ ਇੱਕ ਸੈਮੀਨਾਰ ਲਾਈਕ ਇੱਕ ਕਲਾਸ ਲੱਗਣ ਜਾ ਰਹੀ ਹੈ, ਜਿਹਦੇ ਵਿੱਚ ਤੁਸੀਂ ਆਪਣੇ ਆਪ ਨੂੰ ਪੇਰੈਂਟਸ ਔਰ ਬੱਚੇ ਜਿਨ੍ਹਾਂ ਨੇ ਇਸ ਵਿਦੇਸ਼ੀ ਧਰਤੀ 'ਤੇ ਰਹਿੰਦਿਆਂ ਹੋਇਆਂ ਆਪਣੇ ਆਪ ਨੂੰ ਔਰ ਆਪਣੇ ਬੱਚਿਆਂ ਨੂੰ ਸਿੱਖੀ ਦੇ ਵਿੱਚ ਕਿਵੇਂ ਪ੍ਰਪੱਕ ਕਰਨਾ ਹੈ ਉਹਦੇ ਬਾਰੇ ਦੇ ਵਿੱਚ ਕਲਾਸ ਜੋ ਸਵੇਰੇ 10 ਵਜੇ ਤੋਂ ਲੈ ਕੇ 5 ਵਜੇ ਤੱਕ ਲਗਾਈ ਜਾਵੇਗੀ। ਇਹਦੇ ਬਾਰੇ ਦੇ ਵਿੱਚ ਜੋ ਹੋਰ ਇਨਫੋਰਮੇਸ਼ਨ ਆ ਉਹ ਬਾਹਰ ਟੇਬਲ ਲੱਗਾ ਆ, ਪੰਜਾਬੀ ਰੇਡੀਓ USA ਵਾਲਿਆਂ ਦਾ ਟੇਬਲ ਆ, ਉੱਥੇ ਜਾ ਕੇ ਤੁਸੀਂ ਹੋਰ ਕਿਸੇ ਵੀ ਪ੍ਰਕਾਰ ਦੀ ਜਾਣਕਾਰੀ ਮੁਹੱਈਆ ਕਰਾ ਸਕਦੇ ਹੋ ਅਤੇ ਨਾਲ ਹੀ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰਾ ਸਕਦੇ ਹੋ ਇਸ ਕਲਾਸ ਬਾਰੇ। ਤੇ ਆਓ ਹੁਣ ਕੀਰਤਨ ਨਾਲ ਜੁੜਦਾ ਕਰਦੇ ਹਾਂ। ਕੀਰਤਨ ਸਰਵਣ ਕਰਾ ਰਹੇ ਨੇ ਭਾਈ ਸਾਹਿਬ ਭਾਈ ਦਿਲਬਾਗ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਜਿਸ ਕੋ ਪੂਰਬ ਲਿਖਿਆ, ਤਿਨ ਸਤਿਗੁਰ
ਚਰਨ ਗਹੇ। ਸੁਪਨ ਚਰਿਤਰ ਚਿਤਰ ਬਾਨਕ ਬਨੇ ਬਚਿਤਰ। ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। परम दयाल लाल लोचन विशाल मुख बचन रसाल मध मधुर पियाए हैं। चात्रिक शब्द सुन अखियाँ उघर गई पही जल मीन गत बिरह जगाए हैं। शोभत सहजासन बिलासन दै अंक माल प्रेम रस बिसम हवै सहज समाए हैं। आव सज्जना आव सज्जना हौ देखा दर्शन तेरा राम। देखा दर्शन तेरा राम। आव सज्जना आव सज्जना हाँ देखा दर्शन तेरा राम। देखा दर्शन तेरा राम। कर अपनड़े खड़ी तका कर अपनड़े खड़ी तका। मैं मन चाओ कनेरा राम कनेरा राम कनेरा राम। आव सज्जना आव सजना देखा दर्शन तेरा राम। देखा दर्शन तेरा राम। आव सजना आव सजना देखा दर्शन तेरा राम। देखा दर्शन तेरा राम। कर अपनड़े खड़ी तका कर अपनड़े खड़ी तका। मैं मन चाओ कनेरा राम कनेरा राम कनेरा राम। आव सजना आव सजना देखा दर्शन तेरा राम। देखा दर्शन तेरा राम। मन चाओ कनेरा सुन प्रभ मेरा। मैं तेरा परवासा मैं तेरा परवासा। मन चाओ कनेरा सुन प्रभ मेरा। मैं तेरा परवासा मैं तेरा परवासा। दर्शन देख पाई ने केवल जन्म मरण दुख नासा। जन्म मरण दुख नासा। दर्शन देख पाई ने केवल जन्म मरण दुख नासा। जन्म मरण दुख नासा। कर अपनड़े खड़ी तका कर अपनड़े खड़ी तका। मैं मन चाओ कनेरा राम कनेरा राम कनेरा राम। आव सजना आव सजना देखा दर्शन तेरा राम। देखा दर्शन तेरा राम। आव सजना आव सजना देखा दर्शन तेरा राम। देखा दर्शन तेरा राम। कर अपनड़े खड़ी तका कर अपनड़े खड़ी तका। मैं मन चाओ
दर्शन तेरा राम। सगली जोत जाता तू सोई, मिलिया पाए सुपाए, मिलिया पाए सुपाए। सगली जोत जाता तू सोई, मिलिया पाए सुपाए, मिलिया पाए सुपाए। नानक साजन काओ बल जाइए, साथ मिले कर आए, साथ मिले कर आए। नानक साजन काओ बल जाइए, साथ मिले कर आए, साथ मिले कर आए। कर अपनड़े खड़ी तका, कर अपनड़े खड़ी तका, मैं मन चाओ कनेरा राम, कनेरा राम, कनेरा राम। आओ सजना, आओ सजना, देखा दर्शन तेरा राम, देखा दर्शन तेरा राम। आओ सजना, आओ सजना, देखा दर्शन तेरा राम, देखा दर्शन तेरा। कर अपनड़े खड़ी तका, मैं मन चाओ कनेरा राम। कर अपनड़े खड़ी तका, मैं मन चाहो कनेरा राम। हम कर साजन आए, हम कर साजन आए, हम कर साजन आए, हम घर साजन आए। साचे मेल मिलाए, साचे मेल मिलाए, साचे मेल मिलाए, साचे मेल मिलाए। हम कर साजन आए, हम कर साजन आए, हम कर साजन आए, हम घर साजन आए। धन गुरु अर्जन देव साहिब जी, धन गुरु अर्जन देव साहिब जी, धन गुरु अर्जन देव साहिब जी, धन गुरु अर्जन देव साहिब जी। हम कर साजन आए, साचे मेल मिलाए, हम कर साजन आए, साचे मेल मिलाए। कर अपनड़े खड़ी तका, कर अपनड़े खड़ी तका, मैं मन चाऊ कनेरा राम, कनेरा राम, कनेरा राम। आओ सजना, आओ सजना, देखा दर्शन तेरा राम, देखा दर्शन तेरा राम। आओ सजना, आओ सजना, देखा दर्शन तेरा राम, देखा दर्शन तेरा राम, देखा दर्शन तेरा राम। पर देत नहार रिजक दिया, रिजक दिया, सब हूँ को दाद का, सब हूँ को दाद का। वाह गुरु
अर्जन अर्जन नाम अचर्जन, अर्जन सो जो उचरे अर्जन। दुख निवारण काल ना परजन, मुख सो करजन सो गुर अर्जन। सब सिर सिरजन हरि के हरजन, आस पुचर्जन ऐसे अर्जन। सारी संगत गज के आखो धन श्री गुरु सत गुर अर्जन। दीन दयाल सतगुरु पंजवें गुरु नानक साहब श्री गुरु अर्जन देव जी महाराज के विआह पुरब दीआं खुशियां नूं धन गुरु ग्रंथ साहिब जी महाराज के पावन चरनां 'च बैठ के साझा करन दा यतन कर रहे सतगुरां दा खास रूप स्वरूप साजे ते निवाजे। पातशाह ने निरा साजिया नहीं, नवाजिया भी है, बाद च मत्था भी टेकिया संगत जी। ऐसे दीन दयाल सतगुरां दी पावन गोद च बैठ के हर जा सरवण कर रहे गुरु प्यारी साध संगत जी, सेवक जथे की हाज़री प्रवान करनी। प्यार विच आओ ते गज के गजाओ जी। वाहेगुरु जी का खालसा, वाहेगुरु जी की फतेह। बिलगा निवासी, पलाही निवासी, इलाके दे सारे ही जिन्ने भी गुरमुख प्यारे, मैं वेख रहा जूबा सिटी तो भी संगत आई है, फ्रिजनों तो भी संगत आई है, ऐले तो भी संगत आई है। क्योंकि दास नूं संगतां दे दर्शन दीदारे करन दा मौका तो मिलता रहिंदा ना, फिर चेहरे पहचाने जाते हैं। जिथों भी सतगुर ने कृपा की, सतगुरां दे प्यार दे बजे है गुरु के प्यार वाले जिहड़े सन, वो गुरु बाबे दे पावन चरनां 'च हाज़री भरन वास्ते एकत्र हो गए हैं। भावना कैसी है? पहली तो गल मैं कल भी एक बचन किया सी, अज भी दोहरा देना है। बिलगा पिंड कोई सुधार नहीं, मैनूं हुक्म होया कि वह बचन मैं दोहरावां। बिलगा पिंड कोई सुधारण पिंड ने इहनूं ना समझना, इहदे भाव अर्थ बहुत डूंघे हैं। ਇਹਦਾ मतलब है निशावर होने वाले, कुर्बानी करने वाले, कुर्बान हो जाने वाले। कुर्बान का मतलब है निशावर होना, जो कुछ है तन मन धन सारा कुछ ही गुरु के उत्ते लुटा देना। फिर संज्ञा बनती है बिलगा, बिलगईए, जो मर्जी कह लीए, किहड़े इलाके दे ने, बिलगे दे इलाके दे बिलगईए ने। मैं सारिया संगतां नूं धन पातशाह गुरु अर्जन देव जी महाराज के विआह पुरब दीआं प्रारंभ विच लख लख वधाइयां देंदा हां और अरदास ये करदा हां गुरु चरना सच्चे पातशाह सी कलयुगी जीव हां, खिण खिण भुल्लण हार हां। आप जी ने साडे ते तरस करना, आप जी दे दसे होए मार्ग ते असीं तुहाडे वर्गे कित्थों बन जाना। असीं ते आप जी दे चरनां दे मुबारक चरण दासी दिते जिहड़ी धूड़ है उहदे तुल भी है नहीं। पर सच्चे पातशाह कृपा करनी, ये विआह पुरब मनाए तां ही सफला ने जे साडा जीवन बदलदा है। मैं एक प्रमाण, मैनूं हुक्म हो गया भाजी दविंदर सिंह जी हुणां वालों, मैं इशारे मात्र करके वीर रस की वार तुहाडे नाल साझा करनी है। वो भी उन्होंने हुक्म किया मौजूदा समय दे विच, क्योंकि जे मैं होर इतिहास लै लिया फिर वीर रस की वार नहीं मेरे को कही जाएगी। तकरीबन जिदन का मैं हाज़री भर रहा, संगतां कह रही जी तुसां जोश वाली वार नहीं अजे तक आखी। विआह प्यार की एक रस्म है, वीर रस दे इंसान नूं अपना मनोबल होर उच्चा खड़ना पैंदा है। भावना कैसी है, बनेगा किवें? आपां सारे आए हैं ना। कोई विद्वान सज्जन रस्ते दे उत्ते बैठा होया सी, विद्वान बड़ी तेज बुद्धि का मालिक, तो कोई नौजवान मुटियार हाथ विच घड़ा लैके तुरी जा रही है कि तो पानी भरन वास्ते, तो घरां विच प्रबंध नहीं सन हुंदे, खूहां तो तलाबां तो दरियावां तो नहरां तो टोबियां तो पानी भर के वरतिया जांदा सी। मुटियार तुरी जा रही है, हर एक का आपो अपना वेखण का नज़रिया। उस महान विद्वान ने मुटियार नूं वेख्या ते कागज़ की हिक दे उत्ते चंद लफ्ज़ लिखे। मैं तुहाडी नज़र करके वार कहन लगा। वो कहंदा पानी भरन गई एक सुंदरी, एक मुटियार पानी भरन वास्ते गई, हाथ घड़ा पलमाई। हाथ च घड़ा पलमाई का मतलब है आपो अपने इलाके की बोली है लमका के, लटका के, जो मर्जी कह लो। हाथ घड़ा पलमाई, फिर कहंदा खूह ते जा गल रस्सी पा के। असी खाली घड़े लैके आए हैं सारे, ये गल नोट करना, आप भर के किवें जाने। खूह ते जा गल रस्सी पा के दित्ता विच लटकाई। उन्हें खूह की सरदल दिते, घड़े नूं रख के उहदे च फांसी का फंदा पा के खूह च लमका दिता। हाय रब्बा,
ਘੜੇ ਨੇ ਪੁੱਛਿਆ। ਹੁਣ ਘੜਾ ਤੇ ਬੇਜਾਨ ਆ, ਗੱਲ ਨਹੀਂ ਕਰ ਸਕਦਾ, ਬੋਲ ਨਹੀਂ ਸਕਦਾ। ਮੇਰੇ ਵਿਦਵਾਨ ਢਾਡੀ ਸ਼੍ਰੇਣੀ ਦੇ ਮੇਰੇ ਵੀਰ ਭੰਡਾਲ ਸਾਹਿਬ ਜੀ ਵਰਗੇ, ਗੁਰਨਾਮ ਸਿੰਘ ਜੀ, ਗਰੇਵਾਲ ਸਾਹਿਬ, ਔਰ ਤੁਸੀਂ ਸਾਰੇ ਵਿਦਵਾਨਾਂ ਦੀ ਸੰਗਤ ਬੈਠੇ ਹੋ, ਜਿਨ੍ਹਾਂ ਦੇ ਵਡੇਰਿਆਂ ਨੂੰ ਕਦੀ ਸਤਿਗੁਰਾਂ ਦੇ ਚਰਨ ਪਰਸਨ ਦਾ ਮੌਕਾ ਮਿਲਿਆ ਹੈ। ਸੋ ਗੁਰੂ ਤੁਹਾਡੇ ਤੇ ਤੁੱਠੇ, ਕਿਸੇ ਚੀਜ਼ ਦੀ ਕਸਰ ਤੁਹਾਨੂੰ ਨਹੀਂ ਛੱਡੀ, ਘਾਟ ਨਹੀਂ ਛੱਡੀ। ਕਵੀ ਦੀ ਕਲਮ 'ਚ ਜਾਨ ਹੋਵੇ ਤੇ ਪਰਬਤ ਬੋਲਦੇ ਨੇ, ਪੱਥਰ ਬੋਲਦੇ ਨੇ, ਬਨਸਪਤੀ ਬੋਲਦੀ ਹੈ। ਹੁਣ ਨੋਟ ਕਰਿਓ, ਇਹ ਘੜੇ ਦੀ ਜਗ੍ਹਾ ਮੇਰੇ ਵਰਗੇ ਦੁਨਿਆਵੀ ਲੋਕਾਂ ਦੀ, ਆਮ ਇਨਸਾਨ ਦੀ। ਉਹਨੇ ਦੋ ਪਾਤਰ ਬਣਾ ਲਏ, ਪਰਮਾਤਮਾ ਦੀ ਜਗ੍ਹਾ ਉੱਤੇ ਨੇ ਪਾਤਰ ਬਣਾ ਲਿਆ ਮੁਟਿਆਰ ਨੂੰ। ਵੇਖੋ ਰੱਬ ਦਾ ਦਰਜਾ ਦੇ ਦਿੱਤਾ। ਹਾਏ ਰੱਬਾ, ਘੜੇ ਨੇ ਪੁੱਛਿਆ, ਘੜੇ ਨੇ ਸਵਾਲ ਕੀਤਾ ਹੈ, ਕਹਿੰਦਾ ਚੱਕ ਚੜਿਆ ਪੱਠ ਪੁੱਜਿਆ, ਇਹ ਵੱਡ ਕਠਨ ਤਪੱਸਿਆ ਕੀਤੀ, ਤਾਂ ਵੀ ਗਲ 'ਚ ਫਾਈ। ਹੱਦ ਹੋ ਗਈ। ਜਿੱਦਣ ਦੇ ਦੀਵਾਨ ਚੱਲ ਰਹੇ, ਮੈਂ ਲੰਗਰਾਂ 'ਚ ਸੇਵਾ ਕਰ ਰਹੀ ਹਾਂ ਜਾਂ ਕਰ ਰਿਹਾ ਹਾਂ, ਖਿਮਾ ਕਰਨਾ, ਸਾਨੂੰ ਸੱਚ ਨੂੰ ਕਬੂਲਣਾ ਚਾਹੀਦਾ। ਸਾਨੂੰ ਲੰਗਰ ਛਕਣ ਵਾਲਿਆਂ ਨੂੰ ਵੀ ਸੱਚ ਕਬੂਲਣਾ ਚਾਹੀਦਾ। ਲੰਗਰ ਕਿਸ ਭਾਵਨਾ ਦੇ ਨਾਲ ਤਿਆਰ ਹੋਇਆ? ਮਹਾਂਪੁਰਸ਼ ਬਚਨ ਕਰਿਆ ਕਰਦੇ ਸਨ, ਬਹੁਤ ਵੱਡੀ ਸੇਵਾ ਜੇ ਕੋਈ ਲੰਗਰਾਂ 'ਚ ਸੇਵਾ ਦਿੰਦਾ, ਤੁਸਾਂ ਤਿਰਫੁਲ ਦਿੱਤਾ ਹੈ। ਕਹਿੰਦੇ ਉਸ ਤੋਂ ਵੱਡੀ ਸੇਵਾ ਜਿਹੜਾ ਰਸਤ ਪਾਣੀ ਲੈ ਕੇ ਆਉਂਦਾ ਹੈ, ਉਸ ਤੋਂ ਵੱਡੀ ਸੇਵਾ ਜਿਹੜਾ ਬਣਾ ਰਿਹਾ ਅੱਗ ਲਾਗੇ ਖਲੋ ਕੇ, ਉਸ ਤੋਂ ਵੱਡੀ ਸੇਵਾ ਜਿਹੜਾ ਵਰਤਾ ਰਿਹਾ ਮੇਰ ਤੇਰ ਦੀ ਭਾਵਨਾ ਨਹੀਂ, ਸਾਰਿਆਂ ਨੂੰ ਇੱਕੋ ਜਿਹਾ ਜਾਣ ਕੇ, ਗੁਰੂ ਨਾਨਕ ਦਾ ਰੂਪ ਜਾਣ ਕੇ। ਕਹਿੰਦੇ ਬੜੀ ਵੱਡੀ ਸੇਵਾ ਜਿਹੜਾ ਲੰਗਰ 'ਚ ਬੈਠ ਕੇ ਛਕ ਰਿਹਾ, ਉਹਦੀ ਕਾਹਦੀ ਸੇਵਾ ਪਈ? ਉਹਦੀ ਸੇਵਾ ਤਾਂ ਹੈ ਜਿੰਨਾ ਚਿਰ ਇੱਥੇ ਆਇਆ, ਜ਼ਿਆਦਾ ਨਹੀਂ, ਜਿੰਨਾ ਚਿਰ ਪ੍ਰਸ਼ਾਦਾ ਛਕ ਰਿਹਾ, ਹਿਰਦੇ 'ਚੋਂ ਵਾਹਿਗੁਰੂ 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 ਦੀ ਆਵਾਜ਼ ਆਵੇ, ਤੇ ਘਰ ਤੱਕ ਜਾਂਦਿਆਂ ਵੀ ਰਾਗ ਰੰਗ ਨਹੀਂ, ਜਿੰਨਾ ਚਿਰ ਸਫ਼ਰ ਹੈ ਉਹ ਵਾਹਿਗੁਰੂ ਵਾਹਿਗੁਰੂ ਕਰਦਾ ਜਾਵੇ, ਤੇ ਅੰਮ੍ਰਿਤ ਬਣ ਕੇ ਲੱਗੇਗਾ ਲੰਗਰ। ਅੰਮ੍ਰਿਤ ਬਣ ਜਾਵੇਗਾ। ਨਹੀਂ ਤੇ ਮੈਂ ਕਈ ਵਾਰ ਬਚਨ ਕਰਦਾ ਹੁੰਦਾ, ਗੁਰਦੁਆਰੇ ਦੀਆਂ ਰੋਟੀਆਂ, ਚਾਰ ਕੰਮ ਕਰੇਨ, ਮੱਤ ਮਾਰਨ, ਹੱਡ ਗਾਲਣ ਤੇ ਕੰਮ ਕਰਨਾ ਦੇਣ, ਇਹ ਜ਼ਹਿਰ ਵੀ ਬਣ ਜਾਇਆ ਕਰਦਾ। ਖੈਰ, ਹਾਏ ਰੱਬਾ, ਘੜੇ ਨੇ ਪੁੱਛਿਆ, ਚੱਕ ਚੜਿਆ ਪੱਠ ਪੁੱਜਿਆ, ਇਹ ਵੱਡ ਕਠਨ ਤਪੱਸਿਆ ਕੀਤੀ, ਤਾਂ ਵੀ ਗੱਲ 'ਚ ਫਾਈ। ਮੈਨੂੰ ਚੱਕ ਤੇ ਚਾੜ ਕੇ ਸਰੀਰ ਬਣਾਇਆ, ਮੈਨੂੰ ਅੱਗ 'ਚ ਤਪਾਇਆ, ਮੈਂ ਬੜਾ ਤਪ ਕੀਤਾ, ਮੈਂ ਬੜਾ ਸੁਖਮਨੀ ਕੀਤਾ। ਮੈਂ ਬੜੀ ਬਾਣੀ ਪੜ੍ਹਦਾ, ਰੋਜ਼ ਅੰਮ੍ਰਿਤ ਵੇਲੇ 5 ਬਾਣੀਆਂ ਦਾ ਨਿਤਨੇਮ ਕਰਦਾ, ਸ਼ਾਮ ਨੂੰ ਵੀ ਕਰਦਾ ਰਿਹਾ, ਰਾਤ ਸਾਹਿਬ ਕੀਰਤਨ ਸੋਲੇ ਦਾ ਜਾਪ। ਪਰ ਕਸ਼ਟ ਬੜੇ ਆਏ, ਹੱਦ ਹੋ ਗਈ। ਇੰਨਾ ਚਿਰ ਹੋ ਗਿਆ ਗੁਰੂ ਘਰ 'ਚ ਸੇਵਾ ਕਰਦਿਆਂ, ਸੁੱਖ ਨਹੀਂ ਮਿਲੇ ਹੈ। ਜੇ ਮਾਇਆ ਨਾਲ ਸੁੱਖ ਮਿਲਦਾ ਨਾ, ਤੇ ਮਿਲੀਅਨ ਦੇ ਘਰਾਂ 'ਚ ਬੈਠ ਕੇ ਅਸੀਂ ਹਾਏ ਹਾਏ ਨਾ ਕਰਦੇ ਹੁੰਦੇ ਕਦੀ ਵੀ, ਫਿਰ ਸੁੱਖ ਸਾਨੂੰ ਮਿਲ ਜਾਣਾ ਸੀ। ਇੱਥੇ ਸੇਵਾ ਕਰਕੇ ਵੀ ਹਾਏ ਹਾਏ ਕਰੀ ਜਾਂਦੇ ਆ, ਤਾਂ ਵੀ ਗੱਲ 'ਚ ਫਾਈ। ਤੇ ਵਿਦਵਾਨ ਕਹਿੰਦਾ, ਇਹ ਗੱਲ ਸੁਣ ਕੇ ਕਿਹਾ ਸੁੰਦਰੀ, ਰੱਬ ਬੋਲਿਆ, ਰੱਬ ਗੱਲਾਂ ਕਰਦਾ, ਜੇ ਕਰੋ ਜਿੰਨੀਆਂ ਮਰਜ਼ੀ ਸਵੇਰੇ ਸ਼ਾਮ ਮਹਾਰਾਜ ਦੇ ਨਾਲ। ਇਹ ਗੱਲ ਸੁਣ ਕੇ ਕਿਹਾ ਸੁੰਦਰੀ, ਬੀਬਾ ਕਿਸ ਗੱਲ ਤੇ ਭਲਮਾਇਆ, ਹਠੀਏ ਤਪੀਏ ਦਿਲਾਂ ਦੇ ਥੋਥੇ, ਤੇ ਅੰਦਰ ਕੁਛ ਨਹੀਂ ਪਾਇਆ। ਹੱਠ ਕਰਕੇ 3 ਵਜੇ ਉੱਠ ਵੀ ਖਲੋਣਾ, ਇਸ਼ਨਾਨ ਕਰਕੇ ਚੌਂਕੜਾ ਵੀ ਲਗਾ ਲੈਣਾ, ਸੁਖਮਨੀ ਵੀ ਬੜੀ ਪੜ੍ਹਦਾ, ਨਿਤਨੇਮ ਵੀ ਕਰਦਾ, ਜਪਜੀ ਦੇ ਪਾਠ ਜਿੰਨੇ ਹੋ ਜਾਵੇ ਕਰਦਾ, ਪਰ ਨਹੀਂ ਅਜੇ ਤੱਕ ਹਿਰਦੇ 'ਚ ਵਸਿਆ ਤੇ ਸਤਨਾਮ ਸ਼੍ਰੀ ਵਾਹਿਗੁਰੂ ਨਹੀਂ ਪਤਾ ਲੱਗਾ ਪੰਚਮ ਪਾਤਸ਼ਾਹ ਸਾਨੂੰ ਕੀ ਕਹਿ ਕੇ ਗਏ ਸਨ। ਮੈਂ ਕੱਲ ਵੀ ਬੇਨਤੀ ਕੀਤੀ, ਅੱਜ ਵੀ ਕਰਦਾ। ਕਈ ਸੰਗਤਾਂ ਮੈਨੂੰ ਕਹਿ ਦਿੰਦੀਆਂ, ਤੇਰਾ ਮੂੰਹ ਕੁਹਾੜੇ ਨਾਲ ਪਾਟਾ, ਬੋਲਣ ਲੱਗਾ ਵੇਖਦਾ ਕੁਝ ਨਹੀਂ। ਮੈਂ ਕਰਾਂ ਕੀ? ਮੈਂ ਗੁਰੂ ਨਾਨਕ ਦੇ ਦਰ ਦਾ ਕੂਕਰ ਜੋ ਹੋਇਆ, ਹਮ ਕੂਕਰ ਤੇਰੇ ਦਰਬਾਰ ਭੌਂਕੇ ਆ ਗਏ ਬਦਨ ਪਸਾਰ। ਮੇਰਾ ਕੰਮ ਹੈ ਭੌਂਕਣਾ, ਮੈਂ ਤੁਹਾਡੇ ਟੁਕੜਾਂ ਤੇ ਜੋ ਪਲਦਾ ਜੀ। ਆਪ ਸੰਗਤਾਂ ਗੁਰੂ ਦੀਆਂ ਸੰਗਤਾਂ ਦਾ ਦਿੱਤਾ ਖਾਣ ਵਾਲੇ ਆ, ਮੇਰਾ ਫਰਜ਼ ਬਣਦਾ ਮੈਂ ਵਫਾਦਾਰੀ ਨਿਭਾਵਾਂ, ਨਾ ਕਿ ਝੋਲੀ ਚੁੱਕਾ ਸ਼ਾਮ ਦੀ ਕਰਾਂ ਕਿਸੇ ਦੀ। ਮੇਰੇ 'ਚ ਇੰਨੇ ਕੁ ਹੋਏ ਕਿ ਮੈਂ ਗਲਤ ਨੂੰ ਗਲਤ ਤੇ ਠੀਕ ਨੂੰ ਠੀਕ ਕਰ ਸਕਾਂ। ਬੀਬਾ ਕਿਸ ਗੱਲ ਤੇ ਭਲਮਾਇਆ, ਹਠੀਏ ਤਪੀਏ ਦਿਲਾਂ ਦੇ ਥੋਥੇ, ਤਾਂ ਅੰਦਰ ਕੁਛ ਨਹੀਂ ਪਾਇਆ। ਸਿਆਣੇ ਬੰਦੇ ਗੱਲ ਮੰਨ ਲੈਂਦੇ ਨੇ, ਮੇਰੇ ਵਰਗੇ ਮੂਰਖ ਨਹੀਂ ਮੰਨਦੇ। ਘੜੇ ਨੇ ਵੇਖਿਆ ਹੈ ਤੇ ਮੈਂ ਖਾਲੀ ਆ ਨਾ, ਹਿਰਦੇ 'ਚ ਤੇ ਸਤਨਾਮ ਵਾਹਿਗੁਰੂ ਵਸਿਆ ਨਹੀਂ। ਉਹਨੇ ਸਿਰ ਨੀਵਾ ਕਰ ਲਿਆ, ਕਹਿਣ ਤੋਂ ਬਾਅਦ ਗਲਤੀ ਮੰਨ ਲਈ। ਆ ਮੱਤ ਗੁਰੂ ਦੇ ਅੱਗੇ ਚਰਨਾਂ 'ਚ ਰੱਖ ਦਿੱਤੀ। ਮੱਥਾ ਟੇਕਣ ਦਾ ਮਤਲਬ ਹੈ ਨਾ ਸਮਰਪਿਤ ਕਰ ਦਿੱਤਾ। ਅਸੀਂ ਤਾਂ ਮੱਥੇ ਨਾਲ ਹੀ ਚੁੱਕੀ ਫਿਰਦੇ ਹਾਂ। ਹੋਇਆ ਕੌਣ ਉਹ? ਤੂੰ ਮੈਨੂੰ ਨਹੀਂ ਗੱਲ ਆਖਣ ਵਾਲਾ। ਉਹਨੇ ਆਪਣੇ 'ਚ ਪਾਣੀ ਪਾ ਲਿਆ, ਸਿਰ ਨੀਵਾ ਕਰ ਜਦ ਲਬਾਂ ਲੱਭ ਭਰਿਆ,
ਖਿੱਚ ਉਤਾਂ ਲਾ ਗਲ ਫਾਹੀ ਸੈਲ ਕੁੜੀ ਸਿਰ ਧਰਿਆ। ਜਿਹਨੂੰ ਲਮਕਾ ਕੇ ਤੁਰੀ ਜਾਂਦੀ ਸੀ ਉਹਨੂੰ ਆਪਣੇ ਸਿਰ ਦਾ ਤਾਜ ਬਣਾ ਲਿਆ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮੂਲ ਮੰਤਰ ਤੇ ਜਪ ਜੀ ਤੋਂ ਆਦ ਲੈ ਦਿੱਤਾ ਸੋਦਰ ਤੇ ਸੋਲਾ ਦਿੱਤਾ ਸੋਦਰ ਤੇ ਸੋਲਾ श्री राग माज गौड़िया सा गुजरी श्री राग श्री राग रागां विच श्री राग है जे सच तरे प्यार श्री राग माज गौड़ी आसा गुजरी श्री राग माज गौड़ी आसा गुजरी नाले लखती बहागड़े दी वारियो नाले लखती बिहागड़े दी वारी नाले लखती बिहागड़े दी वारा सोरठ तनासरी रागनी अगों सोरठ तनासरी रागनी मत लाया ओ मत लाया जैत सिरी विच कार मद लाया जैत सरी विच कार टोडी रागनी ते लंग सूही गाय के टोडी रागनी ते लंग सूही गाय के लिख दिते सारे वारों बारी अगे लिख दिते सारे वारों बारी मारू राग ते तुखारी पैरों सोद के मारू राग ते तुखारी पैरों सोद के फेर कानड़ा फेर कानड़ा ते लिखिया मलारी फेर कानड़ा
ਪੰਜਵੇਂ ਗੁਰੂ ਜੀ ਧਨ ਆਖਦਾ ਜਹਾਨ ਸਾਰਾ ਬੰਨ ਦਿੱਤਾ ਮੁੱਢ ਤੁਸਾਂ ਨਵੀਂ ਹੀ ਕਹਾਣੀ ਦਾ ਸਾਰਿਆਂ ਦਾ ਸਾਂਝਾ ਹਰੀ ਮੰਦਰ ਉਸਾਰ ਕੇ ਤੇ ਕੀਤਾ ਸਤਕਾਰ ਮੀਆਂ ਮੀਰ ਜੈ ਗਿਆਨੀ ਦਾ ਬਾਣੀ ਦਾ ਜਹਾਜ਼ ਰਚ ਏਕਤਾ ਬੁਲੰਦ ਕੀਤੀ ਖੁਸ਼ ਹੋਇਆ ਦਿਲ ਹਰ ਇੱਕ ਹੀ ਪ੍ਰਾਣੀ ਦਾ ਸੁਧ ਬੁੱਧ ਉੱਡ ਜਾਵੇ ਨੂਰ ਜੇ ਲਿਖਾਰੀਆਂ ਦੀ ਵੇਖਦੇ ਨੇ ਚੋਜ ਜਦੋਂ ਤੇਰੀ ਕੁਰਬਾਨੀ ਦਾ ਵੇਖਦੇ ਨੇ ਚੋਜ ਜਦੋਂ ਤੇਰੀ ਕੁਰਬਾਨੀ ਦਾ ਤੀਹਾਂ ਰਾਗਾਂ ਵਿੱਚ ਬਾਣੀ ਲਿਖ ਗੁਰਾਂ ਨੇ ਤੀਹਾਂ ਰਾਗਾਂ ਵਿੱਚ ਬਾਣੀ ਲਿਖ ਗੁਰਾਂ ਨੇ ਤੀਹਾਂ ਰਾਗਾਂ ਵਿੱਚ ਬਾਣੀ ਲਿਖ ਗੁਰਾਂ ਨੇ ਦਿੱਤਾ ਨੂਰ ਸਾਰੇ ਜਗ ਚ ਖਿਲਾਰ ਕੀਰਤਨ ਦੇ ਸਤਿਕਾਰ ਦੇ ਵਿੱਚ ਪੰਥ ਦੇ ਪ੍ਰਸਿੱਧ ਢਾਡੀ ਗਿਆਨੀ ਲਸ਼ਕਰ ਸਿੰਘ ਜੀ ਨਵਾਂ ਸ਼ਹਿਰ ਵਾਲੇ ਜੋ ਕੱਲ ਵੀ ਮੇਰੇ ਉਸਤਾਦ ਗਿਆਨੀ ਦਇਆ ਸਿੰਘ ਜੀ ਦਿਲਬਰ ਉਹਨਾਂ ਦੇ ਨਾਂ ਦੇ ਉੱਤੇ ਸਪੈਸ਼ਲ ਤੌਰ ਤੇ $20 ਭੇਟਾ ਕਰਕੇ ਗਏ ਸਨ, ਅੱਜ ਫਿਰ ਬੇਅੰਤ ਮਾਇਆ ਕੀਰਤਨ ਦੇ ਸਤਿਕਾਰ ਦੇ ਵਿੱਚ ਭੇਟਾ ਕਰਕੇ ਗਏ ਹਨ। ਬਈ ਗੁਰੂ ਮਹਾਰਾਜ ਦੀ ਬੜੀ ਇਹਨਾਂ ਤੇ ਬਖਸ਼ਿਸ਼ ਹੈ। ਇਹ ਗਿਆਨੀ ਦਇਆ ਸਿੰਘ ਜੀ ਦਿਲਬਰ ਸਾਹਿਬ ਦੇ ਜਥੇ ਦੇ ਸਾਥੀ ਨੇ, ਉਹਨਾਂ ਨਾਲ ਕੀਰਤਨ ਕਰਦੇ ਰਹੇ ਹਨ ਤੋ ਆਪਣੇ ਬੱਚਿਆਂ ਨੂੰ ਬਹੁਤ ਸਾਰਾ ਪਿਆਰ ਦੇ ਗਏ ਨੇ। ਮੈਂ ਧੰਨਵਾਦੀ ਹਾਂ। ਮੇਰੇ ਤੋਂ ਪਹਿਲਾਂ ਜੋ ਜਥੇ ਕੀਰਤਨ ਕਰਕੇ ਗਏ ਹਨ ਗਿਆਨੀ ਲਖਵਿੰਦਰ ਸਿੰਘ ਜੀ ਸੋਹਲ ਪੰਥ ਦੇ ਮਹਾਨ ਵਿਦਵਾਨ, ਉਹ ਵੀ ਬਹੁਤ ਸਾਰਾ ਮਾਣ ਕਰ ਗਏ ਹਨ। ਸਰਦਾਰ ਜਗਤਾਰ ਸਿੰਘ ਜੀ, ਸਰਦਾਰ ਮਨਜੀਤ ਸਿੰਘ ਜੀ, ਸਰਦਾਰ ਦਿਲਬਾਗ ਸਿੰਘ ਜੀ, ਸਰਦਾਰ ਗੁਰਨਾਮ ਸਿੰਘ ਜੀ ਪੰਡਾਲ ਬੇਅੰਤ ਮਾਇਆ ਕੀਰਤਨ ਦੇ ਸਤਿਕਾਰ ਵਿੱਚ ਭੇਟਾ ਕਰ ਗਏ ਹਨ। ਸਰਦਾਰ ਸਤਪਾਲ ਸਿੰਘ ਜੀ ਬਡਾਲੇ ਵਾਲੇ ਸਪੈਸ਼ਲ ਤੌਰ ਤੇ $20 ਜਥੇ ਨੂੰ ਨਾਮ ਦੇ ਗਏ ਹਨ। ਸਰਦਾਰ ਪਵਿੱਤਰ ਸਿੰਘ ਜੀ ਸੰਘੇੜਾ ਬਿਲਗੇ ਤੋਂ ਮੇਰੇ ਨਾਲ ਆ ਦੋ ਢਾਡੀ ਕੀਰਤਨ ਜੋ ਕਰਦੇ ਨੇ। ਸੁਰੰਗੀ ਮਾਸਟਰ ਭਾਈ ਪਰਮਿੰਦਰ ਸਿੰਘ ਸੰਘੇੜਾ ਬਿਲਗੇ ਤੋਂ, ਖਾਲਸਾ ਜੀ ਇਹਨੂੰ ਜਿੰਦਾ ਸ਼ਹੀਦ ਕਹਿੰਦੇ ਨੇ। ਜਦੋਂ ਪੰਜਾਬ ਦੇ ਵਿੱਚ ਗੌਰਮੈਂਟ ਦਾ ਕੋਹਰਾਮ ਮਚ ਰਿਹਾ ਸੀ, ਇਹਨਾਂ ਨੇ ਬੜੀ ਮਾਰ ਪੁਲਿਸ ਦੀ ਉਸ ਵੇਲੇ ਸਹੀ, ਬੜੀਆਂ ਕੁਰਬਾਨੀਆਂ ਨੇ ਇਸ ਪਰਿਵਾਰ ਦੀਆਂ। ਭਾਈ ਪਰਮਿੰਦਰ ਸਿੰਘ ਜੀ ਔਰ ਇਹਨਾਂ ਦਾ ਪਰਿਵਾਰ, ਉਸ ਵੱਲੋਂ ਸਾਡੇ ਸਤਿਕਾਰਯੋਗ ਭੈਣ ਜੀ ਪਰਮਜੀਤ ਕੌਰ ਜੀ ਤੇ ਉਹਨਾਂ ਵੱਲੋਂ ਬੇਅੰਤ ਮਾਇਆ ਆਈ ਹੈ। ਬੇਟੀ ਮਿਹਰ ਕੌਰ ਸੰਘੇੜਾ, ਕਾਕਾ ਸਿਮਰਵੀਰ ਸਿੰਘ ਜੀ, ਸਰਦਾਰ ਰਸ਼ਪਾਲ ਸਿੰਘ ਜੀ ਦੇ ਲਖਤੇ ਜਿਗਰ, ਬੀਬਾ ਨਵਨੀਤ ਕੌਰ ਜੀ ਦੇ ਨੂਰੇ ਨਜ਼ਰ, ਉਹ ਵੀ ਬੇਅੰਤ ਮਾਇਆ ਕੀਰਤਨ ਦਾ ਸਤਿਕਾਰ ਕਰਦੇ ਹੋਇਆ ਆਪਣੇ ਬਾਬੇ ਨੂੰ ਇਨਾਮ ਦੇ ਕੇ ਗਏ ਨੇ, ਨਾਲ ਸਾਨੂੰ ਵੀ ਇਨਾਮ ਦੇ ਗਏ ਨੇ। ਸਾਡੇ ਸਤਿਕਾਰਯੋਗ ਭੈਣ ਜੀ ਬੀਬੀ ਕਮਲਜੀਤ ਕੌਰ ਜੀ, ਭਾਜੀ ਕਮਲਜੀਤ ਸਿੰਘ ਜੀ ਦੇ ਬਿਲਗੇ ਵਾਲੇ ਦੇ ਪਰਿਵਾਰ ਵੱਲੋਂ, ਔਰ ਉਹਨਾਂ ਦੀ ਬੇਟੀ ਪ੍ਰਿਆ ਕੌਰ ਸੰਘੇੜਾ, ਅੱਜ ਉਹ ਵੀ ਆਪਣੇ ਡੈਡੀ ਨੂੰ ਸਾਹਮਣੇ ਬੈਠ ਕੇ ਕੀਰਤਨ ਸੁਣ ਰਹੀ ਹੈ। ਉਹਨਾਂ ਵੱਲੋਂ ਵੀ ਬੇਅੰਤ ਮਾਇਆ ਕੀਰਤਨ ਦੇ ਸਤਿਕਾਰ ਦੇ ਵਿੱਚ ਆਈ ਹੈ। ਮੈਂ ਧੰਨਵਾਦੀ ਹਾਂ। ਮੈਂ ਅੱਜ ਭਾਜੀ ਕਮਲਜੀਤ ਨੂੰ ਹੱਸਦਾ ਸੀ, ਮੈਂ ਕਿਹਾ ਆਪਣੀ ਧੀ ਰਾਣੀ ਮੋਹਰੇ ਬੈਠੀ ਕਰਕੇ ਅੱਜ ਜ਼ੋਰ ਜ਼ਿਆਦਾ ਲਾ ਰਿਹਾ ਸਟੇਜ ਦੇ ਉੱਤੇ। ਤਾਂ ਭਾਈ ਸਾਹਿਬ ਉੱਤੇ ਮਹਾਰਾਜ ਦੀ ਬੜੀ ਬਖਸ਼ਿਸ਼ ਹੈ। ਭਾਜੀ ਕਮਲਜੀਤ ਸਿੰਘ ਜੀ ਨੇ ਇੱਕ ਖਾਸ ਤੌਰ ਤੇ ਇੱਕ ਪੁਸਤਕ ਲਿਖੀ
ਉਹਦਾ ਨਾਮ ਰੱਖਿਆ ਏ ਕਮਲ ਸੁਨੇਹੇ, ਜਿਹਦੇ ਵਿੱਚ ਦੁਨੀਆ ਦਾ ਦਰਦ ਔਰ ਜੋ ਕੁਝ ਇਸ ਵੇਲੇ ਵਾਪਰ ਰਿਹਾ ਮੌਜੂਦਾ ਹਾਲਾਤ, ਉਹਨਾਂ ਉੱਤੇ ਉਹਨਾਂ ਨੇ ਕਵਿਤਾਵਾਂ ਦੀ ਪੁਸਤਕ ਲਿਖੀ ਹੈ। ਉਹ ਵੀ ਅੱਜ ਤੁਹਾਡੇ ਸਨਮੁਖ ਭੇਟਾ ਕਰਾਂਗੇ। ਤੋਂ ਬਹੁਤ ਸਾਰੀਆਂ ਭੈਣਾਂ ਵੱਲੋਂ, ਵੀਰਾਂ ਵੱਲੋਂ, ਜਿਨ੍ਹਾਂ ਦੀ ਮੈਂ ਸ਼ੁਭ ਨਾਮ ਨਹੀਂ ਜਾਣਦਾ, ਬਿਲਗੇ ਦੀ ਸੰਗਤ ਸਾਰਿਆਂ ਵੱਲੋਂ ਕੀਰਤਨ ਸਤਿਕਾਰ ਵਿੱਚ ਮਾਇਆ ਆਈ ਹੈ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਆਓ ਥੋੜਾ ਜਿਹਾ ਸਮਾਂ ਰਹਿੰਦਾ ਹੈ, ਇੱਕ ਚੀਜ਼ ਹੋਰ ਕਹਿ ਕੇ ਅਸੀਂ ਖੇਮਾ ਦੀ ਜਾਚਕ ਹੋ ਜਾਣਾ ਹੈ। ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਦੋਂ ਗੁਰਬਾਣੀ ਇਕੱਤਰਤ ਕੀਤੀ, ਇਹ ਨਹੀਂ ਵੇਖਿਆ ਕਿ ਆਹ ਭਗਤ ਹਿੰਦੂ ਹੈ, ਆਹ ਮੁਸਲਮਾਨ ਹੈ, ਇਹਦੀ ਕਿਹੜੀ ਜਾਤ ਹੈ, ਉਹਦੀ ਕਿਹੜੀ ਗੋਤ ਹੈ, ਇਹਦਾ ਕਿਹੜਾ ਇਲਾਕਾ ਹੈ, ਇਹ ਪੰਜਾਬੀ ਹੈ, ਬੰਗਾਲੀ ਹੈ, ਗੁਜਰਾਤੀ ਹੈ, ਸਿੰਧੀ ਹੈ, ਮਰਹੱਟਾ ਹੈ ਜਾਂ ਰਾਜਸਥਾਨੀ ਹੈ। ਬਿਲਕੁਲ ਹਜੂਰ ਨੇ ਪੱਖਪਾਤ ਨਹੀਂ ਕੀਤਾ। ਸਾਡੇ ਦੇਸ਼ ਵਿੱਚ ਵੱਖੋ ਵੱਖਰੇ ਧਰਮ ਹਨ ਔਰ ਵੱਖਰੋ ਵੱਖਰੇ ਉਹਨਾਂ ਧਰਮਾਂ ਦੇ ਵਿੱਚ ਵਾਹਿਗੁਰੂ ਦਾ ਨਾਮ ਹੈ। ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਮੈਂ ਬਲਿਹਾਰ ਜਾਨਾ ਹਾਂ ਜਿੰਨੇ ਵੀ ਤੇਰੇ ਨਾਮ ਹਨ। ਮੇਰੇ ਸਤਿਗੁਰੂ ਨੇ ਜਦੋਂ ਫਿਰ ਗੁਰਬਾਣੀ ਦਰਜ ਕੀਤੀ, ਗੁਰਬਾਣੀ ਦੇ ਵਿੱਚ 37 ਨਾਮਾਂ ਦੇ ਨਾਲ ਉਸ ਅਕਾਲ ਪੁਰਖ ਨੂੰ ਪੁਕਾਰਿਆ। ਵਾਹਿਗੁਰੂ ਸ਼ਬਦ ਤੋਂ ਇਲਾਵਾ ਹਰੀ ਸ਼ਬਦ 8344 ਵਾਰ ਲਿਖਿਆ, ਰਾਮ ਸ਼ਬਦ 2533 ਵਾਰ ਲਿਖਿਆ, ਪ੍ਰਭੂ ਸ਼ਬਦ 1371 ਵਾਰ ਲਿਖਿਆ, ਗੋਪਾਲ ਸ਼ਬਦ 491 ਵਾਰ, ਗੋਬਿੰਦ ਸ਼ਬਦ 475 ਵਾਰ, ਠਾकुर ਸ਼ਬਦ 216 ਵਾਰ, ਦਾਤਾ ਸ਼ਬਦ 151 ਵਾਰ, ਪਰਮੇਸ਼ਵਰ ਸ਼ਬਦ 139 ਵਾਰ, ਨਾਰਾਇਣ 99 ਵਾਰ, ਅੰਤਰਜਾਮੀ 59 ਵਾਰ, ਮੁਰਾਰੀ 97 ਵਾਰ, ਜਗਦੀਸ਼ 60 ਵਾਰ, ਮੋਹਿਨ 53 ਵਾਰ, ਅੱਲਾ 46 ਵਾਰ, ਭਗਵਾਨ 30 ਵਾਰ, ਨਿਰੰਕਾਰ 29 ਵਾਰ ਹਜੂਰ ਨੇ ਦਰਜ ਕੀਤਾ ਹੈ। ਜਦੋਂ ਮੇਰੇ ਸਤਿਗੁਰੂ ਨੇ ਗੁਰੂਆਂ ਦੀ ਬਾਣੀ ਇਕੱਤਰਤ ਕੀਤੀ ਤੇ 5894 ਸ਼ਬਦ ਟੋਟਲ ਨੇ, ਤੇ ਜਿਨ੍ਹਾਂ ਵਿੱਚੋਂ 4956 ਸ਼ਬਦ ਗੁਰੂਆਂ ਦੇ ਇਕੱਤਰਤ ਕੀਤੇ। ਗੁਰੂ ਨਾਨਕ ਜੀ ਦੀ ਬਾਣੀ 974 ਸ਼ਬਦ, ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਸ਼ਲੋਕ ਹਨ 63 ਸ਼ਲੋਕ, ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਬਾਣੀ 907 ਸ਼ਬਦ, ਬਾਬੇ ਮੋਹਨ ਜੀ ਤੋਂ ਪੋਥੀਆਂ ਲੈ ਕੇ ਗੁਰੂ ਮਹਾਰਾਜ ਆਪ ਆਏ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ 679 ਸ਼ਬਦ, ਤੇ ਬਾਅਦ ਵਿੱਚ ਸ਼੍ਰੀ ਦਮਦਮਾ ਸਾਹਿਬ ਵਿਖੇ ਜਦੋਂ ਕਲਗੀਧਰ ਪਾਤਸ਼ਾਹ ਨੇ ਇਸ ਬੀੜ ਦਾ ਉਤਾਰਾ ਕੀਤਾ ਹੈ ਨਾ, ਉਦੋਂ ਫਿਰ ਇਹਦੇ ਵਿੱਚ 116 ਸ਼ਲੋਕ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਐਡਿਟ ਕੀਤੇ, ਸੰਪਾਦਿਤ ਕੀਤੇ, ਇਕੱਤਰਤ ਕੀਤੇ। ਇਹ 4956 ਸ਼ਬਦ ਗੁਰੂਆਂ ਦੇ ਤੇ 938 ਸ਼ਬਦ ਭਗਤਾਂ ਦੇ ਇਕੱਤਰਤ ਕੀਤੇ। ਸ਼੍ਰੋਮਣੀ ਭਗਤ ਕਬੀਰ ਜੀ, ਇਹਨਾਂ ਦੇ 541 ਸ਼ਬਦ। ਇੱਕ ਮੁਸਲਮਾਨ ਫਕੀਰ ਗੁਰੂ ਸਾਹਿਬ ਦੀਆਂ ਨਜ਼ਰਾਂ ਵਿੱਚ ਆ ਗਿਆ, ਤੇ ਮੁਸਲਮਾਨ ਵੀ ਏਡਾ ਪੱਕਾ, ਏਡਾ ਕੱਟੜ, ਏਡਾ ਸ਼ਰਈ, ਪੱਕਾ ਨਮਾਜ਼ੀ, ਜਿਹੜਾ ਕਹਿੰਦਾ ਹੈ ਉੱਠ ਫਰੀਦਾ ਉੱਜੂ ਸਾਜ, ਸੁਬਹ ਨਮਾਜ਼ ਗੁਜ਼ਾਰ, ਜੋ ਸਿਰ ਸਾਈਂ ਨਾ ਨਿਵੇ ਸੋ ਸਿਰ ਕੱਪ ਉਤਾਰ। ਬਾਬਾ ਫਰੀਦ ਕਹਿੰਦਾ ਹੈ ਕਿ ਜਿਹੜਾ ਸਿਰ ਅੱਲਾਹ ਤਾਲਾ ਨੂੰ ਸਿਜਦਾ ਨਹੀਂ ਕਰਦਾ, ਉਹਨੂੰ ਵੱਢ ਦੇਣਾ ਚਾਹੀਦਾ ਹੈ। ਉਹ ਏਡੀ ਕਰੜੀ ਗੱਲ ਸ਼ਾਇਦ ਕੁਰਾਨ ਵਿੱਚ ਵੀ ਨਾ ਲਿਖੀ ਗਈ ਹੋਵੇ, ਪਰ ਗੁਰੂ ਅਰਜਨ ਦੇਵ ਸਾਹਿਬ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰ ਲਈ। ਉਹਨਾਂ ਦੇ 130 ਸ਼ਬਦ ਤੇ 4 ਸ਼ਲੋਕ, ਕੁੱਲ ਗਿਣਤੀ 134। ਆ ਪੰਜਾਬ ਦੇ ਰਹਿਣ ਵਾਲਾ ਸੀ ਬਾਬਾ ਫਰੀਦ, ਪਾਕ ਪਟਨ ਦੀ ਧਰਤੀ। ਖਾਲਸਾ ਜੀ, ਫਿਰ 60 ਸ਼ਬਦ ਭਗਤ ਨਾਮਦੇਵ ਜੀ ਦੇ, ਉਹ ਮਹਾਰਾਸ਼ਟਰ ਵਿੱਚ ਪੰਧਰਪੁਰ, ਅੱਜ ਕੱਲ ਇਹਨੂੰ ਪੰਧਰਪੁਰ ਕਹਿੰਦੇ ਨੇ, ਪਰ ਪੁਰਾਣੇ ਸਮੇਂ 'ਚ ਇਹਨੂੰ ਪੰਡਰਪੁਰ ਸਾਦੇ ਸਨ। ਉੱਥੇ ਦਾ ਰਹਿਣ ਵਾਲਾ ਭਗਤ ਨਾਮਦੇਵ, 60 ਸ਼ਬਦ ਉਹਨਾਂ ਦੇ ਇਕੱਤਰਤ ਕੀਤੇ ਗਏ। ਯੂਪੀ ਦੇ ਵਿੱਚ ਰਹਿਣ ਵਾਲੇ ਸੀ ਭਗਤ ਕਬੀਰ ਜੀ ਔਰ ਰਵਿਦਾਸ ਜੀ,
ਭਗਤ ਰਵਿਦਾਸ ਜੀ ਦੇ 40 ਸ਼ਬਦ ਤੇ ਇੱਕ ਸ਼ਲੋਕ, ਕੁੱਲ ਗਿਣਤੀ 41। ਹਜੂਰ ਦੇ ਦਰਬਾਰੀ ਰਾਗੀ ਸੀ ਭਾਈ ਸੱਤਾ ਜੀ ਤੇ ਬਲਵੰਡ ਜੀ। ਅੱਜ ਤਾਂ ਅਸੀਂ ਰਾਗੀਆਂ ਨੂੰ ਸਮਝਦੇ ਹੀ ਕੁਝ ਨਹੀਂ, ਪਰ ਇਹ ਜੋ ਗੁਰੂ ਕੇ ਕੀਰਤਨੀਏ ਹਨ, ਇਹਨਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਭਾਈ ਸੱਤਾ ਤੇ ਬਲਵੰਡ ਜੀ, ਇਹਨਾਂ ਦੇ 8 ਸ਼ਬਦ ਇਕੱਤਰਿਤ ਕਰ ਦਿੱਤੇ ਗਏ। ਇੱਕ ਜੱਟ ਹਜੂਰ ਦੀਆਂ ਨਜ਼ਰਾਂ ਵਿੱਚ ਆ ਗਿਆ, ਇਹਦਾ ਨਾਮ ਸੀ ਧੰਨਾ। ਹਜੂਰ ਨੇ 4 ਸ਼ਬਦ ਇਹਦੇ ਲਿਖੇ। ਇੱਕ ਪੰਡਤ ਹਜੂਰ ਦੀਆਂ ਨਜ਼ਰਾਂ ਵਿੱਚ ਆ ਗਿਆ, ਇਹਦਾ ਨਾਮ ਸੀ ਤੁਰਲੋਚਨ। ਹਜੂਰ ਨੇ 4 ਸ਼ਬਦ ਇਹਦੇ ਇਕੱਤਰਿਤ ਕੀਤੇ। ਹਜੂਰ ਦਾ ਗੁਰੂ ਅਮਰਦਾਸ ਪਾਤਸ਼ਾਹ ਦਾ ਪੜਪੋਤਰਾ ਸੀ ਭਾਈ ਸੁੰਦਰ। 6 ਸ਼ਬਦ ਇਹਨਾਂ ਦੇ ਇਕੱਤਰਿਤ ਕਰ ਦਿੱਤੇ। ਔਰ ਮੇਰੇ ਸਤਿਗੁਰੂ ਨੇ ਭਗਤ ਬੇਣੀ ਦੇ 3, ਭਗਤ ਮਰਦਾਨੇ ਦੇ 3, ਭਗਤ ਭੀਖਣ ਦੇ 2, ਭਗਤ ਸੂਰਦਾਸ ਦਾ 1, ਭਗਤ ਪੀਪੇ ਦਾ 1, ਭਗਤ ਸਦਲੇ ਦਾ 1 ਤੇ 123 ਸਵਈਏ ਮੇਰੇ ਸਾਹਿਬਾਂ ਨੇ ਭੱਟਾਂ ਦੇ ਲਿਖੇ। ਇਹ 938 ਸ਼ਬਦ ਭਗਤਾਂ ਦੀ ਬਾਣੀ ਹਜੂਰ ਨੇ ਇਕੱਤਰਿਤ ਕੀਤੀ। ਇਹ ਟੋਟਲ ਬਣਿਆ 5894 ਸ਼ਬਦ ਤੇ 1430 ਪੰਨੇ। ਜਿਵੇਂ ਜਿਵੇਂ ਗੁਰਸਿੱਖ ਪੜ੍ਹਦੇ ਜਾ ਰਹੇ ਨੇ, ਇੱਕ ਵੱਖਰਾ ਸਰੂਰ ਆਈ ਜਾ ਰਿਹਾ। ਔਰ ਇੰਨਾ ਕੁਝ ਕਰਕੇ ਇਹ ਨਹੀਂ ਕਹਿੰਦੇ ਕਿ ਇਹ ਮੇਰੀ ਬਾਣੀ ਹੈ। ਕਹਿਣ ਲੱਗੇ ਨਹੀਂ ਭਾਈ, ਇਹ ਤੁਰਕੀ ਬਾਣੀ ਆਈ, ਤਿੰਨ ਸਗਲੀ ਚਿੰਤ ਮਿਟਾਈ। ਇੱਕ ਜਗ੍ਹਾ ਕਹਿੰਦੇ ਨੇ, ਤੂੰ ਸੁਲਤਾਨ ਕਹਾਂ ਹੋ ਮੀਆਂ, ਤੇਰੀ ਕਬਨ ਬੜਾਈ, ਜੋ ਤੂੰ ਦੇ ਸੋ ਕਹਾਂ ਸੁਆਮੀ, ਮੈਂ ਮੂਰਖ ਕਹਿਣ ਨਾ ਜਾਈ। ਕਹਿਣ ਲੱਗੇ ਮੈਨੂੰ ਤਾਂ ਕੁਝ ਕਹਿਣਾ ਹੀ ਨਹੀਂ ਆਉਂਦਾ। ਇਹ ਵਾਹਿਗੁਰੂ, ਜੋ ਤੂੰ ਕਿਰਪਾ ਕੀਤੀ ਹੈ ਮੈਂ ਉਹ ਲਿਖ ਦਿੱਤਾ ਹੈ। ਇੱਕ ਜਗ੍ਹਾ ਮਹਾਰਾਜ ਕਹਿੰਦੇ ਨੇ, ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਬਾਣੀ ਖਸਮ ਦੀ ਹੈ, ਪਰਮੇਸ਼ਰ ਦੀ ਹੈ, ਪਰ ਇਸ ਦਾ ਪ੍ਰਕਾਸ਼ ਗੁਰੂ ਸਾਹਿਬ ਔਰ ਭਗਤਾਂ ਦੇ ਹਿਰਦੇ ਦੇ ਵਿੱਚ ਹੋਇਆ। ਅੱਜ ਦਾ ਕਵੀ ਕੋਈ 4 ਲਾਈਨਾਂ ਕਵਿਤਾ ਦੀਆਂ ਲਿਖ ਦੇਵੇ ਤੇ ਉਹਦਾ ਖਿਆਲ ਹੁੰਦਾ ਹੈ ਕਿ 4 ਲਾਈਨਾਂ ਦੇ ਵਿੱਚ ਕਿਸੇ ਤਰੀਕੇ ਨਾਲ ਮੇਰਾ ਨਾਂ ਆ ਜਾਏ। ਤੇ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਮੰਦਾਵਣੀ ਲਿਖੀ, ਮੋਹਰ ਲਾਉਣ ਲੱਗੇ ਨੇ, ਮੰਦਾਵਣੀ ਤੋਂ ਬਾਅਦ ਥਾਲ ਵਿੱਚ 3 ਵਸਤੂ ਪਈਓ। ਇਸ ਤੋਂ ਉਪਰੰਤ ਕਹਿੰਦੇ ਨੇ ਸ਼ਲੋਕ ਮਹੱਲਾ 5ਵਾਂ, ਕਹਿੰਦੇ ਨੇ ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ। हे ਸਤਿਗੁਰੂ, ਮੇਰੇ ਵਿੱਚ ਕੋਈ ਗੁਣ ਨਹੀਂ ਕਿ ਮੈਂ ਐਡਾ ਕਾਰਜ ਕਰ ਸਕਦਾ, ਇਹ ਤਾਂ ਤੂੰ ਮੈਨੂੰ ਇਸ ਯੋਗ ਕੀਤਾ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀਤੋਈ, ਮੈਂ ਨਿਰਗੁਣ ਯਾਰੇ, ਕੋ ਗੁਣ ਨਹੀਂ, ਮੇਰੇ ਵਿੱਚ ਕੋਈ ਗੁਣ ਨਹੀਂ। ਆਪੇ ਦਰਸ ਪਿਓਈ, ਤੁਹਾਡਾ ਦਰਸ ਹੋਇਆ, ਦਰਸ ਪਿਆ ਮਿਹਰਾਮਤ ਹੋਈ। ਰਾਮਤ ਕਹਿੰਦੇ ਨੇ ਰਸਤੇ ਨੂੰ, ਤੁਸੀਂ ਮੈਨੂੰ ਰਸਤਾ ਬਖਸ਼ਿਸ਼ ਕੀਤਾ, ਮੈਂ ਰਸਤੇ ਤੇ ਤੁਰਨੇ ਦਾ ਯਤਨ ਕੀਤਾ, ਫਿਰ ਉਸ ਰਸਤੇ ਤੇ ਤੁਰ ਕੇ ਕੀ ਮਿਲਿਆ? ਦਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ, ਮੈਨੂੰ ਮੇਰਾ ਪੂਰਾ ਸਤਿਗੁਰੂ ਮਿਲ ਗਿਆ। ਹੁਣ ਨਾਨਕ ਨਾਮ ਮਿਲੇ ਤਾਂ ਜੀਵ, ਤਨ ਮਨ ਥੀਵੇ ਹਰਿਆ। ਹੈ ਵਾਹਿਗੁਰੂ, ਹੁਣ ਕਿਰਪਾ ਕਰ, ਮੇਰਾ ਤਨ ਵੀ ਬਲਵਾਨ ਹੋਵੇ, ਮੇਰਾ ਮਨ ਵੀ ਬਲਵਾਨ ਹੋਵੇ। ਪੰਜਾਬ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਔਰ ਗੁਰੂਆਂ ਦੀ ਔਰ ਬਾਬੇ ਫਰੀਦ ਦੀ ਬਾਣੀ, ਬੰਗਾਲ ਵਿੱਚੋਂ ਜੈਦੇਵ, ਬਿਹਾਰ ਵਿੱਚੋਂ ਬੇਣੀ ਜੀ, ਮਹਾਰਾਸ਼ਟਰ ਵਿੱਚੋਂ ਨਾਮਦੇਵ, ਸਿੰਧ ਵਿੱਚੋਂ ਸਦਨਾ ਜੀ, ਗੁਜਰਾਤ ਵਿੱਚੋਂ ਪੀਪਾ ਜੀ ਔਰ ਰਾਜਸਥਾਨ ਵਿੱਚੋਂ ਸੈਨ ਔਰ ਭੀਖਣ ਜੀ ਦੇ ਸ਼ਬਦ ਲਿਖੇ ਗਏ। ਔਰ ਸਾਰੇ ਮਹਾਂਪੁਰਖਾਂ ਦੀ ਬਾਣੀ ਇਕੱਤਰਿਤ ਕਰਕੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਮਨੁੱਖਤਾ ਦੇ ਵਾਸਤੇ ਬਹੁਤ ਵੱਡਾ ਪਰਉਪਕਾਰ ਕਰ ਦਿੱਤਾ, ਇੱਕ ਗ੍ਰੰਥ ਬਣਾ ਦਿੱਤਾ। ਔਰ ਇਹ ਗੁਰੂ ਗ੍ਰੰਥ ਬਣਾ ਕੇ ਦੇਖੋ, ਬੇਸ਼ੱਕ 10ਵੇਂ ਪਾਤਸ਼ਾਹ ਜਦੋਂ ਜੋਤੀ ਜੋਤ ਸਮਾਏ, ਉਹਨਾਂ ਨੇ ਕਿਹਾ ਕਿ ਆਗਿਆ ਪਈ ਅਕਾਲ ਕੀ, ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਦਰਅਸਲ ਗੁਰੂ ਅਮਰਦਾਸ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਪਹਿਲਾਂ ਕਹਿ ਦਿੱਤਾ ਸੀ, ਭਾਈ ਬਾਣੀ ਗੁਰੂ
ਗੁਰੂ ਹੈ ਬਾਣੀ ਬਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਦਿਸਤਾਰੇ। ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫਿਰ 30 ਅਗਸਤ 1604 ਈਸਵੀ ਨੂੰ ਬਾਬਾ ਬੁੱਢਾ ਜੀ ਨੂੰ ਬੁਲਾ ਕੇ ਸ਼੍ਰੀ ਹਰਮੰਦਰ ਸਾਹਿਬ ਦੇ ਵਿੱਚ ਇਸ ਵੀਰ ਦਾ ਪ੍ਰਕਾਸ਼ ਹੈ ਇਉਂ ਕਰ ਦਿੱਤਾ ਬਾਈ। ਪ੍ਰਕਾਸ਼ ਬੀੜ ਦਾ ਹਰਮੰਦਰ ਵਿੱਚ ਸਤਿਗੁਰ ਨੇ, ਕਰ ਪ੍ਰਕਾਸ਼ ਬੀੜ ਦਾ ਹਰਮੰਦਰ ਵਿੱਚ ਸਤਿਗੁਰ ਨੇ, ਬਾਬਾ ਬੁੱਢਾ ਜੀ ਨੂੰ ਮੁੱਖੋਂ ਆਖ ਸੁਣਾਇਆ, ਬਾਬਾ ਬੁੱਢਾ ਜੀ ਨੂੰ ਮੁੱਖੋਂ ਆਖ ਸੁਣਾਇਆ। ਬਾਣੀ ਪੜ ਕੇ ਹੁਕਮ ਸੁਣਾਵੋ ਉਸ ਅਕਾਲ ਦਾ, ਬਾਣੀ ਪੜ ਕੇ ਹੁਕਮ ਸੁਣਾਵੋ ਉਸ ਅਕਾਲ ਦਾ, ਕਰਕੇ ਕਿਰਪਾ ਜਿਸਨੇ ਕਾਰਜ ਸਿਰੇ ਚੜਾਇਆ, ਕਰਕੇ ਕਿਰਪਾ ਜਿਸਨੇ ਕਾਰਜ ਸਿਰੇ ਚੜਾਇਆ। ਕੀਰਤਨ ਦਾ ਸਤਿਕਾਰ ਕਰਦਿਆਂ ਹੋਇਆਂ ਸਾਡੇ ਸਤਿਕਾਰਯੋਗ ਭਾਈਆ ਜੀ ਸਰਦਾਰ ਸਤਨਾਮ ਸਿੰਘ ਜੀ ਤੇ ਸ਼੍ਰੀਮਾਨ ਸਰਦਾਰ ਸਾਹਿਬ ਸਿੰਘ ਜੀ ਮੰਟਕੇ ਵਾਲੇ ਬਹੁਤ ਸਾਰਾ ਮਾਣ ਕਰ ਗਏ ਹਨ। ਤਾਂ ਮੇਰੇ ਸਤਿਕਾਰਯੋਗ ਵੀਰ ਸ਼੍ਰੀਮਾਨ ਸਰਦਾਰ ਸ਼ਪਾਲ ਸਿੰਘ ਜੀ ਤੇ ਨਵਦੀਪ ਸਿੰਘ ਹੁਣੀ ਸਾਹਮਣੇ ਬੈਠੇ ਨੇ ਤੇ ਬੇਅੰਤ ਮਾਇਆ ਉਹ ਭੇਟਾ ਕਰ ਗਏ ਹਨ। ਉਹਨਾਂ ਦਾ ਕਾਕਾ ਸਿਮਰਵੀਰ ਸਿੰਘ ਜੀ, ਰਸਪਾਲ ਸਿੰਘ ਜੀ ਦਾ ਲਖਤੇ ਜਿਗਰ, ਉਹ ਬੇਅੰਤ ਮਾਇਆ ਕੀਰਤਨ ਦੇ ਸਤਿਕਾਰ ਵਿੱਚ ਭੇਟਾ ਕਰਨ ਆਇਆ ਸੀ। ਮਹਾਰਾਜ ਅੱਗੇ ਮੱਥਾ ਟੇਕ ਗਿਆ। ਮੈਂ ਕਿਹਾ ਬੜੀ ਚੰਗੀ ਗੱਲ ਹੈ, ਇਹਨਾਂ ਕੋਲੋਂ ਅਸੀਂ ਬਾਹਰੋਂ ਲੈ ਲਾਂਗੇ। ਤਾਂ ਬਹੁਤ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਵੱਲੋਂ ਮੈਂ ਬਿਲਗਾ ਨਿਵਾਸੀ ਸੰਗਤ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਖਾਸ ਤੌਰ ਤੇ ਅਰਦਾਸ ਕਰਦੇ ਹਾਂ ਮੇਰਾ ਸੱਚਾ ਪਾਤਸ਼ਾਹ ਅੱਜ ਕਬੂਲ ਕਰੇ। ਜਿਹੜੇ ਬੰਦੀ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਨੇ, ਮੇਰਾ ਸਤਿਗੁਰੂ ਉਹਨਾਂ ਨੂੰ ਰਿਹਾਈ ਬਖਸ਼ਿਸ਼ ਕਰੇ, ਕਿਤੇ ਹਾਕਮਾਂ ਦੇ ਮਨ ਮਿਹਰ ਪਵੇ। ਆ ਤੱਕੋ ਜਰਾ ਬਲਗੇ ਦੇ ਲੋਕ ਸੰਗਤ ਕੇਵਲ ਲੰਗਰ ਦੇ ਨਾਲ ਹੀ ਸੇਵਾ ਨਹੀਂ ਕਰਦੀ। ਆ ਦੋ ਢਾਡੀ ਭਰਾ ਖਲੋਤੇ ਨੇ ਮੇਰੇ ਨਾਲ, ਸਰਦਾਰ ਪਰਮਿੰਦਰ ਸਿੰਘ ਤੇ ਸ਼੍ਰੀਮਾਨ ਸਰਦਾਰ ਕਮਲਜੀਤ ਸਿੰਘ ਜੀ। ਸਰਦਾਰ ਪਵਿੱਤਰ ਸਿੰਘ ਜੀ ਪਹਿਲਾਂ ਤੁਹਾਡੇ ਸਾਹਮਣੇ ਕੀਰਤਨ ਕਰਕੇ ਗਏ ਨੇ। ਸਾਡੇ ਵੱਡੇ ਵੀਰ ਸਰਦਾਰ ਰਣਜੀਤ ਸਿੰਘ ਜੀ ਬੈਨਾਪੁਰੀ ਸਾਹਿਬ ਸਾਹਮਣੇ ਬੈਠੇ ਨੇ। ਤਾਂ ਸੰਸਾਰ ਦੇ ਵਿੱਚ ਇਹਨਾਂ ਭਰਾਵਾਂ ਦਾ ਮਾਣ ਹੈ, ਨਾਮ ਹੈ, ਜਿਨ੍ਹਾਂ ਨੇ ਗੁਰੂ ਜਸ ਕੀਤਾ, ਕੀਰਤਨ ਕੀਤਾ। ਆ ਤੱਕੋ ਜਰਾ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਹਰਮੰਦਰ ਸਾਹਿਬ ਦੇ ਵਿੱਚ ਪ੍ਰਕਾਸ਼ ਕਰਕੇ ਬਾਬਾ ਬੁੱਢਾ ਜੀ ਨੂੰ ਪਹਿਲੇ ਹੈੱਡ ਗ੍ਰੰਥੀ ਥਾਪ ਦਿੱਤਾ। ਸ਼ਬਦ ਸੁਣਾਇਆ ਸੀ ਜਦ ਬਾਬਾ ਜੀ ਨੇ ਸੰਗਤ ਨੂੰ,
ਸ਼ਬਦ ਸੁਣਾਇਆ ਸੀ ਜਦ ਬਾਬਾ ਜੀ ਨੇ ਸੰਗਤ ਨੂੰ। ਪੰਜਵੇਂ ਸਤਿਗੁਰ ਜੀ ਦਾ ਖੁਸ਼ੀ 'ਚ ਦਿਲ ਹਰ ਖਾਇਆ। ਪੰਜਵੇਂ ਸਤਿਗੁਰ ਜੀ ਦਾ ਖੁਸ਼ੀ 'ਚ ਦਿਲ ਹਰ ਖਾਇਆ। ਅੱਜ ਤੋਂ ਸਾਡੇ ਅੱਜ ਤੋਂ ਸਾਡੇ ਨਾਲੋਂ ਦੀਰਘ ਸਮਝੋ ਬਾਣੀ ਨੂੰ। ਅੱਜ ਤੋਂ ਸਾਡੇ ਨਾਲੋਂ ਦੀਰਘ ਸਮਝੋ ਬਾਣੀ ਨੂੰ। ਰੱਖ ਕੇ ਸ਼ਰਧਾ ਪਾਵੋ ਆਦਰ ਮਾਣ ਸਵਾਇਆ। ਰੱਖ ਕੇ ਸ਼ਰਧਾ ਪਾਵੋ ਆਦਰ ਮਾਣ ਸਵਾਇਆ। ਸਾਰੇ ਧਰਮਾਂ ਦੀ ਏ ਸਾਂਝੀ ਰੱਬੀ ਬਾਣੀ ਏ। ਸਾਰੇ ਧਰਮਾਂ ਦੀ ਏ ਸਾਂਝੀ ਰੱਬੀ ਬਾਣੀ ਏ। ਜਿਸ ਨੂੰ ਹਰ ਮੰਦਰ ਵਿੱਚ ਸ਼ਰਧਾ ਨਾਲ ਟਿਕਾਇਆ। ਜਿਸ ਨੂੰ ਹਰ ਮੰਦਰ ਵਿੱਚ ਸ਼ਰਧਾ ਨਾਲ ਟਿਕਾਇਆ। ਮੈਂ ਖਾਸ ਤੌਰ ਤੇ ਧੰਨਵਾਦ ਕਰਦਾ ਪੰਜਾਬੀ ਰੇਡੀਓ USA ਦਾ, ਜੋ ਸਾਰੇ ਵਰਲਡ ਵਿੱਚ ਇਹ ਪ੍ਰੋਗਰਾਮ ਇਸ ਵੇਲੇ ਲਾਈਵ ਚਲਾ ਰਹੇ ਹਨ। ਸਾਡੇ ਸਤਿਕਾਰਯੋਗ ਵੀਰ ਹਰਜੋਤ ਸਿੰਘ ਜੀ ਖਾਲਸਾ ਸਾਹਿਬ ਉਹ ਇੱਥੇ ਪਧਾਰੇ ਹਨ ਔਰ ਬੜੀ ਮਿਹਨਤ ਕਰਦੇ ਹਨ। ਹਰ ਇੱਕ ਮੁੱਦੇ ਦੇ ਉੱਤੇ ਸਿੱਖ ਕੌਮ ਦੇ ਨਾਲ ਹਨ ਔਰ ਹਮੇਸ਼ਾ ਸਾਨੂੰ ਸੁਚੇਤ ਕਰਦੇ ਹਨ। ਮੈਂ ਬੇਨਤੀ ਕਰਦਾ ਹੁੰਨਾ ਇਹਨਾਂ ਦਾ ਚੈਨਲ ਵੀ ਰੇਡੀਓ YouTube ਚੈਨਲ ਲਾਈਕ ਔਰ ਸਬਸਕ੍ਰਾਈਬ ਕਰਿਆ ਕਰੋ। ਮੈਂ ਬਹੁਤ ਧੰਨਵਾਦੀ ਹਾਂ ਜੋ ਇਹ ਪ੍ਰੋਗਰਾਮ ਨੂੰ ਲਾਈਵ ਚਲਾ ਰਹੇ ਹਨ। ਸਤਿਗੁਰੂ ਚਰਨਾਂ ਦੀ ਪ੍ਰੀਤੀ ਤੇ ਸੇਵਾ ਦਰ ਪ੍ਰਵਾਨ ਕਰੇ। ਹੋਇਆ ਜਿਸ ਦਿਨ ਤੋਂ ਪ੍ਰਕਾਸ਼ ਇਲਾਹੀ ਬਾਣੀ ਦਾ, ਇਸ ਦੇ ਨਹੀਂ ਬਰਾਬਰ ਆਸਣ ਗੁਰਾਂ ਲਗਾਇਆ। ਸੋਮੇ ਸ਼ਾਂਤੀ ਦੇ ਤੇ ਰਹਿਬਰ ਸਾਰੀ ਦੁਨੀਆ ਦੇ। ਸਾਰੀ ਦੁਨੀਆ ਦੇ ਤੁਰੋਂ ਆਈ ਤੇ ਗੁਰਾਂ ਦੇ ਮੁਖ ਵਿੱਚੋਂ ਨਿਕਲੀ ਹੋਈ ਗੁਰਬਾਣੀ ਨੂੰ ਧੰਨ ਆਖਾਂ। ਉਹ ਜਿਹੜਾ ਲੈ ਕੇ ਇਸ ਦੀ ਓਟ ਤੁਰਦਾ ਇੱਕ ਉਸ ਪ੍ਰਾਣੀ ਨੂੰ ਧੰਨ ਆਖਾਂ। ਇਹਦੇ ਵਿੱਚ ਹੈ ਫਲਸਫਾ ਜ਼ਿੰਦਗੀ ਦਾ। ਜਿਹੜਾ ਖੋਜ ਕਰਦਾ ਉਹ ਪਾ ਲੈਂਦਾ। ਕਾਲਾ ਦਿਲ ਜੋ ਆਸਰਾ ਲੈ ਇਸ ਦਾ, ਉਹ ਵੀ ਹੱਸਦਾ ਰੂਪ ਬਣਾ ਲੈਂਦਾ। ਸੋਮੇ ਸ਼ਾਂਤੀ ਦੇ ਤੇ ਰਹਿਬਰ ਸਾਰੀ ਦੁਨੀਆ ਦੇ। ਸੋਮੇ ਸ਼ਾਂਤੀ ਦੇ ਤੇ ਰਹਿਬਰ ਸਾਰੀ ਦੁਨੀਆ ਦੇ। ਤਾਈਓ ਜਸ ਨੂਰ ਨੇ ਸੰਗਤਾਂ ਦੇ ਵਿੱਚ ਗਾਇਆ।
ਸੰਗਤਾਂ ਦੇ ਵਿੱਚ ਗਾਇਆ ਗਾਇਆ। ਹਜ਼ੂਰ ਗੁਰਬਾਣੀ ਵਿੱਚ ਫਰਮਾਨ ਕਰਦੇ ਹਨ, ਜਬ ਲਓ ਨਹੀਂ ਭਾਗ ਲਿਲਾਰ ਉਦੈ, ਤਬ ਲਓ ਪਰਮ ਤੇ ਫਿਰਤੇ ਬਹੁਤਾਇਓ। कल कोर समुंद में बूढ़त थे, कबहू मिट है नहीं रे पछतायो। तत् विचार यह मथुरा, जगतारण को अवतार बनायो। जप्यो जिन अर्जन देव गुरु, फिर संकट जोन गर्भ ना आयो। उस गुरु दे आपां गुण गा रहे सां, तो समय की समाप्ति है। मैं अपनियां 4 पुस्तकां लिखियां ने, जिन्हां विच श्री गुरु अर्जन देव जी महाराज का इतिहास है और गुर इतिहास है। किसी सज्जन नूं चाहीदियां होण वो मेरे कोलों प्राप्त कर सकता है। तो अज मैं बेनती करांगा, मेरियां बुकां तो हुण बड़ियां पुराणियां हो गईयां, एक नवीं बुक मेरे वीर सत्कारयोग वीर कमलजीत सिंह जी बिलगा, बिलगे निवासी, पंजाब दे विच बड़े तगड़े तगड़े ढाडी होए हन। सरदार गुरबख्श सिंह जी बिल्लू ते सरदार अमर सिंह जी, सरदार गुरदयाल सिंह जी, श्रीमान सरदार दविंदर सिंह जी सोढ़ी रागी साहिबान और होर बहुत सारे रागी साहिबान होए हन। साडे पंजाब दे बहुत मशहूर ढाडी भाई साहब भाई तुरलोचन सिंह जी बिलगा, जिन्हां दे 5 सपुत्र ढाडी होए। भाई कुलदीप सिंह बीबा, भाई परमिंदर सिंह जी, भाई कुलदीप सिंह बीबा अजकल कनेडा विच हन। भाई जगतार सिंह जी तारा वह भी कनेडा विच हन, सेवा करते हैं। भाई परमिंदर सिंह बिलगा, भाई साहब भाई पवित्र सिंह बिलगा, भाई कमलजीत सिंह जी बिलगा इत्थे अमेरिका विच अपने ढाडी जथे दे नाल कीर्तन की सेवा करते हैं। ले लो, कीर्तन की सेवा करते हैं। तो इन्हां सारे ढाडी वीरां दा सिख पंथ विच कौम दे विच बड़ा तकड़ा योगदान है। मेरे सत्कारयोग वीर, मेरे वड्डे वीर भाजी कमलजीत सिंह जी बिलगा ने अपनी जिंदगी दे विच मेहनत करके ये शानदार एक पुस्तक लिखी है। भाई साहब तो मानते नहीं सन, मैं बेनती की अज नगर बिलगे का प्रोग्राम है भी भाई ये बुक आपां इत्थे अज इहदी घुंड चुकाई करनी है, रिलीज करनी है। मैं बेनती करांगा गुरु महाराज के वजीर साहिबान नूं और प्रबंधक सज्जणां नूं उस स्टेज के उत्ते आण के तशरीफ लियाउण ते अपने कर कमलों के नाल भाई साहब की यह बुक रिलीज की जाए। सारी संगत गज के आखो सतनाम श्री वाहिगुरू। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਸਾਧ ਸੰਗਤ ਜੀ, ਆਪ ਜੀ ਦੇ ਸਨਮੁਖ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਗਰੇਵਾਲ ਅਤੇ ਉਹਨਾਂ ਦਾ ਢਾਡੀ ਜਥਾ, ਜਿਨ੍ਹਾਂ ਨੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਜੀਵਨ ਇਤਿਹਾਸ ਦੇ ਨਾਲ ਸਾਂਝ ਪਾਉਣ ਦਾ ਯਤਨ ਕੀਤਾ। ਅੱਜ ਦਾ ਜੋ ਸਮਾਗਮ ਹੈ ਬਿਲਗਾ ਨਿਵਾਸੀ ਸੰਗਤ ਵੱਲੋਂ, ਇਲਾਕੇ ਦੀ ਸੰਗਤ ਵੱਲੋਂ ਪਰਸੋਂ ਰੋਜ਼ ਤੋਂ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਬੜੀ ਖੁਸ਼ੀ ਦੀ ਗੱਲ ਹੈ ਔਰ ਸਤਿਗੁਰਾਂ ਦੀ ਅਪਾਰ ਰਹਿਮਤ ਆ ਕਿ ਉਸ ਨਗਰ ਦੇ ਜਿਨ੍ਹਾਂ ਨੇ ਢਾਡੀ ਪਰੰਪਰਾ ਨੂੰ ਜਿਉਂਦਾ ਰੱਖਿਆ, ਜਿਨ੍ਹਾਂ ਤੇ ਸਤਿਗੁਰਾਂ ਦੀ ਅਪਾਰ ਰਹਿਮਤ ਆ, ਪੀੜ੍ਹੀ ਦਰ ਪੀੜ੍ਹੀ ਢਾਡੀ ਪੈਦਾ ਹੋ ਰਹੇ ਹਨ। ਭਾਈ ਸਾਹਿਬ ਭਾਈ ਕਮਲਜੀਤ ਸਿੰਘ ਬਿਲਗਾ, ਜਿਨ੍ਹਾਂ ਦੀ ਆਪਣੀ ਹੱਥ ਵਿੱਚ ਪਹਿਲੀ ਪੁਸਤਕ ਕਮਲ ਸੁਨੇਹੇ ਅੱਜ ਜੋ ਸੰਗਤ ਨੂੰ ਅਰਪਣ ਕੀਤੀ ਜਾ ਰਹੀ ਹੈ। ਸੋ ਸਤਿਗੁਰੂ ਰਹਿਮਤ ਕਰਨ, ਕੌਮ ਦੇ ਇਹਨਾਂ ਨਾਮਵਰ ਲਿਖਾਰੀਆਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਣ, ਗੁਰੂ ਇਤਿਹਾਸ ਸਿੱਖ ਇਤਿਹਾਸ ਲਿਖਣ ਯਤਨ ਕਰਨ। ਇਹਨਾਂ ਦੇ ਨਾਲ ਹੀ ਜਿਹੜੇ ਭਾਈ ਸੁਖਵਿੰਦਰ ਸਿੰਘ ਜੀ ਗਰੇਵਾਲ, ਇਹਨਾਂ ਦੀਆਂ ਹੁਣ ਤੱਕ 4 ਪੁਸਤਕਾਂ ਆ ਚੁੱਕੀਆਂ ਹਨ। ਆਖਰੀ ਪੁਸਤਕ ਜੋ ਉਹਨਾਂ ਨੇ ਯੋਧੇ ਬਲਕਾਰੀ, ਸਿੱਖੀ ਦਾ ਚਾਨਣ, ਢਾਡੀ ਵਾਰਾਂ ਤੇ ਪ੍ਰਸੰਗ, ਕੁੜੀਆਂ ਪ੍ਰੀਤਾਂ, ਇਹ ਸਾਰੀਆਂ ਹੀ ਪੁਸਤਕਾਂ ਇਹਨਾਂ ਲੀਆਂ ਸਤਿਗੁਰੂ ਹੋਰ ਰਹਿਮਤ ਕਰਨ। ਮੈਂ ਬੇਨਤੀ ਕਰਾਂਗਾ ਭਾਈ ਸਾਹਿਬ ਭਾਈ ਜਗਤਾਰ ਸਿੰਘ ਹੋਰਾਂ ਨੂੰ ਕਿ ਉਹ ਢਾਡੀ ਜਥੇ ਨੂੰ ਗੁਰੂ ਘਰ ਵੱਲੋਂ ਸਰੋਪੋ ਦੀ ਬਖਸ਼ਿਸ਼ ਦੇਣ। ਭਾਈ ਸਾਹਿਬ ਭਾਈ ਕਮਲਜੀਤ ਸਿੰਘ ਬਿਲਗਾ ਹੋਰਾਂ ਨੂੰ ਬੇਨਤੀ ਹੈ ਕਿ ਉਸ ਤੇ ਭਾਈ ਸੁਖਵਿੰਦਰ ਸਿੰਘ ਜੀ ਗਰੇਵਾਲ ਅਤੇ ਸਾਰੇ ਹੀ ਜਥੇ ਨੂੰ ਕਿ ਉਹ ਸਰੋਪੋ ਦੀ ਬਖਸ਼ਿਸ਼ ਪ੍ਰਾਪਤ ਕਰਨ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਬੋਲੇ ਸੋ ਨਿਹਾਲ। ਮੈਂ ਭਾਜੀ ਕਮਲਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣੀ ਲਿਖਤ ਸੰਗਤਾਂ ਦੇ ਚਰਨਾਂ ਵਿੱਚ ਭੇਟਾ ਕੀਤੀ ਹੈ। ਇੱਕ ਬੇਨਤੀ ਮੈਂ ਕਰਨੀ ਚਾਹੁੰਦਾ ਸੰਗਤਾਂ ਅੱਗੇ ਕਿ ਇਤਿਹਾਸਕ ਪੁਸਤਕਾਂ ਜੋ ਅਸਾਂ ਲਿਖੀਆਂ ਨੇ, ਅਗਰ ਤੁਸੀਂ ਪ੍ਰਾਪਤ ਕਰਨੀਆਂ ਚਾਹੋ, ਇਹਨਾਂ ਦੀ ਭੇਟਾ ਕੋਈ ਨਹੀਂ ਹੈ। ਮੈਂ ਇਹ ਫ੍ਰੀ ਸੇਵਾ ਕਰਦਾ ਹਾਂ। ਅਗਰ ਤੁਸੀਂ ਆਪਣੀ ਖੁਸ਼ੀਨਾਮੇ ਕੁਝ ਲਿਖਾਈ ਵਜੋਂ ਭੇਟਾ ਕਰਨਾ ਚਾਹੋ ਤਾਂ ਕਿ ਹੋਰ ਛਪਾ ਕੇ ਅਸੀਂ ਸੰਗਤਾਂ ਦੇ ਵਿੱਚ ਵੰਡੀਏ ਇਤਿਹਾਸ, ਤੇ ਉਹ ਤੁਹਾਡੀ ਖੁਸ਼ੀ ਹੈ। ਅਗਰ ਕਿਸੇ ਸਿੱਖ ਨੂੰ ਚਾਹੀਦੀ ਹੋਵੇ ਪੁਸਤਕ, ਆਪ ਪੜ੍ਹੋ ਤੇ ਬੱਚਿਆਂ ਨੂੰ ਪੜ੍ਹਾਓ। ਮੇਰੇ ਕੋਲ ਅੱਜ ਮੈਂ ਕੁਝ ਲੈ ਕੇ ਆਇਆ ਹਾਂ, ਤੁਸੀਂ ਪ੍ਰਾਪਤ ਕਰ ਸਕਦੇ ਹੋ। ਮੈਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਦਾਸ ਸੁਖਵਿੰਦਰ ਸਿੰਘ ਗਰੇਵਾਲ, ਸਾਥੀ ਢਾਡੀ ਕਮਲਜੀਤ ਸਿੰਘ ਬਿਲਗਾ, ਭਾਈ ਪਰਮਿੰਦਰ ਸਿੰਘ ਬਿਲਗਾ ਤੇ ਸਾਥੀ ਭਾਈ ਸਾਹਿਬ ਭਾਈ ਕੁਲਵਿੰਦਰ ਸਿੰਘ ਜੀ ਬਾਲਮ, ਕੋਟਲਾ ਨੌਤ ਸਿੰਘ ਤੋਂ ਜਿੰਨੀ ਸੇਵਾ ਹੋਈ ਪ੍ਰਵਾਨ ਕਰਨੀ। ਸਾਰੀ ਸੰਗਤ ਨੂੰ ਮਾਤਾ ਗੰਗਾ ਜੀ ਔਰ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਵਿਆਹ ਦੀਆਂ ਲੱਖ ਲੱਖ ਵਧਾਈਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੁਰਿੰਦਰਪਾਲ ਸਿੰਘ ਬਿਲਗਾ, ਆਪਣਾ ਪਿੰਡ ਬਿਲਗਾ ਅਤੇ ਇਲਾਕਾ ਨਿਵਾਸੀਆਂ ਵੱਲੋਂ ਆਈ ਹੋਈ ਸਾਰੀ ਸਾਧ ਸੰਗਤ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ ਹੈ ਤੇ ਬੇਨਤੀ ਕਰਦਾ ਹੈ ਕਿ ਆਪ ਆਪਣਾ ਆਸ਼ੀਰਵਾਦ ਇਸੇ ਤਰ੍ਹਾਂ ਸਾਡੇ ਪਿੰਡ ਨਿਵਾਸੀਆਂ ਵੱਲੋਂ, ਸਾਡੇ ਇਲਾਕਾ ਵਾਲੇ ਨਿਵਾਸੀਆਂ ਵੱਲੋਂ ਮਿਹਰ ਭਰਿਆ ਹੱਥ ਰੱਖਣਾ ਤੇ ਅੱਗੇ ਤੋਂ ਵੀ ਇਦਾਂ ਹੀ ਪ੍ਰੋਗਰਾਮ ਮਨਾਉਣ ਦਾ ਉਦਮ ਤੇ ਬਲ ਬਖਸ਼ਣਾ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਮਾਗਮ ਦੀ ਇੱਥੇ ਹੀ ਸਮਾਪਤੀ ਹੈ। ਮੈਂ ਸਮੁੱਚੇ ਪ੍ਰਬੰਧ ਵੱਲੋਂ ਸਮੂਹ ਬਿਲਗਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਹਰ ਸਾਲ ਇਸੇ ਹੀ ਤਰ੍ਹਾਂ ਦੂਰੋਂ ਨੇੜੇ ਤੋਂ ਚੱਲ ਕੇ ਆਣ ਕੇ ਇਸ ਸਥਾਨ ਦੇ ਉੱਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਵਿਆਹ ਪੁਰਬ ਦੀਆਂ ਖੁਸ਼ੀਆਂ ਮਨਾਉਂਦਿਆਂ ਹੋਇਆਂ ਸੰਗਤਾਂ ਦੀਆਂ ਸੇਵਾ ਕਰਦੇ ਹਨ। ਸੋ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਵੀ ਰਹਿੰਦੀਆਂ ਵੱਡੇ ਸਮਾਗਮ ਦੇ ਵਿੱਚ, ਉਸ ਵਾਸਤੇ ਮੈਂ ਸਮੁੱਚੀ ਸੰਗਤ ਕੋਲੋਂ ਖਿਮਾ ਦਾ ਜਾਚਕ ਹਾਂ। ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਾਲ ਦੇ ਵਿੱਚ ਸਤਿਗੁਰੂ ਕਿਰਪਾ ਕਰਨ, ਰਹਿਮਤ ਕਰਨ, ਇਸੇ ਤਰ੍ਹਾਂ ਹੀ ਇਹ ਸਮੁੱਚਾ ਇਲਾਕਾ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦਾ ਰਹੇ। ਆਓ ਹੁਣ ਇੱਥੇ ਹੀ ਦੀਵਾਨ ਦੀ ਸਮਾਪਤੀ ਆ। ਹੋਈਆਂ ਕਿਸੇ ਵੀ ਭੁੱਲ ਚੁੱਕ ਲਈ ਖਿਮਾ। ਹੁਣ ਆਨੰਦ ਸਾਹਿਬ ਦੇ ਪਾਠ ਹੋਣਗੇ, ਉਪਰੰਤ ਅਰਦਾਸ ਬੇਨਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।